ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਆਪਣੇ ਹਜ਼ੂਰੀ ਕੀਰਤਨੀ ਜਿੱਥੇ ਆਪ ਜੀ ਨੂੰ ਤਕਰੀਬਨ 20-25 ਮਿੰਟ ਵਾਸਤੇ ਗੁਰਬਾਣੀ ਕੀਰਤਨ ਰਾਹੀਂ ਜੋੜਨਗੇ। ਸੋ ਆਓ, ਬੜੇ ਪਿਆਰ ਸਤਿਕਾਰ ਸ਼ਰਧਾ ਨਾਲ ਸ਼ਬਦ ਕੀਰਤਨ ਸਰਵਣ ਦੀ ਕਿਰਪਾਲਤਾ ਕਰੋ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਵਾਹਿਗੁਰੂ ਸਾਹਿਬ ਜੀ, ਵਹਿ ਪ੍ਰਗਟਿਓ ਮਰਦ ਅਗਮੜਾ, ਵਰਿਆਮ ਅਕੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਬੋਲੋ ਜੀ ਵਾਹਿਗੁਰੂ ਵਾਹਿਗੁਰੂ, ਬੋਲੋ ਜੀ ਵਾਹਿਗੁਰੂ, ਬੋਲੋ ਜੀ ਵਾਹਿਗੁਰੂ ਵਾਹਿਗੁਰੂ, ਬੋਲੋ ਜੀ ਵਾਹਿਗੁਰੂ। ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ ਵਾਹਿਗੁਰੂ। ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ ਵਾਹਿਗੁਰੂ। ਬੋਲੋ ਜੀ ਵਾਹਿਗੁਰੂ ਵਾਹਿਗੁਰੂ, ਬੋਲੋ ਜੀ ਵਾਹਿਗੁਰੂ। ਬੋਲੋ ਜੀ ਵਾਹਿਗੁਰੂ ਵਾਹਿਗੁਰੂ, ਬੋਲੋ ਜੀ ਵਾਹਿਗੁਰੂ। ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ ਵਾਹਿਗੁਰੂ। ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ ਵਾਹਿਗੁਰੂ। ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਤੇ ਆਏ। ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਤੇ ਆਏ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਈ ਸਹਾਏ। ਫਿਰ ਅੰਗਦ ਗੁਰ ਤੇ ਅਮਰਦਾਸ, ਰਾਮਦਾਸ ਹੋਈ ਸਹਾਏ। ਬੋਲੋ ਜੀ ਵਾਹਿਗੁਰੂ ਵਾਹਿਗੁਰੂ, ਬੋਲੋ ਜੀ ਵਾਹਿਗੁਰੂ। ਬੋਲੋ ਜੀ ਵਾਹਿਗੁਰੂ ਵਾਹਿਗੁਰੂ, ਬੋਲੋ ਜੀ ਵਾਹਿਗੁਰੂ। ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ ਵਾਹਿਗੁਰੂ। ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ ਵਾਹਿਗੁਰੂ। ਅਰਜਨ ਹਰ ਗੋਬਿੰਦ ਨੋ, ਸਿਮਰੋ ਸ੍ਰੀ ਹਰਿ ਰਾਏ। ਹਰ ਗੋਬਿੰਦ ਨੋ, ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਤੇ ਆਈਐ, ਜਿਸ ਡਿਠੇ ਸਭ ਦੁਖ ਜਾਏ। ਸ੍ਰੀ ਹਰਿ ਕ੍ਰਿਸ਼ਨ ਤੇ ਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ,
ਕਰਨੌ ਨਿਤ ਆਵੇ ਤਾਏ, ਤੇਗ ਬਹਾਦਰ ਸਿਮਰਿਐ ਕਰਨੌ ਨਿਤ ਆਵੇ ਤਾਏ। ਸਭ ਥਾਈ ਹੋਏ ਸਹਾਏ, ਸਭ ਥਾਈ ਹੋਏ ਸਹਾਏ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਸਭ ਥਾਈ ਹੋਏ ਸਹਾਏ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਸਭ ਥਾਈ ਹੋਏ ਸਹਾਏ। ਵਾਹੋ ਵਾਹੋ ਗੋਬਿੰਦ ਸਿੰਘ ਜੀ, ਕਲਗੀਆਂ ਵਾਲੇ ਗੋਬਿੰਦ ਸਿੰਘ ਜੀ। ਵਾਹੋ ਵਾਹੋ ਗੋਬਿੰਦ ਸਿੰਘ ਜੀ, ਕਲਗੀਆਂ ਵਾਲੇ ਗੋਬਿੰਦ ਸਿੰਘ ਜੀ। ਵਾਹੋ ਵਾਹੋ ਗੋਬਿੰਦ ਸਿੰਘ ਜੀ, ਕਲਗੀਆਂ ਵਾਲੇ ਗੋਬਿੰਦ ਸਿੰਘ ਜੀ। ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ। ਏਸ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਏਸ ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ। ਹੱਕ ਰਾਗ ਜ਼ੂਰ ਗੁਰੂ ਗੋਬਿੰਦ ਸਿੰਘ, ਹੱਕ ਰਾਗ ਜ਼ੂਰ ਗੁਰੂ ਗੋਬਿੰਦ ਸਿੰਘ। ਸੁਮਨਾ ਫੈਜ਼ੇ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅਗਾ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅਗਾ ਗੁਰੂ ਗੋਬਿੰਦ ਸਿੰਘ। ਸ਼ਾਹ ਸ਼ਹਿਨਸ਼ਾਹ, ਸ਼ਾਹ ਸ਼ਹਿਨਸ਼ਾਹ, ਸ਼ਾਹ ਸ਼ਹਿਨਸ਼ਾਹ, ਸ਼ਾਹ ਸ਼ਹਿਨਸ਼ਾਹ, ਸ਼ਾਹ ਸ਼ਹਿਨਸ਼ਾਹ, ਸ਼ਾਹ ਸ਼ਹਿਨਸ਼ਾਹ, ਸ਼ਾਹ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਸ਼ਾਹ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ। ਬਾਦਸ਼ਾਹ ਬਾਦਸ਼ਾਹ, ਬਾਦਸ਼ਾਹ ਬਾਦਸ਼ਾਹ ਜੀ। ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਜੀ। ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ। ਬੋਲੋ ਜੀ ਵਾਹਿਗੁਰੂ ਵਾਹਿਗੁਰੂ, ਬੋਲੋ ਜੀ ਵਾਹਿਗੁਰੂ, ਬੋਲੋ ਜੀ ਵਾਹਿਗੁਰੂ ਵਾਹਿਗੁਰੂ, ਬੋਲੋ ਜੀ ਵਾਹਿਗੁਰੂ। ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ ਵਾਹਿਗੁਰੂ। ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ ਵਾਹਿਗੁਰੂ। ਖਾਲਸਾ ਜੀ ਕੇ ਬੋਲ ਬਾਲੇ, ਬੋਲੋ ਜੀ ਵਾਹਿਗੁਰੂ। ਬੋਲੇ ਸੋਨਿਹਾ ਸਤਿ ਸ੍ਰੀ ਅਕਾਲ, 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 ਬੋਲੇ ਸੋਨਿਹਾ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ। ਖਾਲਸਾ ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ। ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਖਾਲਸਾ ਅਕਾਲ ਪੁਰਖ ਕੀ ਫੌਜ, ਖਾਲਸਾ ਅਕਾਲ ਪੁਰਖ ਕੀ ਫੌਜ। ਜਬ ਲਗ ਖਾਲਸਾ ਰਹੇ ਨਿਆਰਾ, तब लग तेज दियो में सारा। जब लग खालसा रहे
जब यह गए विपुरन की रीत, मैं न करो इनकी प्रतीत। जब यह गए विपुरन की रीत, मैं न करो इनकी प्रतीत। मैं न करो इनकी प्रतीत, मैं न करो इनकी प्रतीत। खालसा अकाल पुरख की फौज, खालसा अकाल पुरख की फौज। प्रगट्यो खालसा परमात्मा की मौज, प्रगट्यो खालसा परमात्मा की मौज। खालसा अकाल पुरख की फौज, खालसा अकाल पुरख की फौज। अस कृपान खंडो खड़ग तुप तबरे अरती, सैफ सरोही सैथी यह हमारे पीर। तीर तू ही सैथी तू ही तबर तरवार, नाम तिहारू जो जपै भय सिंध पवपार। काल तू ही काली तू ही तेग अरती, तू ही निशानी जीत की आज तू ही जगबीर। तू ही निशानी जीत की आज तू ही जगबीर, आज तू ही जगबीर, आज तू ही जगबीर। बोले सोनिहा बोले सोनिहा सासरी अकाल। खालसा अकाल पुरख की फौज, खालसा अकाल पुरख की फौज। हे रब हे सस हे करुणानिध, मेरी अबे बिनती सुन लीजै, मेरी अबे बिनती सुन लीजै। और ना मांगत हो तुम दे कश, चाहत हो चित में सोई कीजै, चाहत हो चित में सोई कीजै। शस्त्र स्यों अत ही रण भीतर, जूझ मरो तो साच पति जय। संत सहाय सदा जग माए, कृपा कर श्याम है बर दीजै। संत सहाय सदा जग माए, कृपा कर श्याम है बर दीजै। सोनिहा बोले खालसा अकाल पुरख की फौज, खालसा अकाल पुरख की फौज। प्रगट्यो खालसा परमात्मा की मौज, प्रगट्यो खालसा खालसा अकाल पुरख की फौज, खालसा अकाल पुरख की फौज। देश बाबर मोहे शुभ कर्मण ते कबहू न डरो न डरो, अरसों जब जाए लरो निश्चय करे अपनी जीत। हर सिखो अपने ही मन को लालच हो गुण तो चलो, जब आपकी औद निधान बने अत हिरण में तब जूझ। जब आपकी औद निधान बने अत हिरण में तब जूझ मरो, अत हिरण में तब जूझ मरो, अत हिरण में तब जूझ। बोले सोनिहा बोले सोनिहा बोले सोनिहा बोले सोनिहा वाहिगुरू जी का खालसा, वाहिगुरू जी की फतेह। वाह वाह गोबिंद सिंह आपे गुर चेला, वाह
ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਹਰ ਸੱਚੇ ਤਖਤ ਰਚਾਇਆ ਸਤ ਸੰਗਤ ਮੇਲਾ। ਹਰ ਸੱਚੇ ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ। ਨਾਨਕ ਨਿਰਭਉ ਨਿਰੰਕਾਰ ਵਿੱਚ ਸਿੱਧਾ ਖੇਲਾ। ਵਿੱਚ ਸਿੱਧਾ ਖੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਗੁਰ ਸਿਮਰ ਮਨਾਈ ਕਾਲ ਕਾ ਖੰਡੇ ਕੀ ਵੇਲਾ। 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 ਪੀਵੋ ਪਾਹਲ ਖੰਡ ਤਾਰ ਹੋਏ ਜਨਮ ਸੁਹੇਲਾ। ਪੀਵੋ ਪਾਹਲ ਖੰਡ ਤਾਰ ਹੋਏ ਜਨਮ ਸੁਹੇਲਾ। ਹੋਏ ਜਨਮ ਸੁਹੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਗੁਰ ਸੰਗਤ ਕੀਨੀ ਖਾਲਸਾ ਮਨ ਮੁਖੀ ਦੋਹੇਲਾ। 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 ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ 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 ਆਪੇ ਗੁਰ ਚੇਲਾ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਰ ਤਰ ਤਲੀ ਗਲੀ ਮੇਰੀ ਆਓ ਜੋ ਤੋ ਪ੍ਰੇਮ ਖੇਲਣ ਕਾ ਜਾਓ। ਸਿਰ ਤਰ ਤਲੀ ਗਲੀ ਮੇਰੀ ਆਓ ਇਤ ਮਾਰਗ ਪੈਰ ਤਰੀ ਜੈ। ਇਤ ਮਾਰਗ ਪੈਰ ਤਰੀ ਜੈ। ਸਿਰ ਦੀ ਜੈ ਕਾਣ ਨਾ ਕੀਜੈ। ਸਿਰ ਦੀਜੈ ਕਾਣ ਨਾ ਕੀਜੈ। ਜੋ ਤੋ ਪ੍ਰੇਮ ਖੇਲਣ ਕਾ ਜਾਓ। ਸਿਰ ਤਰ ਤਲੀ ਗਲੀ ਮੇਰੀ ਆਓ ਜੋ ਤੋ ਪ੍ਰੇਮ ਖੇਲਣ ਕਾ ਜਾਓ। ਸਿਰ ਤਰ ਤਲੀ ਗਲੀ ਮੇਰੀ ਆਓ। सूरज सो पहचानिए जो लरे दिन के हेत। सूरज सो पहचानिए जो लरे दिन के हेत। सूरज सो पहचानिए जो लरे दिन के हेत। पुरजा कट मरे कबहू ना छाड़े खेत। पुरजा कट मरे कबहू ना छाड़े खेत। जो तो प्रेम खेलन का चाओ। सिर तर तरी गली मेरी आओ। जो तो प्रेम खेलन का चाओ। सिर तर तरी गली मेरी आओ। गगन तमामा बाजियो पर निशाने खाओ। गगन तमामा बाजियो गगन तमामा बाजियो पर निशाने खाओ। गगन तमामा बाजियो पर निशाने खाओ। खेत जो मांडे सुरमा अब जूझन को दाओ। सूरमा अब जूझन को दाओ। जो तो प्रेम खेलन का चाओ। सिर तर तली गली मेरी आओ। जो तो प्रेम खेलन का चाओ। सिर तर तली गली मेरी आओ। बोले सोने हाल सत श्री अकाल। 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 बोले
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਨਾਨਕ ਸਭ ਤੇਰੀ ਵਡਿਆਈ, ਕੋਈ ਨਾ ਹੋ ਨਾ ਜਾਣੈ ਮੇਰਾ ਵਾਹਿਗੁਰੂ। ਬੋਲੋ ਜੀ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਏ ਬਾ। ਸਟੈਪ ਬਾਈ ਸਟੈਪ ਜਿਸ ਤਰ੍ਹਾਂ ਬੁਲਾਰੇ ਦੇ ਨਾਮ, ਉਹਨਾਂ ਦੇ ਟਾਈਮ ਆਪ ਜੀ ਨੂੰ ਅਨਾਉਂਸ ਕਰਨਗੇ। ਸੋ ਬੇਨਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਥੋੜ੍ਹੀ ਜਿਹੀ ਮਿਸਕਮਿਊਨੀਕੇਸ਼ਨ ਕਰਕੇ ਸਭ ਤੋਂ ਪਹਿਲਾਂ ਸਾਡੇ ਸੀਨੀਅਰ ਸਿਟੀਜ਼ਨ ਸੁਖਚੈਨ ਸਿੰਘ ਜੀ, ਇਹਨਾਂ ਦਾ ਆਈਡੀਆ ਸੀਗਾ ਬੇਸਿਕਲੀ ਮੇਰੇ ਖੱਬੇ ਪਾਸੇ ਬੈਠੇ ਆ। ਸੋ ਸ਼ੁਰੂਆਤ ਇਹਨਾਂ ਤੋਂ ਕੀਤੀ ਆ ਅਤੇ ਮੈਂ ਸੁਖਚੈਨ ਜੀ ਨੂੰ ਬੇਨਤੀ ਕਰਦਾ ਤੁਸੀਂ 2 ਮਿੰਟ ਆ ਕੇ ਆਪਣੇ ਇਸ ਪਵਿੱਤਰ ਦਿਹਾੜੇ ਵਾਲੇ ਸੰਗਤ ਨੂੰ ਵਧਾਈ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਥਾਣੀ ਸਾਹਿਬ ਬਹੁਤ ਬਹੁਤ ਸ਼ੁਕਰੀਆ ਤੁਹਾਡਾ 5 ਮਿੰਟ ਦੇਣ ਵਾਸਤੇ। ਅਤੇ ਸਭ ਤੋਂ ਪਹਿਲਾਂ ਆਨਰੇਬਲ ਮੇਅਰ ਮਾਰਥਾ, ਆਈ ਐਮ ਸੌਰੀ ਆਈ ਹੈਵ ਟੂ ਸਪੀਕ ਇਨ ਪੰਜਾਬੀ। ਆਈ ਨੋ ਯੂ ਡੋਂਟ ਅੰਡਰਸਟੈਂਡ ਬਟ ਡਿਊ ਟੂ ਦੀ ਆਡੀਅੰਸ ਆਈ ਐਮ ਗੋਇੰਗ ਟੂ ਸਪੀਕ ਇਨ ਪੰਜਾਬੀ। ਹੋਪਫੁਲੀ ਯੂ ਟਰਾਈ ਟੂ ਗੈਸ that today is the birth of Khalsa, so hopefully you will excuse me. Okay, Martha? ਸਾਧ ਸੰਗਤ ਜੀ, ਮੈਂ ਤੁਹਾਡੇ ਕੋਲ 4 ਜਾਂ 5 ਮਿੰਟ ਲਾਂਗਾ, ਡੋਂਟ ਵਰੀ। ਉਸ ਤੋਂ ਬਾਅਦ ਮੇਰੀ ਪੰਜਾਬੀ ਖਤਮ ਹੋ ਜਾਣੀ ਹੈ, ਸੋ ਤੁਹਾਨੂੰ ਕੋਈ ਚਿੰਤਾ ਦੀ ਲੋੜ ਨਹੀਂ, ਕੋਈ ਲੰਬੀ ਸਪੀਚ ਨਹੀਂ। ਸੋ ਗੁਰ ਪਿਆਰੀ ਸਾਧ ਸੰਗਤ ਜੀ, ਮੇਰਾ ਨਾਮ ਸੁਖਚੈਨ ਸਿੰਘ ਹੈ। ਮੈਂ ਅਮਰੀਕਨ ਸੀਨੀਅਰ ਸਿਟੀਜ਼ਨ, ਜਿਹੜੇ ਕਿ ਗੁਰਦੁਆਰਾ ਸਾਹਿਬ ਹਰ ਥਰਸਡੇ ਨੂੰ 10:30 ਤੋਂ 12:30 ਤੱਕ ਮਿਲਦੇ ਨੇ। ਜੇ ਤੁਹਾਡੇ 'ਚੋਂ ਵੀ ਕੋਈ ਜੁਆਇਨ ਕਰਨਾ ਚਾਹੇ ਤਾਂ ਮੋਸਟ ਵੈਲਕਮ। ਅਸੀਂ ਸੀਨੀਅਰ ਦੀਆਂ ਪ੍ਰੋਬਲਮ, ਸੀਨੀਅਰ ਦੀ ਹੈਲਪ ਜੋ ਵੀ ਹੁੰਦੀ ਹੈ ਉਹ ਅਸੀਂ ਕਰਨੇ ਹਾਂ। ਅੱਜ ਵੀ ਸੀਨੀਅਰ ਕਾਫੀ ਇੱਥੇ ਆਏ ਨੇ, ਪੂਰਾ ਪਾਰਟੀਸਪੇਟ ਅਸੀਂ ਕਰ ਰਹੇ ਹਾਂ। ਅਤੇ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਇਹ ਸੱਦਾ ਹੈ ਕਿ ਜੇ ਤੁਸੀਂ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਅੱਜ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਖਾਲਸੇ ਦਾ ਜਨਮ ਦਿਨ ਹੈ ਅਤੇ ਖਾਲਸਾ ਚੜ੍ਹਦੀਆਂ ਕਲਾਂ 'ਚ ਕਮ ਸੇ ਕਮ ਫਤਿਹ ਦਾ ਜਵਾਬ ਫਤਿਹ 'ਚ ਦਿਓ। ਵਾਹਿਗੁਰੂ ਜੀ ਕਾ ਇਹ ਹੈ ਖਾਲਸਾ। ਸੋ ਖਾਲਸਾ ਪ੍ਰਗਟ ਹੋਇਆ ਅਤੇ ਇਸ 'ਤੇ ਗੁਰੂ ਸਾਹਿਬ ਨੇ ਲਿਖਿਆ ਹੈ, ਖਾਲਸਾ ਅਕਾਲ ਪੁਰਖ ਦੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਇਸ ਮੌਕੇ 'ਤੇ ਮੈਂ ਉਸ ਵਾਹਿਗੁਰੂ ਸਤਿਗੁਰੂ ਅੱਗੇ ਅਰਦਾਸ ਕਰਦਾ ਕਿ ਖਾਲਸੇ ਦੀ ਲੰਬੀ ਉਮਰ, ਚੰਗੀ ਸਿਹਤ ਅਤੇ ਗੁਰਬਾਣੀ ਦੇ ਨਾਲ ਲਗਨ ਅਤੇ ਗੁਰਬਾਣੀ ਦੇ ਅਸੂਲਾਂ 'ਤੇ ਚੱਲਣ ਵਾਸਤੇ ਸੱਚੀ ਅਤੇ ਸੁੱਚੀ ਜ਼ਿੰਦਗੀ ਖਾਲਸਾ ਬਸਰ ਕਰੇ। ਅਤੇ ਇਸ 'ਤੇ ਲਿਖਿਆ ਹੈ, ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਜੇ ਖਾਲਸਾ ਸੱਚੇ ਮਾਰਗ ਚੱਲੇਗਾ ਅਤੇ ਸਾਰੀ ਦੁਨੀਆ ਦੇ ਵਿੱਚ ਹੀ ਉਸ ਦਾ ਉਸਤਤ ਹੋਏਗਾ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਹੁਣ ਖਾਲਸਾ ਇੱਕ ਵੱਖਰੀ ਕੌਮ ਹੈ ਜੋ ਅੱਜ ਦਾ ਏਜੰਡਾ ਹੈ। ਉਹਦੇ ਵਿੱਚ ਦੇਖੋ ਖਾਲਸੇ ਨੇ ਕੀ ਕੁਛ ਕੀਤਾ ਹੈ। ਈਰਾਨ ਦੇ ਵਿੱਚ ਜਿੱਥੇ ਗੋਲੀਆਂ, ਬੰਬਾਰਡਮੈਂਟ ਅੰਨ੍ਹੇਵਾਹ ਹੋ ਰਹੀ ਹੈ, ਔਰ ਉੱਥੇ ਕੌਣ ਹੈ?
ਖਾਲਸੇ ਨੇ ਲੰਗਰ ਲਾਇਆ ਹੈ। ਯੂਕਰੇਨ ਦੇ ਵਿੱਚ ਵੀ ਲੜਾਈ ਅੰਨ੍ਹੇਵਾਹ ਹੋ ਰਹੀ ਹੈ, ਉੱਥੇ ਵੀ ਖਾਲਸਾ ਮਦਦ ਵਾਸਤੇ ਪਹੁੰਚਿਆ ਹੈ। ਇੱਥੋਂ ਤੱਕ ਕਿ ਲਾਹੌਰ ਦੇ ਵਿੱਚ ਇੱਕ ਖਾਲਸੇ ਨੇ ਲੰਗਰ ਲਾਇਆ ਜਿੱਥੇ 600 ਨੌਨ ਸਿੱਖ ਮੁਸਲਮਾਨ ਆ ਕੇ ਲੰਗਰ ਛਕਦੇ ਨੇ। ਸੋ ਇਹ ਚੀਜ਼ ਜਿਹੜੀ ਹੈ ਦੇ ਨਾਲ ਖਾਲਸਾ ਇੱਕ ਵੱਖਰੀ ਕੌਮ ਬਣਦਾ ਹੈ, ਵੱਖਰਾ ਬਣਦਾ ਹੈ, ਅਤੇ ਇਹਦੇ 'ਤੇ ਖਾਲਸੇ ਵਾਸਤੇ ਬੋਲੇ ਸੋ ਨਿਹਾਲ। ਸੋ ਖਾਲਸਾ ਇੱਦਾਂ ਹੀ ਵੱਧਦਾ ਫੁੱਲਦਾ ਅਤੇ ਉਚਾਈਆਂ ਛੂੰਹਦਾ ਰਹੇ। ਹੁਣ ਅੱਜ ਦਾ ਸਮਾਗਮ ਜੋ ਹੈ ਉਸ ਨੂੰ ਆਰਗੇਨਾਈਜ਼ ਕਰਨ ਵਾਸਤੇ ਸਾਡੇ ਪ੍ਰੈਜ਼ੀਡੈਂਟ ਥਾਂਡੀ ਸਾਹਿਬ ਨੇ ਦਿਨ ਰਾਤ ਮਿਹਨਤ ਕੀਤੀ, ਪਰ ਇਹਨਾਂ ਦੀ ਮਿਹਨਤ ਤਾਂ ਹੀ ਸਿਰੇ ਚੜ੍ਹ ਸਕਦੀ ਸੀ ਜੀ ਜੇ ਸਾਰਿਆਂ ਤੁਹਾਡਾ ਸਹਿਯੋਗ ਹੁੰਦਾ। ਤੁਸੀਂ ਸਾਰਿਆਂ ਨੇ ਰਲ ਕੇ ਇਹਨਾਂ ਦੀ ਮਦਦ ਕੀਤੀ ਹੈ ਜਿੰਨਾ ਵੀ ਕੋਈ ਕਰ ਸਕਦਾ ਸੀ। ਇੱਥੋਂ ਤੱਕ ਕਿ ਥਾਂਡੀ ਸਾਹਿਬ ਨੇ 5 ਬੱਸਾਂ ਦਾ ਵੀ ਇੰਤਜ਼ਾਮ ਕੀਤਾ ਹੈ ਅਤੇ ਇਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਰੈਨੋਵੇਸ਼ਨ 'ਤੇ ਪੂਰਾ ਜਿਹੜਾ ਜੋ ਸਾਡਾ ਸਾਥ ਦਿੱਤਾ ਹੈ, ਔਰ ਜਿਹਦੇ ਨਾਲ ਸੰਗਤ ਬਹੁਤ ਖੁਸ਼ ਹੈ ਇਹਨਾਂ ਦੇ ਨਾਲ। ਅਤੇ ਇਹਨਾਂ ਨੇ ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਸੰਗਤ ਦੇ ਵਿੱਚ ਗੁਰਦੁਆਰਾ ਸਾਹਿਬ ਵਿੱਚ ਬਹੁਤ ਵਾਧਾ ਹੋਇਆ ਹੈ। ਅਤੇ ਮੈਂ ਬਹੁਤਾ ਟਾਈਮ ਨਾ ਲੈਂਦਾ ਹੋਇਆ ਮੈਂ ਥਾਂਡੀ ਸਾਹਿਬ ਨੂੰ ਇਨਵਾਈਟ ਕਰਾਂਗਾ ਕਿ ਉਹ ਆਉਣ ਅਤੇ ਉਹਨਾਂ ਦਾ ਰੱਜ ਕੇ ਸਵਾਗਤ ਕਰੀਏ ਵਿਦ ਦ ਅਪਲਾਜ਼ ਆਫ ਬਿਗ ਹੈਂਡ ਪਲੀਜ਼। ਥਾਂਡੀ ਸਾਹਿਬ ਤਾੜੀ ਤੇ ਜ਼ਰਾ ਚੰਗੀ ਤਰ੍ਹਾਂ ਮਾਰ ਦਿਓ, ਬੰਦੇ ਦਾ ਥਕਾਵਟ ਲੈ ਜਾਏਗੀ। ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ। ਧਾਰਮਿਕ ਸਮਾਗਮਾਂ ਦੇ ਵਿੱਚ ਆਪਾਂ ਤਾੜੀ ਨਹੀਂ ਮਾਰਨੀ, ਆਕਾਂ ਜਕਾਰੇ ਨਾਲ ਜਿਹੜਾ ਫਤਿਹ ਦਾ ਜਿਹੜਾ ਪ੍ਰਤੀਕ ਸਾਡੇ ਗੁਰੂਆਂ ਨੇ ਸਾਨੂੰ ਦਿੱਤਾ, ਉਹਦੇ ਕੋਈ ਵੀ ਬੁਲਾਰਾ ਬੋਲ ਕੇ ਜਾਂਦਾ ਉਹ ਆਪਾਂ ਉਹਨੂੰ ਉਹਦੀ ਹੌਸਲਾ ਅਫਜ਼ਾਈ ਲਈ ਜਾਂ ਜੋ ਉਹਦੇ ਬਿਆਨ ਸਪੀਚਸ ਦਿੱਤੀ ਆ ਉਹਦੇ ਨਾਲ ਸਹਿਮਤ ਹੋਣ ਲਈ ਫਤਿਹ ਜਕਾਰਾ ਗੁਰੂ ਬੁਲਾਓ ਜਿਹੜੇ ਸਾਡੇ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ ਦਿੱਤੀ ਆ। ਥੋੜਾ ਪ੍ਰੋਗਰਾਮ ਦੀ ਚੇਂਜਸ ਹੋ ਚੁੱਕੀ ਹੈ ਜੀ। ਮੈਂ ਆਪਣੇ ਬਾਅਦ ਦੇ ਵਿੱਚ ਹੋਰ ਪ੍ਰੋਗਰਾਮ ਬਾਰੇ ਬਾਅਦ ਦੇ ਵਿੱਚ ਦੱਸਾਂਗਾ। ਸਾਡੇ ਕੋਲ ਮੇਅਰ ਆਫ ਵੈਸਟ ਸੈਕਰਾਮੈਂਟੋ ਮਾਰਥਾ ਗਰੇਰੋ ਉਹ ਇੱਥੇ ਪਹੁੰਚ ਚੁੱਕੇ ਨੇ। I request her to come over speak for Sikhism, and she have to catch flight to New York. So I can go later on detail about this day today, who we are, what we need in the future after Martha speak. So please, Martha Guerrero, please come to the podium. Waheguru Khalsa, Waheguru Ji Fateh. Thank you, Mr. Tandi. Thank you so much. I greatly appreciate what you all done. You come here from the Gurdwara of West Sacramento, and you come here to worship and pray and to continue to speak loudly what you believe in today here at the state capitol, so that as we continue to lay down our values, our beliefs, our traditions for our children's future, that it stays here. And today I go to Washington, D.C. from here exactly at this moment and continue to carry your message of peace and hope, respect and support for all those who are continuing to worship and pray. As we have this special day today, a special day proclaiming why the Sikh community is growing so strong. And we will continue
this message, and I will continue to share your words of how important it is to show why we believe this is important. Your community is thriving so well, taking care of your children, taking care of your elders, providing support with employment, and just making sure that all those who come not in peace, but you respect them peacefully in return, that we continue to show that respect and support, because that is what continues to thrive in your hearts. And I am so grateful for your presence here today, and I am very honored to have this moment and this opportunity that Mr. Tandy gave. As Mayor of West Sacramento, you are a people that are thriving strong. You are a people that fill our community with hope and inspire us to continue to bring what is needed to the rest of our community. I'm going to take that with me now to Washington, D.C., where this entire region, many elected leaders, many business leaders, and represent your values, carry this in my heart and take it to Washington, D.C., and continue to proclaim your message. As I know Mr. Suchain has said, I don't understand, but I have a Google translator that helped me to understand everything that was said, because it's important. And Mr. Tandy has been a mentor, teaching me your values, teaching me your traditions, teaching me about the history of the Sikh community and why you're growing so strong. And I always carry that. And I always am so grateful for your prayers as I continue in service, not only here, but in fighting for Congress. I carry that with me because our values are shared values for the people, for the community, for hope, and for the future. Thank you so much. ਥੈਂਕ ਯੂ ਮਾਰਥਾ। ਅੱਜ ਜਿਹੜਾ ਇਹੋ ਸਮਾਗਮ ਹੋ ਰਿਹਾ ਇੱਥੇ, ਇਹੋ ਸ਼ੁਰੂਆਤ ਹੈ। ਸਭ ਤੋਂ ਪਹਿਲਾਂ ਮੈਂ ਗੁਰੂ ਸਾਹਿਬ ਦਾ ਕੋਟੀ ਕੋਟੀ ਧੰਨਵਾਦ। ਸੀਨੀਅਰ ਕਮਿਊਨਿਟੀ ਸਾਡੇ ਜਿਹੜੇ ਸਾਡੇ ਬਜ਼ੁਰਗ ਆ, ਇਹਨਾਂ ਨੇ ਹੁਕਮ ਕੀਤਾ, ਖਾਸ ਤੌਰ 'ਤੇ ਬੇਰੀਏ ਤੋਂ ਸਾਡੇ ਵੀਰ ਜੰਡੀ ਭਾਜੀ, ਹੋਠੀ ਸਾਹਿਬ, ਡਾਕਟਰ ਸਾਹਿਬ, ਜਿਨ੍ਹਾਂ ਨੇ ਪੰਥਕ ਦੀਆਂ ਸੇਵਾਵਾਂ ਲਈ ਆਪਣਾ ਸਾਰੀ ਤਕਰੀਬਨ ਜੇ ਕਹੀਏ ਆਪਾਂ ਜ਼ਿੰਦਗੀ ਇਹਨਾਂ ਨੇ ਪੰਥ ਦੇ ਲੇਖੇ ਲਾਈ ਆ। ਉਹ ਸਵੇਰ ਦੇ ਸਾਡੇ ਕੋਲੋਂ 8 ਵਜੇ ਦੇ ਆਏ ਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਘਰ ਵੈਸਟ ਸੈਕਰਾਮੈਂਟੋ ਦੀ ਸਮੂਹ ਕਮੇਟੀ, ਸਮੂਹ ਸਟਾਫ ਦਾ ਬਹੁਤ ਬਹੁਤ ਧੰਨਵਾਦ। ਮੈਂ ਕੁਛ ਨਹੀਂ ਕੀਤਾ, ਮੇਰਾ ਤਾਂ ਐਵੇਂ ਨਿਮਾਣੇ ਜਿਹੇ ਬੰਦੇ ਦਾ ਜਿੱਦਾਂ ਨਾਂ ਕਹਿੰਦੇ, ਜਿਹੜਾ ਹੁਕਮ ਫਰਮਾਨ ਗੁਰੂ ਸਾਹਿਬ ਦਾ ਕੀਤਾ, ਸਭ ਤੁਸੀਂ ਕੀਤਾ, ਜਿਹੜਾ ਤੁਸੀਂ ਬੇਨਤੀ ਫਰਮਾਨ ਕਰਕੇ ਇੱਥੇ ਆਏ ਆ। ਅਤੇ ਇਹ ਆਪਾਂ ਸਾਰਿਆਂ ਨੂੰ ਜਿਹੜਾ ਸਹਿਯੋਗ ਮੇਰੇ ਵੀਰ ਕਰਨਾਲ ਤੋਂ ਸਿੱਖ ਨੌਜਵਾਨ, ਇਹਨਾਂ ਦਾ ਧੰਨਵਾਦ। ਜਕਾਰਾ ਸਿੱਖ ਯੂਥ ਅਲਾਇੰਸ, ਉਹਨਾਂ ਦਾ ਧੰਨਵਾਦ। ਜਿੰਨੀਆਂ ਸਮੂਹ ਕਮੇਟੀਆਂ ਗੁਰੂ ਘਰ ਦੇ ਵਿੱਚ, ਸਟਾਕਟਨ, ਲੋੜਾਈ, ਰੋਜ਼ਵਿਲ, ਬਰਾਡਸ਼ਾਹ, ਦਸ਼ਮੇਸ਼ ਦਰਬਾਰ, ਯੂਬਾ ਸਿਟੀ, ਗੁਰੂ ਰਵਿਦਾਸ ਟੈਂਪਲ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਿੱਖ ਯੂਥ ਜਿੰਨੇ ਵੀ ਹੈਗੇ ਆ, ਥੋੜ੍ਹਾ ਸੰਖੇਪ ਦੇ ਵਿੱਚ ਦੱਸਦੇ ਹਾਂ। ਅਸੀਂ ਕਿਸੇ ਦੇ ਵੀ ਅੰਗੇਂਸਟ ਨਹੀਂ ਹੈ। ਜਿਸ ਵੇਲੇ ਸਟੇਟ ਦਾ ਗਵਰਨਰ ਉਹ ਹੋਲੀ ਦੀ ਨੈਸ਼ਨਲ ਹੌਲੀਡੇ ਐਲਾਨ ਕਰ ਸਕਦਾ, ਕਿਉਂ ਨਹੀਂ ਸਾਡੇ ਗੁਰੂਆਂ ਨੇ, ਸਾਡੇ ਸਿੱਖ ਬਜ਼ੁਰਗਾਂ ਨੇ ਸੈਕੰਡ ਵਰਲਡ ਵਾਰ ਦੇ ਵਿੱਚ ਵੀ ਜਿਹੜੇ ਕੁਰਬਾਨੀਆਂ ਦਿੱਤੀਆਂ। ਈਵਨ
100 ਸਾਲ ਪਹਿਲਾਂ ਸਾਡੇ ਸਿੱਖ ਬਜ਼ੁਰਗਾਂ ਨੇ ਰੇ ਰੋਡ US ਦੇ ਵਿੱਚ ਬਣਾਏ, ਵੱਡੇ ਵੱਡੇ ਬ੍ਰਿਜ ਬਣਾਏ। ਫਿਰ ਸਾਡੀ ਜਿਹੜੀ ਸਿੱਖ ਕਮਿਊਨਿਟੀ ਆ ਇਹਦੇ ਵਿੱਚ ਇਹਨਾਂ ਨੇ ਸਰਵ ਕੀਤਾ US 에ਅਰ ਫੋਰਸ ਨੂੰ, ਪਰ ਸਾਡੀ ਰੈਕਗਨਾਈਜ਼ ਕਿਤੇ ਨਹੀਂ ਹੈ। ਉਹ ਅਸੀਂ ਦੂਜਿਆਂ ਨੂੰ ਦੋਸ਼ ਨਹੀਂ ਦੇ ਸਕਦੇ ਆ, ਉਹ ਸਾਡੀ ਆਪਣੀ ਕੌਮ ਦਾ ਕਸੂਰ ਹੈ, ਕਿਉਂਕਿ ਅਸੀਂ ਵੰਡੀਆਂ ਪਾਈਆਂ। ਕੋਈ ਕਿਸੇ ਨੇ ਗੁਰੂ ਘਰ ਕਿਸੇ ਦੇ ਨਾਂ ਥੱਲੇ ਖੋਲ੍ਹ ਦਿੱਤਾ, ਅਸੀਂ ਰੰਗਾਂ ਪਿੱਛੇ ਲੜ ਰਹੇ ਹਾਂ, ਅਸੀਂ ਪਸ਼ੂ ਪੰਛੀ ਵੀ ਵੰਡ ਦਿੱਤੇ ਧਰਮ ਦੇ ਨਾਂ 'ਤੇ, ਪਰ ਜਿਹੜਾ ਕੰਮ ਇਨਸਾਨੀਅਤ ਦਾ ਉਹ ਕਿਸੇ ਨੇ ਉਹਦੇ ਬਾਰੇ ਖਿਆਲ ਨਹੀਂ ਕੀਤਾ। ਫਿਰ ਵੀ ਦੇਰ ਆਏ ਦਰੁਸਤ ਆਏ। ਇਹੋ ਜਿਹੜਾ ਗੁਰੂ ਸਾਹਿਬ ਦੇ ਫਰਮਾਨ, ਉਹਨਾਂ ਦੇ ਹੁਕਮ ਅਨੁਸਾਰ ਨਾਲ ਇਹੋ ਜਿਹੜਾ ਅਸੀਂ ਇਸ ਚੀਜ਼ ਦਾ ਬੀੜਾ ਠਾਇਆ, ਇਸ ਚੀਜ਼ ਦੀ ਸ਼ੁਰੂਆਤ ਹੈ। ਤੁਸੀਂ ਜਿੰਨੇ ਵੀ ਆਏ ਸਿਰ ਮੱਥੇ, ਜੰਗਾਂ ਜਿੱਤਣ ਨੂੰ ਜਜ਼ਬੇ ਦੀ ਲੋੜ ਹੈ। ਦੇਖੋ, ਯਾਦ ਕਰੋ ਚਮਕੌਰ ਦੀ ਗੜ੍ਹੀ ਨੂੰ, ਗੁਰੂ ਸਾਹਿਬ ਜੀ ਨਾਲ 40 ਸਿੰਘ ਸੀਗੇ। ਤੁਸੀਂ ਇਹੋ ਉਹਨਾਂ ਦੇ ਵਾਰਸ ਹੋ ਜਿਹੜੇ ਤੁਸੀਂ ਇੱਥੇ ਆਏ ਆ। ਸੋ ਤੁਸੀਂ ਇੰਨੇ ਬਹੁਤ ਆ, ਪਰ ਜਦੋਂ ਮੈਂ ਕੀਤਾ ਇਸ ਚੀਜ਼ ਨੂੰ ਗਾਹਾਂ ਤੋਰਾਂਗੇ। ਗੁਰੂ ਘਰਾਂ ਦੇ ਨਾਲ ਜਿਹੜੇ ਸਾਡੇ ਪੰਥਕ ਲੀਡਰ ਇੱਥੇ ਬੈਠੇ ਆ, ਡਾਕਟਰ ਸਾਹਿਬ, ਇਹਨਾਂ ਨੂੰ ਨਾਲ ਲੈ ਕੇ ਈਸਟ ਕੋਸਟ ਦੇ ਵਿੱਚ ਇਹੋ ਚਰਚਾ ਚੱਲ ਚੁੱਕੀ ਆ। ਵੈਸਟ ਕੋਸਟ ਦੇ ਵਿੱਚ ਗੁਰੂ ਘਰਾਂ, ਪ੍ਰਬੰਧਕ ਗੁਰੂ ਘਰਾਂ ਨਾਲ ਤਾਲਮੇਲ ਨਾਲ ਇਹੋ ਇੰਟਰਨੈਸ਼ਨਲ ਲੈਵਲ ਦੇ ਉੱਤੇ ਇਹ ਜਿਹੜਾ ਇੱਕ ਸਿੱਖ ਇੱਕ ਵੱਖਰੀ ਕੌਮ ਹੈ ਤੇ ਰਹੂਗੀ। ਤੇ ਟਾਈਮ ਥੋੜ੍ਹਾ ਜਿਹਾ ਜਿਹੜਾ ਉਹ ਅੱਗੇ ਪਿੱਛੇ ਕਰਨ ਦੀ ਸਾਨੂੰ ਜ਼ਰੂਰਤ ਪਈ ਹੈ, ਕਿਉਂਕਿ ਸਾਡੇ ਕੋਲ ਜਿੱਦਾਂ ਡਾਕਟਰ ਸਾਹਿਬ ਇਹਨਾਂ ਦਾ ਇੱਕ ਦੋ ਪਾਸੇ ਉੱਧਰ ਵੀ ਪ੍ਰੋਗਰਾਮ ਹੈ, ਇਹਨਾਂ ਜਾਣਾ, ਤੇ ਨਾਲ ਦੀ ਨਾਲ ਮੈਂ ਹਾਜ਼ਰੀ ਭਰਦਾ ਰਹੂੰਗਾ। ਇਸੇ ਕਰਕੇ ਕੋਈ ਵੀ ਕ੍ਰੈਡਿਟ ਦੇਣ ਦੀ ਕੋਈ ਜ਼ਰੂਰਤ ਨਹੀਂ ਹੈ। ਮੈਂ ਤਾਂ ਤੁਹਾਡੇ ਚਰਨਾਂ ਦਾ ਨਿਮਾਣਾ ਜਿਹਾ ਸਿੱਖ, ਜਿਹੜੇ ਗੁਰੂ ਸਾਹਿਬ ਦੇ ਤੁਹਾਡੇ ਚਰਨਾਂ ਦੀ ਧੂੜ ਆ, ਤੁਹਾਡੇ ਚਰਨ ਸਪਰਸ਼ ਕਰਨ ਨੂੰ ਜਿਹੜੀ ਮਹਾਰਾਜ ਨੇ ਮੈਨੂੰ ਸੇਵਾ ਇਹ ਬਖਸ਼ ਦਿੱਤੀ ਆ। ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਆਪਣੀ ਪ੍ਰਬੰਧਕ ਕਮੇਟੀ ਵੱਲੋਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ। ਤੇ ਇਸ ਤੋਂ ਬਾਅਦ ਜਿਹੜੀ ਅਗਲੀ ਸਟੇਜ ਦੀ ਸੇਵਾ ਮੇਰੇ ਵੀਰ ਰਾਜ ਕਰਮਵੀਰ ਸਿੰਘ ਉਹ ਚਲਾਉਣਗੇ। ਖਾਸ ਕਰਕੇ ਮੈਂ ਰੇਡੀਓ USA ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਇਹਨਾਂ ਨੇ ਤਕਰੀਬਨ 1.5 ਮਹੀਨੇ ਤੋਂ ਇਹੋ ਜਿਹੜੀ ਸੇਵਾ ਕਰ ਰਹੇ ਆ, ਤੇ ਵੀਰ ਅੱਜ ਸਪੈਸ਼ਲ ਚੱਲ ਕੇ ਆਏ ਆ। ਤੋ ਵੈਲਕਮ ਵੀਰ ਜੀ ਰਾਜ ਕਰਮਵੀਰ ਸਿੰਘ ਜੀ, ਅਗਲੀ ਸਟੇਜ ਦੀ ਸੇਵਾ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਇੱਕ ਇਤਿਹਾਸਿਕ ਪਲ ਦੇ ਵਿੱਚੋਂ ਆਪਾਂ ਗੁਜ਼ਰ ਰਹੇ ਹਾਂ, ਜਿੱਥੇ ਕੈਲੀਫੋਰਨੀਆ ਦੀ ਰਾਜਧਾਨੀ ਸੈਕਰਾਮੈਂਟੋ ਅੱਜ ਉਸ ਲੈਜਿਸਲੇਟਿਵ ਹਾਊਸ, ਉਸ ਸਦਨ ਦੇ ਬਾਹਰ, ਉਹਦੀਆਂ ਗਰਾਊਂਡਸ ਦੇ ਵਿੱਚ ਆਪਾਂ ਖੜ੍ਹੇ ਹਾਂ, ਜਿੱਥੇ ਕੈਲੀਫੋਰਨੀਆ ਦੇ ਨਿਵਾਸੀਆਂ ਦੇ ਲਈ ਹਰ ਇੱਕ ਜਿਹੜਾ ਕਾਨੂੰਨ ਆ ਉਹ ਘੜਿਆ ਜਾਂਦਾ ਆ। ਅੱਜ ਦਾ ਇਹ ਜਿਹੜਾ ਸਮਾਗਮ ਵਿਸਾਖੀ ਨੂੰ, ਖਾਲਸਾ ਪ੍ਰਗਟ ਦਿਵਸ, ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਇੱਥੇ ਕਰਾਉਣ ਦਾ ਜਿਹੜਾ ਇਹ ਉਪਰਾਲਾ ਆ, ਬਹੁਤ ਹੀ ਸ਼ਲਾਘਾਯੋਗ ਹੈ। ਤੁਸੀਂ ਸਾਰੇ ਦੂਰੋਂ ਨੇੜਿਓਂ ਚੱਲ ਕੇ ਪਹੁੰਚੇ ਹੋ। ਤੁਹਾਡਾ ਇੱਕ ਇੱਕ ਕਦਮ ਸਿਰ ਮੱਥੇ, ਤੁਹਾਨੂੰ ਸਭ ਨੂੰ ਜੀ ਆਇਆਂ ਨੂੰ, ਤੇ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਰੁਝੇਵਿਆਂ ਦੇ ਵਿੱਚੋਂ ਤੁਸੀਂ ਆਏ ਆ, ਸਮਾਂ ਕੱਢ ਕੇ। ਇਹ ਬਹੁਤ ਅਹਿਮ ਜਿਹੜੀ ਚੀਜ਼ ਆ। ਅਕਸਰ ਜਦੋਂ ਗੁਰੂ ਘਰਾਂ ਦੇ ਵਿੱਚ ਸਮਾਗਮ ਹੁੰਦੇ ਆ, ਆਪਾਂ ਇਹ ਕਹਿੰਦੇ ਆ ਵੀ ਆਪਾਂ ਨੂੰ ਥੋੜ੍ਹਾ ਉੱਥੋਂ ਬਾਹਰ ਨਿਕਲਣਾ ਚਾਹੀਦਾ ਆ। ਅੱਜ ਆਪਾਂ ਵਾਕਿਆ ਹੀ ਉਸ ਜਗ੍ਹਾ ਦੇ ਉੱਤੇ ਆ
ਉਸ ਜਗ੍ਹਾ ਦੇ ਉੱਤੇ ਸਿੱਖ ਇੱਕ ਵੱਖਰੀ ਕੌਮ ਹੈ, ਉਸ ਦਾ ਜਿਹੜਾ ਸੰਦੇਸ਼ ਦੇਣ ਦੇ ਲਈ ਪਹੁੰਚੇ ਆ ਤੇ ਤੁਸੀਂ ਵਹੀਰਾਂ ਘੱਤ ਕੇ ਪਹੁੰਚੇ ਹੋ। ਸੋ ਤੁਹਾਡਾ ਸਭ ਦਾ ਧੰਨਵਾਦ। ਇਹ ਆਪਣਾ ਸਭ ਦਾ ਮੁੱਢਲਾ ਫਰਜ਼ ਆ ਵੀ ਆਪਾਂ ਆਪਣੀ ਕੌਮ, ਆਪਣੀ ਪਛਾਣ ਨੂੰ ਖੁਦ ਪਛਾਣੀਏ ਤੇ ਨਾਲ ਦੂਜਿਆਂ ਨੂੰ ਜਿਹੜਾ ਉਹ ਦੱਸ ਸਕੀਏ। ਸੋ ਗੱਲ ਕਰ ਰਹੇ ਆਪਾਂ ਸਿੱਖ ਪੰਥ ਦੀ, ਸਿੱਖ ਕੌਮ ਦੀ। ਇੱਕ ਵੱਖਰੀ ਕੌਮ ਹੈ। ਵੱਖਰੀ ਕੌਮ ਦਾ ਮਤਲਬ ਕੀ ਹੁੰਦਾ ਹੈ? ਇਹ ਕਿਸੇ ਤੋਂ ਦੂਰੀ ਬਣਾਉਣ ਵਾਲੀ ਗੱਲ ਨਹੀਂ ਆ, ਸਿਰਫ ਆਪਣੀਆਂ ਜੜ੍ਹਾਂ ਨੂੰ ਪਛਾਣਨ ਦੀ ਗੱਲ ਹੈ, ਆਪਣੇ ਆਪ ਨੂੰ ਪਹਿਚਾਨਣ ਦੀ ਜਿਹੜੀ ਇਹ ਗੱਲ ਹੈ, ਤਾਂ ਜੋ ਆਪਾਂ ਜੋ ਗੁਰੂ ਸਾਹਿਬ ਦਾ ਆਸ਼ਾ ਆ, ਜੋ ਗੁਰੂ ਸਾਹਿਬ ਨੇ ਆਪਾਂ ਨੂੰ ਰਸਤਾ ਦਿਖਾਇਆ ਆ, ਆਪਾਂ ਉਸ ਦੇ ਉੱਤੇ ਚੱਲ ਸਕੀਏ। ਸਾਰਿਆਂ ਨੂੰ ਇੱਕ ਓਂਕਾਰ ਦਾ ਸੰਦੇਸ਼ ਦਿੱਤਾ। ਇਹ ਸ਼ੁਰੂਆਤ ਗੁਰੂ ਨਾਨਕ ਦੇਵ ਜੀ ਤੋਂ ਹੋ ਗਈ ਸੀ, ਜਦ ਉਹਨਾਂ ਨੇ ਜਨੇਊ ਪਾਉਣ ਤੋਂ ਨਾ ਕਰ ਦਿੱਤੀ, ਜਦ ਉਹਨਾਂ ਨੇ ਬਾਬਰ ਨੂੰ ਜਾਬਰ ਜਿਹੜਾ ਉਹ ਆਖਿਆ, ਇਨਸਾਨਾਂ ਦੇ ਲਈ, ਲੋਕਾਂ ਦੇ ਲਈ, ਹੱਕਾਂ ਦੇ ਲਈ ਉਹਨਾਂ ਨੇ ਪਹਿਲੀ ਆਵਾਜ਼ ਜਿਹੜੀ ਉਹ ਬੁਲੰਦ ਕੀਤੀ। ਅਸੀਂ ਕਿਸੇ ਨੂੰ ਦੂਰ ਨਹੀਂ ਕਰ ਰਹੇ, ਅਸੀਂ ਆਪਣੀ ਪਛਾਣ ਦੇ ਉੱਤੇ ਮਾਣ ਕਰ ਰਹੇ ਹਾਂ ਤੇ ਉਸ ਨੂੰ ਅੱਗੇ ਵਧਾਉਣ ਦੀ ਜਿਹੜੀ ਉਹ ਗੱਲ ਕਰ ਰਹੇ ਹਾਂ। ਜਿੱਦਾਂ ਬਾਕੀਆਂ ਕੌਮਾਂ ਨੂੰ, ਬਾਕੀਆਂ ਨੈਸ਼ਨੈਲਿਟੀਜ਼ ਨੂੰ ਆਪਣੇ ਆਪ ਤੇ ਮਾਣ ਹੁੰਦਾ ਆ, ਸਾਨੂੰ ਵੀ ਆਪਣੇ ਆਪ ਦੇ ਉੱਤੇ ਇਸੇ ਤਰੀਕੇ ਦਾ ਹੀ ਜਿਹੜਾ ਉਹ ਮਾਣ ਆ। ਸਭ ਦੇ ਲਈ ਸੇਵਾ ਕਰਨੀ, ਸਭ ਨੂੰ ਨਾਲ ਮਿਲਾ ਕੇ ਚੱਲਣਾ, ਇਹ ਇੱਕ ਵੱਖਰੀ ਕੌਮ ਦੀ ਆਪਣੇ ਨਿਸ਼ਾਨੀ ਜਿਹੜੀ ਉਹ ਹੁੰਦੀ ਆ। ਸੋ ਆਓ ਆਪਾਂ ਸਾਰੇ ਇਸ ਚੀਜ਼ ਦੇ ਉੱਤੇ ਮਾਣ ਕਰੀਏ ਤੇ ਇਸ ਸਮਾਗਮ ਦੇ ਵਿੱਚ ਆਪਾਂ ਇਹ ਗੱਲਾਂ ਨੂੰ ਹੋਰ ਦ੍ਰਿੜ ਕਰਕੇ ਜਿਹੜਾ ਇੱਥੋਂ ਜਾਈਏ ਤੇ ਨਾਲ ਜੋ ਇੱਥੇ ਪਿੱਛੇ ਬੈਠੇ ਨੇ, ਯਾਨੀ ਕਿ ਲੈਜਿਸਲੇਟਿਵ ਵਾਲੇ, ਅਸੈਂਬਲੀ ਮੈਂਬਰ ਜੋ ਇੱਥੇ ਆ ਕੇ ਸਾਡੇ ਲਈ ਕਾਨੂੰਨ ਘੜਦੇ ਨੇ, ਉਹਨਾਂ ਨੂੰ ਵੀ ਇੱਕ ਸਿੱਖ ਵੱਖਰੇ ਹੋਣ ਦਾ ਜਿਹੜਾ ਉਹ ਪਤਾ ਲੱਗੇ। ਕਿਉਂਕਿ ਅਕਸਰ ਹੀ ਸਾਨੂੰ ਭਾਰਤੀਆਂ ਦੇ ਨਾਲ ਮਿਲਾ ਕੇ ਜਿਹੜਾ ਉਹ ਰਲਗੱਡ ਕਰ ਦਿੱਤਾ ਜਾਂਦਾ ਆ। ਵੱਖਰੀ ਗੱਲ ਆ ਵੀ ਪੰਜਾਬ ਭਾਰਤ ਦੇ ਵਿੱਚ ਆ, ਪੰਜਾਬੀ ਵੀ ਆ ਆਪਾਂ, ਪਰ ਆਪਾਂ ਇੱਕ ਧਰਮ ਵੱਖਰਾ ਆ, ਸਿੱਖ ਕੌਮ ਵੱਖਰੀ ਆ। ਸੋ ਆਲਰੇਡੀ ਭਾਰਤ ਵਿੱਚ ਤਾਂ ਇਹ ਕੋਸ਼ਿਸ਼ ਕਰ ਰਹੀ ਉੱਥੋਂ ਦੀ ਸਰਕਾਰ ਵੀ ਤੁਹਾਨੂੰ ਅਸੀਂ ਆਪਸ ਦੇ ਵਿੱਚ ਤੁਹਾਨੂੰ ਜਿਹੜਾ ਮਿਲਾ ਲਈਏ। ਜਿਹੜਾ ਆਪਣੇ ਵੱਖਰੇ ਹੋਣ ਦੀ ਗੱਲ ਆ ਉਸ ਨੂੰ ਉਹ ਰਲਗੱਡ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਇੱਥੋਂ ਤੱਕ ਕਿ ਆਪਾਂ ਦੇਖ ਰਹੇ ਹਾਂ ਵੀ ਉਹ ਸਾਡੇ ਗੁਰੂ ਸਾਹਿਬਾਨ ਨੂੰ ਵੀ ਇਸੇ ਤਰੀਕੇ ਦੇ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਹੇ ਆ ਵੀ ਉਹ ਸ਼ਾਇਦ ਹਿੰਦੂ ਹੀ ਨੇ। ਸੋ ਪਰ ਇਹ ਆਪਾਂ ਨੂੰ ਪਛਾਣਨਾ ਪੈਣਾ ਆ, ਆਪਣੇ ਆਪ ਤੇ ਮਾਣ ਕਰਨਾ ਪੈਣਾ ਆ ਤੇ ਇਸ ਵੱਖਰੀ ਕੌਮ ਦੀ ਜਿਹੜੀ ਗੱਲ ਆ ਉਸ ਨੂੰ ਅੱਗੇ ਵਧਾਉਣਾ ਪੈਣਾ ਆ। ਸੋ ਗੱਲਾਂ ਆਪਾਂ ਇਸੇ ਤਰੀਕੇ ਦੇ ਨਾਲ ਕਰਦੇ ਰਵਾਂਗੇ। ਤੇ ਹੁਣ ਜੋ ਸੇਵਾ ਦਿੱਤੀ ਆ, ਸੋ ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਵੈਸਟ ਸੈਕਰਾਮੈਂਟੋ ਦਾ, ਉਹਨਾਂ ਦੇ ਪ੍ਰਬੰਧਕਾਂ ਦਾ, ਸੇਵਾਦਾਰਾਂ ਦਾ ਤੇ ਬਾਕੀ ਸਮੂਹ ਗੁਰਦੁਆਰਾ ਜਥੇਬੰਦੀਆਂ ਦਾ ਜੋ ਅੱਜ ਦੇ ਸਮਾਗਮ 'ਚ ਪਹੁੰਚੀਆਂ ਆ, ਉਹਨਾਂ ਸਭ ਦਾ ਧੰਨਵਾਦ। ਤੇ ਆਓ ਸਾਰਿਆਂ ਦੇ ਆਪਾਂ ਵਾਰੀ-ਵਾਰੀ ਸਿਰ ਜਿਹੜੇ ਵਿਚਾਰ ਆ ਉਹ ਸੁਣਾਂਗੇ। ਇੱਕ ਸਿੱਖ ਵੱਖਰੀ ਕੌਮ ਆ, ਉਸ ਦੇ ਨਿਸ਼ਚੇ ਨੂੰ ਕਿੱਦਾਂ ਹੋਰ ਦ੍ਰਿੜ ਜਿਹੜਾ ਉਹ ਕਰਕੇ ਦੱਸਿਆ ਜਾ ਸਕਦਾ ਆ। ਸਭ ਤੋਂ ਪਹਿਲਾਂ ਮੈਂ ਸੱਦਾ ਦਿੰਦਾ ਡਾਕਟਰ ਪ੍ਰਿਤਪਾਲ ਸਿੰਘ ਹੁਣਾਂ ਨੂੰ, ਜਿਹੜੇ ਅਮਰੀਕਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹਨਾਂ ਦੇ ਨਾਲ ਜੁੜੇ ਹੋਏ ਆ। ਲੰਮੇ ਸਮੇਂ ਤੋਂ ਜਿੰਨੀਆਂ ਵੀ ਇੱਥੇ ਜਥੇਬੰਦੀਆਂ ਪਹੁੰਚੀਆਂ ਆ, ਇਹ ਪੰਥਕ ਸੇਵਾਵਾਂ ਦੇ ਵਿੱਚ ਜੁੜੀਆਂ ਹੋਈਆਂ ਨੇ ਤੇ ਆਪਾਂ ਸਭ ਨੂੰ ਕੋਸ਼ਿਸ਼ ਕਰਾਂਗੇ ਵੀ ਸਾਰਿਆਂ ਦੇ ਵਿਚਾਰ ਸੁਣੀਏ। ਡਾਕਟਰ ਪ੍ਰਿਤਪਾਲ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅੱਜ ਆਪ ਨੂੰ ਇਸ ਵਿਸ਼ੇਸ਼ ਦਿਨ ਦੀ ਬਹੁਤ ਬਹੁਤ ਮੁਬਾਰਕ ਹੋਵੇ। ਸਮੁੱਚਾ ਖਾਲਸਾ ਪੰਥ ਇਸ ਗੱਲ 'ਤੇ ਮਾਣ ਵੀ ਕਰਦਾ ਕਿ ਸਾਡਾ ਇਹ ਨਵੀਂ ਸ਼ੁਰੂਆਤ ਹੈ। ਮੈਂ ਨਾਲ ਦੀ ਨਾਲ ਗੁਰਦੁਆਰਾ ਸਾਹਿਬ ਵੈਸਟ ਸੈਕਰਾਮੈਂਟੋ ਅਤੇ ਇੱਥੋਂ ਦੀਆਂ ਸਮੂਹ ਸੰਗਤਾਂ ਨੂੰ ਵੀ ਵਧਾਈ ਦਿੰਦਾ ਕਿ ਜਿਹੜਾ ਇਹਨਾਂ ਨੇ ਇਹ ਪ੍ਰੋਸੈਸ ਸ਼ੁਰੂ ਕੀਤਾ। ਖਾਸ ਤੌਰ 'ਤੇ ਪ੍ਰਧਾਨ ਸਾਹਿਬ ਸਰਦਾਰ ਨਰਿੰਦਰ ਸਿੰਘ ਥਾਂਦੀ, ਬਾਬਾ ਧੰਨਾ ਸਿੰਘ ਜੀ, ਜਿਨ੍ਹਾਂ ਦੇ ਉਪਰਾਲਿਆਂ ਸਦਕਾ ਅਸੀਂ ਅੱਜ ਇੱਥੇ ਇਕੱਠੇ ਹੋ ਕੇ ਇਹ ਸਮਾਗਮ ਰਚ ਰਹੇ ਹਾਂ। ਜਿਸ ਤਰ੍ਹਾਂ ਸਟੇਜ ਵੱਲੋਂ ਕਿਹਾ ਗਿਆ ਜਾਂ ਜਿਹੜੀ ਪ੍ਰੋਗਰਾਮ ਦੀ ਸ਼ੁਰੂਆਤ ਹੈ ਜਾਂ ਰੂਪ ਰੇਖਾ, ਉਹ ਇਹ ਕਿ ਸਿੱਖ ਇੱਕ ਵੱਖਰੀ ਕੌਮ ਹੈ।
ਗੁਰੂ ਨਾਨਕ ਸਾਹਿਬ ਦੀ ਆਮਦ ਤੋਂ ਬਾਅਦ ਹੀ, ਜਿਸ ਤਰ੍ਹਾਂ ਭਾਈ ਸਾਹਿਬ ਨੇ ਕਿਹਾ ਸੀ ਕਿ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਇਹ ਨਿਰਮਲ ਪੰਥ, ਨਿਆਰਾ ਪੰਥ ਗੁਰੂ ਨਾਨਕ ਸਾਹਿਬ ਤੋਂ ਹੀ ਸ਼ੁਰੂ ਹੋ ਗਿਆ। 10 ਗੁਰੂ ਸਾਹਿਬਾਨ ਨੇ ਇਸ ਦੀ ਸਿਰਜਣਾ ਕਰਕੇ, ਸਿੰਚਾਈ ਕਰਕੇ, ਔਰ ਦਸਮ ਪਾਤਸ਼ਾਹ ਨੇ ਇਸ ਵਿਸ਼ੇਸ਼ ਦਿਨ 'ਤੇ, ਖਾਲਸਾ ਸਾਜਨਾ ਦਿਵਸ 'ਤੇ ਸਾਡਾ ਸਾਰਾ ਕੁਝ ਜ਼ਾਹਰੀ ਤੌਰ 'ਤੇ, ਬਾਹਰੀ ਤੌਰ 'ਤੇ ਵੱਖਰਾ ਕਰ ਦਿੱਤਾ। ਵੱਖਰਾ ਨੋਮਨਕਲੇਚਰ, ਵੱਖਰੀ ਪਹਿਚਾਣ, ਵੱਖਰੀ ਡਰੈਸ, ਸਾਰਾ ਕੁਝ ਜੋ ਵੱਖਰਾ ਹੈ ਇਹ ਸਾਡੀ ਇਸ ਹੋਂਦ ਨੂੰ ਦਰਸਾਉਂਦਾ ਹੈ। ਮੈਂ ਪਿਛਲੇ ਦਿਨੀ ਰੇਡੀਓ ਪੰਜਾਬੀ USA 'ਤੇ ਵੀ ਗੱਲ ਕੀਤੀ ਸੀ ਕਿ ਅਸੀਂ ਬਹੁਤ ਦੇਰ ਤੋਂ ਕਹਿ ਰਹੇ ਹਾਂ ਕਿ ਸਿੱਖ ਇੱਕ ਵੱਖਰੀ ਕੌਮ ਹੈ, ਪਰ ਇਸ ਨੂੰ ਲਫ਼ਜ਼ਾਂ ਦੇ ਵਿੱਚ ਬਿਆਨਣਾ ਅਤੇ ਪ੍ਰੈਕਟੀਕਲੀ ਕਰਨਾ, ਮੈਨੂੰ ਸਟਿਲ 1982 ਦੀ ਸਾਡੇ ਬਜ਼ੁਰਗ ਜਿਹੜੇ ਇਸ ਵੇਲੇ ਸਾਡੇ ਵਿੱਚ ਨਹੀਂ ਰਹੇ, ਸਰਦਾਰ ਗੰਗਾ ਸਿੰਘ ਢਿੱਲੋਂ, ਉਹਨਾਂ ਨੇ ਹਿੰਦੁਸਤਾਨ ਦੀ ਧਰਤੀ 'ਤੇ 1982 ਵਿੱਚ ਸਿੱਖ ਐਜੂਕੇਸ਼ਨਲ ਕਾਨਫਰੰਸ ਵਿੱਚ ਇੱਕ ਨਾਅਰਾ ਦਿੱਤਾ ਸੀ ਕਿ ਸਿੱਖ ਇੱਕ ਵੱਖਰੀ ਕੌਮ ਹੈ। ਉਸ ਦੇ ਨਾਲ ਵਕਤੀ ਤੌਰ 'ਤੇ ਇੱਕ ਪੂਰੀ ਤਰਥੱਲੀ ਮਚੀ ਸੀ, ਜਿਹੜੀ ਕਿ ਸਾਡੀ ਪਛਾਣ ਨੂੰ ਹੋਰ ਨਿਖੇਰਨ ਵਾਸਤੇ, ਨਵਿਆਉਣ ਵਾਸਤੇ ਅੱਗੇ ਆਈ, ਅਤੇ ਉਸੇ ਦਿਨ ਤੋਂ ਲੈ ਕੇ ਅੱਜ ਤੱਕ ਖਾਲਸਾ ਪੰਥ ਜਿੱਥੇ ਆਪਣੀ ਵੱਖਰੀ ਹੋਂਦ ਵਾਸਤੇ, ਵੱਖਰੇ ਘਰ ਵਾਸਤੇ ਜੂਝ ਰਿਹਾ, ਅਸੀਂ ਸਮੁੱਚੇ ਖਾਲਸਾ ਪੰਥ ਦੇ ਧੰਨਵਾਦੀ ਹਾਂ। ਔਰ ਸਮੁੱਚਾ ਹੀ ਖਾਲਸਾ ਪੰਥ ਇਸ ਗੱਲ 'ਤੇ ਵਧਾਈ ਦਾ ਪਾਤਰ ਹੈ ਕਿ ਅਸੀਂ ਇਹ ਕਾਰਜ ਕਰ ਰਹੇ ਹਾਂ। ਮੈਂ ਆਪ ਸਭ ਨੂੰ ਬੇਨਤੀ ਕਰਾਂਗਾ, ਜਿੰਨੀਆਂ ਵੀ ਜਥੇਬੰਦੀਆਂ, ਜਿੰਨੇ ਵੀ ਗੁਰਸਿੱਖ ਵੀਰ ਬਜ਼ੁਰਗ ਇੱਥੇ ਪਹੁੰਚੇ ਹੋਏ ਨੇ, ਗਿਣਤੀ ਥੋੜ੍ਹੀ ਬਹੁਤੀ ਦੀ ਗੱਲ ਨਹੀਂ ਹੁੰਦੀ, ਗੱਲ ਹੁੰਦੀ ਆ ਕਿ ਤੁਹਾਡੀ ਕਮਿਟਮੈਂਟ ਕਿੰਨੀ ਆ, ਤੁਸੀਂ ਕਿਸ ਨਿਸ਼ਚੇ ਦੇ ਨਾਲ, ਕਿਸ ਰੂਪ ਰੇਖਾ ਦੇ ਨਾਲ ਆਏ ਹੋ। ਅਸੀਂ, ਸਾਡੀਆਂ ਜਥੇਬੰਦੀਆਂ ਅਲੱਗ-ਅਲੱਗ ਹੋ ਸਕਦੀਆਂ, ਸਾਡੇ ਵਿਚਾਰਾਂ ਦਾ ਮਤਭੇਦ ਜ਼ਰੂਰ ਹੋ ਸਕਦਾ, ਪਰ ਸਾਡਾ ਜਿਹੜਾ ਨਿਸ਼ਾਨਾ ਆ ਉਹ ਇੱਕ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਯਕੀਨ ਰੱਖਦੇ ਹਾਂ, ਗੁਰੂ ਦੇ ਸਿੱਖ ਹਾਂ, ਅਤੇ ਗੁਰੂ ਆਸ਼ੇ ਅਨੁਸਾਰ ਜੋ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਅਤੇ ਬਾਅਦ ਦੇ ਵਿੱਚ ਖਾਲਸਾ ਪੰਥ ਨੇ ਸਿੱਖ ਇਤਿਹਾਸ ਦੇ ਵਿੱਚ ਜੋ ਮੱਲਾਂ ਮਾਰੀਆਂ ਹੋਈਆਂ ਨੇ, ਅਸੀਂ ਉਹਨਾਂ ਦੇ ਅਨੁਸਾਰ ਹੀ ਆਪਣਾ ਜੋ ਇਹ ਜੀਵਨ ਹੈ, ਆਪਣੀ ਜੋ ਰੂਪ ਰੇਖਾ ਹੈ, ਉਸ ਨੂੰ ਲੈ ਕੇ ਅੱਗੇ ਚੱਲਾਂਗੇ। ਮੈਂ ਬਹੁਤਾ ਕੁਝ ਨਾ ਕਹਿੰਦਾ ਹੋਇਆ ਇੱਕ ਵਾਰੀ ਫਿਰ ਆਪ ਸਭ ਦਾ ਅਤੇ ਵਿਸ਼ੇਸ਼ ਤੌਰ 'ਤੇ ਸਰਦਾਰ ਨਰਿੰਦਰ ਸਿੰਘ ਥਾਂਦੀ ਦਾ, ਜਿਨ੍ਹਾਂ ਨੇ ਇੱਕ ਨਿਵੇਕਲਾ ਸਟੈਪ ਚੁੱਕਿਆ ਕਿ ਅਸੀਂ ਇਸ ਕੈਪੀਟਲ 'ਤੇ ਆ ਕੇ ਆਪਣੇ ਵਿਚਾਰਾਂ ਨੂੰ ਪ੍ਰਗਟ ਕਰ ਸਕੀਏ। ਜਿੱਥੇ ਅਜਿਹੇ ਜਿਹੜੇ ਸਮਾਗਮ ਨੇ, ਅਸੀਂ ਆਪਣੇ ਆਪ ਇਕੱਤਰ ਹੋ ਕੇ ਆਪਣੀ ਗੱਲ ਕਰਦੇ ਹਾਂ, ਔਰ ਇੱਥੋਂ ਦੇ ਜਿਹੜੇ ਕਾਨੂੰਨ ਦੇ ਘਾੜੇ ਨੇ ਜਾਂ ਇੱਥੋਂ ਦੇ ਜਿਹੜੇ ਲੋਕ ਨੇ, ਅਸੀਂ ਉਹਨਾਂ ਨੂੰ ਆਪਣੀ ਸਟਰੈਂਥ ਵੀ ਸ਼ੋਅ ਕਰਦੇ ਹਾਂ। ਸੋ ਬਹੁਤਾ ਕੁਝ ਨਾ ਕਹਿੰਦਾ ਹੋਇਆ ਇੱਕ ਵਾਰੀ ਆਪ ਸਭ ਦਾ ਫਿਰ ਧੰਨਵਾਦ। ਇਹਨਾਂ ਸ਼ਬਦਾਂ ਨਾਲ ਕਿਸੇ ਵੀ ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ-ਬਹੁਤ ਡਾਕਟਰ ਪ੍ਰਿਤਪਾਲ ਸਿੰਘ ਹੋਣਾ ਦਾ ਧੰਨਵਾਦ। ਸੋ ਆਪਾਂ ਦੇਖ ਰਹੇ ਹਾਂ ਵੀ ਸੰਗਤਾਂ ਲਗਾਤਾਰ ਪਹੁੰਚ ਰਹੀਆਂ, ਪਿੱਛੇ ਛਾਂ ਦੇ ਵਿੱਚ ਖੜੀਆਂ ਨੇ, ਅਤੇ ਸਭ ਦਾ ਧੰਨਵਾਦ। ਮੈਂ ਦੇਖ ਰਿਹਾ ਨਾਲ ਦੇ ਨਾਲ ਜਿਹੜੇ ਸੇਵਾਦਾਰ ਆ, ਦੇਖੋ ਪਾਣੀ ਸਾਰਿਆਂ ਨੂੰ ਨਾਲ ਜਲ ਜਿਹੜਾ ਉਹ ਛਕਾ ਰਹੇ ਨੇ। ਸੋ ਇਹ ਜਿਹੜੇ ਭਾਈ ਕਨ੍ਹਈਆ ਜੀ ਦੇ ਆਪਾਂ ਵਾਰਿਸ ਆ। ਸੋ ਇੱਥੋਂ ਇਹ ਪਤਾ ਲੱਗਦਾ ਵੀ ਕਿਉਂ ਅਸੀਂ ਇੱਕ ਵੱਖਰੀ ਜਿਹੜੀ ਇਹ ਕੌਮ ਆ, ਇਹ ਸੇਵਾ ਗੁਰੂ ਮਹਾਰਾਜ ਨੇ ਆਪਣੇ ਲੇਖਾਂ ਦੇ ਵਿੱਚ ਦਿੱਤੀ ਆ, ਲਾਈ ਆ, ਅਤੇ ਆਪਾਂ ਇਸੇ ਤਰੀਕੇ ਦੇ ਨਾਲ ਨਿਭਾਉਂਦੇ ਚੱਲਣਾ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਅਗਲੇ ਜਿਹੜੇ ਬੁਲਾਰੇ ਨੇ ਸਰਦਾਰ ਜਸਵੰਤ ਸਿੰਘ ਹੋਠੀ, ਉਹਨਾਂ ਨੂੰ ਬੇਨਤੀ ਕਰਦਾ ਆ। ਇਹ ਗੁਰਦੁਆਰਾ ਸਾਹਿਬ ਮਲਪੀਟਸ ਤੋਂ ਇੱਥੇ ਆਪਣੇ ਕੋਲ ਪਹੁੰਚੇ ਆ, ਅਤੇ ਉਹਨਾਂ ਨੂੰ ਬੇਨਤੀ ਕਰਦਾ। ਅਤੇ ਉਸ ਤੋਂ ਬਾਅਦ 'ਚ ਜਿਹੜੇ ਅਗਲੇ ਬੁਲਾਰੇ ਨੇ ਜਸਵਿੰਦਰ ਸਿੰਘ ਜੰਡੀ ਜੀ ਗੁਰਦੁਆਰਾ ਸਾਹਿਬ ਫਰੀਮੌਂਟ ਤੋਂ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਉਹ ਵੀ ਜਿਹੜੇ ਉਹ ਰੈਡੀ ਰਹਿਣ। ਅਤੇ ਹੁਣ ਮੈਂ ਬੇਨਤੀ ਕਰਦਾ ਆ ਜਸਵੰਤ ਸਿੰਘ ਹੋਠੀ ਜੀ ਨੂੰ, ਉਹ ਸੰਗਤ ਦੇ ਨਾਲ ਵਿਚਾਰ ਸਾਂਝੇ ਕਰਨਗੇ। ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਗੁਰੂ ਸਾਹਿਬ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਆਪ ਸਮੁੱਚੀਆਂ ਸਿੱਖ ਸੰਗਤਾਂ ਨੂੰ, ਇੱਥੋਂ ਦੇ ਪ੍ਰਬੰਧਕ ਵੀਰਾਂ ਨੂੰ ਖਾਲਸਾ ਸਾਜਨਾ ਦਿਵਸ ਦੀ ਲੱਖ ਲੱਖ ਵਧਾਈ ਹੋਵੇ, ਕਿਉਂਕਿ ਉਹਨਾਂ ਨੇ ਅੱਜ ਦਾ ਵਿਸ਼ਾ ਇਹ ਰੱਖਿਆ ਹੈ ਕਿ ਅੱਜ ਸਾਡਾ ਟੌਪਿਕ ਇਹ ਹੈ ਕਿ ਸਿੱਖ ਕੌਮ ਇੱਕ ਵੱਖਰੀ ਕੌਮ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਅਸੀਂ ਇਤਿਹਾਸ ਦੇ ਵਿਦਿਆਰਥੀ ਬਣੀਏ, 1469 ਤੋਂ ਲਾ ਕੇ 1708 ਤੱਕ ਸਾਡਾ ਗੁਰ ਇਤਿਹਾਸ ਹੈ, ਔਰ 1708 ਤੋਂ ਬਾਅਦ ਬਾਬਾ ਬੰਦਾ ਸਿੰਘ ਜੀ ਬਹਾਦਰ ਜਿਨ੍ਹਾਂ ਨੇ ਆਪਣਾ ਰਾਜ ਪੈਦਾ ਕੀਤਾ, ਔਰ 1716 ਤੋਂ ਬਾਅਦ 1801 ਈਸਵੀ ਤੱਕ ਜੋ ਸਾਡਾ ਸਿੱਖ ਇਤਿਹਾਸ ਹੈ, ਉਸ ਇਤਿਹਾਸ ਦੇ ਕੁਝ ਪੰਨੇ ਐਸੇ ਨੇ ਕਿ ਤੁਹਾਡੇ ਪੜ੍ਹਦਿਆਂ ਤੁਹਾਡੀਆਂ ਅੱਖਾਂ ਦੇ ਵਿੱਚੋਂ ਪਾਣੀ ਬੇਮੁਹਾਰਾ ਤੁਰ ਪੈਂਦਾ ਹੈ। ਗੁਰ ਇਤਿਹਾਸ ਤੋਂ ਲਾ ਕੇ ਸਿੱਖ ਇਤਿਹਾਸ ਤੱਕ, ਉਸ ਤੋਂ ਉਪਰੰਤ ਸਿੱਖਾਂ ਦਾ ਰਾਜ ਆਇਆ। ਉਹ ਰਾਜ ਕਿਹੋ ਜਿਹਾ ਸੀ, ਉਸ ਰਾਜ ਦੀਆਂ ਗੱਲਾਂ ਅੱਜ ਦੇ ਸਮੇਂ ਦੇ ਵਿੱਚ ਵੀ ਜਦੋਂ ਕਿਤੇ ਰਾਜਾਂ ਦੀ ਗੱਲ ਚੱਲਦੀ ਹੈ ਤੇ ਸਿੱਖ ਰਾਜ ਅੱਜ ਵੀ ਲੋਕ ਯਾਦ ਕਰਦੇ ਨੇ ਕਿ ਉਸ ਰਾਜ ਦੇ ਵਿੱਚ ਅਸੀਂ ਘੱਟ ਗਿਣਤੀਆਂ ਨੂੰ ਤਰਜੀਹ ਦਿੱਤੀ। ਗੁਰੂ ਪਿਆਰੀ ਸਾਧ ਸੰਗਤ ਜੀ, ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ ਨੇ ਇਹ ਦੱਸ ਦਿੱਤਾ ਸੀ ਜੰਗਲਾਂ ਚੋਂ ਨਿਕਲ ਕੇ ਕਿ ਸਿੱਖ ਹਾਲੇ ਖਤਮ ਨਹੀਂ ਹੋਏ, ਸਿੱਖ ਕੌਮ ਇੱਕ ਵੱਖਰੀ ਕੌਮ ਹੈ। ਹੁਣ ਇਹੀ ਭਾਈ ਸਾਹਿਬ ਜੀ ਹੁਣਾਂ ਨੇ ਸ਼ਬਦ ਪੜ੍ਹਿਆ ਸੀ ਕਿ ਜਬ ਲਾ ਖਾਲਸਾ ਰਹੇ ਨਿਆਰਾ, ਤਬ ਲਕ ਤੇਜ ਦਿਉ ਮੈਂ ਸਾਰਾ, ਔਰ ਨਾਲ ਹੀ ਸੀ ਵੀ ਜਾਬੇ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਅੱਜ ਲੋੜ ਹੈ ਕਿ ਗੁਰੂ ਕੀ ਬਾਣੀ ਆਪ ਪੜ੍ਹੀਏ, ਆਪ ਵਿਚਾਰੀਏ ਤੇ ਅਰਦਾਸ ਕਰੀਏ ਸੱਚੇ ਪਾਤਸ਼ਾਹ ਜੋ ਸਾਨੂੰ ਗੁਰੂ ਸਾਹਿਬ ਜੀ ਗੁਰੂ ਗ੍ਰੰਥ ਸਾਹਿਬ ਦੇ ਕੇ ਗਏ ਨੇ, ਉਹਦਾ ਇੱਕ ਇੱਕ ਅੱਖਰ ਅਸੀਂ ਪੜ੍ਹ ਕੇ ਤੇ ਆਪਣੇ ਜੀਵਨ ਦੇ ਉੱਤੇ ਢਾਲਣ ਦੀ ਕੋਸ਼ਿਸ਼ ਕਰੀਏ ਤਾਂ ਕਿ ਸਾਡਾ ਮਨੁੱਖਾ ਦੇਹੀ ਆਇਆ ਸਫਲ ਹੋ ਸਕੇ। ਪਰਸੋਂ ਚੌਥ ਹੀ ਇਸ ਪਿਛਲੀ ਬਿਲਡਿੰਗ ਦੇ ਵਿੱਚ ਬੱਚੀ ਜਸਮੀਤ ਕੌਰ ਵੱਲੋਂ ਖਾਲਸਾ ਦਿਹਾੜੇ ਨੂੰ ਪ੍ਰੋਗਰਾਮ ਕੀਤਾ ਗਿਆ ਸੀ, ਪਰ ਜਿਸ ਲਹਿਜੇ ਦੇ ਨਾਲ, ਜਿਸ ਪਿਆਰ ਸਤਿਕਾਰ ਦੇ ਨਾਲ ਇੱਥੋਂ ਦੇ ਸੇਵਾਦਾਰ ਭਾਈ ਸਾਹਿਬ ਭਾਈ ਨਰਿੰਦਰ ਸਿੰਘ ਜੀ ਥਾਂਦੀ ਹੁਣਾਂ ਨੇ ਕੱਲਿਆਂ ਨੂੰ ਫੋਨ ਕਰਕੇ ਬੇਨਤੀ ਕੀਤੀ ਸੀ ਕਿ ਆਓ ਹੋਵੋ ਕੱਤਰ, ਮਿਲੋ ਮੇਰੇ ਭਾਈ, ਦਵਦਾ ਦੂਰ ਕਰੋ ਲਵਲਾਈ, ਹਰ ਨਾਮੇ ਕੀ ਹੋਵੋ ਜੋੜੀ, ਗੁਰਮੁਖ ਬਹਿਸੋ ਸਫਾ ਵਿਛਾਏ। ਜਦੋਂ ਇਹੋ ਜਿਹੇ ਵੀਰ ਇਹੋ ਜਿਹਾ ਸਾਂਝਾ ਪ੍ਰੋਗਰਾਮ ਲੀਕਦੇ ਨੇ ਤੇ ਸਾਡਾ ਆਪਣੇ ਆਪ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਦੇ ਪ੍ਰੋਗਰਾਮਾਂ ਦੇ ਵਿੱਚ ਪਹੁੰਚ ਕੇ ਉਹਨਾਂ ਨੂੰ ਹੋਰ ਚੰਦ ਲਾਈਏ। ਇਦੋਂ ਅਗਲੀ ਗੱਲ ਕਹਿ ਕੇ ਦਾਸ ਖੇਮਾਂ ਦਾ ਜਾਚਕ ਹੋਵੇਗਾ। ਸਿੱਖਾਂ ਨੇ ਕਿਸੇ ਵੀ ਪਿੰਡ ਦੇ ਵਿੱਚ ਜਾਓ, ਸਾਡੀਆਂ ਬੀਬੀਆਂ, ਸਾਡੇ ਬੱਚੇ, ਗੁਰਸਿੱਖਾਂ ਨੇ ਬਹੁਤ ਮੱਲਾਂ ਮਾਰੀਆਂ ਨੇ। ਜੇ ਇੱਕ ਅੱਜ ਖਾਲਸੇ ਕੌਮ ਦੇ ਵਿੱਚ ਘਾਟ ਹੈ, ਜੋ ਥਾਂਦੀ ਸਾਹਿਬ ਨੇ ਉਪਰਾਲਾ ਕੀਤਾ ਹੈ ਕਿ ਆਓ ਆਪੋ ਆਪਣੀਆਂ ਜਥੇਬੰਦੀਆਂ ਬਰਕਰਾਰ ਰੱਖੀਏ, ਆਪੋ ਆਪਣੇ ਗੁਰੂ ਘਰਾਂ ਦੇ ਪ੍ਰਬੰਧ ਜਿਹੜੇ ਨੇ ਬਰਕਰਾਰ ਰੱਖੀਏ, ਪਰ ਕੁਝ ਐਸੇ ਪ੍ਰੋਗਰਾਮ ਸਾਂਝੇ ਲੀਕ ਲਈਏ ਜਿਹਦੇ ਵਿੱਚ ਸਮੁੱਚੇ ਪ੍ਰਬੰਧਕ ਵੀਰ ਜਥੇਬੰਦੀਆਂ ਇੱਕ ਮੁੱਠ ਹੋ ਕੇ ਜਿਹੜਾ ਉਹ ਸਾਡੇ ਦਿਹਾੜੇ ਮਨਾਉਣ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਕੈਨੇਡਾ ਦਾ ਇਤਿਹਾਸ ਵੀ ਸੁਣਿਆ ਹੈ ਕਿ ਸਮਾਂ ਸੀ ਜਦੋਂ ਗਦਰੀ ਬਾਬਿਆਂ ਨੂੰ ਗੋਲੀਆਂ ਮਾਰੀਆਂ ਗਈਆਂ। ਅੱਜ ਸਮਾਂ ਹੈ ਕਿ ਉਹ ਪਾਰਲੀਮੈਂਟ ਦੇ ਵਿੱਚ ਬੈਠ ਕੇ ਸਿੱਖ ਕੌਮ ਦੀ ਗੱਲ ਕਰਦੇ ਨੇ। ਜਿੱਥੇ ਅਸੀਂ ਗੁਰੂ ਘਰਾਂ ਦਾ ਪ੍ਰਬੰਧ ਸੰਭਾਲਣਾ ਹੈ, ਉੱਥੇ ਪੋਲੀਟੀਕਲ ਢਾਂਚੇ ਦੇ ਵਿੱਚ ਵੀ ਅਸੀਂ ਆਪਣੇ ਬੱਚਿਆਂ ਨੂੰ ਭੇਜਣਾ ਹੈ। ਤੋਂ ਬਹੁਤਾ ਕੁਝ ਨਾ ਆਖਦਾ ਹੋਇਆ ਫਿਰ ਦੁਬਾਰਾ ਇੱਥੋਂ ਦੇ ਸਮੂਹ ਪ੍ਰਬੰਧਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਦਾਸਾਂ ਨੂੰ ਕੁਝ ਸਮਾਂ ਦੇ ਕੇ ਸੰਗਤਾਂ ਦੇ ਦਰਸ਼ਨ ਕਰਾਏ ਨੇ। ਬੋਲਦਿਆਂ ਇੱਕ ਨਹੀਂ ਅਨੇਕ ਗਲਤੀਆਂ ਹੋ ਜਾਂਦੀਆਂ ਨੇ। ਗੁਰੂ ਗ੍ਰੰਥ ਗੁਰੂ ਪੰਥ ਹਮੇਸ਼ਾ ਬਖਸ਼ਣਹਾਰ ਹੈ। ਕਿਸੇ ਵੀ ਭੁੱਲ ਚੁੱਕ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਜਸਵੰਤ ਸਿੰਘ ਹੋਠੀ ਜੀ ਦਾ। ਸੋ ਆਪਣੇ ਕੋਲ ਹੋਰ ਵੀ ਬਹੁਤ ਸਾਰੇ ਜਿਹੜੇ ਬੁਲਾਰੇ ਪਹੁੰਚ ਰਹੇ ਆ, ਕਾਫੀ ਨਾਮ ਜਿਹੜੇ ਆਪਣੇ ਕੋਲ ਨਾਲ ਦੇ ਨਾਲ ਆ ਰਹੇ ਆ। ਸਭ ਤੋਂ ਪਹਿਲਾਂ ਜੋਸ਼ ਦੇ ਨਾਲ ਫਤਿਹ ਗਜਾਓ ਜੀ, ਬੋਲੇ ਸੋ ਨਿਹਾਲ। ਅਗਲੇ ਜਿਹੜੇ ਆਪਣੇ ਕੋਲ ਇੱਥੋਂ ਦੇ ਲੋਕਲ ਜਿਹੜੇ ਲੀਡਰ ਨੇ, ਜਸਜੀਤ ਸਿੰਘ, ਇਹ ਬਹੁਤ ਹੀ ਨੌਜਵਾਨ ਮੁੰਡਾ ਆ, ਐਲਗਰੋਵ ਯੂਨੀਫਾਈਡ ਸਕੂਲ ਡਿਸਟ੍ਰਿਕਟ ਦੇ ਨਾਲ ਜਿਹੜਾ ਉਹ ਜੁੜਿਆ ਹੋਇਆ ਆ। ਰੀਸੈਂਟਲੀ ਇਹਨਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਸੀ ਵੀ ਕਿਸ ਤਰੀਕੇ ਦੇ ਨਾਲ ਜਿਹੜੇ ਸਿੱਖਾਂ ਦੇ ਚਿੰਨ੍ਹਾਂ ਦੇ ਸਮੇਤ ਅੰਦਰ ਜਾਣ ਦੇ ਲਈ ਜਿਹੜੀ ਇਜਾਜ਼ਤ ਆ, ਸੈਕਰਾਮੈਂਟੋ ਸਿਟੀ ਹਾਲ ਦੇ ਵਿੱਚ ਨਾਲ ਜਿਹੜਾ ਉੱਥੇ ਜਾਣ ਦੀ ਇਜਾਜ਼ਤ ਆ, ਕਿਰਪਾਨ ਦੇ ਨਾਲ ਜਗਾਤਰੇ ਦੇ ਨਾਲ ਜਿਹੜਾ ਜਾਣ ਦੀ ਇਜਾਜ਼ਤ ਮਿਲੀ ਆ। ਸੋ ਉਹਦੇ ਵਿੱਚ ਇਹਨਾਂ ਦਾ ਅਹਿਮ ਰੋਲ ਰਿਹਾ। ਸੋ ਮੈਂ ਹੁਣ ਬੇਨਤੀ ਕਰਦਾ ਹਾਂ ਜਸਜੀਤ ਸਿੰਘ ਹੁਣਾਂ ਨੂੰ ਵੀ ਉਹ ਆ ਕੇ ਕੁਛ ਮਿੰਟ ਸੰਗਤਾਂ ਦੇ ਨਾਲ ਜਿਹੜੀ ਉਹ ਸਾਂਝ ਪਾਉਣ। ਫਿਰ ਉਸ ਤੋਂ ਬਾਅਦ ਜਸਵਿੰਦਰ ਸਿੰਘ ਜੰਡੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਮੇਰਾ ਨਾਮ ਜਸਜੀਤ ਸਿੰਘ ਆ। ਮੈਂ ਇੱਥੇ ਸੈਕਰਾਮੈਂਟੋ ਸਿਟੀ ਯੂਨੀਫਾਈਡ ਸਕੂਲ ਡਿਸਟ੍ਰਿਕਟ ਦਾ ਬੋਰਡ ਮੈਂਬਰ ਹਾਂ ਪਿਛਲੇ 3.5 ਸਾਲਾਂ ਤੋਂ। ਅਤੇ ਸਭ ਤੋਂ ਪਹਿਲਾਂ ਤੁਹਾਡੇ ਨਾਲ ਇਹੀ ਗੱਲ ਸਾਂਝੀ ਕਰਨੀ ਹੈ, ਅੱਜ ਆਪਾਂ ਵਿਸਾਖੀ ਮਨਾਉਣ ਲਈ ਸੈਕਰਾਮੈਂਟੋ ਦੇ ਕੈਪੀਟਲ ਸਟੈਪਸ 'ਤੇ ਪਹੁੰਚੇ ਹਾਂ। ਅਤੇ ਜਿਵੇਂ ਭਾਈ ਸਾਹਿਬ ਨੇ ਪਹਿਲਾਂ ਵੀ ਗੱਲ ਕੀਤੀ ਸੀ ਵੀ ਆਪਾਂ ਇਹ ਅੰਦਰ ਮਨਾਉਣ ਦੀ ਕਿਰਪਾਲਤਾ ਕਰੂੰਗੇ। ਇੱਕ ਦਿਨ ਕੋਈ ਨਾ ਕੋਈ ਦਿਨ ਆਪਣੇ ਕੋਈ ਸਿੱਖ ਜਥੇਬੰਦੀਆਂ ਇਕੱਠੀਆਂ ਹੋ ਕੇ ਅਸੀਂ ਇਹ ਸਟੇਟ ਹੌਲੀਡੇ ਬਣਾਈਏ। ਦੂਸਰੀ ਕੌਮਾਂ ਵੀ ਕਰਦੀਆਂ, ਆਪਾਂ ਵੀ ਇਕੱਠੇ ਹੋ ਕੇ ਇਹ ਮੰਗ ਪਾਈਏ ਵੀ ਇੱਥੇ ਹੋਵੇ। ਅਤੇ ਮੈਂ ਉਹੀ ਐਗਜ਼ਾਮਪਲ ਦੇਣਾ ਚਾਹੁੰਦਾ, ਅਸੀਂ ਸਿਟੀ ਕਾਊਂਸਲ 'ਤੇ ਕੀ ਕੀਤਾ ਪਿਛਲੇ 3 ਸਾਲ ਤੋਂ ਅਸੀਂ ਠਾਂਡੀ ਸਾਹਿਬ ਨਾਲ ਅਤੇ ਹੋਰ ਆਪਣੇ ਗੁਰਦੁਆਰੇ ਬਰਾਸ਼ਾ ਗੁਰਦੁਆਰਾ, ਦੂਸਰੇ ਜਿੰਨੇ ਵੀ ਗੁਰਦੁਆਰੇ ਅਤੇ ਜਥੇਬੰਦੀਆਂ ਜੈਕਾਰਾ ਮੂਵਮੈਂਟ ਦੇ ਨਾਲ ਇਕੱਠੇ ਹੋ ਕੇ ਅਸੀਂ ਇਹ ਮੰਗ ਕੀਤੀ ਸੀ ਵੀ ਤੁਸੀਂ ਕਿਰਪਾਨ ਲੈ ਕੇ ਸਾਡੇ ਸਿੱਖਾਂ ਨੂੰ ਸਿਟੀ ਕਾਊਂਸਲ ਵਿੱਚ ਆਉਣ ਦਿਓ। ਅਤੇ ਪਿਛਲੇ 3 ਸਾਲਾਂ ਤੋਂ ਇਹ ਕੋਸ਼ਿਸ਼ ਰਹੀ ਆ ਅਤੇ 2 ਹਫ਼ਤੇ ਹੋਏ ਆ ਅਤੇ ਅਸੀਂ ਬਹੁਤ ਮੀਟਿੰਗਾਂ ਤੋਂ ਬਾਅਦ ਇਹਨਾਂ ਨੇ ਸਾਡੇ ਨਾਲ ਸਹਿਮਤ ਹੋ ਕੇ 7-0 ਵੋਟ ਪਾ ਕੇ ਕਿਹਾ ਵੀ ਤੁਸੀਂ ਗਾਂ ਤੋਂ 10 ਇੰਚ ਤੱਕ ਦੀ ਕਿਰਪਾਨ ਪਾ ਕੇ ਤੁਸੀਂ ਸਿਟੀ ਕਾਊਂਸਲ ਵਿੱਚ ਆ ਸਕਦੇ ਆ। ਸੋ ਜਿੱਦਾਂ ਅਸੀਂ ਅੱਜ ਇੱਥੇ ਵਿਸਾਖੀ ਮਨਾਉਣ ਲੱਗੇ ਹੋਏ ਹਾਂ, ਅਸੀਂ 2 ਹਫ਼ਤਿਆਂ ਦੇ ਵਿੱਚ ਅਪ੍ਰੈਲ 28 ਨੂੰ ਸ਼ਾਮ ਦੇ 4:30 ਵਜੇ ਪਲੀਜ਼ ਤੁਸੀਂ ਸਾਰੇ ਜਣੇ ਜਿੰਨੇ ਵੀ ਇੱਥੇ ਪਹੁੰਚੇ ਤੁਸੀਂ ਆਹੀ ਸੰਗਤ ਇਕੱਠੀ ਹੋ ਕੇ ਤੁਸੀਂ ਸਿਟੀ ਕਾਊਂਸਲ ਦੇ ਮੀਟਿੰਗ ਦੇ ਵਿੱਚ ਪਹੁੰਚੋ। ਸਿਟੀ ਹਾਲ ਇੱਥੋਂ ਸਿਰਫ 1.5 ਮੀਲ 1 ਮੀਲ ਦਾ ਰਸਤਾ ਹੈ। 4:30 ਆਪਾਂ ਇਕੱਠੇ ਹੋਵਾਂਗੇ ਬਾਹਰ ਅਤੇ ਅਸੀਂ ਸ੍ਰੀ ਸਾਹਿਬ ਸਮੇਤ ਤੁਹਾਨੂੰ ਹੁਣੀ ਕਿਹਾ 10 ਇੰਚ ਤੱਕ ਤੁਸੀਂ ਸ੍ਰੀ ਸਾਹਿਬ ਪਾ ਕੇ ਆ ਸਕਦੇ ਹਾਂ। ਆਪਾਂ ਇਕੱਠੇ ਹੋਈ ਅਸੀਂ ਵਿਸਾਖੀ, ਸਤਿ ਸ੍ਰੀ ਅਕਾਲ, ਅਸੀਂ ਉੱਥੇ ਇਕੱਠੇ ਹੋ ਕੇ ਵਿਸਾਖੀ ਮਨਾਉਣੀ ਹੈ। ਅਤੇ ਵਿਸਾਖੀ ਮਨਾਉਣ ਦਾ ਫਾਇਦਾ ਇਹੀ ਹੈ ਵੀ ਜਿਸ ਕਕਾਰਾਂ ਨਾਲ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਆ ਉਹ ਕਕਾਰ ਤੁਸੀਂ ਅੰਦਰ ਪਾ ਕੇ ਜਾ ਸਕਦੇ ਆ ਤਾਂ ਹੀ ਵਿਸਾਖੀ ਮਨਾਉਂਗੇ, ਨਹੀਂ ਤਾਂ ਬਿਨਾਂ ਕਕਾਰਾਂ ਤੋਂ ਕਿਹੜੀ ਵਿਸਾਖੀ ਆ। ਸੋ ਦੂਸਰੀ ਗੱਲ ਮੈਂ ਛੇਤੀ ਜਿਹੀ ਇਹ ਕਹੂੰਗਾ ਵੀ ਵੋਟਾਂ ਦਾ ਟਾਈਮ ਆਉਣ ਲੱਗਿਆ। ਸਿੱਖ ਕੌਮ ਇੱਕ ਵੱਖਰੀ ਕੌਮ, ਆਪਾਂ ਨੇ ਕਿਹਾ ਵੱਖਰੀ ਕੌਮ ਆ। ਵੱਖਰੀ ਕੌਮ ਦੇ ਹੋਣ ਦੇ ਨਾਲ ਜੋ ਸਾਡੀ ਸੱਚਾਈਆਂ, ਅਸੀਂ ਉਹ ਸੱਚਾਈਆਂ 'ਤੇ ਵੀ ਅਹਿਮ ਰੱਖੀਏ ਵੀ 1984 ਵਿੱਚ ਸਾਡੀ ਕੌਮ ਨਾਲ ਕੀ ਹੋਇਆ ਅਤੇ ਹੁਣ ਵੀ ਜੋ ਹੁੰਦਾ ਆ ਰਿਹਾ ਹੈ। ਕੱਲ੍ਹ ਹੀ ਨਿਊਜ਼ਪੇਪਰ 'ਚ ਗਗਨਦੀਪ ਸਿੰਘ ਇੱਥੇ ਲੋਕਲ ਰਿਪੋਰਟਰ, ਉਹਨਾਂ ਨੇ ਸਟੋਰੀ ਕੱਢੀ ਆ ਵੀ ਜਿੱਦਾਂ ਸਾਡੀ ਕਮਿਊਨਿਟੀ ਟਾਰਗੇਟ ਕੀਤੀ ਜਾਂਦੀ ਹੈ, ਰਾਈਟ, ਗੋਲੀਆਂ ਨਾਲ, ਥ੍ਰੈਟਸ ਦੇ ਨਾਲ। ਇਹ ਜਿਹੜੀ ਨਿਊਜ਼ ਆ ਇਹ ਇੱਥੇ ਸਟੇਟ ਵਿੱਚ ਫੈਲ ਗਈ, ਪਰ ਹਾਲੇ ਆਪਾਂ ਨੇ ਉਸ ਨਿਊਜ਼ ਦੇ ਨਾਲ ਸਾਡੇ ਲੋਕ ਹਲੇ ਡਰੇ ਹੋਏ ਆ। ਤੁਹਾਡੀ ਜਿਹੜੀ ਵੋਟ ਆ ਇਸ ਤੋਂ ਜ਼ਿਆਦਾ ਪਾਵਰਫੁਲ ਕੋਈ ਚੀਜ਼ ਨਹੀਂ ਹੈਗੀ। ਜਦੋਂ ਤੁਸੀਂ ਹੁਣ ਵੋਟ ਪਾਉਣੀ ਹੈ, ਚਾਹੇ ਕੋਈ ਇੱਥੇ ਪਿੱਛੇ ਲੈਜਿਸਲੇਟਿਵ ਜਗ੍ਹਾ 'ਚ ਵੋਟ ਪਾਉਣਾ ਚਾਹੁੰਦੇ ਆ ਜਾਂ ਤੁਸੀਂ ਕਾਂਗਰਸ ਲਈ ਵੋਟ ਪਾਉਣੀ ਆ, ਤੁਸੀਂ ਉਹਨਾਂ ਕੈਂਡੀਡੇਟਸ ਨੂੰ ਵੋਟ ਪਾਓ ਜੋ ਟ੍ਰਾਂਸਨੈਸ਼ਨਲ ਓਪਰੈਸ਼ਨ ਦੀ ਆਈਡੀਆ ਲੈ ਕੇ ਗਾਂਹ ਲੰਘੋਗੇ, ਜੋ 1984 ਦਾ ਸੱਚ ਬੋਲਣ ਦੇ ਹੱਕ ਵਿੱਚ ਖੜੋਗੇ। ਆ ਨਹੀਂ ਹੈਗਾ ਵੀ ਕੋਈ ਮੇਰੇ ਵਰਗਾ ਲੱਗਦਾ ਕਿਸ ਨੇ ਪੱਗ ਬੰਨ੍ਹਨੀ ਬਸ ਉਹਨੂੰ ਵੋਟ ਪਾ ਲਓ। ਉਹਨਾਂ ਨੂੰ ਵੋਟ ਪਾਓ, ਉਹਨਾਂ ਨੂੰ ਕੁਐਸਚਨਸ ਪੁੱਛੇ ਕਰੋ ਵੀ ਤੁਹਾਡਾ ਸਟੈਂਸ ਕੀ ਆ, ਤੁਹਾਡਾ ਸਟੈਂਡ ਕੀ ਆ। ਆਪਾਂ ਜੇ ਬੈਕ ਹੋਮ ਪੰਜਾਬ ਦੇ ਵਿੱਚ ਵੇਖਦੇ ਆਪਾਂ ਪੁੱਛਦੇ ਹਾਂ ਕੈਂਡੀਡੇਟਸ ਨੂੰ ਵੀ ਤੁਹਾਡੇ ਮੁੱਦੇ ਕੀ ਹੈ, ਤੁਸੀਂ ਕਿਹੜੇ ਮੁੱਦੇ ਚੱਕੋਗੇ। ਇੱਥੇ ਵੀ ਉਹੀ ਕੁਐਸਚਨਸ ਕਰੇ ਕਰੋ। ਸਿਰਫ ਕੋਈ ਤੁਹਾਡੇ ਕੋਲ ਆ ਗਿਆ ਅਤੇ 2 ਮਿੰਟ ਤੁਹਾਡੇ ਕੋਲ ਗੁਰਦੁਆਰੇ ਬਹਿ ਕੇ ਚਲੇ ਗਿਆ, ਦੈਟਸ ਨਾਟ ਇਨਫ। ਤੁਸੀਂ ਬਹੁਤ ਵੱਡੀ, ਆਪਾਂ ਇੱਕ ਬਹੁਤ ਵੱਡੀ ਕੌਮ ਆ, ਸਾਡੇ ਵਿੱਚ ਬਹੁਤ ਪਾਵਰ ਆ। ਉਸ ਪਾਵਰ ਦਾ ਤੁਸੀਂ ਇਸਤੇਮਾਲ ਕਰੋ ਅਤੇ ਜ਼ੋਰ ਲਾਓ। ਅਸੀਂ ਵੀ ਸਿਟੀ ਕਾਊਂਸਲ ਵਿੱਚ ਜ਼ੋਰ ਲਾਇਆ, ਗਾਂ ਵੀ ਸਾਡੇ ਵਰਗੇ ਹੋਪਫੁਲੀ ਸਾਤੋਂ ਨਿੱਕੇ ਨਿਆਣੇ ਇਸ ਸਟੇਜਾਂ 'ਤੇ ਖੜੂਗੇ ਅਤੇ ਬੋਲੂਗੇ ਅਤੇ ਅਸੀਂ ਉਹਨਾਂ ਲਈ ਕੁਛ ਚੰਗਾ ਕਰਕੇ ਜਾਈਏ।
ਇੰਨਾ ਹੀ ਕਹਿੰਦਾ ਹੋਇਆ ਥੈਂਕ ਯੂ ਸੋ ਮਚ ਨਰਿੰਦਰ ਠਾਂਡੀ ਜੀ, ਰਾਜ ਕਰਨਵੀਰ ਸਿੰਘ ਜੀ, ਜਕਾਰਾ ਮੂਵਮੈਂਟ ਸਾਡਾ ਪਿੱਛੇ ਟੇਬਲ ਲੱਗਿਆ ਹੈ। ਤੁਸੀਂ ਜੇ ਸਾਈਨ ਅਪ ਕਰਨਾ ਹੈ 28 ਤਰੀਕ ਨੂੰ ਪਲੀਜ਼ ਉੱਥੇ ਪਿੱਛੇ ਟੇਬਲ ਤੇ ਸਾਈਨ ਅਪ ਕਰ ਲਓ ਆ ਕੇ। ਤੇ ਜੇ ਤੁਹਾਡੇ ਕੋਈ ਛੋਟੇ ਨਿਆਣੇ ਹੈਗੇ, ਅਸੀਂ ਪਿੱਛੇ ਸਕਾਲਰਸ਼ਿਪਸ ਦਾ ਵੀ ਕੰਮ ਕਰਨ ਲੱਗੇ ਹੋਏ ਹਾਂ, ਸੋ ਪਲੀਜ਼ ਜਾਣ ਤੋਂ ਪਹਿਲਾਂ $500 ਤੋਂ ਵੱਧ ਦੀਆਂ ਸਕਾਲਰਸ਼ਿਪਸ ਮਿਲਦੀਆਂ। ਪਲੀਜ਼ ਪਿੱਛੇ ਟੇਬਲ ਤੇ ਆ ਕੇ ਗੱਲ ਕਰ ਲਿਓ। ਮਨਦੀਪ ਸਿੰਘ, ਹਰਜਸ ਕੌਰ ਤੇ ਤੇਜਪਾਲ ਸਿੰਘ ਪਿੱਛੇ ਬੈਠੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਰਾਜ ਕਰੇਗਾ, ਰਾਜ ਕਰੇਗਾ ਪੰਥ ਕੀ। ਸੋ ਇਸੇ ਜੋਸ਼ੋ ਖਰੋਸ਼ ਦੇ ਨਾਲ ਤੁਸੀਂ ਸਾਰਿਆਂ ਨੇ ਇਦਾਂ ਜੁੜੇ ਰਹਿਣਾ ਆ। ਅਕਸਰ ਆਪਾਂ ਕਹਿੰਦੇ ਹੁੰਦੇ ਆ ਵੀ ਜਿਹੜੀ ਸੰਗਤ ਆਪਣੀ ਆ ਨਾ ਉੱਥੇ ਹੀ ਇਕੱਠੀ ਹੁੰਦੀ ਆ ਜੇ ਕਿਤੇ ਲੰਗਰ ਹੋਵੇ। ਅੱਜ ਤੁਸੀਂ ਦੇਖੋ ਸਾਰੇ ਜਾਣੇ ਤੁਸੀਂ ਪਹੁੰਚੇ ਆ, ਕੋਈ ਇੱਥੇ ਲੰਗਰ ਨਹੀਂ, ਸਿਰਫ ਪਾਣੀ ਆ, ਜਲ ਦਾ ਲੰਗਰ ਆ। ਸੋ ਤੁਹਾਡੇ ਸਾਰਿਆਂ ਦੇ ਪਹੁੰਚਣ ਦਾ ਬਹੁਤ ਬਹੁਤ ਧੰਨਵਾਦ। ਇੱਕ ਸ਼ਾਬਾਸ਼ੀ ਆਪਣੇ ਨਾਂ ਦੇ ਉੱਤੇ, ਇੱਕ ਜਕਾਰਾ ਆਪਣੇ ਨਾਂ ਦੇ ਉੱਤੇ। ਬੋਲੇ ਸੋ ਨਿਹਾਲ। ਹੁਣ ਮੈਂ ਬੇਨਤੀ ਕਰੂੰਗਾ ਗੁਰਦੁਆਰਾ ਸਾਹਿਬ ਫਰੀਮੌਂਟ ਤੋਂ ਜਸਵਿੰਦਰ ਸਿੰਘ ਜੰਡੀ ਜੀ, ਉਹ ਆਪਣੇ ਨਾਲ ਜੁੜਨਗੇ ਤੇ 2-4 ਮਿੰਟਾਂ ਦੇ ਲਈ ਸੰਗਤਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਇਸ ਤੋਂ ਬਾਅਦ ਦੇ ਵਿੱਚ ਸੈਕਰਾਮੈਂਟੋ ਵੈਲੀ ਚਾਰਟਰ ਸਕੂਲ ਦੇ ਪ੍ਰੋਫੈਸਰ ਮਨਜੀਤ ਕੌਰ ਸੇਖੋਂ ਜੀ, ਉਹਨਾਂ ਨੂੰ ਬੇਨਤੀ ਆ ਵੀ ਉਹ ਰੈਡੀ ਰਹਿਣ, ਅਗਲੀ ਉਹਨਾਂ ਦੀ ਵਾਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਖਾਲਸਾ ਸਾਜਨਾ ਦਿਵਸ ਵਿਸਾਖੀ ਦੀ ਆਪ ਸੰਗਤਾਂ ਨੂੰ ਅਤੇ ਇੱਥੋਂ ਦੇ ਪ੍ਰਬੰਧਕਾਂ ਨੂੰ ਲੱਖ ਲੱਖ ਵਧਾਈ ਦਿੰਦਾ। ਅਤੇ ਜੋ ਵਿਸ਼ਾ ਚੱਲ ਰਿਹਾ ਹੈ ਉਹ ਸਿੱਖ ਕੌਮ ਇੱਕ ਵੱਖਰੀ ਕੌਮ ਦਾ ਚੱਲ ਰਿਹਾ ਹੈ। ਅਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਬੁਲਾਰਿਆਂ ਨੇ ਜ਼ਿਕਰ ਕੀਤਾ ਕਿ ਸਿੱਖ ਕੌਮ ਜਿਹੜੀ ਵੱਖਰੀ ਆ, ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ ਇਹ ਜੋ ਚਲਾਈ ਗਈ ਆ। ਅਤੇ ਉਹਨਾਂ ਤੋਂ ਬਾਅਦ ਵੱਖਰੀ ਕਿਵੇਂ ਹੋਈ, ਉਸ ਟਾਈਮ ਤੋਂ ਲੈ ਕੇ ਪੰਚਮ ਪਾਤਸ਼ਾਹ ਨੇ ਸ਼ਾਂਤਮਈ ਸ਼ਹੀਦੀ ਦਿੱਤੀ ਅਤੇ ਉਹ ਕਿਸੇ ਵੀ ਧਰਮ ਦੇ ਵਿੱਚ ਤੁਹਾਨੂੰ ਨਹੀਂ ਇਹੋ ਜਿਹੀ ਸ਼ਹਾਦਤ ਮਿਲਦੀ ਕਿ ਤੱਤੀ ਤਵੀ 'ਤੇ ਬੈਠ ਕੇ ਸਿਰ ਵਿੱਚ ਰੇਤਾ ਪਵਾ ਕੇ ਸ਼ਹਾਦਤ ਦਿੱਤੀ। ਫਿਰ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ, ਜਿਨ੍ਹਾਂ ਨੇ ਅਕਾਲ ਤਖਤ ਦੀ ਸਿਰਜਣਾ ਕੀਤੀ ਅਤੇ ਮੀਰੀ ਪੀਰੀ ਦੀਆਂ 2 ਤਲਵਾਰਾਂ ਬੰਧੀਆਂ, ਇੱਕ ਮੀਰੀ ਦੀ ਇੱਕ ਪੀਰੀ ਦੀ। ਇਹ ਇੱਕ ਸਿੱਖ ਕੌਮ ਦੇ ਵਿੱਚ ਹੀ ਇਹ ਵਿਲੱਖਣਤਾ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ 2 ਤਲਵਾਰਾਂ ਪਹਿਨੀਆਂ ਅਤੇ ਜੋ ਮੀਰੀ ਪੀਰੀ ਦਾ ਸਿਧਾਂਤ ਲਾਗੂ ਕੀਤਾ, ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ। ਅਤੇ ਉਸ ਤੋਂ ਬਾਅਦ 9ਵੇਂ ਪਾਤਸ਼ਾਹ ਦੀ ਸ਼ਹਾਦਤ। 9ਵੇਂ ਪਾਤਸ਼ਾਹ ਨੇ 1675 ਵਿੱਚ ਸ਼ਹਾਦਤ ਦਿੱਤੀ ਮਨੁੱਖਤਾ ਦੇ ਭਲੇ ਲਈ ਅਤੇ ਦੂਜਿਆਂ ਦੇ ਧਰਮ ਦੀ ਖਾਤਰ। ਉਹਨਾਂ ਨੇ ਦਿੱਲੀ ਜਾ ਕੇ ਸ਼ਹਾਦਤ ਪ੍ਰਾਪਤ ਕੀਤੀ। ਇਸ ਕਰਕੇ ਸਿੱਖ ਵੱਖਰੀ ਕੌਮ ਆ। ਫਿਰ ਮੈਂ ਇੱਕ ਹੋਰ ਕਹਿ ਦਿਆਂ ਕਿ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਪਹਿਲਾਂ ਸ਼ਹਾਦਤ ਦਿੱਤੀ ਅਤੇ ਗੁਰੂ ਦੇ ਸਿੱਖ ਬਾਅਦ ਵਿੱਚ ਸ਼ਹੀਦ ਹੋਏ। ਅਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਗੁਰੂ ਦੇ ਸਿੱਖ ਪਹਿਲਾਂ ਸ਼ਹੀਦ ਹੋਏ ਅਤੇ ਗੁਰੂ ਸਾਹਿਬ ਨੇ ਬਾਅਦ ਵਿੱਚ ਸ਼ਹਾਦਤ ਦਿੱਤੀ। ਇਹ ਉਸ ਦੇ ਕੌਤਕ ਸੀ। ਇਸ ਕਰਕੇ ਸਿੱਖ ਕੌਮ ਵੱਖਰੀ ਹੈ। ਫਿਰ ਉਸ ਤੋਂ ਬਾਅਦ 1675 ਤੋਂ ਲੈ ਕੇ 1699 ਤੱਕ 22 ਸਾਲ ਬਣਦੇ ਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਸਿਰਜਣਾ ਕੀਤਾ। ਪੂਰੇ 22 ਸਾਲ ਬਾਅਦ
ਕਿ ਕਿਹੋ ਜਿਹਾ ਮੇਰਾ ਖਾਲਸਾ ਹੋਊ, ਕਿਹੋ ਜਿਹੀ ਉਹਦੀ ਰਹਿਣੀ ਬਹਿਣੀ ਹੋਊ, ਕਿਹੋ ਜਿਹਾ ਉਹਦਾ ਖਾਣਾ ਪੀਣਾ ਹੋਊ ਅਤੇ ਕਿਹੋ ਜਿਹਾ ਉਹਦਾ ਕਿਰਦਾਰ ਹੋਊ। ਗੁਰੂ ਸਾਹਿਬ ਜੀ ਨੇ ਵਿਸਾਖੀ ਦੇ ਦਿਹਾੜੇ 'ਤੇ ਆਪ ਸੰਗਤਾਂ ਹੁਣ ਤੱਕ ਸੁਣਦੇ ਆਏ ਹੋ, ਸਿਰਾਂ ਦੀ ਮੰਗ ਕੀਤੀ। ਪਹਿਲਾ ਸਿਰ ਭਾਈ ਦਇਆ ਰਾਮ ਜੋ ਉੱਠ ਕੇ ਖੜੋ ਕੇ ਜਿਨ੍ਹਾਂ ਨੇ ਸੀਸ ਦਿੱਤਾ। ਫਿਰ ਭਾਈ ਧਰਮਦਾਸ ਜਿਨ੍ਹਾਂ ਨੇ ਉੱਠ ਕੇ ਸੀਸ ਦਿੱਤਾ। ਫਿਰ ਭਾਈ ਮੋਹਕਮ ਚੰਦ ਜਿਨ੍ਹਾਂ ਨੇ ਸੀਸ ਦਿੱਤਾ। ਭਾਈ ਹਿੰਮਤ ਚੰਦ ਜਿਨ੍ਹਾਂ ਨੇ ਸੀਸ ਦਿੱਤਾ ਅਤੇ ਭਾਈ ਸਾਹਿਬ ਚੰਦ ਜਿਨ੍ਹਾਂ ਨੇ ਸੀਸ ਦਿੱਤਾ। ਉਹਨਾਂ ਪੰਜਾਂ ਸਿੱਖਾਂ ਦੇ ਸਿਰ ਲੈ ਕੇ ਉਹਨਾਂ ਦੇ ਸਿਰ ਅਦਲਾ ਬਦਲੀ ਕਰਕੇ ਇੱਕ ਲੜੀ ਵਿੱਚ ਪਰੋ ਕੇ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਅੰਮ੍ਰਿਤ ਛਕਾ ਕੇ ਉਹਨਾਂ ਨੂੰ ਖਾਲਸਾ ਪੰਥ ਦੇ ਬਾਨੀ ਸਾਜੇ, ਜਿਨ੍ਹਾਂ ਦੇ ਨਾਮ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ ਅਤੇ ਭਾਈ ਸਾਹਿਬ ਸਿੰਘ ਜੀ। ਖਾਲਸਾ ਸਾਜਿਆ ਗਿਆ ਅਤੇ ਉਸ ਤੋਂ ਬਾਅਦ ਇਹ ਇਕੱਲਾ ਸਿੱਖ ਧਰਮ ਦੇ ਵਿੱਚ ਹੀ ਇਹ ਵਿਲੱਖਣਤਾ ਹੈ ਕਿ ਸਿੱਖਾਂ ਦੇ ਸਿਰ ਲੈ ਕੇ ਮਰੇ ਹੋਇਆਂ ਨੂੰ ਜੀਂਦੇ ਕਰਨਾ ਉਹ ਪੂਰਾ ਗੁਰੂ ਹੀ ਕਰ ਸਕਦਾ। ਮਿਰਤਕ ਕੋ ਪਾਇਓ ਤਨ ਸਾਸਾ ਵਿਸ਼ਰਤਾਨ ਮਲਾਇਆ। ਇਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸਾ ਇਸ ਤਰ੍ਹਾਂ ਸਾਜਿਆ। ਉਸ ਤੋਂ ਬਾਅਦ ਮੇਰੇ ਵੀਰ ਬੋਲ ਕੇ ਗਏ ਕਿਵੇਂ ਖਾਲਸਾ ਰਾਜ ਹੋਇਆ, ਕਿਵੇਂ ਆਨੰਦਗੜ੍ਹ ਦਾ ਕਿਲ੍ਹਾ ਛੱਡਿਆ। ਮੈਂ ਥੋੜ੍ਹੇ ਵੀਕਾਂ ਪਹਿਲਾਂ ਹੋਲਾ ਮਹੱਲਾ ਨਿਕਲ ਕੇ ਗਿਆ। ਮੈਂ ਉਸ ਬਾਰੇ 1-2 ਮਿੰਟ ਜ਼ਰੂਰ ਦੱਸਾਂਗਾ ਕਿ ਜਦੋਂ 10 ਲੱਖ ਦੀ ਫੌਜ ਦਾ ਘੇਰਾ ਉੱਥੇ ਅਨੰਦਪੁਰ ਸਾਹਿਬ ਪਿਆ ਹੋਇਆ ਅਤੇ ਕਈ ਮਹੀਨਿਆਂ ਦੇ ਉਹ ਗੁਰਸਿੱਖ ਗੁਰੂ ਖਾਲਸਾ ਭੁੱਖੇ ਧਿਆਏ ਉੱਥੇ ਅੰਦਰ ਲੜ ਰਹੇ ਨੇ। ਅਤੇ ਜਦੋਂ ਕਿਲ੍ਹਾ ਛੱਡਿਆ ਅਤੇ ਬਾਬਾ ਅਜੀਤ ਸਿੰਘ ਜੀ ਪਿੱਛੇ ਮੁੜ ਕੇ ਦੇਖਦੇ ਆ। ਸਾਹਿਬਜ਼ਾਦਾ ਅਜੀਤ ਸਿੰਘ ਅਤੇ ਭਾਈ ਚੋਪਾ ਸਿੰਘ ਨੂੰ ਪੁੱਛਦੇ ਆ ਕਿ ਭਾਈ ਖਾਲਸਾ ਜੀ ਕੀ ਅਸੀਂ ਮੁੜ ਕੇ ਵੀ ਇੱਥੇ ਆਵਾਂਗੇ? ਭਾਈ ਚੋਪਾ ਸਿੰਘ ਨੇ ਨੇਤਰਾਂ 'ਚ ਪਾਣੀ ਭਰ ਲਿਆ ਅਤੇ ਸਾਹਿਬਜ਼ਾਦੇ ਵੱਲ ਨੂੰ ਦੇਖ ਕੇ ਅੱਗੇ ਤੁਰ ਪਿਆ। ਅਤੇ ਮਹਾਰਾਜ 10ਵੇਂ ਪਾਤਸ਼ਾਹ ਪੁੱਛਦੇ, ਭਾਈ ਚੋਪਾ ਸਿੰਘ ਜੀ ਤੁਹਾਡੇ ਨੇਤਰਾਂ 'ਚ ਪਾਣੀ ਜਲ ਸਾਹਿਬਜ਼ਾਦਾ ਕੀ ਪੁੱਛ ਰਿਹਾ ਸੀ? ਉਹ ਕਹਿੰਦੇ ਕਿ ਮਹਾਰਾਜ ਸਾਹਿਬਜ਼ਾਦਾ ਪੁੱਛ ਰਿਹਾ ਸੀ ਕਿ ਕੀ ਅਸੀਂ ਇੱਥੇ ਮੁੜ ਕੇ ਵੀ ਆਵਾਂਗੇ? ਅਤੇ ਕਹਿੰਦਾ ਮੇਰੇ ਅੱਖਾਂ 'ਚ ਜਲ ਤਾਂ ਆਇਆ ਕਿ ਇੰਨੇ ਮਹੀਨਿਆਂ ਦੇ ਭੁੱਖੇ ਧਿਆਏ ਆ, ਦੁਸ਼ਮਣ ਭਾਰੂ ਆ, 10 ਲੱਖ ਦਾ ਘੇਰਾ ਆ ਅਤੇ ਬੇਈਮਾਨ ਆ, ਪਤਾ ਨਹੀਂ ਅਸੀਂ ਸ਼ਹਾਦਤ ਪ੍ਰਾਪਤ ਕਰ ਜਾਣੀ ਆ। ਅਤੇ ਸਾਹਿਬਜ਼ਾਦਾ ਇਹ ਗੱਲ ਪੁੱਛ ਰਿਹਾ ਅਤੇ ਮਹਾਰਾਜ ਨੇ ਵੀਰ ਰਸ ਵਿੱਚ ਆ ਕੇ ਭਾਈ ਚੋਪਾ ਸਿੰਘ ਨੂੰ ਕਿਹਾ, ਭਾਈ ਚੋਪਾ ਸਿੰਘ ਜੀ ਤੁਸੀਂ ਵੀ ਸੁਣ ਲਓ ਅਤੇ ਬਾਕੀ ਸਿੰਘਾਂ ਨੂੰ ਵੀ ਦੱਸ ਦਿਓ ਕਿ ਜਦੋਂ ਮੇਰਾ ਖਾਲਸਾ ਹਰ ਸਾਲ ਹੋਲਾ ਮਹੱਲਾ ਮਨਾਵੇਗਾ ਮੈਂ ਪਰਿਵਾਰ ਸਮੇਤ ਇਸ ਹੋਲੇ ਮਹੱਲੇ ਵਿੱਚ ਆਵਾਂਗਾ, ਖੇਡਾਂਗਾ। ਸੋ ਗੁਰੂ ਸਾਹਿਬ ਸਾਡੇ ਨਾਲ ਅੰਗ ਸੰਗ ਵਾ। ਮੈਂ ਗੁਰਦਾਸ ਨੰਗੜ ਦੀ ਗੜੀ ਲਾ ਲਓ, ਚਮਕੌਰ ਦੀ ਗੜੀ ਅਤੇ ਸ੍ਰੀ ਅਕਾਲ ਤਖਤ ਸਾਹਿਬ ਜੋ ਆਪਾਂ ਅੱਖੀਂ ਵੇਖਿਆ। ਅਕਾਲ ਤਖਤ ਸਾਹਿਬ ਗੁਰਦੁਆਰਾ ਨਹੀਂ, ਇੱਕ ਤਖਤ ਸੀ ਜਿੱਥੇ ਸੰਤ ਬਾਬਾ ਜਰਨੈਲ ਸਿੰਘ ਅਤੇ ਕੁਛ ਮੁੱਠੀ ਭਰ ਸਿੰਘਾਂ ਨੇ ਇਹ ਹਿੰਦੁਸਤਾਨ ਦੀ ਜ਼ਾਲਮ ਸਰਕਾਰ
3.5 ਲੱਖ ਮਿਲਟਰੀ ਦਾ ਘੇਰਾ ਹੋਵੇ, ਕੁਛ ਮੁੱਠੀ ਭਰ ਸਿੰਘਾਂ ਨੇ ਇਹ ਚਮਕੌਰ ਦੀ ਗੜੀ ਦਹਰਾਤੀ। ਗੁਰੂ ਦੇ ਪਿਆਰਿਓ, ਇਹ ਕਿੰਤੂ ਨਾ ਕਰਿਆ ਕਰੋ। ਇਹ ਕਿਲਾ ਜਿਹੜਾ ਮੋਹਰੇ ਆ ਉਹ ਦਰਬਾਰ ਸਾਹਿਬ, ਉਹ ਸਾਡਾ ਹਰਮੰਦਰ ਹੈ, ਗੁਰੂ ਘਰ ਹੈ। ਅਤੇ ਜਿਹੜਾ ਅਕਾਲ ਤਖਤ ਇਹ ਕਿਲਾ, ਇਸ ਵਿੱਚ ਚਮਕੌਰ ਦੀ ਗੜੀ ਦਾ ਇੱਕ ਦੁਹਰਾ ਦਿੱਤਾ। ਮੈਂ ਉਹਨਾਂ ਮਹਾਂਪੁਰਸ਼ਾਂ ਦੀ ਗੱਲ ਕਰਨ ਲੱਗਾ। ਵੱਖਰੀ ਕਿਵੇਂ ਆ? ਬਾਬਾ ਦੀਪ ਸਿੰਘ ਜੀ ਸੀਸ ਧੜ ਤੋਂ ਬਿਨਾਂ ਹੋ ਗਿਆ, ਉਹ ਬਿਨਾਂ ਸੀਸ ਤੋਂ ਲੜੇ। ਦੂਜੇ ਮੁਖੀ ਬਾਬਾ ਗੁਰਬਖਸ਼ ਸਿੰਘ ਜੀ ਬਿਨਾਂ ਸੀਸ ਤੋਂ ਲੜੇ। ਕਿਸੇ ਹੋਰ ਧਰਮ ਦੇ ਵਿੱਚ ਮਿਸਾਲ ਮਿਲਦੀ ਆ? ਬਾਬਾ ਨੌਕ ਸਿੰਘ ਜੀ 95 ਸਾਲ ਦੀ ਉਮਰ ਦੇ ਵਿੱਚ, ਤੁਸੀਂ ਦੇਖਿਆ ਹੋਵੇਗਾ ਜਦੋਂ ਅੰਮ੍ਰਿਤਸਰ ਤੋਂ ਤਰਨਤਾਰਨ ਨੂੰ ਜਾਂਦੇ ਰੋਡ 'ਤੇ ਹਰ ਬੱਸ, ਹਰ ਕਾਰ, ਹਰ ਮੋਟਰਸਾਈਕਲ, ਹਰ ਚੀਜ਼ ਉੱਥੇ ਖੜ੍ਹ ਕੇ ਮੱਥਾ ਟੇਕ ਕੇ ਜਾਂਦੀ ਆ। ਇਹ ਸ਼ਹੀਦਾਂ ਸਿੰਘਾਂ ਦੀ ਕੌਮ ਆ। ਸੰਤ ਬਾਬਾ ਜਰਨੈਲ ਸਿੰਘ ਅੰਮ੍ਰਿਤਸਰ ਤੋਂ ਤਰਨਤਾਰਨ ਸਾਹਿਬ ਨੂੰ ਜਾਂਦੇ, ਜਦੋਂ ਪਿੱਛੇ 1 ਕਿਲੋਮੀਟਰ ਗੱਡੀ ਪਹਿਲਾਂ ਰੋਕ ਲੈਂਦੇ ਸੀ, ਨੰਗੇ ਪੈਰੀਂ ਗੁਰੂ ਦੇ ਸਿੱਖਾਂ ਨੂੰ ਕਹਿੰਦੇ ਸੀ ਕਿ ਬਾਬਾ ਨੌ ਸਿੰਘ ਜੀ ਅੱਗੇ ਬਿਰਾਜਮਾਨ ਨੇ। ਮੈਂ 1 ਕਿਲੋਮੀਟਰ ਸੰਤ ਬਾਬਾ ਜਰਨੈਲ ਸਿੰਘ ਤੁਰ ਕੇ ਜਾ ਕੇ ਨਮਸਕਾਰ ਉੱਥੇ ਕਰਦੇ ਸੀ। ਇਹ ਸ਼ਹੀਦਾਂ ਦੀ ਕੌਮ ਆ। ਮੈਂ ਫਿਰ ਇੱਕ ਵਾਰ ਇਹ ਵਿਲੱਖਣ ਕੌਮ ਨੂੰ ਸ਼ਰਧਾ ਦੇ ਇਹ ਜੋ ਅੱਜ ਵਿਸਾਖੀ ਦੇ ਦਿਨ 'ਤੇ ਸ਼ਰਧਾ ਦੇ ਉਹਨਾਂ ਨੂੰ ਵਧਾਈ ਦਿੰਦਾ। ਅਤੇ ਇੱਥੋਂ ਦੇ ਪ੍ਰਬੰਧਕ ਵੀਰ ਨਰਿੰਦਰ ਸਿੰਘ ਥਾਂਦੀ, ਭਾਈ ਧੰਨਾ ਸਿੰਘ ਜੀ ਹੁਣੀ ਪਿਛਲਾ ਦੌਰ ਸਾਰਾ ਦੇਖ ਕੇ ਆਏ ਆ, ਅਤੇ ਹੋਰ ਇੱਥੋਂ ਦੇ ਪ੍ਰਬੰਧਕ ਵੀਰ, ਤੁਹਾਡਾ ਸੰਗਤ ਦਾ, ਸਾਰਿਆਂ ਦਾ ਮੈਂ ਇਹਨਾਂ ਦਾ ਵੀਰਾਂ ਦਾ ਧੰਨਵਾਦ ਕਰਦਾ। ਬੋਲਦਿਆਂ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ, ਮੈਂ ਖਿਮਾ ਦਾ ਜਾਚਕਾਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਜਸਵਿੰਦਰ ਸਿੰਘ ਜੰਡੀ ਜੀ ਦਾ, ਜਿਨ੍ਹਾਂ ਨੇ ਸੰਗਤਾਂ ਦੇ ਨਾਲ ਵਿਚਾਰ ਸਾਂਝੇ ਕੀਤੇ ਆ। ਸੋ ਆਪਣੇ ਕੋਲ ਅਗਲੇ ਜਿਹੜੇ ਬੁਲਾਰੇ ਸੈਕਰਾਮੈਂਟੋ ਵੈਲੀ ਚਾਰਟਰ ਸਕੂਲ ਦੇ ਪ੍ਰੋਫੈਸਰ ਮਨਜੀਤ ਕੌਰ ਸੇਖੋਂ ਜੀ, ਉਹ ਆਪਣੇ ਕੋਲ ਜੁੜੇ ਆ। ਉਹ ਆਪਣੇ ਨਾਲ ਵਿਚਾਰ ਸਾਂਝੇ ਕਰਨਗੇ। ਇਸ ਤੋਂ ਬਾਅਦ ਦੇ ਵਿੱਚ ਗਾਲਟ ਦੇ ਮੇਅਰ ਪ੍ਰਗਟ ਸਿੰਘ ਸੰਧੂ ਜੀ, ਉਹ ਵੀ ਰੈਡੀ ਰਹਿਣ। ਅਤੇ ਸਾਡੇ ਨੌਜਵਾਨ ਲੀਡਰ ਡਾਕਟਰ ਪ੍ਰਭਜੋਤ ਸਿੰਘ, ਉਹਨਾਂ ਨੂੰ ਵੀ ਬੇਨਤੀ ਆ ਵੀ ਉਹ ਵੀ ਨਜ਼ਦੀਕ ਹੀ ਰਹਿਣ, ਉਹਨਾਂ ਦੀ ਵੀ ਵਾਰੀ ਆ। ਅਤੇ ਹੁਣ ਬੇਨਤੀ ਹੈ ਪ੍ਰੋਫੈਸਰ ਮਨਜੀਤ ਕੌਰ ਸੇਖੋਂ ਜੀ ਨੂੰ, ਉਹ ਵਿਚਾਰ ਸਾਂਝੇ ਕਰਨਗੇ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਚਾਰਟਰ ਸਕੂਲ 'ਚ ਪ੍ਰੋਫੈਸਰ ਦੀ ਹੈਸੀਅਤ 'ਚ ਤਾਂ ਨਹੀਂ ਹਾਂ, ਪਰ ਚਲੋ ਜੋ ਮੈਨੂੰ ਮਾਣ ਬਖਸ਼ਿਆ, ਕਹਿੰਦੇ ਉਹ ਵੀ ਕਰਮਾਂ ਨਾਲ ਹੀ ਮਿਲਦਾ, ਤਾਂ ਮੈਂ ਇਹਨੂੰ ਐਕਸੈਪਟ ਕਰ ਲੈਂਦੀ ਹਾਂ। ਮੈਂ ਸਿਰਫ ਆਪਣੇ ਬਿਹਾਫ 'ਤੇ ਨਹੀਂ ਬੋਲ ਰਹੀ, ਮੈਂ ਚਾਰਟਰ ਸਕੂਲ ਪੂਰੇ ਜਿਹੜਾ ਉੱਥੋਂ ਦਾ ਸਟਾਫ ਹੈ, ਉੱਥੋਂ ਦੇ ਬੱਚੇ ਆ, ਉਹਨਾਂ ਵੱਲੋਂ ਆਪਣੇ ਕੁਝ ਸ਼ਬਦ, ਕੁਝ ਨੁਕਤੇ ਤੁਹਾਡੇ ਨਾਲ ਸਾਂਝੇ ਕਰ ਰਹੀ ਹਾਂ। ਸਭ ਤੋਂ ਪਹਿਲਾਂ ਤਾਂ ਇਹ ਬੜੀ ਮਾਣ ਦੀ ਗੱਲ ਹੈ ਕਿ ਵੈਸਟ ਸੈਕਰਾਮੈਂਟੋ ਗੁਰੂ ਘਰ ਦੇ ਵਿੱਚ 4 ਸਾਲ ਤੋਂ ਲੈ ਕੇ ਮੈਨੂੰ ਲੱਗਦਾ ਵੀ 85-90 ਸਾਲ ਤੱਕ ਦੇ ਵਿਦਿਆਰਥੀ ਹੀ ਕਹਾਂਗੇ, ਉਹ ਉੱਥੇ ਆਉਂਦੇ ਨੇ, ਕਿਉਂਕਿ ਇੱਥੇ ਟੀਕੇ ਦੀ ਕਲਾਸ ਵੀ ਚੱਲਦੀ ਹੈ ਅਤੇ ਸੀਨੀਅਰ ਸਿਟੀਜ਼ਨ ਨੇ ਜਿਹੜੇ, ਉਹ ਵੀ ਆਉਂਦੇ ਨੇ। ਸੋ ਇਹਦੇ ਵਿੱਚ ਹਮੇਸ਼ਾ ਹੀ ਸਾਰਿਆਂ ਦੇ ਲਈ ਖੁੱਲ੍ਹਾ ਸੱਦਾ ਰਹਿੰਦਾ ਆ। ਅੱਜ ਜਿਹੜਾ ਵਿਸ਼ਾ ਬੋਲਣ ਦਾ, ਸਿੱਖ ਇੱਕ ਵੱਖਰੀ ਕੌਮ ਹੈ। ਸੋ ਇਹੀ ਗੱਲ ਇਸ ਗੱਲ ਨੂੰ ਸਿੱਧ ਕਰਦੀ ਹੈ ਕਿ ਸਿੱਖ ਇੱਕ ਵੱਖਰੀ ਕੌਮ ਆ। ਸਿੱਖ ਇੱਕ ਵੱਖਰੀ ਕੌਮ ਹੀ ਨਹੀਂ, ਸਿੱਖ ਇੱਕ ਵਿਲੱਖਣ ਕੌਮ ਵੀ ਆ, ਕਿਉਂਕਿ ਸਿੱਖਾਂ ਕੋਲੇ ਆਪਣਾ ਸਿਧਾਂਤ ਹੈ, ਆਪਣੀ ਬੋਲੀ ਹੈ। ਤੋਂ ਬੋਲੀ ਪੱਖੋਂ ਚਾਰਟਰ ਸਕੂਲ ਹੈ ਜਿਹੜਾ, ਇਹ ਨੰਬਰ 1 ਪੂਰੀ ਅਮਰੀਕਾ ਦੇ ਵਿੱਚ ਜਾ ਰਿਹਾ, ਜਿਹਦੇ ਵਿੱਚ ਪੰਜਾਬੀ ਬੋਲੀ ਸਿਖਾਈ ਜਾ ਰਹੀ ਹੈ। ਅਤੇ ਮੈਂ ਉਮੀਦ ਕਰਦੀ ਹਾਂ ਕਿ ਬਹੁਤ ਛੇਤੀ ਹੋਰ ਸ਼ਹਿਰਾਂ ਦੇ ਵਿੱਚ ਵੀ ਅਜਿਹੇ ਸਕੂਲ ਖੁੱਲ੍ਹਣਗੇ ਜਿਨ੍ਹਾਂ ਦੇ ਵਿੱਚ ਪੰਜਾਬੀ ਬੋਲੀ ਬੱਚਿਆਂ ਨੂੰ ਸਿਖਾਈ ਜਾਊਗੀ। ਸੋ ਵੀ ਵੱਖਰੇ ਹਾਂ ਅਸੀਂ, ਆਪਣੇ ਪਹਿਰਾਵੇ ਪੱਖੋਂ ਵੀ ਵੱਖਰੇ ਹਾਂ, ਸਾਡੇ ਰੀਤੀ ਰਿਵਾਜ ਵੀ ਵੱਖਰੇ ਨੇ। ਸੋ ਅਸੀਂ, ਕਈ ਵਿਚਾਰਕ ਕਹਿੰਦੇ ਨੇ ਕਿ ਸਿੱਖ ਕੌਮ ਵੱਖਰੀ ਕੌਮ ਕਿਵੇਂ ਹੋ ਸਕਦੀ ਹੈ ਜਦੋਂ ਇਹਨਾਂ ਕੋਲ ਆਪਣੀ ਸੋਵਰੈਂਟੀ ਨਹੀਂ ਹੈ, ਆਪਣੀ ਧਰਤੀ ਨਹੀਂ ਹੈ। ਪਰ ਇਹ ਧਰਤੀਆਂ ਤਾਂ ਮਿਲਦੀਆਂ ਰਹਿੰਦੀਆਂ, ਖੁੱਸਦੀਆਂ ਰਹਿੰਦੀਆਂ। ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਢਾਹ ਦੇਣ ਤੋਂ ਬਾਅਦ ਅਕਾਲ ਤਖਤ ਖਤਮ ਨਹੀਂ ਹੋਇਆ। ਸੋ ਇਹ ਜਿਹੜੀ ਸਿੱਖ ਕੌਮ ਹੈ, ਇਹ ਇੱਕ ਸੋਚ ਹੈ, ਇੱਕ ਸਿਧਾਂਤ ਹੈ, ਇਹਦੇ ਕੋਲ ਵਿਲੱਖਣਤਾ ਆ।
ਜਿਵੇਂ ਸਾਡਾ ਸਾਰਿਆਂ ਤੋਂ ਪਹਿਲਾ ਅਸੂਲ ਹੈ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਇਹ ਸਿੱਖਾਂ ਦੇ ਹਿੱਸੇ ਆਇਆ, ਆਪਣਾ ਦਸਵੰਧ ਕੱਢਣਾ ਤੇ ਹਰ ਵੇਲੇ ਕੁਛ ਖਾਣ ਤੋਂ ਪਹਿਲਾਂ ਦੂਜੇ ਦੇ ਨਾਲ ਵੰਡ ਕੇ ਛਕਣਾ। ਸਾਰੇ ਗੁਰਦੁਆਰਿਆਂ 'ਚ ਇਹ ਗੱਲਾਂ ਹੁੰਦੀਆਂ ਹੋਣਗੀਆਂ, ਪਰ ਮੈਂ 8 ਸਾਲ ਤੋਂ ਲਗਾਤਾਰ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਦੇਖਦੀ ਹਾਂ। ਇੱਥੇ ਗੁਰੂ ਘਰ ਦੇ 4 ਦਰਵਾਜ਼ੇ ਹੁੰਦੇ ਨੇ, ਚਾਰੇ ਦਰਵਾਜ਼ੇ ਹਮੇਸ਼ਾ ਸਾਰੇ ਧਰਮਾਂ, ਕੌਮਾਂ, ਵਰਨਾਂ ਲਈ ਖੁੱਲ੍ਹੇ ਹੁੰਦੇ ਨੇ। ਇੱਥੇ ਬਹੁਤ ਵਾਰੀ ਅਮਰੀਕਨ ਗੋਰੇ ਪ੍ਰਸ਼ਾਦਾ ਛਕਦੇ ਦੇਖੇ ਨੇ, ਉਸੇ ਸੰਗਤ ਪੰਗਤ ਦੇ ਵਿੱਚ ਬਹਿ ਕੇ ਛਕਦੇ ਨੇ ਤੇ ਉਸੇ ਤਰ੍ਹਾਂ ਨਾਲ ਉਹਨਾਂ ਨੂੰ ਸਤਿਕਾਰ ਦਿੱਤਾ ਜਾਂਦਾ। ਸੋ ਇਹ ਜਿਹੇ ਗੁਣ ਸਿਰਫ ਸਿੱਖ ਕੌਮ ਦੇ ਹਿੱਸੇ ਆਏ ਨੇ। ਮੈਂ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨੂੰ ਕਦੇ ਪ੍ਰਧਾਨ ਨਹੀਂ ਕਹਿੰਦੀ, ਮੈਂ ਹਮੇਸ਼ਾ ਸੇਵਾਦਾਰ ਕਹਿੰਦੀ ਹਾਂ, ਕਿਉਂਕਿ ਮੈਂ ਉਹਨਾਂ ਨੂੰ ਸੇਵਾਦਾਰ ਬਣ ਕੇ ਨਿਭਦਿਆਂ ਦੇਖਿਆ। ਸਾਰਿਆਂ ਨੇ ਵੇਖਿਆ ਹੋਊ ਗੁਰਦੁਆਰਾ ਸਾਹਿਬ ਦੇ ਵਿੱਚ ਰੈਨੋਵੇਸ਼ਨ ਹੋਈ ਆ ਤੇ ਉਹਦੇ ਵਿੱਚ ਤੁਹਾਨੂੰ ਪਤਾ ਵੀ ਨਹੀਂ ਲੱਗਦਾ ਕਦੋਂ ਇੱਥੋਂ ਦੇ ਜਿਹੜੇ ਲੇਬਰਸ ਨੇ, ਚਾਹੇ ਉਹ ਮੈਕਸੀਕੋ ਤੋਂ ਆ, ਚਾਹੇ ਉਹ ਅਮਰੀਕਾ ਦੇ ਗੋਰੇ ਨੇ, ਤੇ ਉਹਨਾਂ ਦੇ ਵਿੱਚ ਹੀ ਸਾਡੇ ਇਹ ਮੁੱਖ ਸੇਵਾਦਾਰ ਆਪਣਾ ਬਰਸ਼ ਤੇ ਪੇਂਟ ਲੈ ਕੇ ਸਾਦੇ ਜਿਹੇ ਕੱਪੜੇ ਪਾ ਕੇ ਸੇਵਾ ਕਰ ਰਹੇ ਹੁੰਦੇ ਨੇ। ਤੇ ਮੈਂ ਇਹਨਾਂ ਨੂੰ ਆਪਣੇ ਅੱਖੀਂ ਆਉਂਦੇ ਜਾਂਦੇ ਵੇਂਦੀ ਰਹੀ ਹਾਂ। ਸੋ ਸਾਨੂੰ ਇਹੋ ਜਿਹੇ ਸੇਵਾਦਾਰਾਂ ਦੀ ਜ਼ਰੂਰਤ ਹੈ। ਜਦੋਂ ਇਹੋ ਜਿਹੇ ਸੇਵਾਦਾਰ ਸਿੱਖ ਕੌਮ ਨੂੰ ਲੀਡ ਕਰਨਗੇ ਤਾਂ ਅਸੀਂ ਜ਼ਿੰਦਗੀ ਦੇ ਵਿੱਚ ਸਾਡੇ ਹਾਸਲ ਹੋਰ ਵੀ ਵੱਡੇ ਹੋ ਜਾਣਗੇ। ਸੋ 1950 ਦੇ ਵਿੱਚ ਸੰਵਿਧਾਨ ਵੇਲੇ ਇੱਕ ਅੰਗਰੇਜ਼ ਨੇ ਕਿਹਾ ਸੀ ਕਿ ਜੋ ਵੀ ਲੋਕ ਸਿਰ ਤੇ ਦਸਤਾਰ ਬੰਨ੍ਹਦੇ ਨੇ, ਪੱਗ ਬੰਨ੍ਹਦੇ ਨੇ, ਉਹ ਸਿੱਖ ਨੇ। ਪਰ ਉਹਨਾਂ ਦੇ ਕਹਿਣ ਨਾਲ ਉਹ ਸਿੱਖ ਕੌਮ ਹੈ, ਉਹਨਾਂ ਦੇ ਕਹਿਣ ਨਾਲ ਸਿੱਖ ਕੌਮ ਵੱਖਰੀ ਕੌਮ ਨਹੀਂ ਸੀ ਹੋਈ। ਜਦੋਂ ਗੁਰੂ ਨਾਨਕ ਦੇਵ ਜੀ ਨੇ ਹੋਰ ਧਰਮ ਵਾਲਿਆਂ ਨੂੰ ਜਾ ਕੇ ਕਿਹਾ ਸੀ, ਜਿਹੜੇ ਆਰਤੀ ਕਰਦੇ ਸੀ, ਮੂਰਤੀ ਪੂਜਾ ਕਰਦੇ ਸੀ, ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ ਤਾਰਕਾ ਮੰਡਲ ਜਨਕ ਮੋਤੀ, ਸਿੱਖ ਕੌਮ ਤਾਂ ਉਦੋਂ ਹੀ ਵੱਖਰੀ ਕੌਮ ਹੋ ਗਈ ਸੀ। ਗੁਰੂ ਸਾਹਿਬ ਸਾਰੇ ਧਰਮਾਂ ਦੇ ਲੋਕਾਂ ਕੋਲੇ ਗਏ, ਸਭ ਧਰਮਾਂ ਦੇ ਤੀਰਥਾਂ ਤੇ ਗਏ, ਪਰ ਉਹਨਾਂ ਨੇ ਕਦੇ ਕਿਸੇ ਦੇ ਨਾਲ ਵਿਵਾਦ ਨਹੀਂ ਖੜਾ ਕੀਤਾ। ਜਦੋਂ ਸਾਡੇ ਹਿੰਦੂ ਕੌਮ ਦੇ, ਕਈ ਸਨਾਤਨੀ ਕੌਮ ਦੇ ਲੋਕ ਆਪਣੇ ਪਿਤਰਾਂ ਨੂੰ ਪਾਣੀ ਦੇ ਰਹੇ ਸੀ, ਨਾਲ ਜਾ ਕੇ ਖੜ ਗਏ ਤੇ ਉਹਨਾਂ ਨੇ ਪੱਛਮ ਵੱਲ ਨੂੰ ਪਾਣੀ ਦਿੱਤਾ। ਉਹਨਾਂ ਨੂੰ ਲੱਗਿਆ ਕਿ ਇਹ ਗਲਤ ਕਰ ਰਹੇ ਨੇ, ਕੋਈ ਭੋਲਾ ਭਾਲਾ ਫਕੀਰ ਆ ਗਿਆ, ਇਹਨੂੰ ਪਤਾ ਨਹੀਂ। ਉਹ ਕਹਿੰਦੇ ਤੁਸੀਂ ਪੱਛਮ ਨੂੰ ਪਾਣੀ ਕਿਉਂ ਦੇ ਰਹੇ ਹੋ, ਪਾਣੀ ਤਾਂ ਪੂਰਬ ਨੂੰ ਜਾਂਦਾ। ਉਹਨਾਂ ਨਾਲ ਆਰਗਿਊ ਨਹੀਂ ਕੀਤਾ, ਉਹਨਾਂ ਨਾਲ ਕੋਈ ਬਹਿਸ ਮੁਬਾਸਾ ਨਹੀਂ ਕੀਤਾ। ਕਹਿੰਦੇ ਮੇਰੀ 200 ਕਿਲੋਮੀਟਰ ਤੇ ਮੇਰੀ ਜ਼ਮੀਨ ਆ, ਉੱਥੇ ਮੈਂ ਖੇਤੀ ਕੀਤੀ ਹੋਈ ਆ, ਸੁੱਕ ਰਹੀ ਆ, ਤੇ ਕਹਿੰਦੇ ਮੈਂ ਸੋਚਦਾ ਮੈਂ ਆਪਣਾ ਪਾਣੀ ਦੇ ਦੇਵਾਂ। ਉਹ ਕਹਿੰਦੇ ਉੱਥੇ ਪਾਣੀ ਕਿਵੇਂ ਪਹੁੰਚ ਜੂ? ਲੌਜਿਕ ਨਾਲ ਗੱਲ ਕੀਤੀ। ਕਹਿੰਦੇ ਮੈਨੂੰ ਤਾਂ ਲੱਗਿਆ ਜੇ ਤੁਹਾਡਾ ਸੂਰਜ ਤੱਕ ਪਹੁੰਚਦਾ ਤਾਂ ਮੇਰੀ ਖੇਤ ਤਾਂ ਮੇਰੇ ਨੇੜੇ ਹੀ ਨੇ। ਸੋ ਉਹਨਾਂ ਨੇ ਲੌਜਿਕ ਨਾਲ ਸਮਝਾਇਆ ਤੇ ਲੱਗਿਆ ਉਹਨਾਂ ਨੂੰ ਵੀ ਬਾਬਾ ਗੱਲ ਤਾਂ ਸੱਚੀ ਕਰਦਾ ਆ। ਸੋ ਅਸੀਂ ਕਿਸੇ ਤਰ੍ਹਾਂ ਦੇ ਤੈਸ਼ ਵਿੱਚ ਨਹੀਂ ਆਉਣਾ, ਅਸੀਂ ਵੱਖਰੇ ਰਹਿਣਾ ਆ, ਕਿਉਂਕਿ ਸੰਤ ਬਾਬਾ ਜਰਨੈਲ ਸਿੰਘ ਕਹਿੰਦੇ ਸੀ ਅਸੀਂ ਤਾਂ ਮੁੱਢ ਕਦੀਮ ਦੇ ਸਿੱਖ ਹਾਂ ਤੇ ਮੁੱਢ ਕਦੀਮ ਤੋਂ ਹੀ ਅਲੱਗ ਹੈ। ਕਹਿੰਦੇ ਜਦੋਂ ਬੱਚਾ ਨਵਾਂ ਜੰਮਦਾ ਆ, ਜੇ ਉਹਦੀ ਸੁੰਨਤ ਕਰ ਦਿੰਦੇ ਨੇ ਉਹ ਮੁਸਲਮਾਨ ਹੋ ਜਾਂਦਾ, ਜੇ ਉਹਦਾ ਮੁੰਡਨ ਕਰ ਦਿੰਦੇ ਨੇ ਉਹ ਹਿੰਦੂ ਹੋ ਜਾਂਦਾ, ਜੇ ਉਵੇਂ ਹੀ ਰਹਿ ਜਾਂਦਾ ਤਾਂ ਉਹ ਸਿੱਖ ਆ। ਸੋ ਸਿੱਖ ਦੀ ਤਾਂ ਡੈਫੀਨੇਸ਼ਨ ਇਹੀ ਆ ਕਿ ਅਸੀਂ ਸਟੂਡੈਂਟ ਹਾਂ, ਅਸੀਂ ਜ਼ਿੰਦਗੀ ਭਰ ਸਿੱਖਣਾ ਆ। ਮੇਰੇ ਨਾਲ ਦੇ ਵਿਦਵਾਨਾਂ ਨੇ ਬਹੁਤ ਸਾਰਾ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ। ਇਹ ਹਮੇਸ਼ਾ ਹੀ ਚੰਗਾ ਲੱਗਦਾ, ਇਤਿਹਾਸ ਨੂੰ ਫਰੋਲਣਾ ਚਾਹੀਦਾ, ਪਰ ਇਸ ਵਾਰੀ ਮੈਂ ਜ਼ਿਆਦਾ ਪਿੱਛੜ ਪੈਰੀ ਨਹੀਂ ਜਾਂਦੀ। ਮੈਂ 2-3 ਤੁਹਾਡੇ ਨਾਲ ਹੁਣ ਦੇ ਇਤਿਹਾਸ ਦੀਆਂ ਗੱਲਾਂ ਸਾਂਝੀਆਂ ਕਰਕੇ ਆਪਣੇ ਬੋਲਾਂ ਨੂੰ ਵਿਰਾਮ ਦਊਂਗੀ। ਸਭ ਤੋਂ ਪਹਿਲਾਂ ਮੈਂ ਯਾਦ ਕਰਦੀ ਹਾਂ 9/11 ਦੇ ਵੇਲੇ ਜਦੋਂ ਹਮਲਾ ਹੋਇਆ ਸੀ ਤੇ ਟਾਵਰ ਢਾਹ ਦਿੱਤੇ ਗਏ ਸੀ, ਤਾਂ ਇੱਕ ਸਿੱਖ ਮੁਸਲਮਾਨ ਨੇ, ਸਿੱਖ ਵਿਦਵਾਨ ਨੇ, ਸਿੱਖ ਡਾਕਟਰ ਨੇ 18 ਘੰਟੇ ਲਗਾਤਾਰ ਬਿਨਾਂ ਕਿਸੇ ਪੱਖਪਾਤ ਦੇ, ਬਿਨਾਂ ਵਿਤਕਰੇ ਤੋਂ ਮੱਲਮ ਪੱਟੀ ਕੀਤੀ ਸੀ। ਤਾਂ ਉਹਨੇ ਦਰਸਾ ਦਿੱਤਾ ਸੀ ਕਿ ਉਹ ਇੱਕ ਵੱਖਰਾ ਆ, ਇੱਕ ਵੱਖਰੀ ਸਿੱਖ ਕੌਮ ਨੂੰ ਸੰਬੰਧ ਰੱਖਦਾ ਆ। ਹੁਣ ਅੱਜ ਤੁਹਾਨੂੰ ਸੁਖਚੈਨ ਸਿੰਘ ਭਾਜੀ ਹੋਣਾ ਨੇ ਵੀ ਦੱਸਿਆ ਕਿਵੇਂ ਇਰਾਨ ਦੇ ਵਿੱਚ, ਪਾਕਿਸਤਾਨ ਦੇ ਵਿੱਚ ਕਿਵੇਂ ਹਰ ਥਾਂ ਤੇ ਸਾਡੇ ਸਿੱਖ ਜਾ ਕੇ ਲੰਗਰ ਵਰਤਾਉਂਦੇ ਨੇ। ਬਹੁਤੀ ਦੂਰ ਦੀ ਗੱਲ ਨਹੀਂ ਹੈਗੀ, ਪਿੱਛੇ ਜੇ ਜਦੋਂ ਫਾਇਰ ਵਿਕਟਮ ਸੀਗੇ LA ਦੇ ਵਿੱਚ, ਮੈਂ ਆਪਣੇ ਅੱਖੀਂ ਦੇਖਿਆ ਸਾਡੇ ਵੈਸਟ ਸੈਕਰਾਮੈਂਟੋ ਗੁਰਦੁਆਰਾ ਸਾਹਿਬ ਤੋਂ
ਸਾਡੇ ਮੁੱਖ ਸੇਵਾਦਾਰ ਨੇ ਆਪਣੇ ਹੱਥੀਂ $1,10,000 ਉਹਨਾਂ ਨੂੰ ਭੇਂਟ ਕੀਤੇ ਤਾਂ ਕਿ ਜਿਹੜੇ ਉਹ ਬੇਘਰ ਹੋ ਗਏ ਉਹਨਾਂ ਨੂੰ ਘਰ ਮਿਲ ਸਕਣ, ਜਿਨ੍ਹਾਂ ਦੇ ਕੱਪੜੇ ਵੀ ਨਹੀਂ ਰਹੇ ਉਹਨਾਂ ਨੂੰ ਕੱਪੜੇ ਮਿਲ ਸਕਣ। 25,000 ਦੇ ਕੱਪੜੇ ਇਹਨਾਂ ਨੇ ਅਲੱਗ ਅਮਰੀਕਨ ਕਲਚਰ ਵਾਲੀਆਂ ਲੇਡੀਜ਼ ਨੂੰ ਭੇਂਟ ਕੀਤੇ। ਤੇ ਕਿੰਨਾ ਸਮਾਨ ਜਿਹੜਾ ਲੰਗਰ ਦੇ ਮੂਹਰੇ ਲਾਬੀ ਆ ਉਹ ਭਰਦਾ ਰਿਹਾ ਤੇ ਸਾਰੀ ਸੰਗਤ ਨੇ ਆ ਕੇ ਆਪਣੀ ਵਿੱਤ ਮੁਤਾਬਕ ਉੱਥੇ ਦਾਨ ਕੀਤਾ। ਸੋ ਸਿੱਖ ਕਦੇ ਵੀ ਪਿੱਛੇ ਨਹੀਂ ਹਟਦੇ, ਇਹਨਾਂ ਕੋਲੇ ਦਸਵੰਧ ਦਾ ਕਨਸੈਪਟ ਆ। ਤੇ ਇੱਕ ਮੈਂ ਹੋਰ ਐਗਜ਼ਾਮਪਲ ਦਿੰਦੀ ਆ 1962 ਦੀ ਜੰਗ ਦੀ, ਜਦੋਂ ਸਾਡੀ ਚੀਨ ਨਾਲ ਜੰਗ ਹੋਈ ਤਾਂ ਸਾਰੇ ਖਜ਼ਾਨੇ ਖਾਲੀ ਹੋ ਗਏ, ਤਾਂ ਸਾਡੇ ਪ੍ਰਧਾਨ ਮੰਤਰੀ ਨਹਿਰੂ ਜੀ ਨੇ ਕਿਹਾ ਸੀ ਕਿ ਜਿੰਨਾ ਵੱਧ ਤੋਂ ਵੱਧ ਸੋਨਾ ਦਾਨ ਕਰ ਸਕਦੇ ਹੋ ਕਰੋ। ਉਸ ਵੇਲੇ 257 ਕਿਲੋ ਸੋਨਾ ਦਾਨ ਹੋਇਆ ਸੀ, ਜਿਹਦੇ ਵਿੱਚ 252 ਕਿਲੋ ਸਿਰਫ ਪੰਜਾਬ ਦੇ ਸਿੱਖਾਂ ਵੱਲੋਂ ਹੋਇਆ। ਇਹ ਪੰਜਾਬ ਦੀਆਂ ਮਾਤਾਵਾਂ ਭੈਣਾਂ ਨੇ ਆਪਣੀਆਂ ਵਾਲੀਆਂ ਚੂੜੀਆਂ ਲਾ ਕੇ ਦਾਨ ਕਰ ਦਿੱਤੀਆਂ ਤੇ ਬਾਕੀ ਭਾਰਤ ਦੀਆਂ ਸਾਰੀਆਂ ਸਟੇਟਾਂ ਦੇ ਵਿੱਚੋਂ ਸਿਰਫ 5 ਕਿਲੋ ਸੋਨਾ ਆਇਆ ਸੀ। ਸੋ ਸਾਨੂੰ ਆਪਣੇ ਆਪ ਦੱਸਣ ਦੀ ਲੋੜ ਨਹੀਂ, ਜਿਹੜੀਆਂ ਇਹ ਦੁਨੀਆ ਦੇ ਸਬੂਤ ਨੇ ਇਹ ਸਾਬਤ ਕਰਦੇ ਨੇ ਕਿ ਸਿੱਖ ਇੱਕ ਵੱਖਰੀ ਕੌਮ ਹੈ। ਸੋ ਕੋਵਿਡ ਵੇਲੇ ਵੀ ਸਾਰੀਆਂ ਚੀਜ਼ਾਂ ਦੇ ਰੇਟ ਵੱਧ ਗਏ ਸੀ, ਪਰ ਸਾਡੇ ਸਿੱਖਾਂ ਨੇ ਗੁਰਦੁਆਰਿਆਂ ਦੇ ਵਿੱਚ ਇਹਨਾਂ ਸਾਹਾਂ ਦੀ ਸੇਵਾ ਦੇਣੀ ਸ਼ੁਰੂ ਕਰ ਦਿੱਤੀ ਸੀ। ਉਹਨਾਂ ਨੇ ਆਕਸੀਜਨ ਦੇ ਸਿਲੰਡਰ ਦੇਣੇ ਸ਼ੁਰੂ ਕਰ ਦਿੱਤੇ ਸੀ। ਸਾਡੇ ਮੁੱਖ ਸੇਵਾਦਾਰ ਜੀ ਨੂੰ ਜੇ ਅਸੀਂ ਇਹਨਾਂ ਦੀ ਤਾਰੀਫ ਕਰਦੇ ਹਾਂ ਤਾਂ ਉਹ ਕਹਿੰਦੇ ਮੇਰਾ ਕੁਛ ਨਹੀਂ। ਸੱਚੀ ਉਹਨਾਂ ਦਾ ਇਕੱਲਿਆਂ ਦਾ ਨਹੀਂ ਹੈ, ਉਹਨਾਂ ਦਾ ਇਨਸੈਂਟਿਵ ਬਹੁਤ ਹੈ, ਪਰ ਉਹਨਾਂ ਦੇ ਨਾਲ ਜਿਹੜੀ ਸਾਹਮਣੇ ਟੀਮ ਬੈਠੀ ਆ, ਥਿੰਨ ਸਾਹਿਬ ਬੈਠੇ ਨੇ, ਭਾਜੀ ਧੰਨਾ ਸਿੰਘ ਨੇ, ਮੈਂ ਸਾਰਿਆਂ ਦੇ ਨਾਂ ਜਾਣਦੀ ਨਹੀਂ ਤੇ ਮੈਨੂੰ ਯਾਦ ਵੀ ਨਹੀਂ ਆ ਰਹੇ, ਤੇ ਸੀਨੀਅਰ ਸਿਟੀਜ਼ਨ ਖਹਿਰਾ ਸਾਹਿਬ ਹੋਣੀ ਹਮੇਸ਼ਾ ਉਹਨਾਂ ਦੇ ਨਾਲ ਖੜੇ ਨੇ। ਉਹ ਮੈਨੂੰ ਉਹ ਦੇਖ ਕੇ ਇੱਕ ਕਵਿਤਾ ਦੀਆਂ ਲਾਈਨਾਂ ਯਾਦ ਆ ਰਹੀਆਂ ਨੇ, ਇਸ ਵਿੱਚ ਮੇਰਾ ਕੁਝ ਵੀ ਨਹੀਂ, ਇਹ ਤਾਂ ਮੌਸਮ ਦੇ ਸਰਸੇਰਾ, ਜੇ ਮੇਰੇ ਗੁਲਦਸਤੇ ਵਿਚਲੇ ਤੈਨੂੰ ਫੁੱਲ ਪਿਆਰੇ ਲੱਗੇ, ਤੈਨੂੰ ਫੁੱਲ ਪਿਆਰੇ ਲੱਗੇ, ਤੁਸੀਂ ਉਹ ਮੌਸਮ ਬਖਸ਼ਣ ਵਾਲੇ ਹੋ। ਸੋ ਇਹ ਸਿੱਖ ਦੀ ਹੋਈ ਤਾਰੀਫ ਹੈ ਜੋ हर दर पे सिर नहीं झुकाਉਂਦਾ। ਕਹਿੰਦੇ जो हर दर पे झुक जाए उसे दर नहीं कहते, जिस दर पे कोई सर ना झुके उसे दर नहीं कहते, जो हर दर पे झुक जाए उसे सर नहीं कहते। सिख हर दर ते सिर नहीं झुकाਉਂਦਾ पर हर दर ਦਾ ਸਤਿਕਾਰ ਕਰਦਾ ਆ। ਸੋ ਮੈਂ ਇੱਥੇ ਹੀ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਨੀ ਆ। ਠੀਕ ਹੈ, ਕਹਿੰਦੇ ਹੋਵੋਗੇ ਸੰਗਤ ਘੱਟ ਆਈ ਆ, ਪਰ ਜੇ ਕਹਿੰਦੇ ਆ ਸੋਨੇ ਦੀਆਂ ਰੇਲਵੇ ਲਾਈਨਾਂ ਬਣ ਜਾਣ ਤਾਂ ਉਹ ਗਲਾ 'ਚ ਨਹੀਂ ਕਿਸੇ ਨੇ ਪਾਉਣਾ। ਇਹ ਸੰਗਤ ਚਾਹੇ ਜਿੰਨੀ ਵੀ ਆ ਸਾਡੇ ਲਈ ਕੀਮਤੀ ਆ, ਮੈਂ ਇਹਨਾਂ ਦਾ ਸਤਿਕਾਰ ਕਰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਪ੍ਰੋਫੈਸਰ ਮਨਜੀਤ ਕੌਰ ਸੇਖੋਂ ਜੀ ਦਾ, ਜਿਨ੍ਹਾਂ ਨੇ ਆਪਣੇ ਨਾਲ ਵਿਚਾਰ ਸਾਂਝੇ ਕੀਤੇ ਆ। ਸੋ ਬਹੁਤ ਦੂਰੋਂ ਦੂਰੋਂ ਵੀ ਜਿਹੜੀਆਂ ਸੰਗਤਾਂ ਆ ਉਹ ਚੱਲ ਕੇ ਆਈਆਂ। ਮੈਂ ਮਿਲਿਆ ਆ ਕੋਈ ਬੇਕਰਫੀਲਡ ਤੋਂ, ਉੱਧਰ ਅਪ ਨਾਰਥ ਤੋਂ ਆਏ ਆ, ਫਰੈਜ਼ਨੋ ਤੋਂ ਜਿਹੜੇ ਉਹ ਪਹੁੰਚੇ ਹੋਏ ਆ, ਇਰਦ ਗਿਰਦ ਇਸ ਇਲਾਕੇ ਦੇ ਉਹ ਸਾਰੀਆਂ ਸੰਗਤਾਂ ਪਹੁੰਚੀਆਂ ਹੋਈਆਂ। ਉਹਨਾਂ ਸਾਰਿਆਂ ਦਾ ਹੀ ਅਸੀਂ ਇੱਕ ਵਾਰੀ ਫੇਰ ਤਹਿ ਦਿਲੋਂ ਧੰਨਵਾਦ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ। ਠੰਡੇ ਜਲ ਦੇ ਜਿਹੜੇ ਇੱਥੇ ਪਿੱਛੇ ਨੇ ਆਲੇ ਦੁਆਲੇ ਤੁਹਾਡੇ ਪਾਣੀ ਦੀਆਂ ਬੋਤਲਾਂ ਪਈਆਂ ਨੇ, ਜੇ ਕਿਸੇ ਨੇ ਵੀ ਜਲ ਛਕਣਾ ਹੈ ਉਹ ਛਕ ਸਕਦੇ ਆ। ਤੇ ਜੇ ਕਿਸੇ ਨੇ ਲੰਗਰ ਛਕਣਾ ਤੇ ਹਰ 10 ਮਿੰਟ ਬਾਅਦ ਬੱਸ ਚੱਲ ਰਹੀ ਆ ਗੁਰਦੁਆਰਾ ਸਾਹਿਬ ਵੈਸਟ ਸੈਕਰਾਮੈਂਟੋ ਤੋਂ, ਉੱਥੋਂ ਜਾ ਕੇ ਤੁਸੀਂ ਲੰਗਰ ਛਕ ਵੀ ਸਕਦੇ ਆ ਤੇ ਛਕ ਕੇ ਮੁੜ ਕੇ ਵਾਪਸ ਵੀ ਇੱਥੇ ਜਿਹੜੀ ਆ ਉਹ ਹਾਜ਼ਰੀ ਲਾ ਸਕਦੇ ਆ। ਹੁਣ ਆਪਣੇ ਜਿਹੜੇ ਅਗਲੇ ਬੁਲਾਰੇ ਨੇ ਪ੍ਰਗਟ ਸਿੰਘ ਸੰਧੂ ਜੀ, ਗੌਲਟ ਜਿਹੜਾ ਸ਼ਹਿਰ ਆ ਇੱਥੋਂ ਮੈਨੂੰ ਲੱਗਦਾ 20 ਮਿੰਟ ਦੂਰ ਹੋਣਾ, 15-20 ਮਿੰਟ ਦੂਰ, ਉੱਥੋਂ ਦੇ ਮੇਅਰ ਨੇ, ਉਹਨਾਂ ਨੂੰ ਆਪਾਂ ਬੇਨਤੀ ਕਰਦੇ ਹਾਂ। ਫਿਰ ਉਸ ਤੋਂ ਬਾਅਦ ਦੇ ਵਿੱਚ ਪ੍ਰਭਜੋਤ ਸਿੰਘ, ਉਹਨਾਂ ਨੂੰ ਵੀ ਬੇਨਤੀ ਆ ਵੀ ਉਹ ਵੀ ਸਟੇਜ 'ਤੇ ਆ ਜਾਣ। ਤੇ ਫਿਰ ਇਸ ਤੋਂ ਬਾਅਦ 'ਚ ਜਕਾਰਾ ਮੂਵਮੈਂਟ ਤੋਂ ਮਨਦੀਪ ਸਿੰਘ, ਉਹਨਾਂ ਨੂੰ ਬੇਨਤੀ ਆ ਵੀ ਉਹ ਵੀ ਜਿਹੜੇ ਉਹ ਰੈਡੀ ਰਹਿਣ। ਵਾਰੀ ਸਰ ਇੱਦਾਂ ਹੀ ਜਿਹੜੀਆਂ ਜਿਨ੍ਹਾਂ ਬੁਲਾਰਿਆਂ ਦਾ ਨਾਮ ਲਿਆ ਜਾਂਦਾ ਉਹਨਾਂ ਨੂੰ ਬੇਨਤੀ ਆ ਵੀ ਉਹ ਸਟੇਜ 'ਤੇ ਆ ਜਾਣ ਤਾਂ ਜੋ ਆ ਕੇ ਫਿਰ ਆਪਾਂ ਜਲਦੀ ਵਿਚਾਰ ਸਾਂਝੇ ਕਰ ਸਕੀਏ। ਤੇ ਸਾਰੇ ਬੁਲਾਰਿਆਂ ਨੂੰ ਬੇਨਤੀ ਆ ਸੰਖੇਪ 'ਚ ਰੱਖਣ ਦੀ ਕੋਸ਼ਿਸ਼ ਕਰੋ, 2-4 ਮਿੰਟਾਂ ਦੇ ਵਿੱਚ ਜਿਹੜੀ ਉਹ ਕੋਸ਼ਿਸ਼ ਕਰੋ, ਕਿਉਂਕਿ ਬੁਲਾਰੇ ਆਪਣੇ ਕੋਲ ਕਾਫੀ ਨੇ। ਸੋ ਹੁਣ ਬੇਨਤੀ ਆ ਗੌਲਟ ਦੇ ਮੇਅਰ ਪ੍ਰਗਟ ਸਿੰਘ ਸੰਧੂ ਜੀ ਨੂੰ।
ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਬੜੀ ਖੁਸ਼ੀ ਦਾ ਦਿਨ ਹੈ, ਸਪੈਸ਼ਲੀ ਇਸ ਦਿਨ 'ਤੇ ਵਿਸਾਖੀ 'ਤੇ ਮੈਂ ਸਾਰੀ ਸੰਗਤ ਨੂੰ ਵਧਾਈਆਂ ਦਿੰਦਾ ਅਤੇ ਸਪੈਸ਼ਲੀ ਵੈਸਟ ਸੈਕਰਾਮੈਂਟੋ ਗੁਰੂ ਘਰ ਦੇ ਸਾਡੇ ਪ੍ਰੈਜ਼ੀਡੈਂਟ ਨਰਿੰਦਰ ਸਿੰਘ ਥਾਂਦੀ ਅਤੇ ਸਾਰੀ ਸਮੁੱਚੀ ਕਮੇਟੀ ਵੀ ਵਧਾਈਆਂ ਦੇ ਪਾਤਰ ਹੈ, ਕਿਉਂਕਿ ਆਪਾਂ ਸਾਰੇ ਬਹੁਤ ਸਾਰੇ ਗੁਰੂ ਘਰਾਂ ਵਿੱਚ ਪ੍ਰੋਗਰਾਮ ਵੀਕਲੀ ਜਾਂ ਐਵਰੀਡੇ ਕਰਦੇ ਹਾਂ, ਪਰ ਇਹ ਪਹਿਲੀ ਵਾਰ ਕੈਲੀਫੋਰਨੀਆ ਦੀ ਕੈਪੀਟਲ 'ਤੇ ਇਹ ਪ੍ਰੋਗਰਾਮ ਰੱਖਿਆ ਗਿਆ ਅਤੇ ਉਸ ਤੋਂ ਬਾਅਦ ਜਿੰਨੇ ਵੀ ਬੁਲਾਰੇ ਸਪੀਕਰ ਸੀ, ਉਹਨਾਂ ਵਿੱਚ ਸਾਡੇ ਸੀਨੀਅਰ ਸਿਟੀਜ਼ਨ ਭਾਈ ਸੁਖਚੈਨ ਸਿੰਘ ਅਤੇ ਹੋਰ ਵੀ ਡਿਫਰੈਂਟ ਗੁਰੂ ਘਰਾਂ ਦੇ ਰੈਪ੍ਰਜੈਂਟ ਆ ਕੇ ਸਟੇਜ ਤੋਂ ਬੋਲੇ ਹਨ ਅਤੇ ਉਹਨਾਂ ਨੇ ਆਪਣੇ, ਕਿਉਂ ਸਿੱਖ ਇੱਕ ਡਿਫਰੈਂਟ ਕੌਮ ਹੈ, ਉਸ ਬਾਰੇ ਬਹੁਤ ਕੁਝ ਦੱਸਿਆ ਅਤੇ ਮੈਂ ਨਾਲ ਹੀ ਵੈਸਾ ਸੈਕਰਾਮੈਂਟੋ ਦੀ ਮੇਅਰ ਮਾਰਥਾ ਗਰੈਰੋ ਦਾ ਧੰਨਵਾਦ ਕਰਦਾ ਹਾਂ। ਉਹਨਾਂ ਨੇ ਵੀ ਇੱਥੇ ਹਾਜ਼ਰੀ ਲਵਾਈ। ਮੈਂ 1-2 ਮਿੰਟ ਜ਼ਰੂਰ ਲੈਣਾ ਹੈ ਕਿ ਤੁਸੀਂ ਦੇਖੇ ਹਨ, ਬਹੁਤ ਘੱਟ ਇਲੈਕਟਡ ਅਫੀਸ਼ੀਅਲ ਇੱਥੇ ਆਏ ਹਨ। ਉਹਨਾਂ ਦਾ ਰੀਜ਼ਨ ਹੈ ਵਾਸ਼ਿੰਗਟਨ DC ਦੇ ਵਿੱਚ ਜਿੰਨੇ ਵੀ ਲੋਕਲ ਇਲੈਕਟਡ ਅਫੀਸ਼ੀਅਲ ਹਨ, ਉਹ ਕੱਲ੍ਹ ਇੱਥੋਂ ਫਲਾਈ ਕਰਕੇ ਉੱਥੇ 1 ਵੀਕ ਦਾ ਪ੍ਰੋਗਰਾਮ ਹੈ। ਯੂਜਲੀ ਇਲੈਕਟਡ ਅਫੀਸ਼ੀਅਲ ਉੱਥੇ ਜਾਂਦੇ ਹਨ ਕੋਈ ਫੈਡਰਲ ਮਨੀ ਲੈਣ ਲਈ ਵਾਈਟ ਹਾਊਸ ਤੋਂ, ਅਤੇ ਦਾਸ ਨੇ ਵੀ ਸਾਡੇ ਵੀਰ ਦੇ ਕਹਿਣ 'ਤੇ ਆਪਣੀ ਫਲਾਈਟ ਲੇਟ ਕੀਤੀ ਹੈ, ਇਸ ਕਰਕੇ ਮੈਂ ਵੀ ਤਕਾਲਾ ਨੂੰ ਇਹਨਾਂ ਦੇ ਨਾਲ ਹੀ ਧੋਣਾ। ਦੂਸਰੇ ਪਾਸੇ ਬਹੁਤ ਹੀ ਯੰਗ ਮੁੰਡਾ ਜਸਮੀਤ ਸਿੰਘ ਨੇ ਕਿਹਾ ਹੈ ਕਿ ਸੈਕਰਾਮੈਂਟੋ ਕਾਉਂਸਲ ਦੇ ਵਿੱਚ ਦਸਤਾਰ ਲਿਜਾਣ ਲਈ ਮਨਜ਼ੂਰੀ ਮਿਲ ਰਹੀ ਹੈ, ਪਰ ਮੈਂ ਬੜੇ ਪ੍ਰਾਊਡ ਨਾਲ ਕਹਿ ਸਕਦਾ ਹਾਂ ਸਿਟੀ ਆਫ ਗਾਲਟ ਦੇ ਵਿੱਚ ਮੇਰੀ ਸੈਕੰਡ ਟਰਮ ਆਲਮੋਸਟ 8 ਈਅਰ ਤੋਂ ਮੈਂ ਮੇਅਰ ਵੀ ਸੀ, ਵਾਈਸ ਮੇਅਰ ਅਤੇ ਸਿਟੀ ਕਾਉਂਸਲ ਵੀ ਸੀ। ਸਿਟੀ ਆਫ ਗਾਲਟ ਦੇ ਵਿੱਚ ਤੁਸੀਂ ਦਸਤਾਰ ਲੈ ਕੇ ਕਦੋਂ ਵੀ ਜਾ ਸਕਦੇ, ਆਲਰੇਡੀ ਪਾਸ ਹੋਇਆ ਹੈ। ਪਰ ਇੱਕ ਬਹੁਤ ਵੱਡੀ ਚੀਜ਼ ਹੈ, ਜਿਹਨਾਂ ਸਿਟੀਆਂ ਦੇ ਵਿੱਚ ਇਹ ਨਹੀਂ ਪਾਸ ਹੋਇਆ, ਆਪਾਂ ਨੂੰ ਸਾਰੇ ਰਲ ਮਿਲ ਕੇ ਇਹ ਚੀਜ਼ ਕਰਨਾ ਚਾਹੀਦੀ ਹੈ, ਕਿਉਂਕਿ ਇਲੈਕਟਡ ਅਫੀਸ਼ੀਅਲ ਜਦੋਂ ਉਹਨਾਂ ਨੂੰ ਲੋੜ ਹੁੰਦੀ ਹੈ, ਜਦੋਂ ਉਹਨਾਂ ਦੀ ਇਲੈਕਸ਼ਨ ਹੁੰਦੀ ਹੈ, ਉਦੋਂ ਆਪਣਾ ਫਰਜ਼ ਹੈ ਉਹਨਾਂ ਨੂੰ ਬਿਠਾਲ ਕੇ ਉਹਨਾਂ ਨਾਲ ਆਈ ਟੂ ਆਈ ਗੱਲ ਕਰਕੇ ਇਹ ਦੱਸੋ ਕਿ ਜਦੋਂ ਤੁਸੀਂ ਇਲੈਕਟਡ ਬਣ ਗਏ ਤੁਸੀਂ ਸਾਡੀ ਕੌਮ ਲਈ ਕੀ ਕਰਨਾ ਹੈ। ਤੋ ਇਹ ਮੁੰਡੇ ਨੇ ਬਹੁਤ ਹੀ ਵਧੀਆ ਗੱਲ ਕੀਤੀ, ਮੈਂ ਉਸ ਨਾਲ ਸਹਿਮਤ ਹਾਂ। ਦੂਜੀ ਗੱਲ ਕਿ ਆਪਣੀ ਰੈਪਰਜੈਂਟੇਸ਼ਨ ਆਪਾਂ ਘੱਟ ਗਿਣਤੀ ਹੋਣ ਕਰਕੇ ਅਮਰੀਕਨ ਦੇ ਨਾਲ ਜ਼ਰੂਰ ਹੋਣੀ ਜ਼ਰੂਰੀ ਹੈ। ਅੱਜ ਦਾ ਜਿਹੜਾ ਮੈਸੇਜ ਆ, ਮਾफ़ ਕਰਿਓ ਮੈਂ ਅੰਗਰੇਜ਼ੀ ਦਾ ਬੋਲਣਾ ਨਹੀਂ ਮੰਗਦਾ, ਪਰ ਆਈ ਲਾਈਕ ਟੂ ਸੈਂਡ ਸਮ ਮੈਸੇਜ to the American. They are here, who we are. We are a different calm and what we want from you guys. First of all, I would like to sincerely thank you, West Guru Kar, especially President Narinder Singh Thandi and his entire management committee for organizing this beautiful event, and they gave me the opportunity to speak in front of you. It's truly an honor. We are very blessed to celebrate Baisakhi in the capital of Sacramento with such large of loving Sangat. Baisakhi is a very important day for the Sikhs. On that day, 1699, 10ਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ created the Khalsa Panth. The Khalsa means pure brave and standing for truth. It teaches us life without fear and always stand for justice and equality. Sikhism is a simple and practical. It teaches us 3 main things. Naam Japo means remember God, always Vaheguru Ji.
ਕਿਰਤ ਕਰੋ with honesty and work hard and ਵੰਡ ਕੇ ਛਕੋ share with other you can give feed to the poor who need it and that's very three principle Sikh have a unique and proud identity our identity make us stand out but it also remind us our responsibilities the dastar turban is not just a piece of cloth, it's our crown. It stands for respect, equality, and dignity. And that 5 kankar, we all know that what Sikhs are. We keep our identity, which shows our commitment to our Guru. What makes Sikhs different? Sikhs are different because we are taught to live for others, not just ourselves. We believe in one God and equality of all peoples. We practice seva, selfless service without expecting anything in return. We stand for truth, justice, and helping those in need. We are all humanity as a one family. This unique identity as the way of life, what truly makes Sikhs different in the world. Sikh history teaches us courage and sacrifice. Our gurus and our ancestors gave everything for truth and freedom. Because of them, today, we can stand proud and practice our faith openly. Today, Sikhs are known all over the world for seva, whether it is langar, is helping during disaster, and supporting people in need. Sikhs are always there first. They service everyone without any discrimination. As an elected official, I am proud to say that the Sikh community is a strong and positive part of our society. I may also tell you, in the city of God, I elected 2 times from last 8 years. How many, the 100% Sikhs, they voted for me. And I am proud of all the Sikhs. Sikhs are hardworking, honest, and always ready to help others. These values make our community better and stronger. I would also like to thank you all other elected officials, community leaders, and special guests who join us today. We presence show the unity and respect. I would like to all the voluntary, even the Jal Seva security team, there might be some other security team, might be a Capitol Police or other security. Youth members, there are a lot of youths helping to this event and organizing committee. There are a lot of people coming from the other organization. Celebration this event in a state of capital is our identity, our faith, and our commitment to serve humanity whatever we live. Let us all pray, Guru keeps us in Chardi Kala and support. Give us strength to walk on the path of truth and bring peace and identity to everyone. Once again, happy Vaisakhi to all of you. Vaheguru Ji Ka Khalsa, Vaheguru Ji Ki Fateh. ਸਤਿ ਸ੍ਰੀ ਅਕਾਲ ਸੰਗਤ ਜੀ ਢਿੱਲੇ ਨਹੀਂ ਪੈਣਾ ਗੱਜ ਕੇ ਜਕਾਰਾ ਛੱਡੋ ਬੋਲੇ ਸੋ ਨਿਹਾਲ ਰਾਜ ਕਰੇਗਾ ਪੰਥ ਕੀ ਸੋ ਇਦਾਂ ਹੀ ਜੁੜੇ ਰਹਿਣਾ ਆ ਬਿਰਤੀਆਂ ਇਕਾਗਰ ਕਰਕੇ ਰੱਖਣੀਆਂ ਆ ਸਾਰਿਆਂ ਦਾ ਆਪਾਂ ਸੁਣਨਾ ਆ ਕਿਉਂਕਿ ਦੇਖੋ ਜਦੋਂ ਵੀ ਆਪਾਂ ਕਿਸੇ ਨੂੰ ਸੁਣਦੇ ਆ ਕੁਛ ਨਾ ਕੁਛ ਨਵਾਂ ਆਪਾਂ ਨੂੰ ਸਿੱਖਣ ਨੂੰ ਮਿਲਦਾ ਆ ਕੱਲ ਨੂੰ ਕੋਈ ਤੁਹਾਨੂੰ ਕੋਈ ਸਵਾਲ ਕਰਦਾ ਆ ਕੋਈ ਪੁੱਛਦਾ ਆ ਤਾਂ ਤੁਸੀਂ ਉਸ ਦਾ ਉੱਤਰ ਇਦਾਂ ਹੀ ਜਿਹੜੇ ਸੰਗਤ ਦੇ ਰੂਪ 'ਚ ਆਪਾਂ ਇਕੱਠੇ ਹੋ ਕੇ ਜੁੜੇ ਹੋਏ ਆ
ਉਹਨਾਂ ਵਿਚਾਰਾਂ ਦੇ ਵਿੱਚੋਂ ਆਪਾਂ ਨੂੰ ਪਤਾ ਜਿਹੜਾ ਉਹ ਲੱਗਦਾ ਹੈ। ਸੋ ਧੰਨਵਾਦ ਜਿਹੜੇ ਮੇਅਰ ਨੇ ਗੌਲਟ ਦੇ ਪ੍ਰਗਟ ਸਿੰਘ ਸੰਧੂ ਜੀ ਦਾ, ਉਹਨਾਂ ਨੇ ਆਪਣੇ ਵਿਚਾਰ ਸਾਂਝੇ ਕੀਤੇ ਪੰਜਾਬੀ ਤੇ ਅੰਗਰੇਜ਼ੀ 'ਚ ਦੋਨਾਂ ਹੀ ਭਾਸ਼ਾਵਾਂ ਦੇ ਨਾਲ। ਤੇ ਹੁਣ ਮੈਂ ਬੇਨਤੀ ਕਰੂੰਗਾ ਮਿਸਟਰ ਅਕਰਮ ਖੇਵਲ, ਇੰਟਰਫੇਥ ਕਾਉਂਸਲ ਆਫ ਐਲਕ ਗਰੋਵ ਦੇ ਪ੍ਰੈਜ਼ੀਡੈਂਟ ਨੇ। I ask Mr. Akram to come to the stage and share few words, few thoughts with us. And ਉਸ ਤੋਂ ਬਾਅਦ ਦੇ ਵਿੱਚ ਡਾਕਟਰ ਪ੍ਰਭਜੋਤ ਸਿੰਘ ਫ੍ਰੀ ਪੰਜਾਬ ਜਿਹੜੀ ਸੰਸਥਾ ਚਲਾ ਰਹੇ ਆ, ਉਹਨਾਂ ਦੇ ਬੁਲਾਰੇ ਆ, ਉਹ ਹੋਣਗੇ। ਤੇ ਜਕਾਰਾ ਮੂਵਮੈਂਟ ਦੇ ਮਨਦੀਪ ਸਿੰਘ ਨੂੰ ਬੇਨਤੀ ਕਰਦਾ ਉਸ ਤੋਂ ਬਾਅਦ ਦੇ ਵਿੱਚ ਉਹ ਰੈਡੀ ਰਹਿਣ, ਉਹ ਵੀ ਸਟੇਜ 'ਤੇ ਆ ਜਾਣ। ਮਿਸਟਰ ਅਕਰਮ ਖੇਵਲ। Hello everyone. My name is Akram Keval and I'm currently the president of the Interfaith Council of Elk Grove. It's an honor to be here today as we celebrate the birth of Khalsa, an event that represents courage, faith, sacrifice, and unwavering commitment to justice. The creation of Khalsa was not born in comfort of ease. It was born in time of hardship and persecution, when standing that for truth required bravery and protection of one's faith, meant risking everything. It reminds us that dignity, equality, and righteousness must be defended, no matter the cost. This celebration is not only a sacred moment for the Sikh history, but also a reminder to all of us across every faith and background that unity is most important during difficult times. Today we live in a world where many countries still face fear, division, and injustice. But the spirit of Khalsa reminds us that we are never powerless, and when we stand together, it teaches us to rise above the hatred, to protect the vulnerable, and respond to hardship, not with silence, but with compassion and strength. The Sikh values of seva, selfless service, and Sabad de Bala, the well-being of all, are values that inspire all faiths and communities. They remind us that our shared humanity is greater than our differences. As an interfaith community of Elk Grove, we stand with our Sikh brothers and sisters not only in celebration today, but also in solidarity during the challenging times. Together, we commit ourselves to building a community rooted in respect, understanding, and peace. May the spirit of Khalsa continue to inspire us to be fearless in our love, strong in our unity, and committed to justice for all. And thank you for having us today. Vaheguru Ji Ki Khalsa, Vaheguru Ji Ki Fateh. Thank you for having me. ਸਤਿ ਸ੍ਰੀ ਅਕਾਲ। ਥੈਂਕ ਯੂ ਮਿਸਟਰ ਅਕਰਮ ਕੇਵਲ। ਸੋ ਜਿੱਦਾਂ ਇਹਨਾਂ ਨੇ ਕਿਹਾ ਵੀ ਜਿਹੜੀ ਖਾਲਸੇ ਦੀ ਭਾਵਨਾ, ਜਿਹੜੀ ਸਪਿਰਿਟ ਆ ਨਾ, ਉਹਦੀ ਇੱਕ ਜਿਹੜੀ ਖਾਸੀਅਤ ਇਹ ਆ ਵੀ ਆਪਾਂ ਕਦੀ ਵੀ ਪਾਵਰਲੈਸ ਨਹੀਂ, ਹਮੇਸ਼ਾ ਹੀ ਚੜ੍ਹਦੀ ਕਲਾ, ਹਮੇਸ਼ਾ ਹੀ ਅਕਾਲ ਰੱਖ ਕੇ ਜਿਹੜਾ ਉਹ ਆਪਾਂ ਚੱਲਣਾ ਹੈ। ਸੋ ਜੇ ਇਤਿਹਾਸ ਦੇ ਵਿੱਚ ਤੁਸੀਂ ਜਾਣੋ ਤਾਂ ਜਿਹੜੀਆਂ ਲਿਖੀਆਂ ਗੱਲਾਂ ਆਪਣੇ ਕੋਲ ਆਉਂਦੀਆਂ, ਕਹਿੰਦੇ ਵੀ ਕਿਉਂ ਸਿੱਖ ਕੌਮ ਤੋਂ ਜਦੋਂ ਗੋਰੇ ਵੀ ਆਏ ਸੀ, ਜਦੋਂ ਉਹਨਾਂ ਨੇ ਉੱਥੇ ਰਾਜ ਕੀਤਾ, ਚਲੋ ਆਪਣੇ ਰਾਜ ਨੂੰ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਹਥਿਆਇਆ, ਕਿਵੇਂ ਮਹਾਰਾਜਾ ਦਲੀਪ ਸਿੰਘ ਨਾਲ ਮਹਾਰਾਣੀ ਜਿੰਦਾਂ ਦੇ ਨਾਲ ਜੋ ਹੋਇਆ। ਪਰ ਜਿਹੜੇ ਗੋਰੇ ਉੱਥੇ ਟਰੈਵਲਰ ਸੀਗੇ ਜਾਂ ਉਹਨਾਂ ਦੇ ਇਤਿਹਾਸਕਾਰ ਸੀ, ਉਹਨਾਂ ਨੇ ਕਿਹਾ ਸੀਗਾ ਵੀ ਡਰ ਸਾਨੂੰ ਇਹਨਾਂ ਬੰਦਿਆਂ ਤੋਂ ਲੱਗਦਾ ਯਾਰ, ਇਹ ਕਹਿੰਦੇ ਕਿਸੇ ਦੇ ਅਧੀਨ ਨਹੀਂ, ਇਹ ਕਿਸੇ ਤੋਂ ਡਰਦੇ ਨਹੀਂ, ਸਿਰਫ ਕਹਿੰਦੇ ਇੱਕ ਮਹਾਰਾਜ ਤੋਂ, ਇੱਕ ਗੋਡ ਤੋਂ, ਰੱਬ ਤੋਂ ਹੀ ਜਿਹੜਾ ਉਹ ਜਵਾਬ ਦੇਣੇ। ਤੇ ਉਹੀ ਇੱਕ ਜਿਹੜੀ ਚੀਜ਼ ਆ ਸਿੱਖ ਕੌਮ ਦਾ ਨਿਆਰਾਪਨ ਆ। ਤੁਸੀਂ ਦੇਖੋ ਦੁਨੀਆ ਦੇ ਵਿੱਚ ਜਦੋਂ ਇਕੱਠ ਹੁੰਦਾ ਨਾ, ਜਦੋਂ ਇਕੱਠੇ ਹੋ ਕੇ ਆਪਾਂ ਕਿੰਨੀ ਮੌਬ ਲਿੰਚਿੰਗ ਵਾਲੀਆਂ ਗੱਲਾਂ ਜਿਹੜੀਆਂ ਸੁਣਦੇ ਆ, ਪਰ ਸਿੱਖ ਕਦੀ ਵੀ ਇਦਾਂ ਨਹੀਂ ਕਰਦਾ। ਜਦੋਂ ਸਿੱਖ ਇਕੱਲਾ ਹੋਵੇ ਉਦੋਂ ਤਾਂ ਮੇ ਵੀ ਸ਼ਰਾਰਤ ਕੋਈ ਕਰਨ ਬਾਰੇ ਉਹ ਸੋਚ ਸਕਦਾ, ਜਦੋਂ ਸੰਗਤ 'ਚ ਹੁੰਦਾ ਉਹ ਕਦੀ ਵੀ ਇਦਾਂ ਦਾ ਕੰਮ ਨਹੀਂ ਕਰਦਾ, ਕਿਉਂਕਿ ਉਹਨੂੰ ਸੰਗਤੀ ਰੂਪ ਦਾ ਭੈ ਹੁੰਦਾ, ਉਹਨੂੰ ਡਰ ਹੁੰਦਾ। ਇਹ ਨਿਆਰੇਪਣ ਦੀ ਜਿਹੜੀ ਆਪਣੀ ਇੱਕ ਨਿਸ਼ਾਨੀ ਆ। ਸੋ ਇਹਨੂੰ ਆਪਾਂ ਪਛਾਣੀਏ ਤੇ ਉਹਨਾਂ ਸਿਧਾਂਤਾਂ ਦੇ ਨਾਲ ਚੱਲੀਏ।
ਹੁਣ ਡਾਕਟਰ ਪ੍ਰਭਜੋਤ ਸਿੰਘ ਇਹ ਫ੍ਰੀ ਪੰਜਾਬ ਆਰਗੇਨਾਈਜੇਸ਼ਨ ਵਾਲੇ ਉਹ ਆਪਣੇ ਨਾਲ ਵਿਚਾਰ ਸਾਂਝੇ ਕਰਨਗੇ। ਫਿਰ ਇਸ ਤੋਂ ਬਾਅਦ ਦੇ ਵਿੱਚ ਗੁਰਦੁਆਰਾ ਸਾਹਿਬ ਲੋੜ ਆਈ ਜਿੱਥੇ ਹੁਣੇ ਕੁਛ ਵੀਕ ਪਹਿਲਾਂ ਹੀ ਖਾਲਸਾ ਪੰਥ ਦੇ ਸਾਜਨਾ ਦਿਵਸ ਨੂੰ ਸਮਰਪਿਤ ਨਗਰ ਕੀਰਤਨ ਵੀ ਸਜਾਇਆ ਗਿਆ ਸੀ। ਉਹਨਾਂ ਦੇ ਮਹੇਸ਼ਿੰਦਰ ਸਿੰਘ ਸਿੱਧੂ ਉਹ ਆਪਣੇ ਨਾਲ ਵਿਚਾਰ ਸਾਂਝੇ ਕਰਨਗੇ। ਤੇ ਹੁਣ ਬੇਨਤੀ ਆ ਫ੍ਰੀ ਪੰਜਾਬ ਆਰਗੇਨਾਈਜੇਸ਼ਨ ਦੇ ਡਾਕਟਰ ਪ੍ਰਭਜੋਤ ਸਿੰਘ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, close your eyes. Go back to Vaisakhi 1699. Thousands have gathered at Anandpur Sahib, just like this. Guru Gobind Singh Ji steps before them, sword drawn, and asks the question that will crack history open. Who will give their head for the Guru? The Sangat falls silent. One man steps forward, then another, then another. 5 in all, each walking into a tent that the Sangat knows to be a slaughterhouse. And when the Guru throws open the tent, all 5 living, robed as warriors, blazing with a light that was not there before, were the Panj Pyare, the 5 beloved, born not of caste, not of wealth, but of courage. In that moment, Guruji did not merely create warriors. He created a nation. He dissolved caste like it was salt. He gave every Singh the name of a lion and every Kaur the name of a princess. And then, in an act so radical that it echoes still, the Guru knelt before the Panj Pyare and asked them to baptize him. He was telling us, ਜਿੱਦਾਂ ਭਾਈ ਸਾਹਿਬ ਕਹਿ ਕੇ ਹਟਿਆ, the Khalsa is eternal, the Khalsa is sovereign, and the Khalsa bows to no empire on earth. Now open your eyes. The Khalsa was not born in comfort. It was born because Guru Tegh Bahadur Ji, Guru Gobind Singh Ji's own father, had been publicly beheaded for refusing to submit to forced conversion, for protecting the right to practice the faith, to practice the religion of their choice. The Khalsa was Waheguru's answer to justice. In June 1984, the Indian government sent tanks and helicopters and gunships into the holiest place of the Sikh world. ਇੱਥੇ ਸੰਗਤ ਸੁਣ ਰਹੀ ਹੋਗੀ ਆ ਕਿ 84 ਦਾ ਵਾਰ-ਵਾਰ ਅੱਜ ਦੇ ਦਿਨ ਕਿਉਂ ਜ਼ਿਕਰ ਹੋ ਰਿਹਾ? They sent tanks and helicopters and machine guns to massacre on a day when it was full of Sangat. The Indian government let thousands into Darbar Sahib and then sealed the exits so no one could leave. The Akal Takht, a symbol built to represent Sikh sovereignty, was reduced to rubble. Thousands were killed. 5 months later, mobs moved through Sikh neighborhoods across India with voter rolls in hand, given to them by Indian authorities, identifying Sikh homes, dragging men into the streets, and burning them alive. Over 3,000 confirmed dead in just 3 days. For 40 years, not one senior official has faced justice. But the Akal Takht, Sada Takht, the one that represents our authority, has said it without hesitation that it's a genocide. And now the Indian state has taken the killing global. And this is not metaphor. It is a documented fact confirmed by the governments of Canada, the US, and the UK. They shot Hardeep Singh Nijjar 34 times in a Gurdwara parking lot in Surrey for speaking for Khalistan.
They poisoned Avtar Singh Khanda in Birmingham for leading protests and amplifying the Sikh voice in Britain. They hired a hitman in a plot foiled by the United States DEA to the New York doorstep of Gurpatwant Singh for daring to advocate for Khalistan through the law. British intelligence confirmed that all three had been discussed as targets by individuals acting on behalf of the Indian state in the same year, in the same breath. And for those that they cannot reach abroad, they reach into the past. Jaswant Singh Ji Khalda spent his life documenting the names of the disappeared, thousands of young Sikh men secretly cremated by the Indian authorities. And in 1995, Punjab police abducted him. The Indian state abducted him, and he was never seen alive again. For those that they cannot silence with a bullet, they use a prison cell. Amritpal Singh, elected to the parliament with the highest margin of any member of parliament in Punjab, has been held without meaningful charge in Dibrugarh jail in Assam for nearly 2,000 kilometers away from his people for over 2 years. He won a democratic election from a jail cell. Think about what that means practically. He won an election without making a single live appearance. But the state, the Indian state, does not care. Alongside him, hundreds of other Sikh political prisoners remain locked in prisons all over India. After Nijjar's assassination, ਜਦੋਂ ਭਾਈ ਹਰਦੀਪ ਸਿੰਘ ਨਿੱਜਰ ਸ਼ਹੀਦੀ ਪਾਉਂਦੇ ਆ ਕੈਨੇਡਾ ਵਿੱਚ, the Indian handler sends a message to his associates stating, we have so many targets. ਸਾਡੇ ਕੋਲ ਤਾਂ ਬਹੁਤ ਹਾਲੇ ਟਾਰਗੇਟ ਹੈਗੇ ਆ ਜਿਹੜੇ ਅਸੀਂ ਹਾਲੇ ਮਾਰਨੇ ਆ. Protest and they disappear you. Organize and they shoot you. Document their crimes and they abduct you. Win an election and they extend your jail sentence. The method changes, but the intention never does. But here, ਤੇ ਆਹ ਗੱਲ ਬੜੀ ਧਿਆਨ ਨਾਲ ਸੁਣਨ ਵਾਲੀ ਆ. Here is what every Mughal emperor eventually learned. Here is what the Indian state has not yet understood. You cannot kill a Khalsa. You can only martyr them. The Khalsa has always known how to die. What it does not know, what Guru Gobind Singh Ji designed it never to know, is how to submit. Khalistan and the movement for it is not anger. Khalistan is the political expression of a Gurmat truth that a people with their own scripture, their own history, their own 5 centuries of sacrifice have the God-given, Guru-granted right to sovereignty. When that right is denied, when gurdwaras are shelled and leaders are assassinated and justice is permanently deferred, the question of Khalistan becomes the same question that Guru Gobind Singh Ji asked on that hillside in 1699. Who is willing to stand? कौन अपना सिर देण नूं तैयार आ? ਅੱਜ ਸਵਾਲ ਸਾਡੇ ਮੋਹਰੇ ਉਹੀ ਆ. Vaisakhi is not a harvest festival. Vaisakhi is a revolution that has never ended. Free Punjab, Khalistan, Jindabad. Waheguru Ji ka Khalsa, Waheguru Ji ki Fateh. ਫਰੀ ਪੰਜਾਬ ਆਰਗੇਨਾਈਜੇਸ਼ਨ ਦੇ ਡਾਕਟਰ ਪ੍ਰਭਜੋਤ ਸਿੰਘ ਦਾ ਬਹੁਤ-ਬਹੁਤ ਧੰਨਵਾਦ. ਜਿੱਦਾਂ ਉਹਨਾਂ ਨੇ ਦੇਖੋ ਸਾਰੀਆਂ ਗੱਲਾਂ ਦੱਸੀਆਂ ਵੀ ਕਿਸ ਤਰੀਕੇ ਦੇ ਨਾਲ ਜਿਹੜਾ ਭਾਰਤੀ ਤੰਤਰ ਆ ਉਹ ਸਿੱਖਾਂ ਦੀ ਜਿਹੜੀ ਵੱਖਰੀ ਪਛਾਣ ਨੂੰ ਮਿਟਾਉਣ ਦੇ ਲਈ ਜਿਹੜਾ ਵੀ ਕੋਈ ਸਿੱਖ ਆਪਣੀ ਆਵਾਜ਼ ਆਪਣਾ ਸਿਰ ਚੁੱਕਦਾ ਆ ਉਸ ਨੂੰ ਕਿਸੇ ਨਾ ਕਿਸੇ ਵੀ ਕੋਈ ਵੀ ਤਰੀਕਾ ਮਾੜੇ ਤੋਂ ਮਾੜਾ ਹੱਥਕੰਡਾ ਜਿਹੜਾ ਅਪਣਾ ਕੇ ਉਹ ਉਸ ਤਰੀਕੇ ਦੇ ਨਾਲ ਉਹਨਾਂ ਨੂੰ ਦੱਬ ਰਹੇ ਆ, ਮਾਰ ਰਹੇ ਆ, ਅਸੈਸੀਨੇਟ ਕਰ ਰਹੇ ਆ, ਸ਼ਹੀਦੀਆਂ ਆਪਣੇ ਸਿੰਘ ਪਾ ਰਹੇ ਆ ਤੇ ਜਾਂ ਕੋਸ਼ਿਸ਼ਾਂ ਜਿਹੜੀਆਂ ਉਹਨਾਂ ਦੀਆਂ ਰੁਕ ਨਹੀਂ ਰਹੀਆਂ. ਸੋ ਇੱਥੋਂ ਇਹ ਆਪਾਂ ਨੂੰ ਪਤਾ ਲੱਗਦਾ ਵੀ ਆਪਾਂ ਕਦੀ ਵੀ ਇਹ
ਜਦੋਂ ਇਹ ਤੁਹਾਡੇ ਮਗਰ ਇਦਾਂ ਪਏ ਹੁੰਦੇ, ਇਹਦਾ ਮਤਲਬ ਹੁੰਦਾ ਤੁਸੀਂ ਕੁਝ ਠੀਕ ਕਰ ਰਹੇ ਹੋ, ਤੇ ਉਹਨਾਂ ਨੂੰ ਇਸ ਚੀਜ਼ ਤੋਂ ਚਿਹੜ ਆ ਤੇ ਉਹ ਤੁਹਾਡੀ ਆਵਾਜ਼ ਨੂੰ ਦੱਬਣਾ ਚਾਹੁੰਦੇ ਆ। ਸੋ ਇੱਥੇ ਆਪਣੇ ਹੌਸਲੇ ਹੋਰ ਵੀ ਬੁਲੰਦ ਕਰਕੇ ਆਪਾਂ ਨੂੰ ਇਸੇ ਤਰੀਕੇ ਦੇ ਨਾਲ ਆਪਣੀ ਆਵਾਜ਼ ਜਿਹੜੀ ਆ ਉਹ ਚੁੱਕਦੇ ਰਹਿਣਾ ਚਾਹੀਦਾ ਆ। ਹੁਣ ਅਗਲੀ ਬੇਨਤੀ ਆ ਗੁਰਦੁਆਰਾ ਸਾਹਿਬ ਲੋਹੜਾਈ ਤੋਂ ਮਹੇਸ਼ਿੰਦਰ ਸਿੰਘ ਸਿੱਧੂ, ਉਹ ਆਪਣੇ ਨਾਲ ਜੁੜੇ ਨੇ, ਤੇ ਫਿਰ ਗੁਰਦੁਆਰਾ ਸਾਹਿਬ ਨਨਕਾਣਾ ਸਾਹਿਬ ਤੋਂ ਲਹਿੰਦੇ ਪੰਜਾਬ ਪਾਕਿਸਤਾਨ ਤੋਂ ਆਪਣੇ ਨਾਲ ਰਮੇਸ਼ ਸਿੰਘ ਖਾਲਸਾ ਜੀ ਵੀ ਜੁੜੇ ਹੋਏ ਨੇ। ਉਹਨਾਂ ਨੂੰ ਵੀ ਬੇਨਤੀ ਆ ਵੀ ਉਹ ਵੀ ਸਟੇਜ ਦੇ ਉੱਤੇ ਪਹੁੰਚ ਜਾਣ। ਹੁਣ ਮਹੇਸ਼ਿੰਦਰ ਸਿੰਘ ਸਿੱਧੂ ਜੀ, ਉਹਨਾਂ ਦੇ ਵਿਚਾਰ ਸੁਣਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੇਰੀ ਸਾਰਿਆਂ ਨੂੰ ਬੇਨਤੀ ਆ, ਅਸੀਂ ਜਿਹੜਾ ਅੱਜ ਦਾ ਜਿਹੜਾ ਇਹੋ ਸਮਾਗਮ ਦਿਹਾੜਾ ਮਨਾ ਰਹੇ ਆ, ਇਹਦਾ ਏਮ ਕੀ ਹੈ, ਇਹਦਾ ਮਕਸਦ ਕੀ ਆ। ਸੋ ਜਿੰਨੇ ਵੀ ਸਾਡੇ ਵਿਦਵਾਨ ਪਹਿਲਾਂ ਵੀ ਬੋਲ ਕੇ ਗਏ, ਉਹਨਾਂ ਨੇ ਵੀ ਇਸ ਚੀਜ਼ ਨੂੰ ਨੇਲ ਕੀਤਾ, ਹਿੱਟ ਕੀਤਾ ਵੀ ਸਿੱਖ ਇੱਕ ਵੱਖਰੀ ਕੌਮ ਹੈ। ਅਗਲੇ ਜਿਹੜੇ ਸਪੀਕਰ ਆ ਰਹੇ ਉਹਨਾਂ ਨੂੰ ਮੇਰੀ ਇਹੋ ਬੇਨਤੀ ਹੈ ਵੀ ਜਿਹੜਾ ਆਪਾਂ ਸਾਰੇ, ਜਿਹੜੀ ਤੁਹਾਡੀ ਮੰਗ ਉਹ ਵੀ ਸਾਡੀ ਮੰਗ, ਪਰ ਜਿਹੜਾ ਅੱਜ ਦਾ ਦਿਹਾੜਾ ਉਸ ਚੀਜ਼ ਨੂੰ ਸਮਰਪਿਤ ਹੈ, ਉਸ ਚੀਜ਼ ਨੂੰ ਅਸੀਂ ਸਿੱਖ ਇੱਕ ਵੱਖਰੀ ਕੌਮ, ਪਲੀਜ਼ ਉਹਦੇ ਉੱਤੇ ਤੁਸੀਂ ਬੋਲੋ। ਕਿਉਂਕਿ ਜੇ ਆਪਾਂ ਇੱਧਰ ਉੱਧਰ ਨੂੰ ਚੱਕ ਕੇ ਡਿਫਰੈਂਟ ਡਾਇਰੈਕਸ਼ਨ ਨੂੰ ਇਕੱਲਾ ਇੱਕ ਮੈਂ ਹੋਰ ਬੋਲਾਂ ਤੁਸੀਂ ਹੋਰ ਬੋਲੋ, ਉਹ ਆਪਣਾ ਜਿਹੜਾ ਧਿਆਨ ਭਟਕ ਜਾਊਗਾ। ਸੋ ਮੇਰੀ ਬੇਨਤੀ ਹੱਥ ਜੋੜ ਕੇ, ਅੱਜ ਦਾ ਜਿਹੜਾ ਮੁੱਦਾ ਉਹ ਸਿੱਖ ਇੱਕ ਵੱਖਰੀ ਕੌਮ, ਉਹਦੇ ਉੱਤੇ ਤੁਸੀਂ ਥੋੜ੍ਹਾ ਫੋਕਸ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ, ਗੁਰੂ ਸਵਾਰੇ, ਸਾਧ ਸੰਗਤ ਜੀ, ਆਓ ਸਤਿਗੁਰਾਂ ਦੀ ਬਖਸ਼ੀ ਹੋਈ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸੇਵਾਦਾਰ ਕਮੇਟੀ ਵੈਸਟ ਸੈਕਰਾਮੈਂਟੋ ਗੁਰਦੁਆਰਾ ਸਾਹਿਬ, ਉਹਨਾਂ ਦੇ ਨਾਂ 'ਤੇ ਇੱਕ ਜਕਾਰੇ ਦਾ ਜਵਾਬ ਦਿਓ। ਬੋਲੇ ਸੋ ਨਿਹਾਲ। ਇਸ ਕਮੇਟੀ ਦੇ ਬਹੁਤ ਬਹੁਤ ਧੰਨਵਾਦੀਆਂ। ਇਹਨਾਂ ਨੇ ਐਡਾ ਵੱਡਾ ਉਪਰਾਲਾ ਕੀਤਾ, ਸਾਰੇ ਗੁਰੂ ਘਰਾਂ ਨੂੰ ਇਕੱਠੇ ਕੀਤਾ, ਸਾਰਿਆਂ ਨੂੰ ਆਪਣੇ ਵਿਚਾਰ ਰੱਖਣ ਦਾ ਸਮਾਂ ਦਿੱਤਾ। ਸਾਧ ਸੰਗਤ ਜੀ, ਕਹਿ ਦੇਣਾ ਸੌਖੀ ਗੱਲ ਹੁੰਦੀ ਹੈ ਵੀ ਇਹ ਐਡੇ ਐਡੇ ਪ੍ਰੋਗਰਾਮ ਕਰਨੇ ਸੌਖੇ ਨਹੀਂ ਹੁੰਦੇ। ਸੋ ਅਸੀਂ ਖਾਸ ਕਰਕੇ ਜਿਹੜੇ ਗੁਰੂ ਘਰ ਦੇ ਮੁੱਖ ਸੇਵਾਦਾਰ ਨੇ, ਤੰਦੀ ਸਾਹਿਬ ਦੇ ਬਹੁਤ ਬਹੁਤ ਧੰਨਵਾਦੀਆਂ। ਸਤਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਨ, ਇਸ ਕਮੇਟੀ ਨੂੰ ਚੜ੍ਹਦੀ ਕਲਾ 'ਚ ਰੱਖਣ, ਇਸੇ ਤਰ੍ਹਾਂ ਹੀ ਇਹ ਐਡੇ ਵੱਡੇ ਵੱਡੇ ਪ੍ਰੋਗਰਾਮ ਕਰਾਉਂਦੇ ਰਹਿਣ। ਸੋ ਜਿਹੜਾ ਮੇਨ ਅੱਜ ਦਾ ਵਿਸ਼ਾ ਹੈ, ਸਿੱਖ ਇੱਕ ਵੱਖਰੀ ਕੌਮ। ਸਾਧ ਸੰਗਤ ਜੀ, ਦੇਖਿਆ ਜਾਵੇ ਤਾਂ ਗੁਰੂ ਨਾਨਕ ਸਾਹਿਬ ਤੋਂ ਹੀ ਜਿਹੜੀ ਸਿੱਖ ਕੌਮ ਹੈ, ਇੱਕ ਵਿਲੱਖਣਤਾ ਆਪਣੀ ਸ਼ੁਰੂ ਹੋ ਗਈ ਸੀ। ਉਹ ਕਿਵੇਂ? ਤੁਸੀਂ ਉਹਨਾਂ ਦਾ ਪਹਿਲਾ ਸਟੈਪ ਹੀ ਦੇਖ ਲਓ। ਜਦੋਂ ਪਾਧੇ ਨੇ ਕਿਹਾ ਸੀ ਗੁਰੂ ਸਾਹਿਬ ਨੂੰ ਵੀ ਇੱਥੇ ਇੱਕ ਲਿਖ, ਤਾਂ ਉਹਨਾਂ ਨੇ ਇਕੱਲਾ ਇੱਕ ਨਹੀਂ, ਉਹਦੇ ਨਾਲ ਉਹਨੂੰ ਇੱਕ ਓਂਕਾਰ ਬਣਾਤਾ, ਪਰਮਾਤਮਾ ਇੱਕ ਹੈ। ਪਾਧਾ ਦੇਖਦਾ ਰਹਿ ਗਿਆ। ਉਸ ਤੋਂ ਬਾਅਦ ਦੇਖੋ, ਪੰਡਤ ਕਹਿੰਦਾ ਵੀ ਤੂੰ ਜਨੇਊ ਪਾ। ਗੁਰੂ ਸਾਹਿਬ ਨੇ ਕਿੱਡੇ ਕਿੱਡੇ ਵੱਡੇ ਪੰਡਤ ਅੱਗੇ ਸਵਾਲ ਰੱਖਤੇ ਤੇ ਪੰਡਤ ਹੈਰਾਨ ਰਹਿ ਗਿਆ। ਸੋ ਧੰਨ ਗੁਰੂ ਨਾਨਕ ਸਾਹਿਬ ਨੇ ਸਾਡੀ ਇੱਕ ਵਿਲੱਖਣਤਾ ਸ਼ੁਰੂ ਕਰਤੀ ਸੀ, ਜਿਹੜੀ ਉਹ ਵਿਲੱਖਣਤਾ 10ਵੇਂ ਪਾਤਸ਼ਾਹ ਤੱਕ ਚੱਲਦੀ ਰਹੀ। ਸਾਨੂੰ ਉਹਨਾਂ ਨੇ ਉਪਦੇਸ਼ ਦਿੱਤੇ ਵੀ ਖਾਲਸਾ ਨਿਆਰਾ ਹੈ। ਪਰ ਸਾਧ ਸੰਗਤ ਜੀ, ਗੁੱਸਾ ਨਾ ਕਰਨਾ, ਅਫਸੋਸ ਦੇ ਨਾਲ ਅਸੀਂ ਉਹਨਾਂ ਸਿਧਾਂਤਾਂ 'ਤੇ ਅਸੀਂ ਨਹੀਂ ਚੱਲ ਸਕੇ। ਸਾਡੇ 'ਚ ਬਹੁਤ ਕਮੀਆਂ ਨੇ। ਸੋ ਸਤਿਗੁਰੂ ਅੱਗੇ ਆਪਾਂ ਸਾਰੇ ਅਰਦਾਸ ਕਰੀਏ ਵੀ ਹੇ ਸੱਚੇ ਪਾਤਸ਼ਾਹ, ਉਹ ਜਿਹੜੀਆਂ ਸਾਡੀਆਂ ਕਮੀਆਂ ਉਹ ਸਾਡੀਆਂ ਦੂਰ ਹੋਣ, ਅਸੀਂ ਸਾਰੇ ਇਕੱਠੇ ਹੋਈਏ, ਇੱਕ ਝੰਡੇ ਥੱਲੇ ਹੋਈਏ। ਸੋ ਜਿੰਨੇ ਵੀ ਬੁਲਾਰੇ ਆਏ, ਬਹੁਤ ਸੋਹਣਾ ਬੋਲੇ। ਦਾਸ ਬਹੁਤਾ ਸਮਾਂ ਨਾ ਲੈਂਦਾ ਹੋਇਆ ਖੇਮਾਂ ਦਾ ਜਾਚਕ ਹੈ। ਆਓ ਇੱਕ ਵਾਰੀ ਫੇਰ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਮਹੇਸ਼ਿੰਦਰ ਸਿੰਘ ਜੀ ਦਾ। ਹੁਣ ਆਪਣੇ ਨਾਲ ਪਾਕਿਸਤਾਨ ਸਿੱਖ ਕੌਂਸਲ ਤੋਂ ਉਹਨਾਂ ਦੇ ਮੁੱਖ ਸੇਵਾਦਾਰ ਰਮੇਸ਼ ਸਿੰਘ ਖਾਲਸਾ ਜੀ, ਉਹ ਜੁੜੇ ਹੋਏ ਨੇ। ਉਹ ਆਪਣੇ ਨਾਲ ਵਿਚਾਰਾਂ ਦੀ ਜਿਹੜੀ ਉਹ ਸਾਂਝ ਪਾਉਣਗੇ।
ਵੱਖਰੇ ਕੌਮ ਆਪਾਂ ਹੈਗੇ ਆ, ਉਸ ਦੇ ਲਈ ਜਗ੍ਹਾ ਜਗ੍ਹਾ ਦੇ ਉੱਤੇ ਆਪਾਂ ਜਾ ਕੇ ਦੱਸ ਵੀ ਰਹੇ ਹਾਂ। ਅਤੇ ਦੱਸਿਆ ਤਾਂ ਹੀ ਜਾਂਦਾ ਹੈ ਜੇ ਆਪਾਂ ਅੰਦਰੂਨੀ ਤੌਰ ਦੇ ਉੱਤੇ ਇਸ ਚੀਜ਼ ਦੇ ਉੱਤੇ ਮਾਣ ਅਤੇ ਉਸ ਨੂੰ ਜਿਹੜਾ ਉਹ ਮਹਿਸੂਸ ਕਰੀਏ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਣੀ ਇਹੀ ਕੋਸ਼ਿਸ਼ ਆ ਵੀ ਆਪਾਂ ਉਸ ਜੜ੍ਹਾਂ ਦੇ ਨਾਲ, ਉਸ ਇੱਕ ਵੱਖਰੀ ਕੌਮ ਜੋ ਸਿੱਖ ਨਿਆਰੀ ਕੌਮ ਆ, ਉਸ ਦੀਆਂ ਗੱਲਾਂ ਨੂੰ ਹੋਰ ਠੋਸ ਤਰੀਕੇ ਦੇ ਨਾਲ ਸਮਝੀਏ। ਰਮੇਸ਼ ਸਿੰਘ ਖਾਲਸਾ ਜੀ। ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸ਼ੁਰੂਆਤ ਕਰਾਂਗਾ, ਇਹ ਜੋ ਉਪਰਾਲਾ ਕੀਤਾ ਗਿਆ ਹੈ ਸਰਦਾਰ ਨਰਿੰਦਰ ਸਿੰਘ ਜੀ ਥਾਂਦੀ, ਵੈਸਟ ਸੈਕਰੋਮੈਂਟੋ ਗੁਰੂ ਘਰ ਦੀ ਸਮੁੱਚੀ ਪ੍ਰਬੰਧਕ ਕਮੇਟੀ ਵੱਲੋਂ, ਇਸ ਪ੍ਰੋਗਰਾਮ ਦੀ ਮੈਂ ਬੋਲਣ ਤੋਂ ਪਹਿਲਾਂ ਸ਼ੁਰੂਆਤ ਕਰਾਂਗਾ ਅਲਾਮਾ ਇਕਬਾਲ ਸਾਹਿਬ ਦੇ ਇੱਕ ਸ਼ੇਰ ਤੋਂ। ਫਿਰ ਉਠੀ ਤੌਹੀਦ सदा की पंजाब से, फिर उठी तौहीद सदा की पंजाब से, एक मर्द कामिल ने जगाया हिंद को ख्वाब से। ये अलामा इकबाल साहब ਜਿਹੜੇ ਸ਼ਾਇਰ ਹੋਏ ਨੇ, ਉਹਨਾਂ ਨੇ ਇਹ ਸ਼ੇਰ ਗੁਰੂ ਨਾਨਕ ਸਾਹਿਬ ਦੇ ਲਈ ਬੋਲਿਆ ਸੀ। ਸੋ ਬਹੁਤ ਹੀ ਇੱਕ ਅੱਛਾ ਉਪਰਾਲਾ, ਵਧੀਆ ਉਪਰਾਲਾ ਕੀਤਾ ਗਿਆ ਹੈ ਸਰਦਾਰ ਨਰਿੰਦਰ ਸਿੰਘ ਜੀ ਥਾਂਦੀ, ਉਹਨਾਂ ਦੀ ਸਮੁੱਚੀ ਟੀਮ ਵੱਲੋਂ। ਜਿਹੜਾ ਅੱਜ ਦਾ ਟੌਪਿਕ ਹੈ, ਸਿੱਖ ਇੱਕ ਵੱਖਰੀ ਕੌਮ ਹੈ। ਮੈਂ ਸਮਝਦਾ ਕਿ ਸਿੱਖ ਇੱਕ ਵੱਖਰੀ ਕੌਮ ਵੀ ਹੈ। ਜਿਸ ਤਰ੍ਹਾਂ ਮੇਰੇ ਤੋਂ ਪਹਿਲੇ ਬੁਲਾਰੇ ਹੋਏ ਨੇ, ਉਹਨਾਂ ਨੇ ਦੱਸਿਆ ਕਿ ਸਿੱਖ ਇੱਕ ਵਿਲੱਖਣ ਕੌਮ ਵੀ ਹੈ ਅਤੇ ਸਿੱਖ ਇੱਕ ਸੈਂਸੀਅਰ ਕੌਮ ਵੀ ਹੈ। ਤੁਸੀਂ ਵੇਖੋ ਕਿ ਜਿਸ ਵੀ ਧਰਤੀ 'ਤੇ, ਜਿਸ ਵੀ ਕੰਟਰੀ ਦੇ ਵਿੱਚ ਸਿੱਖ ਭਾਈਚਾਰਾ ਵਸਦਾ ਹੈ, ਜੇਕਰ ਮੈਂ ਪਾਕਿਸਤਾਨ ਦੀ ਗੱਲ ਕਰਾਂ ਤਾਂ ਪਾਕਿਸਤਾਨ ਉਹ ਪਾਵਨ ਅਸਥਾਨ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਦਾ ਜਨਮ ਅਸਥਾਨ ਨਨਕਾਣਾ ਸਾਹਿਬ, ਕਰਤਾਰਪੁਰ ਸਾਹਿਬ, ਪੰਜਾ ਸਾਹਿਬ, ਗੁਰਦੁਆਰਾ ਡੇਰਾ ਸਾਹਿਬ, ਹੋਰ ਬਹੁਤ ਸਾਰੇ ਇਤਿਹਾਸਿਕ ਅਸਥਾਨ ਪਾਕਿਸਤਾਨ ਦੀ ਉਸ ਪਾਵਨ ਧਰਤੀ 'ਤੇ ਮੌਜੂਦ ਹਨ। ਇਸੇ ਤਰ੍ਹਾਂ ਪਾਕਿਸਤਾਨ ਦੇ ਵਿੱਚ ਵਸਦਾ ਸਿੱਖ ਭਾਈਚਾਰਾ ਬਹੁਤ ਹੀ ਥੋੜ੍ਹੀ ਗਿਣਤੀ ਦੇ ਵਿੱਚ ਹੈ, ਪਰ ਪਾਕਿਸਤਾਨ ਦੇ ਵਿੱਚ ਰਹਿ ਕੇ 25 ਕਰੋੜ ਦੀ ਪਾਪੂਲੇਸ਼ਨ ਦੇ ਵਿੱਚ ਰਹਿ ਕੇ ਸਿੱਖਾਂ ਨੇ ਇੱਕ ਆਪਣੀ ਵੱਖਰੀ ਪਛਾਣ ਪਾਕਿਸਤਾਨ ਦੇ ਵਿੱਚ ਬਣਾਈ ਹੈ। ਔਰ ਜੇਕਰ ਮੈਂ ਗੱਲ ਕਰਾਂ ਕਿ ਹਿੰਦੁਸਤਾਨ ਦੇ ਵਿੱਚ 2.5 ਕਰੋੜ ਮੇਰੇ ਮੁਤਾਬਿਕ ਸਿੱਖ ਪਾਪੂਲੇਸ਼ਨ ਹੈ। ਸੋ ਉੱਥੇ ਵੀ ਸਿੱਖ ਮੈਰਿਜ ਐਕਟ ਤੁਹਾਡੇ ਲਈ ਜਿਹੜਾ ਵੱਖਰਾ ਹੈ ਉਹ ਮੌਜੂਦ ਨਹੀਂ ਹੈ। ਪਰ ਪਾਕਿਸਤਾਨ ਦੇ ਵਿੱਚ ਵਸਦਾ ਸਿੱਖ ਭਾਈਚਾਰਾ ਬਹੁਤ ਹੀ ਥੋੜ੍ਹੀ ਗਿਣਤੀ ਦੇ ਵਿੱਚ ਹੈ, ਪਰ ਪਾਕਿਸਤਾਨ ਦੇ ਵਿੱਚ ਰਹਿ ਕੇ ਅਸੀਂ ਸਿੱਖਾਂ ਦੀ ਇੱਕ ਵੱਖਰੀ ਪਛਾਣ ਬਣਾ ਕੇ ਸਿੱਖ ਮੈਰਿਜ ਐਕਟ ਪਾਕਿਸਤਾਨ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਪਾਸ ਕਰਾ ਕੇ ਲਾਗੂ ਕਰਾਇਆ। ਇਸੇ ਤਰ੍ਹਾਂ ਤੁਸੀਂ ਵੇਖੋ ਕਿ ਜਦੋਂ ਵੀ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਪੁਰਬ ਹੁੰਦਾ ਹੈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੀਆਂ ਸਿੱਖ ਸੰਗਤਾਂ ਇਹਨਾਂ ਸਥਾਨਾਂ ਦੇ ਦਰਸ਼ਨਾਂ ਲਈ ਆਉਂਦੇ ਹਨ। ਮੈਨੂੰ ਬੜਾ ਮਾਣ ਹੈ, ਪ੍ਰਾਊਡ ਟੂ ਬੀ ਪਾਕਿਸਤਾਨੀ ਸਿੱਖ, ਕਿ ਉਸ ਧਰਤੀ 'ਤੇ ਰਹਿੰਦੇ ਹੋਇਆਂ ਅਸੀਂ ਉਸ ਕੰਟਰੀ ਦੇ ਨਾਲ ਸੈਂਸੀਅਰ ਹਾਂ। ਔਰ ਜਿੱਥੇ ਵੀ ਆਪਣਾ ਸਿੱਖ ਭਾਈਚਾਰਾ ਵਸਦਾ ਹੈ, ਭਾਵੇਂ ਯੂਨਾਈਟਿਡ ਸਟੇਟ ਦੇ ਵਿੱਚ, ਅਮਰੀਕਾ ਦੀ ਇਸ ਧਰਤੀ 'ਤੇ, ਕੈਨੇਡਾ ਦੇ ਵਿੱਚ, UK ਦੇ ਵਿੱਚ, ਜਿੱਥੇ ਜਿੱਥੇ ਸਿੱਖ ਕੌਮ ਵਸਦੀ ਹੈ, ਉਹਨਾਂ ਨੇ ਸਿੱਖੀ ਦੇ ਝੰਡੇ ਗਾੜੇ ਨੇ ਔਰ ਉਹਨਾਂ ਨੇ ਉਸ ਮੁਲਕ ਦੇ ਨਾਲ ਸਿੰਸੀਅਰਿਟੀ ਕੀਤੀ ਹੈ। ਇਸੇ ਤਰ੍ਹਾਂ ਦੁਨੀਆ ਭਰ ਦੇ ਵਿੱਚ ਵਸਦਾ ਸਿੱਖ ਭਾਈਚਾਰਾ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਮਿਸ਼ਨ ਸੀ, ਉਸ ਨੂੰ ਲੈ ਕੇ ਉਹਨਾਂ ਨੇ ਇਨਸਾਨੀਅਤ ਦੇ ਭਲੇ ਦੀ ਗੱਲ ਕੀਤੀ। ਸਾਚ ਕਹੂੰ ਸੁਨ ਲੇਹੋ ਸਬੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਦੋਂ ਗੁਰੂ ਨਾਨਕ ਦੇਵ ਜੀ ਦਾ ਇਹ ਮਿਸ਼ਨ ਸੀ, ਉਹਨਾਂ ਨੇ ਸਾਰੇ ਧਰਮਾਂ ਦਾ ਸਤਿਕਾਰ, ਸਾਰੀ ਇਨਸਾਨੀਅਤ ਦਾ, ਸਾਰੀ ਮਨੁੱਖਤਾ ਨਾਲ ਪਿਆਰ ਕਰਨ ਦਾ ਦਰਸ ਦਿੱਤਾ। ਸੋ ਅਸੀਂ ਸਾਰਿਆਂ ਨੇ ਮਿਲ ਕੇ ਉਹਦੇ 'ਤੇ ਚੱਲਣਾ ਹੈ। ਸੋ ਅਮਰੀਕਾ ਦੀ ਇਸ ਧਰਤੀ 'ਤੇ ਜੋ ਇੱਕ ਬਹੁਤ ਵੱਡਾ ਇਹ ਉਪਰਾਲਾ ਹੈ, ਮੈਂ ਸਮਝਦਾ ਕਿ ਇੱਕ ਸ਼ੁਰੂਆਤ ਹੈ ਜਿਹੜਾ ਨਰਿੰਦਰ ਸਿੰਘ ਜੀ ਥਾਂਦੀ ਜੀ ਨੇ ਇਹ ਸ਼ੁਰੂਆਤ ਕੀਤੀ ਹੈ ਸਿੱਖ ਪੰਥ ਦੀ ਇੱਕ ਵੱਖਰੀ ਪਛਾਣ ਦੇ ਲਈ, ਸਿੱਖ ਕੌਮ ਦੀ ਇੱਕ ਵੱਖਰੀ ਪਛਾਣ ਦੇ ਲਈ,
ਜਿਸ ਤਰ੍ਹਾਂ ਮੈਂ ਪਾਕਿਸਤਾਨ ਦੀ ਗੱਲ ਦੱਸੀ ਕਿ ਉੱਥੇ ਸਿੱਖ ਮੈਰਿਜ ਐਕਟ ਹੈ, ਪਾਰਲੀਮੈਂਟ ਦੇ ਵਿੱਚ ਸਿੱਖ ਆ ਗਏ ਨੇ, ਸੈਨੇਟ ਦੇ ਵਿੱਚ ਸਿੱਖ ਆ ਗਏ ਨੇ, ਸਿੱਖ ਭਾਈਚਾਰਾ ਗਵਰਨਮੈਂਟਸ ਦੇ ਵਿੱਚ ਇਨਵਾਲਵ ਹੋ ਗਿਆ ਹੈ, ਪਾਕਿਸਤਾਨ ਦੀ ਆਰਮੀ ਦੇ ਵਿੱਚ ਸਿੱਖ ਆ ਗਿਆ ਹੈ। ਇਸੇ ਤਰ੍ਹਾਂ ਇਹ ਇੱਕ ਸ਼ੁਰੂਆਤ ਹੈ ਜਿਹੜੀ ਨਰਿੰਦਰ ਸਿੰਘ ਜੀ ਥਾਂਦੀ ਜੀ ਨੇ ਕੀਤੀ ਹੈ ਕਿ ਅਮਰੀਕਾ ਦੇ ਵਿੱਚ ਵਸਦੇ ਸਿੱਖ ਭਾਈਚਾਰੇ ਦੇ ਲਈ ਇਸ ਸੈਕਰਾਮੈਂਟੋ ਦੀ ਧਰਤੀ ਤੋਂ ਮੈਂ ਸਮਝਦਾ ਕਿ ਪੂਰੇ ਅਮਰੀਕਨ ਸਿੱਖਾਂ ਲਈ, ਪੂਰੀ ਦੁਨੀਆ ਭਰ ਦੇ ਵਿੱਚ ਵਸਦੀਆਂ ਸਿੱਖ ਸੰਗਤਾਂ ਲਈ ਇੱਕ ਮੈਸੇਜ ਹੈ। ਔਰ ਇੱਕ ਬਹੁਤ ਹੀ ਵਧੀਆ ਢੰਗ ਦੇ ਨਾਲ ਇਹਨਾਂ ਨੇ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ। ਜਿੰਨੀ ਵੀ ਗੁਰੂ ਰੂਪ ਸੰਗਤਾਂ ਬੈਠੀਆਂ ਹਨ, ਮੈਂ ਐਪਰੀਸ਼ੀਏਟ ਕਰਦਾ ਇਹਨਾਂ ਦੇ ਇਸ ਉਪਰਾਲੇ ਨੂੰ ਔਰ ਇਹਨਾਂ ਦੀ ਇਸ ਕੋਸ਼ਿਸ਼ ਨੂੰ, ਜਿਹਦੇ ਵਿੱਚ ਪਾਕਿਸਤਾਨ ਦੀ ਸਮੂਹ ਸੰਗਤਾਂ ਵੱਲੋਂ ਮੈਂ ਇੱਥੇ ਮੌਜੂਦ ਹਾਂ, ਇਹਨਾਂ ਦੇ ਨਾਲ ਅਸੀਂ ਖੜੇ ਹਾਂ। ਔਰ ਮੈਂ ਪਾਕਿਸਤਾਨ ਵਾਪਸ ਜਾਣਾ ਸੀ, ਪਰ ਜਦੋਂ ਇਹਨਾਂ ਨੇ ਦੱਸਿਆ ਥਾਂਦੀ ਜੀ ਨੇ ਕਿ ਅਸੀਂ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ, ਸਿੱਖ ਇੱਕ ਵੱਖਰੀ ਕੌਮ ਹੈ, ਸਿੱਖਾਂ ਦੀ ਆਈਡੈਂਟੀਟੀ ਨੂੰ ਬਰਕਰਾਰ ਰੱਖਣ ਲਈ, ਸੋ ਮੈਂ ਇਸ ਪ੍ਰੋਗਰਾਮ ਦੇ ਲਈ ਵਿਸ਼ੇਸ਼ ਤੌਰ ਤੇ ਮੈਂ ਰੁਕ ਗਿਆ। ਸੋ ਇਹ ਅਟੈਂਡ ਕੀਤਾ, ਬਹੁਤ ਹੀ ਖੁਸ਼ੀ ਹੋਈ। ਔਰ ਇੱਦਾਂ ਦੇ ਉਪਰਾਲੇ ਸਾਰਿਆਂ ਨੂੰ ਕਰਨੇ ਚਾਹੀਦੇ ਨੇ। ਹਰ ਸਿੱਖ ਤੇ ਫਰਜ਼ ਬਣਦਾ ਹੈ ਕਿ ਉਹ ਆਪਣੀ ਸਿੱਖੀ ਦੀ ਵੱਖਰੀ ਪਛਾਣ ਦੇ ਲਈ, ਸਿੱਖੀ ਦੀ ਜਿਹੜੀ ਆਈਡੈਂਟੀਟੀ ਲਈ ਉਹ ਮਿਲ ਕੇ ਕੰਮ ਕਰਨ, ਤੇ ਸਾਨੂੰ ਯੂਨਾਈਟ ਹੋਣ ਦੀ ਲੋੜ ਹੈ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸਿੱਖ ਕੌਮ ਜਿੱਥੇ ਜਿੱਥੇ ਵਸਦੀ ਹੈ, ਅਸੀਂ ਸਾਰੇ ਯੂਨਾਈਟ ਹੋਈਏ, ਸਾਨੂੰ ਯੂਨਾਈਟ ਹੋਣ ਦੀ ਲੋੜ ਹੈ। ਔਰ ਜਦੋਂ ਅਸੀਂ ਯੂਨਾਈਟ ਹੋਵਾਂਗੇ, ਪੂਰੀ ਦੁਨੀਆ ਭਰ ਦੇ ਵਿੱਚ ਇੱਕ ਬਹੁਤ ਅੱਛਾ ਮੈਸੇਜ ਕਨਵੇ ਹੋਏਗਾ ਕਿ ਅਸੀਂ ਸਾਰੀ ਸਿੱਖ ਕੌਮ ਯੂਨਾਈਟ ਹਾਂ। ਜਿਹੜਾ ਗੁਰੂ ਨਾਨਕ ਸਾਹਿਬ ਦਾ ਮਿਸ਼ਨ ਸੀ, ਜਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜਿਹੜੀ ਸਿੱਖ ਕੌਮ ਦੇ ਲਈ ਕੁਰਬਾਨੀਆਂ ਦਿੱਤੀਆਂ ਹਨ, ਸਿੱਖ ਕੌਮ ਦੇ ਲਈ ਆਪਣਾ ਪੂਰਾ ਸਰਬੰਸ ਵਾਰ ਦਿੱਤਾ, ਸੋ ਅਸੀਂ ਉਸ ਗੁਰੂ ਦੇ ਬੱਚੇ ਹਾਂ। ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਸੋ ਇਸ ਮੈਸੇਜ ਨੂੰ ਜੇ ਅਗਰ ਆਪਾਂ ਫੋਲੋ ਕਰੀਏ ਤੇ ਜਿੰਨੀ ਵੀ ਮੁਸ਼ਕਿਲਾਂ ਨੇ ਉਹ ਸਾਰਿਆਂ ਦੇ ਲਈ ਆਸਾਨ ਹੋ ਜਾਣਗੀਆਂ। ਔਰ ਕੈਲੀਫੋਰਨੀਆ ਸੈਕਰਾਮੈਂਟੋ ਦੀ ਇਸ ਧਰਤੀ ਤੇ ਜਿਹੜਾ ਪਹਿਲੀ ਵਾਰ ਮੈਂ ਪਾਕਿਸਤਾਨ ਦੀ ਸਮੂਹ ਸੰਗਤਾਂ ਵੱਲੋਂ ਐਪਰੀਸ਼ੀਏਟ ਕਰਦਾ ਥਾਂਦੀ ਸਾਹਿਬ ਦੀ, ਉਹਨਾਂ ਦੀ ਸਮੁੱਚੀ ਟੀਮ ਦੀ ਕੋਸ਼ਿਸ਼ ਨੂੰ। ਪਹਿਲੀ ਵਾਰ ਉਹਨਾਂ ਨੇ ਉਪਰਾਲਾ ਕਰਕੇ ਇਹ ਸਾਬਿਤ ਕਰ ਦਿੱਤਾ ਕਿ ਸਿੱਖ ਕੌਮ ਜਿੱਥੇ ਵੀ ਵਸਦੀ ਹੈ, ਭਾਵੇਂ ਉਹ ਅਮਰੀਕਾ ਦੀ ਧਰਤੀ ਤੇ ਵਸਦੀ ਹੈ, ਭਾਵੇਂ ਪਾਕਿਸਤਾਨ ਦੀ ਧਰਤੀ ਤੇ ਵਸਦੀ ਹੈ, ਭਾਵੇਂ ਕੈਨੇਡਾ ਦੀ ਧਰਤੀ ਤੇ ਵਸਦੀ ਹੈ, ਜਿੱਥੇ ਵੀ ਵਸਦੀ ਹੈ, ਉਸ ਕੰਟਰੀ ਦੇ ਨਾਲ ਸਿੱਖ ਕੌਮ ਸੈਂਸੀਅਰ ਹੈ। ਭਾਵੇਂ ਉਸ ਕੰਟਰੀ ਦੇ ਲਈ ਉਹਨਾਂ ਨੂੰ ਆਪਣੀ ਜਾਨਾਂ ਦਾ ਨਜ਼ਰਾਨਾ ਦੇਣ ਦਾ ਵਕਤ ਵੀ ਆਇਆ, ਤੇ ਸਿੱਖ ਕੌਮ ਪਿੱਛੇ ਕਦੀ ਵੀ ਨਹੀਂ ਹਟੇਗੀ। ਇਸ ਇਹਨਾਂ ਦੀ ਕੋਸ਼ਿਸ਼ ਨੂੰ ਮੁੱਖ ਰੱਖਦੇ ਹੋਇਆਂ ਮੈਂ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਹਾਂ ਕਿ ਬਈ ਜਦੋਂ ਵੀ ਥਾਂਦੀ ਸਾਹਿਬ ਇਸ ਤਰ੍ਹਾਂ ਦੇ ਪ੍ਰੋਗਰਾਮ ਆਰਗੇਨਾਈਜ਼ ਕਰਨ, ਜਾਂ ਕੋਈ ਵੀ ਸਿੱਖ ਇੱਥੇ ਅਮਰੀਕਾ ਦੀ ਇਸ ਧਰਤੀ ਤੇ ਵਸਦਾ, ਤੇ ਅਸੀਂ ਸਾਰੀ ਸੰਗਤਾਂ ਉਹਨਾਂ ਦੇ ਨਾਲ ਖੜੇ ਰਹੀਏ, ਉਹਨਾਂ ਨੂੰ ਹਰ ਤਰ੍ਹਾਂ ਦਾ ਸਹਿਯੋਗ ਦਈਏ, ਤਾਂ ਕਿ ਉਹ ਸਿੱਖ ਪੰਥ ਦੀ ਆਈਡੈਂਟੀਟੀ ਲਈ, ਸਿੱਖ ਇੱਕ ਵੱਖਰੀ ਪਛਾਣ ਦੇ ਲਈ ਉਹ ਜਿੰਨਾ ਵੀ ਕੰਮ ਕਰ ਸਕਣ, ਅਸੀਂ ਸਾਰੇ ਰਲ ਮਿਲ ਕੇ ਉਹਨਾਂ ਦੇ ਨਾਲ ਕਰੀਏ। ਇਹਨਾਂ ਦੀ ਸਮੁੱਚੀ ਟੀਮ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਇੱਕ ਗੱਜ ਕੇ ਜੈਕਾਰਾ ਬੁਲਾਓ ਤਾਂ ਕਿ ਇਹਨਾਂ ਨੂੰ ਹੌਸਲਾ ਹੋਵੇ, ਇਹਨਾਂ ਨੂੰ ਅਸੀਂ ਹੌਸਲਾ ਦਈਏ, ਤਾਂ ਕਿ ਅਗਲੀ ਵਾਰ ਵੀ, ਅੱਜ ਤੇ ਇੰਨਾ ਇਕੱਠ ਹੈ, ਅਗਲੀ ਵਾਰ ਇਸ ਤੋਂ ਡਬਲ ਟ੍ਰਿਪਲ ਅਸੀਂ ਇਕੱਠ ਕਰਕੇ ਇੱਕ ਮੈਸੇਜ ਦਈਏ ਦੁਨੀਆ ਭਰ ਦੇ ਵਿੱਚ ਕਿ ਸਿੱਖ ਕੌਮ ਇੱਕ ਵੱਖਰੀ ਕੌਮ ਹੈ, ਸਿੱਖ ਕੌਮ ਯੂਨਾਈਟ ਕੌਮ ਹੈ, ਸਿੱਖ ਕੌਮ ਇੱਕ ਸੈਂਸੀਅਰ ਕੌਮ ਹੈ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਗੱਜ ਕੇ ਜੈਕਾਰਾ ਛਡਾਓ ਤੇ ਅਸੀਂ ਇਹਨਾਂ ਨੂੰ ਐਪਰੀਸ਼ੀਏਟ ਕਰੀਏ। ਬੋਲੇ ਸੋ ਨਿਹਾਲ। ਇੱਕ ਵਾਰੀ ਹੋਰ, ਮੈਨੂੰ ਆਵਾਜ਼ ਨਹੀਂ ਆਈ, ਇਹ ਮੈਸੇਜ ਪੂਰੀ ਦੁਨੀਆ ਭਰ ਤੱਕ ਤੁਹਾਡਾ ਜਾਏਗਾ। ਇਹ ਅਸੀਂ ਇਹਨਾਂ ਨੂੰ ਐਪਰੀਸ਼ੀਏਟ ਕਰ ਰਹੇ ਹਾਂ, ਥਾਂਦੀ ਸਾਹਿਬ ਦੀ ਸਮੁੱਚੀ ਟੀਮ ਨੂੰ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਰਮੇਸ਼ ਸਿੰਘ ਖਾਲਸਾ ਜੀ ਦਾ ਉਚੇਚੇ ਤੌਰ ਦੇ ਉੱਤੇ ਇਹ ਰੁਕੇ ਤਾਂ ਜੋ ਇਸ ਸਮਾਗਮ ਦੇ ਵਿੱਚ ਸ਼ਿਰਕਤ ਕਰ ਸਕਣ, ਹਿੱਸਾ ਲੈ ਸਕਣ। ਸੋ ਸਾਰੀਆਂ ਸੰਗਤਾਂ ਦਾ ਜੋ ਬੜੇ ਧੀਰਜ ਦੇ ਨਾਲ ਬੈਠੀਆਂ ਹੋਈਆਂ, ਸਭ ਦੇ ਵਿਚਾਰ ਸਰਵਣ ਕਰ ਰਹੀਆਂ, ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ। ਅਗਲੀ ਬੇਨਤੀ ਮੇਰੀ ਹੈ ਹੁਣ ਮਨਦੀਪ ਸਿੰਘ ਜੋ ਜਕਾਰਾ ਮੂਵਮੈਂਟ ਦੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਵੀ ਉਹ ਆਪਣੇ ਨਾਲ ਵਿਚਾਰ ਸਾਂਝੇ ਕਰਨਗੇ। ਉਸ ਤੋਂ ਬਾਅਦ ਦੇ ਵਿੱਚ ਆਪਣੇ ਨਾਲ ਹਰਪਾਲ ਸਿੰਘ ਜੀ ਗੁਰਦੁਆਰਾ ਸਾਹਿਬ ਰੋਜ਼ਵਿਲ ਤੋਂ, ਉਹ ਵੀ ਸਟੇਜ ਦੇ ਨਜ਼ਦੀਕ ਆ ਜਾਣ। ਗੁਰਦੁਆਰਾ ਸਾਹਿਬ ਬਰੈਡਸ਼ਾਹ ਤੋਂ ਬਲਜੀਤ ਸਿੰਘ ਜੀ, ਉਹਨਾਂ ਨੂੰ ਵੀ ਬੇਨਤੀ ਆ ਉਹ ਵੀ ਨਜ਼ਦੀਕ ਆ ਜਾਣ। ਅਤੇ ਆਪਣੇ ਨਾਲ ਇੱਕ ਜੈਨ ਚਾਵਲਾ ਜੀ ਜਿਹੜੇ ਉਹ ਵੀ ਜੁੜੇ ਆ, ਉਹਨਾਂ ਦੇ ਵੀ ਆਪਾਂ ਵਿਚਾਰ ਜਿਹੜੇ ਸੁਣਾਂਗੇ। ਸੋ ਹੁਣ ਬੇਨਤੀ ਆ ਜਕਾਰਾ ਮੂਵਮੈਂਟ ਦੇ ਨੌਜਵਾਨ ਲੀਡਰ ਮਨਦੀਪ ਸਿੰਘ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਜੀ ਇੱਕ ਵੱਖਰੀ ਕੌਮ ਜਾਂ ਇੱਕ ਵੱਖਰਾ ਪੰਥ, ਇੱਕ ਨਿਆਰਾ ਪੰਥ। ਮੈਂ ਇਸ ਨਾਲ ਸ਼ੁਰੂਆਤ ਕਰਨਾ ਕਿ ਮੇਰੇ ਮੁਤਾਬਕ ਇਸ ਵੇਲੇ ਦਿਮਾਗ ਦੇ ਵਿੱਚ ਜੋ ਆ ਰਹੀ ਆ ਗੱਲ, ਵੀ ਮਹਾਰਾਜ ਨੇ ਜੋ ਬਚਨ ਕੀਤੇ ਆ, ਸਾਚ ਕਹੋ ਸੁਣ ਲਿਓ ਸਬੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜੋ ਵੀ ਮੈਂ ਕਹਿਣਾ ਚਾਹੁੰਦਾ ਇਹ ਤਾਂ ਮਹਾਰਾਜ ਨੇ ਕਿ ਜਾਂ ਕਿਤੇ ਕਥਾ ਦੇ ਵਿੱਚ ਜਾਂ ਕੀਰਤਨ ਦੇ ਵਿੱਚ ਜੋ ਵੀ ਬਚਨ ਹੋਏ ਆ ਉਹੀ ਕਹਿਣ ਜੋਗੇ ਆ, ਅਸੀਂ ਤਾਂ ਕਹਿਣ ਜੋਗੇ ਕੁਛ ਹੈ ਨਹੀਂਗੇ। ਸੋ ਇੱਕ ਵਿਸ਼ੇ 'ਤੇ ਇਹ ਸਾਖੀ ਯਾਦ ਆਉਂਦੀ ਜਿਹੜੀ ਮੈਂ ਸਾਂਝੀ ਕਰਨਾ ਮੰਗਦਾ ਤੁਹਾਡੇ ਨਾਲ। ਇੱਕ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘ ਹੁੰਦੇ ਸੀ, ਭਾਈ ਜੀਵਨ ਸਿੰਘ, ਅਤੇ ਹਰੇਕ ਦੀਵਾਨ ਦੇ ਵਿੱਚ ਉਹਨਾਂ ਨੇ ਪੱਖੇ ਸੇਵਾ ਕਰਨੀ, ਗੁਰੂ ਨਾਲ ਅੱਖਾਂ ਬੰਦ ਕਰਕੇ, ਬਹੁਤ ਨਿਸ਼ਕਾਮ ਸੇਵਾ। ਜਦੋਂ ਵੀ ਗੁਰੂ ਸਾਹਿਬ ਨੇ ਆਉਣਾ, ਉਹਨੇ ਉੱਥੇ ਉਹਨਾਂ ਦੇ ਜੋੜੇ ਵੀ ਸਾਫ਼ ਕਰਨੇ, ਅਤੇ ਰੋਜ਼ ਹੀ ਹਰੇਕ ਦੀਵਾਨ ਦੇ ਵਿੱਚ ਉਹ ਪੂਰੀ ਨਿਸ਼ਕਾਮ ਸੇਵਾ ਕਰਦੇ ਸੀਗੇ। ਅਤੇ ਉਹ ਗੁਰੂ ਦੇ ਪਿਆਰੇ ਵੀ ਬਹੁਤ ਸੀਗੇ, ਗੁਰੂ ਸਾਹਿਬ ਉਹਨਾਂ ਨੂੰ ਪ੍ਰੇਮ ਵੀ ਬਹੁਤ ਕਰਦੇ ਸੀਗੇ। ਅਤੇ ਨਾਲ ਨਾਲ ਫਿਰ ਇਹਦੇ ਵਿੱਚ ਕਈ ਸਿੰਘਾਂ ਨੇ ਥੋੜ੍ਹੀ ਈਰਖਾ ਵੀ ਕਰਨ ਲੱਗ ਪਈ ਵੀ ਇਹ ਬੰਦਾ ਕਾਹਤੋਂ ਗੁਰੂ ਸਾਹਿਬ ਦੇ ਹਰ ਵੇਲੇ ਨੇੜੇ ਖੜਾ ਰਹਿੰਦਾ ਹੁੰਦਾ, ਗੁਰੂ ਸਾਹਿਬ ਇਹਨੂੰ ਕਾਹਤੋਂ ਇੰਨਾ ਪ੍ਰੇਮ ਕਰਦੇ ਆ। ਅਤੇ ਉਹਨੂੰ ਕਿਹਾ ਵੀ ਗਿਆ ਵੀ ਤੂੰ ਇਹ ਕਰਨਾ ਬੰਦ ਕਰ, ਪਰ ਭਾਈ ਜੀਵਨ ਸਿੰਘ ਹਟੇ ਨਹੀਂ। ਇੱਕ ਰਾਤ ਦੋ ਸਿੰਘਾਂ ਨੇ ਉਹ ਭਾਈ ਜੀਵਨ ਸਿੰਘ ਦੇ ਘਰ ਜਾ ਕੇ ਉਹਨਾਂ ਨੂੰ ਬਹੁਤ ਕੁੱਟਿਆ, ਉੱਥੋਂ ਥੋੜ੍ਹਾ ਲਹੂ ਲਹਾਨ ਵੀ ਹੋਏ ਉਹ। ਅਤੇ ਅਗਲੇ ਦਿਨ ਉਹ ਦੀਵਾਨ ਵਿੱਚ ਆਉਣ ਜੋਗੇ ਨਹੀਂ ਰਹੇ। ਫਿਰ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਆਲੇ ਦੁਆਲੇ ਦੇਖਦੇ ਸੀ ਵੀ ਭਾਈ ਜੀਵਨ ਸਿੰਘ ਕਿੱਥੇ ਆ, ਹੈ ਨਾ। ਉਹਦਾ ਪਤਾ ਤਾਂ ਸੀ ਉਹਦਾ ਅੰਤਰਜਾਮੀ ਆ। ਫਿਰ ਉਹ ਉਸ ਸ਼ਾਮ ਭਾਈ ਜੀਵਨ ਸਿੰਘ ਦੇ ਘਰ ਗਏ ਅਤੇ ਭਾਈ ਜੀਵਨ ਸਿੰਘ ਨੂੰ ਪੁੱਛਿਆ ਵੀ ਦੇਖਿਆ, ਉਹਦੀ ਹਾਲਤ ਦੇਖੀ ਵੀ ਇਹ ਕਿੱਦਾਂ ਹੋਇਆ, ਕਿਹਨੇ ਕੀਤਾ। ਭਾਈ ਜੀਵਨ ਸਿੰਘ ਨੇ ਦੱਸਿਆ ਨਹੀਂ, ਕਿਹਾ ਨਹੀਂ ਕੁਛ ਵੀ ਕਿਹਨੇ ਮੇਰੇ ਸੱਟਾਂ ਮਾਰੀਆਂ, ਕਿਹਨੇ ਮੇਰੇ ਲੱਤਾਂ ਤੋੜੀਆਂ, ਕੀ ਕੀਤਾ, ਹੈ ਨਾ। ਪਰ ਫਿਰ ਵੀ ਮਹਾਰਾਜ ਦਾ ਅੰਤਰਜਾਮੀ ਆ, ਉਹਨਾਂ ਨੂੰ ਪਤਾ ਹੀ ਆ। ਸੋ ਅਗਲੇ ਦੀਵਾਨ ਦੇ ਵਿੱਚ ਉਹਨਾਂ ਨੇ ਸੰਗਤ ਨੂੰ ਇੱਕ ਲੈਸਨ ਦੇਣ ਲਈ ਉਹ ਜਿਹੜੇ ਦੋ ਸਿੰਘ ਸੀਗੇ ਉਹਨਾਂ ਨੂੰ ਕਿਹਾ ਨਹੀਂ ਵੀ ਤੁਸੀਂ ਕਾਹਤੋਂ ਕੀਤਾ ਇੱਦਾਂ। ਉਹਨਾਂ ਨੂੰ ਬਸ ਇਹੀ ਕਿਹਾ ਵੀ ਤੁਸੀਂ ਬਾਹਰੋਂ ਇੱਕ ਗੜਬੀ ਲੈ ਕੇ ਆਇਓ। ਉਹ ਗੜਬੀ ਦੇ ਵਿੱਚ ਪਾਣੀ, ਇੱਕ ਸਿੰਘ ਨੂੰ ਕਿਹਾ ਪੱਥਰ ਪਾ ਕੇ ਲੈ ਕੇ ਆ, ਅਤੇ ਦੂਜੇ ਸਿੰਘ ਨੂੰ ਕਿਹਾ ਉਹਦੇ ਵਿੱਚ ਮਿੱਟੀ ਪਾ ਕੇ ਲੈ ਕੇ ਆ। ਅਤੇ ਭਾਈ ਜੀਵਨ ਸਿੰਘ ਨੂੰ ਸੱਦਿਆ ਸੀ, ਉਹਨਾਂ ਨੂੰ ਕਿਹਾ ਸੀ ਵੀ ਉਹ ਗੜਬੀ ਦੇ ਵਿੱਚ ਤੂੰ ਪਤਾਸੇ ਲੈ ਕੇ ਆ ਪਾ ਕੇ। ਅਤੇ ਉਹਨਾਂ ਨੇ ਫਿਰ ਦੀਵਾਨ ਸਜਾਇਆ। ਦੀਵਾਨ ਜਦੋਂ ਸਮਾਪਤੀ ਹੋਣ ਵੇਲੇ ਉਹਨਾਂ ਨੇ ਉਹ ਦੋ ਸਿੰਘ ਲਿਆਂਦੇ ਨੇੜੇ, ਅਤੇ ਪਹਿਲਾਂ ਸਿੰਘ ਨੂੰ ਪੁੱਛਿਆ ਵੀ ਇਹ ਆਪਣੀ ਗੜਬੀ ਦੇ ਵਿੱਚ ਦੇਖ ਕੀ ਆ, ਅਤੇ ਉਹਨੇ ਕਿਹਾ ਮਹਾਰਾਜ ਇਹ ਤਾਂ ਪੱਥਰ ਦੀਦਾ ਪਾਣੀ ਦੇ ਵਿੱਚ, ਹੈ ਨਾ। ਅਤੇ ਦੂਸਰੇ ਸਿੰਘ ਨੂੰ ਫਿਰ ਪੁੱਛਿਆ, ਉਹ ਕਹਿੰਦਾ ਜੀ ਮਿੱਟੀ ਸੀਗੀ ਪਰ ਹੁਣ ਪਾਣੀ ਮਾੜੇ ਆ, ਹੋਰ ਤਰ੍ਹਾਂ ਦਾ ਹੋ ਗਿਆ ਆ। ਫਿਰ ਮਹਾਰਾਜ ਨੇ ਬਚਨ ਕੀਤੇ ਵੀ ਹਰੇਕ ਸੰਗਤ ਦੇ ਵਿੱਚ ਤਿੰਨ ਤਰ੍ਹਾਂ ਦੇ ਸਿੱਖ ਆਉਂਦੇ ਆ। ਪਹਿਲਾ ਸਿੱਖ ਆਉਂਦਾ ਜਿਹੜਾ ਉਹ ਇੰਨਾ ਕੱਟੜ ਹੁੰਦਾ, ਇੰਨੀ ਹਉਮੈ ਨੇ ਉਹਨੂੰ ਫੜਿਆ ਹੁੰਦਾ, ਉਹ ਕੋਸ਼ਿਸ਼ ਤਾਂ ਕਰਦਾ ਸੰਗਤ ਵਿੱਚ ਆਉਣ ਨੂੰ, ਪਰ ਉਹ ਪੱਥਰ ਵਾਂਗੂ ਪੱਥਰ ਹੀ ਰਹਿ ਜਾਂਦਾ। ਉਹਦੇ ਵਿੱਚ ਉਹ ਮੇਲ ਨਹੀਂ ਹੁੰਦਾ, ਮਿਲਾਪ ਨਹੀਂ ਹੁੰਦਾ ਅਕਾਲ ਪੁਰਖ ਦੇ ਨਾਲ। ਦੂਸਰੇ ਸਿੰਘ ਨੂੰ ਪੁੱਛਿਆ ਵੀ ਤੂੰ ਦੱਸ ਕੀ ਆ, ਅਤੇ ਉਹਨਾਂ ਨੇ ਦੱਸਿਆ ਪਾਣੀ ਮੜਿਆ, ਗੰਦਗੀ ਪੈ ਗਈ ਆ। ਅਤੇ ਮਹਾਰਾਜ ਨੇ ਕਿਹਾ ਵੀ ਦੂਜਾ ਤਰ੍ਹਾਂ ਦਾ ਸਿੱਖ ਜਿਹੜਾ ਹੁੰਦਾ ਉਹ ਕੋਸ਼ਿਸ਼ ਤਾਂ ਕਰਦਾ ਆ, ਉਹ ਬਾਣੀ ਵੀ ਪੜ੍ਹਦਾ ਆ, ਉਹ ਪ੍ਰੇਮ ਵੀ ਕੋਸ਼ਿਸ਼ ਕਰਨ ਦੀ ਕਰਦਾ, ਪਰ ਫਿਰ ਵੀ ਅੰਦਰ ਥੋੜ੍ਹੇ ਉਹਦੇ ਨਾਲ ਕੁਛ ਨਾ ਕੁਛ ਇੱਕ ਜਿਹੜਾ ਮੈਂ ਆ, ਮੇਰੀ ਆਈਡੈਂਟੀਟੀ ਆ, ਮੈਂ ਆਪਣੇ ਆਪ ਨੂੰ ਕੁਛ ਸਮਝਦਾ ਆ, ਇਹ ਹਲੇ ਛੱਡਦੀ ਨਹੀਂ ਚੀਜ਼, ਉਹ ਹਉਮੈ ਛੱਡਦੀ ਨਹੀਂ। ਤਾਂ ਪੂਰੀ ਉਹਦੀ ਮਿਲਾਪ ਅਕਾਲ ਪੁਰਖ ਨਾਲ ਹੁੰਦੀ ਨਹੀਂ। ਫਿਰ ਤੀਸਰਾ ਮਹਾਰਾਜ ਨੇ ਉਹ ਗੜਬੀ ਜਦੋਂ ਦਿਖਾਈ, ਉਹ ਪਾਣੀ ਪੂਰਾ ਸਾਫ਼ ਸੁਥਰਾ ਸੀਗਾ, ਉਹਦੇ ਵਿੱਚ ਜਿਹੜੇ ਪਤਾਸੇ ਪਏ ਸੀਗੇ, ਅਤੇ ਮਹਾਰਾਜ ਨੇ ਕਿਹਾ
ਇਹ ਤੀਸਰਾ ਸਿੱਖ ਜਿਹੜਾ ਭਾਈ ਜੀਵਨ ਸਿੰਘ ਵਰਗਾ ਹੁੰਦਾ, ਜਿਹੜਾ ਪੂਰਾ ਹੀ ਆਪਣੇ ਨਿਸ਼ਕਾਮ ਹੋ ਕੇ ਜਿਹੜੀ ਵੀ ਸੇਵਾ ਕਰਨੀ ਹੋਵੇ, ਜਿਹੜੀ ਵੀ ਗੁਰ ਭਾਈ ਗੁਰ ਭੈਣ ਨਾਲ ਮਿਲਣਾ ਹੋਵੇ, ਜਿਹੜੀ ਵੀ ਗੱਲ ਕਰਨੀ ਹੋਵੇ, ਜਿਹੜੀ ਵੀ ਸੋਚ ਰੱਖਣੀ ਹੋਵੇ, ਉਹ ਮਿਠਾਸ ਦੀ ਹੁੰਦੀ ਆ। ਸੋ ਮੇਰੇ ਹਿਸਾਬ ਨਾਲ ਇਹੀ ਇੱਕ ਸਾਨੂੰ ਵੱਖਰੀ ਕੌਮ ਜਾਂ ਪੰਥ ਜਾਂ ਰਾਹ ਜੋ ਵੀ ਤੁਸੀਂ ਸੋਚਣਾ ਮੰਗਦੇ ਆ, ਇਹ ਜਿਹੜਾ ਇੱਕ ਦੂਸਰੇ ਦੇ ਨਾਲ ਸਾਡਾ ਪ੍ਰੇਮ ਆ, ਜਿਹੜਾ ਜਦੋਂ ਇੱਕ ਦੂਜੇ ਨੂੰ ਦੇਖਦੇ, ਮੈਨੂੰ ਹੁਣ ਇੱਥੇ ਬਜ਼ੁਰਗ ਬੈਠੇ ਆ, ਨੌਜਵਾਨ ਬੈਠੇ ਆ, ਬੀਬੀਆਂ ਬੈਠੀਆਂ ਆ, ਪਰ ਨਾਲ ਨਾਲ ਸਾਡੇ ਅਕਾਲ ਪੁਰਖ ਵੀ ਇੱਥੇ ਨਾਲ ਹੀ ਆ। ਮੈਂ ਤੁਹਾਡੇ ਵਿੱਚ ਇੱਕ ਗੁਰੂ ਰੂਪ ਮੈਂ ਸੰਗਤ ਨੂੰ ਦੇਖ ਸਕਦਾ, ਤਾਂ ਫਿਰ ਕੁਝ ਪਤਾ ਲੱਗੂਗਾ, ਹੈ ਨਾ। ਸੋ ਇਹੀ ਇੱਕ ਆਈ ਗੈਸ ਮਸਲਾ ਜਿਹੜਾ ਹੈਗਾ ਆ ਵੀ ਆਪਾਂ ਅੱਗੇ ਕਿੱਦਾਂ ਤੁਰਨਾ ਆ। ਮੇਰੀ ਇਹੀ ਬੇਨਤੀ ਆ, ਆਹ ਚੀਜ਼ ਜੀ ਬਹੁਤ ਖਤਰਨਾਕ ਆ, ਜਿਹੜੇ ਮੈਸੇਜ ਆਉਂਦੇ ਹੁੰਦੇ ਵਟਸਐਪਾਂ 'ਤੇ, ਟਿਕਟੋਕਾਂ 'ਤੇ, ਇਹ ਚੀਜ਼ ਤੋਂ ਬਚ ਕੇ ਰਹੋ। ਇਹ ਨਹੀਂ ਹੈਗਾ ਵੀ ਜਦੋਂ ਵੀ ਕੋਈ ਮੈਨੂੰ ਮੈਸੇਜ ਆਵੇ ਮੈਂ ਉਂਗਲ ਮਾਰ ਕੇ ਕਿਸੇ ਹੋਰ ਨੂੰ ਭੇਜ ਦੇਵਾਂ। ਪਤਾ ਵੀ ਨਹੀਂ ਹੈਗਾ ਕਿੱਥੋਂ ਆਉਂਦਾ, ਕੌਣ ਭੇਜਦਾ, ਕਿਹਨੇ ਬਣਾਇਆ, ਹੋਰ ਨਾ ਅਸੀਂ ਇੱਕ ਦੂਸਰੇ ਦੇ ਪਿੱਛੇ ਹੀ ਪੈ ਜਾਈਏ, ਹੈ ਨਾ। ਬਥੇਰੀਆਂ ਸਾਡੇ 'ਤੇ ਅਟੈਕ ਆਉਣੇ ਆ, ਬਥੇਰਾ ਸਾਨੂੰ ਆ ਤੁਸੀਂ ਹੁਣ ਦੇਖ ਲਿਆ ਪਿਛਲੇ ਸਾਲ ਦੇ ਵਿੱਚ ਸਾਡੇ ਟੱਕਰ ਵਾਲੇ ਵੀਰਾਂ ਨਾਲ ਕੀ ਹੋ ਰਿਹਾ ਆ। ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਗੰਭੀਰ ਇਹ ਹਾਲਾਤ ਹੋਣੇ ਆ। ਸਾਨੂੰ ਇਕੱਠੇ ਹੋਣ ਦੀ ਬਹੁਤ ਵੱਡੀ ਜ਼ਰੂਰਤ ਆ। ਸੋ ਇਸ ਹਿਸਾਬ ਨਾਲ ਮੈਂ ਧੰਨਵਾਦ ਆ ਇੱਥੇ ਆਪਣੇ ਵੈਸਟ ਸੈਕਰਾਮੈਂਟੋ ਗੁਰੂ ਘਰ ਜਿਹਨਾਂ ਨੇ ਪ੍ਰੋਗਰਾਮ ਇਕੱਠਾ ਕੀਤਾ, ਅਤੇ ਹੋਰ ਵੀ ਸੰਗਤਾਂ ਇੱਥੇ ਬਥੇਰੀਆਂ ਇੱਥੇ ਬਰੈਡਸ਼ਾਹ ਗੁਰੂ ਘਰ ਤੋਂ ਆਇਆ ਹੋਆ, ਦਸ਼ਮੇਸ਼ ਦਰਬਾਰ ਤੋਂ ਆਇਆ ਹੋਆ, ਬੇਰੀਏ ਤੋਂ ਸੰਗਤਾਂ ਆਈਆਂ, ਸਟਾਕਟਨ ਤੋਂ, ਕਰਮਨ ਤੋਂ ਸੰਗਤਾਂ ਦੇਖੀਆਂ, ਯੂਬਾ ਸਿਟੀ ਤੋਂ ਸੰਗਤਾਂ ਦੇਖੀਆਂ। ਸੋ ਸਾਰੇ ਪਾਸੇ ਇਹ ਇੱਦਾਂ ਦੇ ਜਿਹੜੇ ਮੁੱਦੇ ਆ, ਜਿਹੜੇ ਪ੍ਰੋਗਰਾਮ ਆ, ਹੋਪਫੁਲੀ ਆਪਾਂ ਹੋਰ ਵੀ ਕਰ ਸਕੀਏ। ਮਹਾਰਾਜ ਨੇ ਸਾਨੂੰ ਇਸ ਵੇਲੇ ਸੇਵਾ ਜਕਾਰਾ ਮੂਵਮੈਂਟ ਦੇ ਨਾਲ ਨਿਭਾਉਣ ਦੀ ਸਮਾਂ ਦਿੱਤਾ ਆ। ਪਤਾ ਨਹੀਂ ਕੱਲ੍ਹ ਨੂੰ ਆਉਣਾ ਕਿ ਨਹੀਂ, ਪਰ ਜਿੰਨਾ ਕਿ ਸਾਹ ਹੈਗੇ ਆ ਉਹ ਤੁਹਾਡੇ ਸੰਗਤੀ ਰੂਪ ਦੇ ਵਿੱਚ ਸੰਗਤਾਂ ਦੀ ਸੇਵਾਵਾਂ ਦੇ ਵਿੱਚ ਹੀ ਲਾਉਣੇ ਆ। ਸੋ ਜਾਣ ਤੋਂ ਪਹਿਲਾਂ ਇਹੀ ਬੇਨਤੀ ਆ ਜੀ, ਤੁਸੀਂ ਜ਼ਰੂਰ ਉਹ ਟੈਂਟ ਲੱਗਾ ਆ ਉਹਦੇ ਸਾਈਡ 'ਤੇ ਆ ਕੇ ਮਿਲਿਓ, ਸਾਡੇ ਨਾਲ ਗੱਲ ਕਰਿਓ, ਉਸ ਪੁੱਛਿਓ, ਸਪੈਸ਼ਲੀ ਜੇ ਤੁਹਾਡੇ ਬੱਚੇ ਆ, ਜੇ ਬੱਚੇ ਹੈਗੇ ਹਾਈ ਸਕੂਲੇ, ਮਿਡਲ ਸਕੂਲੇ, ਕਾਲਜ ਦੇ ਵਿੱਚ ਸਕਾਲਰਸ਼ਿਪਾਂ ਵੀ ਆਪਾਂ ਦੇ ਰਹੇ ਹਾਂ ਰਾਈਟ ਨਾਓ। ਕੈਲੀਫੋਰਨੀਆ ਸਟੇਟ ਆਪਾਂ ਤੁਹਾਨੂੰ ਦੱਸੂਗੇ ਕਿੱਦਾਂ $500 ਤੋਂ $1500 ਦੇ ਵਿੱਚ ਉਹਨਾਂ ਨੂੰ ਮਿਲ ਸਕਦਾ ਕਾਲਜ ਲਈ। ਆਉਣ ਵਾਲੇ ਸਮੇਂ ਕੱਲ੍ਹ ਅਗਲੇ ਮਹੀਨੇ ਇੱਕ 5K ਵਾਕ ਰੱਖਣਾ ਆਪਾਂ ਇੱਥੇ ਨਟੋਮਸ ਦੇ ਵਿੱਚ 1984 ਦੀ ਯਾਦ ਦੇ ਵਿੱਚ। ਅਤੇ 2 ਹਫ਼ਤਿਆਂ ਦੇ ਵਿੱਚ ਜਿੱਦਾਂ ਜਸਜੀਤ ਸਿੰਘ ਪਹਿਲਾਂ ਕਹਿ ਕੇ ਗਿਆ ਸੀ, ਇੱਥੇ 2 ਮੀਲ ਦੂਰ ਸੈਕਰਾਮੈਂਟੋ ਸਿਟੀ ਹਾਲ ਆ, ਉੱਥੇ ਸੈਕਰਾਮੈਂਟੋ ਨੇ ਅਪ੍ਰੈਲ ਦਾ ਮਹੀਨਾ ਸਿੱਖ ਹੈਰੀਟੇਜ ਮੰਥ ਸੈਲੀਬ੍ਰੇਟ ਕਰਨਾ ਆ। ਸੋ ਆਪਾਂ ਕੋਸ਼ਿਸ਼ ਕਰਨੀ, ਜੇ ਤੁਸੀਂ ਆ ਸਕਦੇ ਹੱਥ ਜੋੜ ਕੇ ਬੇਨਤੀ ਆ ਕੇ ਫੋਟੋ ਖਿੱਚ ਲਿਓ ਫਲਾਇਰ ਦੀ, ਅਤੇ ਆਪਣੇ ਵਟਸਐਪ ਗਰੁੱਪ ਵੀ ਹੈਗਾ ਉਹਦੇ ਵਿੱਚ ਵੀ ਤੁਹਾਨੂੰ ਸ਼ਾਮਲ ਕਰ ਦੂੰਗੇ। ਅਪ੍ਰੈਲ 28 ਮੰਗਲਵਾਰ 4:30 ਤੋਂ 6:30 ਜੇ ਤੁਸੀਂ ਪਹੁੰਚ ਸਕਦੇ ਆ ਜ਼ਰੂਰ ਪਹੁੰਚਿਓ। ਜੋ ਵੀ ਜੀ ਠੀਕ ਕਹਿ ਹੋ ਗਿਆ ਅੱਜ ਉਹ ਗੁਰੂ ਸਾਹਿਬ ਦਾ ਆ, ਜੇ ਕੁਝ ਗਲਤ ਕਹਿ ਹੋ ਗਿਆ ਮਾफ़ ਕਰਿਓ, ਉਹ ਮੇਰਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਮਨਦੀਪ ਸਿੰਘ ਹੋਣਾ ਦਾ ਜਕਾਰਾ ਮੂਵਮੈਂਟ ਤੋਂ ਜੋ ਆਪਣੇ ਨਾਲ ਜੁੜੇ ਸੀਗੇ। ਸੋ ਆਪਣੇ ਕੋਲ ਹੋਰ ਵੀ ਬਹੁਤ ਸਾਰੇ ਜਿਹੜੇ ਬੁਲਾਰੇ ਆ ਉਹ ਆਪਣੇ ਨਾਲ ਜੁੜੇ ਹੋਏ ਆ, ਉਹਨਾਂ ਦੇ ਵਿਚਾਰ ਸੁਣਨੇ ਆਪਾਂ। ਅਤੇ ਅਗਲੇ ਜਿਹੜੇ ਬੁਲਾਰੇ ਆਪਣੇ ਕੋਲ ਪਹੁੰਚੇ ਹੋਏ ਨੇ ਇਹ ਨੇ ਗੁਰਨਾਮ ਸਿੰਘ ਭੰਡਾਲ ਜੀ ਯੂਬਾ ਸਿਟੀ ਤੋਂ, ਗੁਰਦੁਆਰਾ ਸਾਹਿਬ ਰਵਿਦਾਸ ਟੈਂਪਲ ਯੂਬਾ ਸਿਟੀ ਤੋਂ ਉਹ ਵਿਸ਼ੇਸ਼ ਤੌਰ ਦੇ ਉੱਤੇ ਇੱਥੇ ਪਹੁੰਚੇ ਆ। ਸੋ ਇਹਨਾਂ ਨੂੰ ਬੇਨਤੀ ਆ ਇਹ ਵੀ ਆਪਣੇ ਨਾਲ ਜਿਹੜੀ ਵਿਚਾਰ ਜਿਹੜੇ ਸਾਂਝ ਪਾਉਣ। ਇਸ ਤੋਂ ਬਾਅਦ ਦੇ ਵਿੱਚ ਆਪਣੇ ਨਾਲ ਗੁਰਦੁਆਰਾ ਸਾਹਿਬ ਰੋਜ਼ਵਿਲ ਤੋਂ, ਸਟਾਕਟਨ ਤੋਂ, ਬਰੈਡਸ਼ਾਹ ਤੋਂ, ਲਾਈਵ ਓਕ ਤੋਂ, ਯੂਬਾ ਸਿਟੀ ਤੋਂ ਹੋਰ ਵੀ ਬਹੁਤ ਸਾਰੇ ਬੁਲਾਰੇ ਨੇ ਜਿਨ੍ਹਾਂ ਦੇ ਨਾਮ ਵਾਰੀ ਸਿਰ ਆਪਾਂ ਲਵਾਂਗੇ। ਸੋ ਇੱਦਾਂ ਹੀ ਇਕਾਗਰਤਾ ਦੇ ਨਾਲ ਜਿਹੜਾ ਉਹ ਵਿਚਾਰ ਜਿਹੜੇ ਸਰਵਣ ਕਰਨੇ। ਗੁਰਨਾਮ ਸਿੰਘ ਭੰਡਾਲ ਜੀ। ਪਰਮ ਸਤਿਕਾਰਯੋਗ ਗੁਰੂ ਸਵਾਰੀ, ਗੁਰੂ ਸਤਿਕਾਰੀ ਸਾਧ ਸੰਗਤ ਜੀਓ, ਲਵਾਓ ਮੇਰੀ ਤੇ ਆਪਣੀ ਹਾਜ਼ਰੀ, ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਪ੍ਰਧਾਨ ਸਾਹਿਬ ਹੁਣੀ ਦਿੱਤਾ ਵੀ ਸਿੱਖ ਕੌਮ ਇੱਕ ਵੱਖਰੀ ਹੈ। ਇਹਦੇ ਵਿੱਚ ਗੁਰਬਾਣੀ ਦੇ ਬੜੇ ਪ੍ਰਮਾਣ ਨੇ। ਆ ਜਿੱਥੇ ਅੱਜ ਕੱਲ੍ਹ ਜੰਗ ਲੱਗਾ ਨਾ ਇਰਾਨ ਵਿੱਚ, ਉਹਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਵਿੱਚ ਆਉਂਦਾ।
ਕਹਿ ਰਵਿਦਾਸ ਖਲਾਸ ਚਮਾਰਾ ਜੋ ਹਮ ਸ਼ਹਿਰੀ ਸੋ ਮੀਤ ਹਮਾਰਾ। ਇੱਥੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਵੀ ਗਏ ਤੇ ਇੱਥੇ ਸਤਿਗੁਰੂ ਰਵਿਦਾਸ ਮਹਾਰਾਜ ਵੀ ਤੀਜੀ ਉਦਾਸੀ ਵੇਲੇ ਗਏ। ਇਹ ਜਿਹੜਾ ਤਹਿਰਾਨ ਆ ਨਾ, ਈਰਾਨ ਦੀ ਰਾਜਧਾਨੀ, ਇਹਦਾ ਨਾਂ ਉਹਨਾਂ ਜ਼ਮਾਨਿਆਂ ਵਿੱਚ ਆਵਾਦਵਨ ਸਦਾ ਮਸ਼ਹੂਰ, ਊਹਾਂ ਗਨੀ ਬਸੇ ਮਾਮੂਰ। ਉੱਥੇ ਦਾ ਇੱਕ ਧਾਰਮਿਕ ਲੀਡਰ ਸੀ, ਉਹਦਾ ਨਾਂ ਸੀ ਗਨੀ। ਉਹਨੂੰ ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਮਿਲੇ ਤੇ ਉਹਨਾਂ ਦੇ ਨਾਲ ਜਦੋਂ ਵਾਰਤਾ ਹੋਈ, ਸਾਹਿਬ ਕਹਿੰਦੇ ਵੀ ਮੈਂ ਤਾਂ ਉਹਨਾਂ ਨੂੰ ਚਾਹੁੰਦਾ, ਕਹਿ ਰਵਿਦਾਸ ਖਲਾਸ ਛਮਾਰਾ ਜੋ ਹਮ ਸ਼ਹਿਰੀ ਸੋ ਮੀਤ ਹਮਾਰਾ। ਜਿਹੜੇ ਬੰਦੇ ਆਜ਼ਾਦੀ ਨਾਲ ਜੀਣਾ ਚਾਹੁੰਦੇ ਆ, ਜਿਨ੍ਹਾਂ ਦੇ ਆਜ਼ਾਦ ਵਿਚਾਰ ਨਹੀਂ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਵੀ ਇਹੀ ਗੱਲ ਕਹੀ ਸੀ। ਪਰ ਸਾਡੀ ਬਦਕਿਸਮਤੀ ਆ, ਇੱਕ ਫਿਲਾਸਫਰ ਕਹਿੰਦਾ ਵੀ ਕਵਿਤਾ ਖਾ ਗਈ ਕਥਾ ਨੂੰ ਤੇ ਚਮਟਾ ਖਾ ਗਿਆ ਰਾਗ। ਆ ਜਿਹੜੀ ਮੈਂ ਹੋਰ ਗੱਲ ਕਹਿਣ ਲੱਗਾ, ਇਹ ਬੜੀ ਕੌੜੀ ਹੈ, ਹਾਜ਼ਮ ਕਰਨੀ ਬੜੀ ਔਖੀ ਆ। ਕਵਿਤਾ ਖਾ ਗਈ ਕਥਾ ਨੂੰ ਤੇ ਚਮਟਾ ਖਾ ਗਿਆ ਰਾਗ। ਲੀਡਰ ਖਾ ਗਿਆ ਧਰਮ ਨੂੰ ਤੇ ਮਾੜੇ ਦੇਸ਼ ਦੇ ਭਾਗ। ਜਿਹੜੀ ਸਿੱਖ ਕੌਮ ਵੱਖਰੀ ਬਾਬੇ ਨਾਨਕ ਹੁਣੀ ਪ੍ਰਚਾਰ ਕਰਦੇ ਰਹੇ ਆ, ਉਹਨੂੰ ਸਾਡੇ ਲੀਡਰਾਂ ਨੇ ਭਾਰਤੀ ਜਨਤਾ ਪਾਰਟੀ ਕੋਲ ਵੇਚ ਦਿੱਤਾ ਹੈ। ਆਪਣੀ ਕੁਰਸੀ ਲਈ, ਆਪਣੇ ਫਾਇਦੇ ਲਈ, ਆਪਣੇ ਮਫਾਦ ਲਈ। ਜਿਹੜਾ ਕੋਈ ਸਾਡਾ ਸੱਚਾ ਸੁੱਚਾ ਲੀਡਰ ਉੱਠਦਾ, ਉਹ ਮੇਰੇ ਤੋਂ ਪਹਿਲਾਂ ਬੁਲਾਰੇ ਦੱਸ ਗਈ ਹੈ ਵੀ ਉਹਨੂੰ ਇਹਨਾਂ ਦੀਆਂ ਏਜੰਸੀਆਂ ਜਿਹੜੀਆਂ ਉਹਦਾ ਭੋਗ ਪਵਾ ਦਿੰਦੀਆਂ। ਕਿਉਂਕਿ ਸੱਚ ਦਾ ਪ੍ਰਚਾਰ ਕਰਨਾ ਬੜਾ ਔਖਾ, ਸੱਚ ਸੁਣਨਾ ਵੀ ਬੜਾ ਔਖਾ। ਮੈਂ ਬੜੇ ਦਾਅਵੇ ਨਾਲ ਇਹ ਗੱਲ ਕਹਿਣਾ ਵੀ ਜੇ ਕਿਤੇ ਗੁਰਦੁਆਰੇ ਦੀਆਂ ਕਮੇਟੀਆਂ ਨਾ ਇਸ ਲਾਈਨ 'ਤੇ ਆ ਜਾਣ ਵੀ ਜਿਹੜੇ ਸੱਚ ਬੋਲਦੇ ਪ੍ਰਚਾਰਕ ਉਹਨਾਂ ਨੂੰ ਸੱਦੋ, ਜਿਹੜੇ ਸਿੱਖੀ ਦਾ ਪ੍ਰਚਾਰ ਕਰਦੇ ਉਹਨਾਂ ਨੂੰ ਸੱਦੋ, ਚਮਚਾਗਰੀ ਛੱਡ ਦੇਣ ਤਾਂ ਸਿੱਖ ਕੌਮ ਵੱਖਰੀ ਆਪੇ ਪਛਾਣੀ ਜਾਣੀ ਆ। ਸਾਨੂੰ ਚਾਹੀਦਾ ਦੂਸਰਿਆਂ ਦੇ ਨਾਲ ਪ੍ਰਚਾਰ ਪਿਆਰ ਕਰਨਾ। ਆ ਕਿਉਂ ਵੱਖਰੀਆਂ ਵੱਖਰੀਆਂ ਜਾਤਾਂ ਦੇ ਨਾਂ 'ਤੇ ਗੁਰਦੁਆਰੇ ਬਣੇ? ਸਾਡਾ ਕਸੂਰ ਆ, ਕਿਸੇ ਬਣਾਉਣ ਵਾਲੇ ਦਾ ਨਹੀਂ। ਅਸੀਂ ਉਹਨਾਂ ਨੂੰ ਗੱਲ ਨਾਲ ਹੀ ਨਹੀਂ ਲਾਉਂਦੇ, ਅਸੀਂ ਉਹਨਾਂ ਨੂੰ ਪਿਆਰ ਨਹੀਂ ਕਰਦੇ ਜਿਹੜਾ ਸਾਨੂੰ ਬਾਬੇ ਨਾਨਕ ਨੇ ਸਿਖਾਇਆ ਸੀ। ਜੇ ਤੁਸੀਂ ਸਿੱਖ ਵੱਖਰੀ ਕੌਮ ਦੀ ਪਹਿਚਾਣ ਬਣਾਉਣੀ ਆ ਤਾਂ ਫਿਰ ਆਪਣੋਂ ਤੋਂ ਨੀਵਿਆਂ ਨਾਲ ਪਿਆਰ ਕਰੋ, ਪਛਾਣ ਆਪੇ ਹੋ ਜਾਣੀ ਆ। ਸਿੱਖੀ ਦੀ ਸਿਫਤ ਲੋਕਾਂ ਨੇ ਆਪੇ ਹੀ ਕਰਨ ਲੱਗ ਪੈਣਾ। ਗੁਰਦੁਆਰਾ ਸਾਹਿਬ ਸਹਿਨੋਜੇ ਦੀ ਜਿੱਦਣ ਓਪਨਿੰਗ ਹੋਈ ਨਾ ਨਵੇਂ ਹਾਲ ਦੀ, ਅੱਜ ਤੋਂ 20 ਸਾਲ ਪਹਿਲਾਂ, ਉੱਥੇ ਇੱਕ ਪਾਕਿਸਤਾਨ ਤੋਂ ਮੁਸਲਮਾਨ ਆਇਆ ਸੀ। ਸਾਰੇ ਅਸੀਂ ਕਹੀ ਜਾਈਏ ਵੀ ਸਿੱਖਾਂ ਦਾ ਗੁਰੂ ਗੁਰੂ ਗ੍ਰੰਥ ਸਾਹਿਬ ਸਿੱਖਾਂ ਦਾ ਗੁਰੂ ਆ, ਕਹਿੰਦਾ ਸਾਰੇ ਝੂਠ ਬੋਲਦੇ ਆ। ਗੁਰੂ ਗ੍ਰੰਥ ਸਾਹਿਬ ਕਿਸੇ ਇੱਕ ਦਾ ਨਹੀਂ, ਗੁਰੂ ਗ੍ਰੰਥ ਸਾਹਿਬ ਮਾਨਵਤਾ ਦਾ ਗੁਰੂ ਆ। ਗੁਰੂ ਗ੍ਰੰਥ ਸਾਹਿਬ ਇਨਸਾਨੀਅਤ ਦਾ ਗੁਰੂ ਆ। ਇਹ ਸਿੱਖ ਕੌਮ ਇਕੱਲੀ ਦਾ ਨਹੀਂ, ਸਾਰਿਆਂ ਦਾ ਆ। ਇਹਨੂੰ ਹਰ ਬੰਦਾ ਅਪਣਾ ਸਕਦਾ, ਇੱਥੇ ਹਰ ਬੰਦਾ ਮੱਥਾ ਟੇਕ ਸਕਦਾ, ਹਰ ਬੰਦੇ ਨੂੰ ਇੱਕੋ ਜਿਹਾ ਪ੍ਰਚਾਰ ਕੀਤਾ ਜਾ ਸਕਦਾ। ਸੋ ਸਾਡੇ ਅੰਦਰ ਜਿਹੜੀਆਂ ਕਮੀਆਂ ਅਸੀਂ ਉਹਨਾਂ ਨੂੰ ਦੂਰ ਕਰੀਏ। ਸਿੱਖੀ ਦੀ ਪਹਿਚਾਣ ਆਪੇ ਹੋ ਜਾਣੀ ਆ। ਸਿੱਖ ਕੌਮ ਵੱਖਰੀ ਆ, ਇਤਿਹਾਸ ਕਹਿੰਦਾ ਇਹ ਗੱਲ, ਪਰ ਸਾਡੀਆਂ ਜਿਹੜੀਆਂ ਕਮੀਆਂ ਅਸੀਂ ਉਹਨਾਂ ਨੂੰ ਦੂਰ ਕਰੀਏ। ਆਪਣੇ ਵਿੱਚੋਂ ਹਉਮੈ ਨੂੰ ਕੱਢ ਕੇ ਲੋਕਾਂ ਨਾਲ ਪਿਆਰ ਕਰੀਏ, ਸਾਰਿਆਂ ਨਾਲ, ਤਾਂ ਸਿੱਖ ਕੌਮ ਵੱਖਰੀ ਦੀ ਆਪੇ ਪਹਿਚਾਣ ਹੋ ਜਾਣੀ ਆ। ਕਰੋ ਭੁੱਲਾਂ ਮਾਫ, ਦਿਓ ਪਿਆਰ ਦਾ ਸੂਤ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਆਪਣੇ ਅਗਲੇ ਜਿਹੜੇ ਬੁਲਾਰੇ ਆ, ਤੇ ਸਾਰੇ ਬੁਲਾਰਿਆਂ ਨੂੰ ਬੇਨਤੀ ਆ ਵੀ 2 ਮਿੰਟਾਂ ਦੇ ਵਿੱਚ 2-3 ਮਿੰਟਾਂ 'ਚ ਆਪਣੇ ਵਿਚਾਰ ਜਿਹੜੇ ਆ ਉਹ ਸਾਂਝ ਪਾਓ। ਤੇ ਜਲ ਦਾ ਲੰਗਰ ਨਾਲ ਚੱਲ ਰਿਹਾ, ਤੇ ਬਾਕੀ ਜਿੱਦਾਂ ਦੱਸ ਰਹੇ ਆ ਵੀ ਬੱਸਾਂ ਲਗਾਤਾਰ ਗੁਰਦੁਆਰਾ ਸਾਹਿਬ ਨੂੰ ਜਾ ਰਹੀਆਂ ਵੈਸਟ ਸੈਕਰਾਮੈਂਟੋ, ਜਿੱਥੇ ਪ੍ਰਸ਼ਾਦੇ ਲੰਗਰ ਤਿਆਰ ਹੈ। ਜਦੋਂ ਵੀ ਤੁਸੀਂ ਨਿਕਲਣਾ ਹੈ ਤਾਂ ਗੁਰਦੁਆਰਾ ਸਾਹਿਬ ਹੋ ਕੇ ਪ੍ਰਸ਼ਾਦਾ ਛਕ ਕੇ ਹੀ ਜਿਹੜਾ ਉਹ ਜਾਣਾ ਆ। ਤੇ ਸੇਵਾਦਾਰ ਮੈਂ ਦੇਖ ਰਿਹਾ ਲਗਾਤਾਰ ਪਾਣੀ ਦੀਆਂ ਤੇ ਨਾਲ ਦੇ ਨਾਲ ਟਰੈਸ਼ ਇਕੱਠਾ ਕਰਨ ਦੀਆਂ ਸੇਵਾਵਾਂ ਵੀ ਲਗਾਤਾਰ ਕਰ ਰਹੇ ਆ। ਸੋ ਇਹਨਾਂ ਸੇਵਾਦਾਰਾਂ ਦਾ ਵੀ ਵਿਸ਼ੇਸ਼ ਧੰਨਵਾਦ ਆ। ਆਪਣੇ ਜਿਹੜੇ ਅਗਲੇ ਬੁਲਾਰੇ ਹੁਣ ਆਪਣੇ ਨਾਲ ਜਿਹੜੀ ਸਾਂਝ ਪਾਉਣਗੇ, ਹਰਪਾਲ ਸਿੰਘ ਜੀ ਗੁਰਦੁਆਰਾ ਸਾਹਿਬ
ਰੋਜ਼ਵਿਲ ਤੋਂ। 1 ਮਿੰਟ ਉਹਨਾਂ ਤੋਂ ਆਪਾਂ ਲਵਾਂਗੇ। ਉਸ ਤੋਂ ਪਹਿਲਾਂ ਆਪਣੇ ਨਾਲ ਸੁਰਿੰਦਰ ਸਿੰਘ ਬਿੰਦਰਾ ਜੀ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਐਲਗਰੋਵ, ਉਹ ਵਿਚਾਰ ਸਾਂਝੇ ਕਰਨਗੇ। ਫਿਰ ਹਰਪਾਲ ਸਿੰਘ ਜੀ ਤੇ ਫਿਰ ਆਪਣੇ ਨਾਲ ਆਪਾਂ ਅਗਲੇ ਬੁਲਾਰਿਆਂ ਦਾ ਦੱਸਾਂਗੇ। ਹੁਣ ਸੁਰਿੰਦਰ ਸਿੰਘ ਬਿੰਦਰਾ ਜੀ। ਹਾਂਜੀ ਬਿੰਦਰਾ ਜੀ, ਤੁਸੀਂ ਆ ਜਾਓ ਜੀ, 2 ਮਿੰਟ ਦੇ ਲਈ ਵਿਚਾਰ ਸਾਂਝੇ ਕਰਿਓ ਜੀ। ਕੈਲੀਫੋਰਨੀਆ ਦੇ ਇਸ ਸਭ ਤੋਂ ਪਹਿਲੇ ਹੋ ਰਹੇ ਇਤਿਹਾਸਕ ਇਕੱਠ ਵਿੱਚ ਦੂਰੋਂ ਨੇੜਿਓਂ ਚੱਲ ਕੇ ਆਏ ਹੋਏ ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਸਭ ਤੋਂ ਪਹਿਲਾਂ ਵਿਚਾਰਾਂ ਦੀ ਸਾਂਝ ਤੋਂ ਪਹਿਲਾਂ ਗੁਰੂ ਸਾਹਿਬਾਨਾਂ ਵੱਲੋਂ ਬਖਸ਼ੀ ਫਤਿਹ ਦੀ ਸਾਂਝ ਪਾਈਏ। ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਹਿੰਦੁਸਤਾਨ ਅੰਦਰ 3 ਵਿਸਾਖੀਆਂ ਹੋਈਆਂ, 3 ਵਿਸਾਖੀਆਂ ਜਿਨ੍ਹਾਂ ਨੇ ਹਿੰਦੁਸਤਾਨ ਦੇ ਲੋਕਾਂ ਦੀ ਤਕਦੀਰ ਬਦਲ ਦਿੱਤੀ। ਸਭ ਤੋਂ ਜ਼ਿਆਦਾ ਸਿੱਖ ਧਰਮ ਨਾਲ ਸੰਬੰਧਿਤ ਗੁਰੂ ਗੋਬਿੰਦ ਸਿੰਘ ਜੀ ਨੇ ਲੁੱਟੇ ਜਾਂਦੇ, ਲਤਾੜੇ ਜਾਂਦੇ, ਆਪਣੇ ਆਪ ਨੂੰ ਸਿੱਖ ਕਹਾਣ ਤੋਂ ਡਰਦੇ ਸੀ। ਜਦੋਂ ਭਾਈ ਜੈਤਾ ਜੀ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਧੜ ਨੂੰ ਲੈ ਕੇ ਅਨੰਦਪੁਰ ਸਾਹਿਬ ਪਹੁੰਚੇ, ਉਸ ਇਕੱਠ ਵਿੱਚ ਕੋਈ ਵੀ ਖੜਾ ਨਹੀਂ ਸੀ ਹੋਇਆ। ਸੋ ਉਸ ਬਾਬੇ ਨਾਨਕ ਦੇ ਬਖਸ਼ੇ ਹੋਏ ਏਕ ਨੂਰ ਤੋਂ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ ਦੇ ਫਰਮਾਨ ਨੂੰ ਅਮਲੀ ਰੂਪ ਦੇਣ ਲਈ ਉਸ ਵੇਲੇ ਦੀ ਜਿਹੜੀ ਮਸੰਦ ਪ੍ਰਣਾਲੀ ਸੀ ਉਹਨੂੰ ਉਹਦਾ ਭੋਗ ਪਾਉਣ ਲਈ, ਸੰਗਤਾਂ ਨੂੰ ਸਿੱਧਾ ਗੁਰੂ ਘਰ ਨਾਲ ਜੋੜਨ ਲਈ, ਦੱਬੇ ਕੁਚਲੇ ਲੋਕਾਂ ਦੇ ਦਿਲਾਂ ਨੂੰ ਹਲੂਣਾ ਦੇਣ ਲਈ ਗੁਰੂ ਸਾਹਿਬ ਨੇ ਮਾਖੋਵਾਲ ਦੀ ਧਰਤੀ, ਜਿਹਨੂੰ ਅੱਜ ਕੱਲ੍ਹ ਅਨੰਦਪੁਰ ਸਾਹਿਬ ਕਿਹਾ ਜਾਂਦਾ ਆ, 1699 ਦੀ ਵਿਸਾਖੀ ਵਾਲੇ ਦਿਨ ਖਾਲਸਾ ਪੰਥ ਦੀ ਸਾਜਨਾ ਕੀਤੀ। ਹਿੰਦੁਸਤਾਨ ਦੇ ਕੋਨੇ-ਕੋਨੇ ਵਿੱਚੋਂ ਸਭ ਧਰਮਾਂ ਦੇ ਲੋਕ ਆਏ, ਸਭ ਬਰਾਦਰੀਆਂ ਦੇ ਲੋਕ ਆਏ। ਉਸ ਵੇਲੇ ਕੋਈ ਸੂਰਮਾ ਨਹੀਂ ਉੱਠਿਆ ਜਿਹੜੇ ਆਪਣੇ ਆਪ ਨੂੰ ਜੱਟ ਕਹਾਉਂਦੇ ਆ। ਸਾਰੇ ਦੱਬੇ ਕੁਚਲੇ ਸ਼੍ਰੇਣੀਆਂ ਨਾਲ ਸਾਂਝੇ ਸੰਬੰਧ ਰੱਖਦੇ ਸੀ ਵੱਖ-ਵੱਖ ਧਰਮਾਂ ਦੇ। ਉਸ ਵੇਲੇ ਦਾ ਇੱਕ ਮਹਾਨ ਇਨਕਲਾਬੀ ਮਹਾਨ ਕਦਮ ਉਹਨਾਂ ਨੇ ਚੁੱਕ ਕੇ ਸਿੱਖ ਪੰਥ ਨੂੰ ਇੱਕ ਵਿਲੱਖਣ ਰੂਪ ਦਿੱਤਾ ਆ, ਜਿਹੜਾ ਲੱਖਾਂ ਵਿੱਚੋਂ ਇੱਕ ਸ਼ੁਭ ਆ। ਸੋ ਇਸ ਸ਼ੁਭ ਮੁਬਾਰਕ ਦਿਹਾੜੇ 'ਤੇ ਮੈਂ ਦੂਰੋਂ ਨੇੜਿਓਂ ਚੱਲ ਕੇ ਆਈਆਂ ਹੋਈਆਂ ਸੰਗਤਾਂ ਨੂੰ ਤੇ ਖਾਸ ਕਰਕੇ ਗੁਰਦੁਆਰਾ ਸਾਹਿਬਾਨਾਂ ਦੀਆਂ ਸਮੂਹ ਕਮੇਟੀਆਂ ਨੂੰ ਲੱਖ ਲੱਖ ਵਧਾਈ ਦੇਣਾ। ਸਮੁੱਚੀ ਮਾਨਵਤਾ ਨੂੰ। ਮੈਨੂੰ ਰਾਤ ਹੀ ਗੁਰਦੁਆਰਾ ਦਸ਼ਮੇਸ਼ ਦਰਬਾਰ ਵੱਲੋਂ ਪ੍ਰਬੰਧਕਾਂ ਵੱਲੋਂ ਫੋਨ ਆਇਆ ਸੀ ਕਿ ਤੁਸੀਂ ਸਾਡੇ ਵੱਲੋਂ ਚੰਦ ਸ਼ਬਦ ਆਖਿਓ। ਤੇ ਇੱਧਰ ਵੱਡੇ ਵੱਡੇ ਮੈਂ ਕੀ ਜ਼ਿਕਰ ਕਰਾਂ, ਬੇਕਰਸਫੀਲਡ ਫ੍ਰਿਜਨੋ ਤੋਂ ਤਾਂ ਆਈਆਂ ਕਮੇਟੀਆਂ ਲੋੜਾਈ ਤੋਂ। ਆ ਮੇਰੇ ਪਰਮ ਮਿੱਤਰ 10-15 ਸਾਲ ਤੋਂ ਰਮੇਸ਼ ਸਿੰਘ ਜੀ ਪਾਕਿਸਤਾਨ ਤੋਂ ਆਏ ਹੋਏ ਨੇ। ਮੈਂ ਸਾਰਿਆਂ ਦਾ ਮਨ ਦੀਆਂ ਗਹਿਰਾਈਆਂ ਤੋਂ ਤਹਿ ਧੰਨਵਾਦ ਕਰਦਾ ਹਾਂ। ਜਿਹੜੀ ਦੂਜੀ ਵਿਸਾਖੀ ਹੋਈ ਸੀ ਉਹ ਸੀ 1857 ਦੀ, ਜਦੋਂ ਲੁਧਿਆਣੇ ਦੇ ਲਾਗੇ ਭੈਣੀ ਸਾਹਿਬ ਦੇ ਕਸਬੇ ਵਿੱਚ ਕੂਕਿਆਂ ਨੂੰ ਹਿੰਦੁਸਤਾਨ ਦੀ ਆਜ਼ਾਦੀ ਲਈ ਲੜਦਿਆਂ ਅੰਗਰੇਜ਼ ਸਾਮਰਾਜ ਨੇ ਤੋਪਾਂ ਨਾਲ ਭੁੰਨਿਆ ਸੀ। ਤੀਜੀ ਵਿਸਾਖੀ ਹੋਈ ਹੈ ਜਲਿਆਂਵਾਲੇ ਬਾਗ ਦੀ 13 ਅਪ੍ਰੈਲ 1919 ਨੂੰ, ਜਿੱਥੇ ਹਜ਼ਾਰਾਂ ਲੋਕਾਂ ਨੂੰ ਆਪਣੇ ਹੱਕ ਮੰਗਦਿਆਂ ਅੰਗਰੇਜ਼ ਸਰਕਾਰ ਨੇ ਗੋਲੀਆਂ ਨਾਲ ਭੁੰਨਿਆ, ਲਾਸ਼ਾਂ ਨਾਲ ਖੂਹ ਭਰ ਗਏ। ਅੰਤ ਵਿੱਚ ਮੈਂ ਬਹੁਤਾ ਲੰਮਾ ਨਾ ਜਾਵਾਂ। ਜਿਸ ਵੇਲੇ ਖਾਲਸਾ ਪੰਥ ਦੀ ਸਾਜਨਾ ਹੋਈ, ਇੱਕ ਸ਼ਾਇਰ ਦੀਆਂ 2 ਲਾਈਨਾਂ ਪੜ੍ਹ ਕੇ ਤੁਹਾਤੋਂ ਖਿਮਾ ਦਾ ਜਾਚਕ ਹੋਵਾਂਗਾ। ਉਸ ਵੇਲੇ ਗੁਰੂ ਗੋਬਿੰਦ ਸਿੰਘ ਨੇ ਭਰੇ ਮੈਦਾਨ ਵਿੱਚ ਸਿੱਖਾਂ ਨੂੰ ਲਲਕਾਰ ਕੇ ਆਖਿਆ ਸੀ, ਆ ਉਰਾਂ ਥਾਂ ਥਾਂ ਤੇ ਗਰਦਨ ਝੁਕਾਉਣ ਵਾਲਿਆ, ਆ ਉਰਾਂ ਥਾਂ ਥਾਂ ਤੇ ਗਰਦਨ ਝੁਕਾਉਣ ਵਾਲਿਆ, ਅੱਜ ਮੈਂ ਤੇਰੀ ਅਣਖ ਨੂੰ ਮਗਰੂਰ ਹੁੰਦਾ ਵੇਖਣਾ। ਤੇਰੇ ਨਿਰਵਲ ਡੋਲਿਆਂ ਵਿੱਚ ਪਾ ਕੇ ਹਿੰਮਤ ਦੀ ਕਣੀ, ਤੇਰੇ ਹੱਥੋਂ ਦੇਸ਼ ਦਾ ਦੁੱਖ ਦੂਰ ਹੁੰਦਾ ਵੇਖਣਾ। ਤੇਰੇ ਮਨ ਮੰਦਰ ਵਿੱਚ ਬਾਲ ਕੇ ਜੋਤੀ ਦਇਆ ਤੇ ਧਰਮ ਦੀ, ਤੇਰੇ ਮਨ ਮੰਦਰ ਨੂੰ ਮੈਂ ਅੱਜ ਨੂਰੋ ਨੂਰ ਹੁੰਦਾ ਵੇਖਣਾ। ਤੇਰੇ ਮਨ ਮੰਦਰ ਨੂੰ ਮੈਂ ਅੱਜ ਨੂਰੋ ਨੂਰ ਹੁੰਦਾ ਵੇਖਣਾ ਆ। ਅੰਤ ਵਿੱਚ ਮੈਂ ਸਮੁੱਚੀ ਸੰਗਤਾਂ ਦਾ, ਗੁਰਦੁਆਰਾ ਸਮੂਹ ਕਮੇਟੀਆਂ ਦਾ, ਚੈਂਬਰ ਆਫ ਕਮਰਸ ਦਾ, ਮੇਰੇ ਵੱਡੇ ਵੀਰ ਸੁਖਚੈਨ ਹੋਣਾ ਦਾ ਜੋ ਇਹ ਯੋਗਦਾਨ ਆ, ਇਹ ਨਿੰਦਰਪਾਲ ਥਾਂਦੀ ਤੁਹਾਡੇ ਲਈ ਪ੍ਰਧਾਨ ਹੋਊਗਾ। ਇਹ ਮੇਰਾ ਤਾਂ ਭਾਣਜਾ ਆ, ਮੈਨੂੰ ਹਮੇਸ਼ਾ ਮਾਮਾ ਜੀ ਕਹਿੰਦਾ ਆ। ਫਿਰ ਵੀ ਮੈਂ ਇਹਨਾਂ ਦਾ ਭਾਣਜੇ ਦੇ ਤੌਰ 'ਤੇ ਵੀ ਮਨ ਦੀਆਂ ਗਹਿਰਾਈਆਂ ਤੋਂ ਤੁਸੀਂ ਦੂਰੋਂ ਨੇੜਿਓਂ ਜਿੰਨੇ ਵੀ ਕਦਮ ਚੱਲ ਕੇ ਆਏ ਹੋ, ਤੁਹਾਡੇ ਇੱਕ ਇੱਕ ਕਦਮ ਸਾਡੀਆਂ ਇਹਨਾਂ ਸੰਸਥਾਵਾਂ ਦੇ ਸਿਰ ਮੱਥੇ। ਇਹ ਗਦਰੀ ਬਾਬਿਆਂ ਦੀ ਧਰਤੀ ਆ। ਇੱਥੇ ਤੇ ਸਟਾਕਟਨ ਸਾਹਿਬ ਉਹ ਮੀਟਿੰਗਾਂ ਕਰਦੇ ਰਹੇ, ਲੋਕਾਂ ਨੂੰ ਇੱਕਬੰਦ ਕੀਤਾ। 1913 ਹਿੰਦੁਸਤਾਨ ਦੀ ਆਜ਼ਾਦੀ ਲਈ ਇੰਡੀਆ ਨੂੰ ਚਾਲੇ ਪਾਏ। ਅਸੀਂ ਵੀ ਪਿਛਲੇ 25
26 ਕੁ ਸਾਲਾਂ ਤੋਂ ਨਵੀਂ ਜਨਰੇਸ਼ਨ ਨੂੰ ਜਾਗਰੂਕ ਕਰਨ ਲਈ ਮੇਲੇ ਮਨਾ ਰਹੇ ਹਾਂ। ਤੁਸੀਂ ਸਾਰੇ ਸਹਿਯੋਗ ਦੇ ਰਹੇ ਹਾਂ। ਅੰਤ ਵਿੱਚ ਫਿਰ ਮੈਂ ਸਮੁੱਚੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੁਹਾਡਾ ਰਿਣੀ ਹਾਂ, ਭੁੱਲ ਚੁੱਕ ਲੇਖੇਵਾਂ ਦਾ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਤੇ ਸੰਗਤਾਂ ਦਾ ਵੀ ਬਹੁਤ ਧੰਨਵਾਦ, ਜੋ ਬਹੁਤ ਹੀ ਇਕਾਗਰਤਾ ਦੇ ਨਾਲ ਤੁਸੀਂ ਸਾਰਿਆਂ ਨੂੰ ਸਰਵਣ ਕਰ ਰਹੇ ਹੋ, ਸਾਰਿਆਂ ਦੇ ਵਿਚਾਰ ਸੁਣ ਰਹੇ ਹੋ। ਹੁਣ ਗੁਰਦੁਆਰਾ ਸਾਹਿਬ ਰੋਜ਼ਵਿਲ ਤੋਂ ਹਰਪਾਲ ਸਿੰਘ ਜੀ ਉਹ ਆਪਣੇ ਨਾਲ ਜੁੜਨਗੇ ਤੇ ਉਸ ਤੋਂ ਬਾਅਦ 'ਚ ਗੁਰਦੁਆਰਾ ਸਾਹਿਬ ਬਰੈਡਸ਼ਾਹ ਤੋਂ ਬਲਜੀਤ ਸਿੰਘ ਜੀ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਉਹ ਨਜ਼ਦੀਕ ਆ ਜਾਣ। ਤੇ ਜੈਨ ਚਾਵਲਾ ਇਹ ਵੀ ਇੱਕੋ ਵਿਚਾਰ ਆਪਣੇ ਸਾਂਝੇ ਕਰਨਾ ਚਾਹੁੰਦੇ ਨੇ। ਹਰਪਾਲ ਸਿੰਘ ਜੀ, ਗੁਰਦੁਆਰਾ ਸਾਹਿਬ ਰੋਜ਼ਵਿਲ। ਗੁਰੂ ਪਿਆਰੀ ਸਾਧ ਸੰਗਤ ਜੀਓ, ਦੋਵੇਂ ਹੱਥ ਜੋੜ ਕੇ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥਾਂਦੀ ਸਾਹਿਬ, ਵੱਡੀਆਂ ਵੱਡੀਆਂ ਜੋ ਮੰਜ਼ਲਾਂ ਦੇ ਰਸਤੇ ਤੈਅ ਕਰਨੇ ਹੁੰਦੇ ਆ, ਉਹਨਾਂ ਦੀ ਜਿਹੜੀ ਆਰੰਭਤਾ ਹੁੰਦੀ ਹੈ ਉਹ ਕੇਵਲ ਇੱਕ ਕਦਮ ਤੋਂ ਹੁੰਦੀ ਹੈ। ਅੱਜ ਇਹ ਇੱਕ ਕਦਮ ਪੁੱਟਿਆ ਗਿਆ ਕਿ ਤੁਸੀਂ ਕੈਪੀਟਲ ਵਿਖੇ ਆ ਕੇ ਇੱਕ ਵੱਡਾ ਜਿਹੜਾ ਪ੍ਰੋਗਰਾਮ ਉਲੀਕਿਆ, ਜਿੱਥੇ ਅਸੀਂ ਪੂਰੀ ਕੌਮ ਇਕੱਠੀ ਹੋ ਕੇ ਇਹ ਦੱਸ ਰਹੇ ਹਾਂ ਕਿ ਸਿੱਖ ਇੱਕ ਵੱਖਰੀ ਕੌਮ ਹੈ। ਗੁਰੂ ਨਾਨਕ ਦੇਵ ਮਹਾਰਾਜ ਤੋਂ ਸਾਨੂੰ ਵੱਖਰੀ ਬਾਣੀ, ਸਾਨੂੰ ਆਪਣਾ ਗ੍ਰੰਥ, ਆਪਣਾ ਪੰਥ, ਆਪਣਾ ਨਿਸ਼ਾਨ, ਖੰਡੇ ਕੀ ਪਹਲ, ਸੰਗਤ, ਇਹ ਸਾਨੂੰ ਸਾਰਾ ਕੁਝ ਦੱਸ ਕੇ ਕਹਿ ਦਿੱਤਾ ਸੀ। ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਨ। ਬਿਨਾਂ ਸ਼ੱਕ ਬਾਣੀ ਵਿੱਚ ਲਿਖਿਆ, ਨਾ ਕੋ ਬੈਰੀ ਨਹੀਂ ਬਿਗਾਨਾ, ਸਗਲ ਸੰਗ ਹਮਕੋ ਬਣ ਆਈ। ਬਿਨਾਂ ਸ਼ੱਕ ਅਸੀਂ ਸਾਰੀ ਮਨੁੱਖਤਾ ਨੂੰ ਪਿਆਰ ਕਰਨ ਵਾਲੇ ਹਾਂ, ਅਸੀਂ ਇੱਕ ਹਾਂ ਸਾਰੇ। ਪਰ ਜੇ ਅਸੀਂ ਇਸ ਨੂੰ ਧਰਮ ਦੇ ਤੌਰ ਤੇ ਦੇਖੀਏ, ਅਸੀਂ ਇੱਕ ਵੱਖਰੀ ਕੌਮ ਹਾਂ। ਅੱਜ ਦੇ ਦਿਨ ਕੈਪੀਟਲ ਵਿਖੇ ਆ ਕੇ ਇਹ ਗੱਲ ਕਹਿਣੀ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਅਸੀਂ ਅੱਜ ਇਹ ਗੱਲ ਇੱਥੇ ਮੋਹਰ ਲਾ ਕੇ ਚੱਲੇ ਹਾਂ। ਗੁਰਮੁਖੋ, ਅੱਜ ਬਹੁਤ ਵੱਡੀ ਲੋੜ ਹੈ। ਜਿੰਨੀਆਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਨੁਮਾਇੰਦੇ ਸੰਗਤ ਬੈਠੀ ਹੈ, ਅੱਜ ਪ੍ਰਣ ਕਰਕੇ ਜਾਣਾ। ਅਸੀਂ ਇਸ ਕਨਸੈਪਟ ਨੂੰ ਆਪਣੇ ਹਿਰਦੇ ਵਿੱਚ ਲੈ ਕੇ ਜਾਣਾ ਕਿ ਭਾਰਤ ਦੇ ਵਿੱਚ ਸਾਨੂੰ ਇਹ ਚੈਲੰਜ ਹੈ ਜੀ ਵੀ ਸਿੱਖ ਕੋਈ ਵੱਖਰੀ ਕੌਮ ਨਹੀਂ, ਉਹ ਹਿੰਦੂ ਹੀ ਨੇ। 100 ਸਾਲ ਪਹਿਲੇ ਭਾਈ ਕਾਹਨ ਸਿੰਘ ਨਾਭਾ ਨੂੰ ਲਿਖਣਾ ਪਿਆ ਸੀ ਹਮ ਹਿੰਦੂ ਨਹੀਂ। ਸਾਨੂੰ ਉਹ ਕਿਤਾਬ ਪੜ੍ਹਨੀ ਚਾਹੀਦੀ ਹੈ, ਸਾਨੂੰ ਪਤਾ ਹੋਵੇ ਵੀ ਉਹਦੇ ਵਿੱਚ ਕਿਉਂ ਲਿਖਿਆ। ਸਾਨੂੰ ਚੈਲੰਜ ਇਕੱਲੇ ਭਾਰਤ ਵਿੱਚ ਨਹੀਂ ਹੈ, ਉਹ ਚੈਲੰਜ ਸਾਨੂੰ ਇਸ ਧਰਤੀ ਦੇ ਉੱਤੇ ਵੀ ਆ ਰਹੇ ਨੇ। ਉਹ ਚੈਲੰਜਾਂ ਨੂੰ ਸਮਝਣ ਦੇ ਵਾਸਤੇ ਸਾਨੂੰ ਇੱਕੋ ਰਹਿਣੀ ਹੋਵੇ, ਇੱਕੋ ਕਹਿਣੀ ਹੋਵੇ, ਇੱਕੋ ਬਹਿਣੀ ਹੋਵੇ ਪਿਆਰ ਸਾਡਾ, ਲੋਕੀ ਉੱਠ ਕੇ ਕਰਨ ਪ੍ਰਣਾਮ, ਸਾਨੂੰ ਉੱਚਾ ਹੋ ਜੇ ਇੰਨਾ ਕਿਰਦਾਰ ਸਾਡਾ। ਸਾਨੂੰ ਅੱਜ ਆਪਣੇ ਕਿਰਦਾਰ ਨੂੰ ਉੱਚਾ ਸੁੱਚਾ ਚੱਕਣ ਦੀ ਲੋੜ ਹੈ। ਸਾਡੀ ਵਿਚਾਰਧਾਰਾ ਵੱਖਰੀ ਹੈ। ਸਾਡਾ ਗ੍ਰੰਥ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਾਨੂੰ ਮਾਨਸ ਕੀ ਜਾਤ ਸਭੈ ਏਕੇ ਪਹਿਚਾਨ ਵੋ ਦਾ ਸੰਦੇਸ਼ ਦਿੰਦੀ ਹੈ। ਪਰ ਜਦੋਂ ਪੋਲੀਟੀਕਲ ਤੌਰ ਦੇ ਉੱਤੇ ਸਾਨੂੰ ਹਿੰਦੂ ਧਰਮ ਜਾਂ ਦੂਜੇ ਧਰਮਾਂ ਦੇ ਨਾਲ ਰਲਗੜ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਸਾਡੇ ਕੋਲ ਸਭ ਤੋਂ ਵੱਡੀ ਪਹਿਚਾਨ ਪਤਾ ਕੀ ਹੈ ਜੀ? ਉਹ ਹੈ ਦਸਤਾਰ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦੇ ਵਿੱਚ ਜਦੋਂ ਵੀ ਤੁਸੀਂ ਗੁਰੂ ਘਰ ਜਾਵੋ ਤਾਂ ਕਿਰਪਾ ਕਰਕੇ ਅੱਜ ਇਹ ਪ੍ਰਣ ਕਰਕੇ ਜਾਏ ਜੇ ਜਿੰਨੇ ਵੀ ਇੱਥੇ ਮੇਰੀ ਆਵਾਜ਼ ਨੂੰ ਸੁਣਦੇ ਆ ਕਿ ਅਸੀਂ ਦਸਤਾਰ ਸਜਾ ਕੇ ਗੁਰਦੁਆਰਾ ਸਾਹਿਬ ਵਿਖੇ ਜਾਣਾ, ਬਿਨਾਂ ਦਸਤਾਰ ਤੋਂ ਨਹੀਂ। ਤੇ ਜਿਹੜੇ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਪਟਕੇ ਰੱਖੇ ਹੁੰਦੇ ਆ, ਉਹਦੀ ਆਮ ਕਰਕੇ ਕੰਪਲੇਂਟ ਆ ਜਾਂਦੀ ਹੈ ਜੀ ਪਟਕੇ ਸਾਫ਼ ਨਹੀਂ ਹੁੰਦੇ, ਪਟਕੇ ਵਧੀਆ ਨਹੀਂ ਹੁੰਦੇ। ਗੁਰਮੁਖੋ, ਗੁਰਦੁਆਰਾ ਸਾਹਿਬ ਜਦੋਂ ਜਾਣਾ ਹੋਵੇ ਸਾਨੂੰ ਪਤਾ ਹੈ ਨਾ ਵੀ ਤਿਆਰ ਹੋ ਕੇ ਜਾਈਏ, ਤਾਂ ਆਪਣਾ ਸਮਾਨ, ਆਪਣਾ ਪਟਕਾ, ਆਪਣੀ ਦਸਤਾਰ ਘਰੋਂ ਤਿਆਰ ਹੋ ਕੇ ਜਾਇਆ ਕਰੋ। ਸੋ ਬਹੁਤ ਵੱਡੀ ਵਧਾਈ ਹੈ ਥਾਂਦੀ ਸਾਹਿਬ ਤੁਹਾਨੂੰ, ਤੁਸੀਂ ਬਹੁਤ ਵੱਡਾ ਜਿਹੜਾ ਇੱਕ ਕਦਮ ਅੱਜ ਚੁੱਕ ਲਿਆ। ਤੇ ਨਾਲ ਗੁਰਦੁਆਰਾ ਸਾਹਿਬ ਦੀ ਰੋਜ਼ਵਿਲ ਦੀ ਸਮੂਹ ਪ੍ਰਬੰਧਕ ਕਮੇਟੀ ਤੁਹਾਡੇ ਇਸ ਕੰਮ ਦੇ ਨਾਲ ਹਿੱਕ ਢਾ ਕੇ ਖੜੀ ਹੈ। ਅਸੀਂ ਪੂਰਨ ਸਹਿਯੋਗ ਦਿੰਦੇ ਹਾਂ ਤੇ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਗੁਰੂ ਮਹਾਰਾਜ ਚੜ੍ਹਦੀ ਕਲਾ ਰੱਖਣ, ਪੰਥ ਦੀ ਇਸੇ ਤਰ੍ਹਾਂ ਬੌੜੀ ਕਰਨ, ਖਾਲਸਾ ਪੰਥ ਇਸੇ ਤਰ੍ਹਾਂ ਜਿਵੇਂ ਕਹਿੰਦੇ ਪੰਥ ਤੇਰੇ ਦੀਆਂ ਗੁੰਜਾਂ ਦਿਨੋਂ ਦਿਨ ਪੈਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਸਾਰੇ ਜਣੇ ਕਰੀ ਬਾਹਾਂ ਖੜੀਆਂ ਕਰਕੇ ਜਕਾਰਾ ਛੱਡੋ ਜੀ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਹੈ, ਤੁਸੀਂ ਸਾਰੇ ਜਾਗ ਰਹੇ ਹੋ, ਸੁਣ ਰਹੇ ਹੋ। ਇਸ ਦੇ ਲਈ ਇਹ ਕਦੀ ਕਦੀ ਵਿੱਚ ਵਿੱਚ ਨਾਲ ਆਪਾਂ ਨੂੰ ਕਰਨਾ ਵੀ ਚਾਹੀਦਾ ਆ। ਤੇ ਨਾਲ ਹੀ ਆਪਾਂ ਬੇਨਤੀ ਕਰਦੇ ਅਗਲੇ ਬੁਲਾਰਿਆਂ ਨੂੰ ਵੀ ਉਹ ਵੀ ਰੈਡੀ ਰਹਿਣ। ਗੁਰਚਰਨ ਸਿੰਘ ਮਾਨ ਸਿੱਖ ਸੰਗਤ ਬੇ ਏਰੀਆ, ਜੇ ਉਹ ਸੁਣ ਰਹੇ ਨੇ ਆਵਾਜ਼ ਤਾਂ ਉਹ ਵੀ ਨਜ਼ਦੀਕ ਆ ਜਾਣ। ਤੇ ਗੁਲਿੰਦਰ ਸਿੰਘ ਗਿੱਲ ਗਦਰੀ ਬਾਬੇ ਫਾਊਂਡੇਸ਼ਨ ਵਾਲੇ, ਉਹ ਵੀ ਨਜ਼ਦੀਕ ਆ ਜਾਣ। ਉਸ ਤੋਂ ਪਹਿਲਾਂ ਬੇਨਤੀ ਕਰਦੇ ਹਾਂ ਬਲਜੀਤ ਸਿੰਘ ਜੀ ਗੁਰਦੁਆਰਾ ਸਾਹਿਬ ਬਰੈਡਸ਼ਾਹ ਤੋਂ, ਤੇ ਫਿਰ ਉਸ ਤੋਂ ਬਾਅਦ 'ਚ ਨਰਿੰਦਰਪਾਲ ਸਿੰਘ ਹੁੰਦਲ ਜੀ ਗੁਰਦੁਆਰਾ ਸਾਹਿਬ ਸੰਸਾਗਰ ਵਾਲੇ, ਉਹ ਵੀ ਰੈਡੀ ਰਹਿਣ। ਤੇ ਬਲਜੀਤ ਸਿੰਘ ਜੀ ਗੁਰਦੁਆਰਾ ਸਾਹਿਬ ਬਰੈਡਸ਼ਾਹ। ਪਰਮ ਸਤਿਕਾਰਯੋਗ ਗੁਰੂ ਖਾਲਸਾ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪੰਥ ਦੁਨੀਆ ਤੋਂ ਵਿਲੱਖਣ ਤੇ ਨਿਆਰਾ ਹੈ। ਇਹ ਨਿਆਰਾਪਨ, ਇਹ ਵਿਲੱਖਣਤਾ ਸਾਡੇ ਸਤਿਗੁਰਾਂ ਨੇ ਸਾਨੂੰ ਵਿਰਾਸਤ ਵਿੱਚ ਬਖਸ਼ੀ, ਕਿਸੇ ਤੋਂ ਉਧਾਰੀ ਲੈ ਕੇ ਨਹੀਂ ਦਿੱਤੀ। ਭਾਈ ਸਾਹਿਬ ਭਾਈ ਗੁਰਦਾਸ ਜੀ ਇਸ ਦਾ ਪ੍ਰਮਾਣ ਸਾਡੇ ਸਾਹਮਣੇ ਰੱਖਦੇ ਨੇ ਕਿ ਗੁਰੂ ਨਾਨਕ ਮਹਾਰਾਜ ਜੀ ਨੇ ਸਤਿਗੁਰ ਅਗਮ ਅਗਾਧ ਪੁਰਖ ਕਿਹੜਾ ਝੱਲੇ ਗੁਰੂ ਦੀ ਝਾਲਾ, ਸ਼ਬਦ ਜਿੱਤੀ ਸਿੱਧ ਮੰਡਲੀ ਕੀਤੋਸ ਆਪਣਾ ਪੰਥ ਨਰਾਲਾ। ਇੱਕ ਨਰਾਲੇ ਪੰਥ ਦੀ ਨੀਂਹ ਗੁਰੂ ਨਾਨਕ ਮਹਾਰਾਜ ਜੀ ਨੇ ਆਪਣੇ ਕਰ ਕਮਲਾਂ ਤੋਂ ਰੱਖੀ। ਉਸ ਤੋਂ ਬਾਅਦ ਇਹ ਕੇਵਲ ਸਾਨੂੰ ਐਵੇਂ ਨਹੀਂ ਮਿਲ ਗਈ, ਸੀਸ ਦੇ ਕੇ ਸਿੱਖਾਂ ਨੇ ਨਰਾਲਾਪਨ ਆਪਣੇ ਗੁਰੂ ਕੋਲੋਂ ਲਿਆ। ਉਸ ਦੀ ਜਦੋਂ ਅਸੀਂ ਪ੍ਰਮਾਣ ਲੱਭਦੇ ਹਾਂ ਤੇ ਗੁਰੂ ਨਾਨਕ ਮਹਾਰਾਜ ਜੀ ਦੇ ਪਾਵਨ ਬੋਲ ਸਾਨੂੰ ਯਾਦ ਆਉਂਦੇ ਨੇ। ਉਹ ਕਹਿੰਦੇ ਨੇ, ਐ ਮਾਲਕ ਸਤਿਗੁਰੂ ਸੱਚੇ ਪਾਤਸ਼ਾਹ ਜੀ, ਮੈਨੂੰ ਉਹ ਨਿਆਰਾਪਨ ਬਖਸ਼ੋ ਤੇ ਜਬ ਲਗ ਖਾਲਸਾ ਨਹਿ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਉਹ ਤੇਜ ਪ੍ਰਤਾਪ ਗੁਰੂ ਨਾਨਕ ਮਹਾਰਾਜ ਜੀ ਨੇ ਸਾਨੂੰ ਬਖਸ਼ਿਆ। ਨਾਲ ਇੱਕ ਸਿਰ ਦੇ ਕੇ ਬੋਲ ਸਿੱਖ ਨੂੰ ਆਖੇ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਕਿ ਸਿਰ ਦੇ ਕੇ ਨਿਆਰਾਪਨ, ਸਿਰ ਦੇ ਕੇ ਵਿਲੱਖਣਤਾ ਗੁਰੂ ਤੋਂ ਸਿੱਖ ਨੇ ਮਾਣੀ। ਦਸਾਂ ਸਤਿਗੁਰਾਂ ਨੇ ਉਸ ਵਿਲੱਖਣ ਨੂਰ ਨੂੰ, ਉਸ ਅਗੰਮੀ ਨਿਆਰੇਪਨ ਨੂੰ ਆਪਣੇ ਕਰ ਕਮਲਾਂ ਨਾਲ, ਆਪਣੇ ਖੂਨ ਨਾਲ ਸਿੰਜਿਆ। ਦਸਮ ਪਾਤਸ਼ਾਹ ਅਨੰਦਪੁਰ ਦੀ ਪਾਵਨ ਧਰਤੀ ਤੇ ਉਸ ਨਿਆਰੇਪਨ ਨੂੰ, ਉਸ ਵਿਲੱਖਣਤਾ ਨੂੰ ਦੁਨੀਆ ਦੇ ਸਾਹਮਣੇ ਅੰਤਮ ਛੋਹਾਂ ਦੇ ਰਹੇ ਨੇ। ਕਦੇ ਤੁਸੀਂ ਵੇਖੋ 80,000 ਦੇ ਉਸ ਇਕੱਠ ਦੇ ਵਿੱਚੋਂ ਪਹਿਲੀ ਵਾਰ ਇਸ ਧਰਤੀ ਤੇ ਹੋਇਆ ਜਦੋਂ ਕਿਸੇ ਮੁਰਸ਼ਿਦ ਨੇ ਆਪਣੇ ਮੁਰੀਦ ਦਾ ਸਿਰ ਭਰੇ ਹੋਏ ਪੰਡਾਲ ਵਿੱਚੋਂ ਦੁਨੀਆ ਦੇ ਸਾਹਮਣੇ ਮੰਗਿਆ ਹੋਵੇ। ਇਹ ਪਹਿਲੀ ਵਾਰ ਦੁਨੀਆ ਨੇ ਵੇਖਿਆ ਕਿ ਕਿਸੇ ਮੁਰਸ਼ਿਦ ਨੇ ਆਪਣੇ ਮੁਰੀਦ ਕੋਲੋਂ ਸਿਰ ਦੀ ਮੰਗ ਕੀਤੀ। ਤੇ ਸਿੱਖ ਵੀ ਕਿਸ ਮਿੱਟੀ ਦੇ ਬਣੇ ਸਨ, ਆਪਣੇ ਗੁਰੂ ਨੂੰ 5 ਸਿਰ ਅਰਪਣ ਕੀਤੇ ਵਾਰੀ ਵਾਰੀ। ਇਹ ਨਹੀਂ ਕਿ ਬਾਕੀ ਸਿੱਖ ਜਿਹੜੇ ਸੀ ਉਹ ਸਿਰ ਦੇਣ ਦੇ ਅਨੁਕੂਲ ਨਹੀਂ ਸਨ, ਨਹੀਂ, ਸਤਿਗੁਰੂ ਨੂੰ 5 ਚਾਹੀਦੇ ਸਨ। 5 ਦਾ ਵਿਲੱਖਣ ਨੂਰ ਗੁਰੂ ਨੇ ਪ੍ਰਗਟ ਕੀਤਾ ਔਰ ਦੁਨੀਆ ਦੇ ਸਾਹਮਣੇ ਇੱਕ ਨਿਆਰਾ ਖਾਲਸਾ ਪੰਥ ਸਿਰਜ ਕੇ ਸਾਡੇ ਸਨਮੁਖ ਕੀਤਾ। ਨਾਲ ਹੀ ਆਪਣੇ ਘਰ ਦੀਆਂ ਅਨੇਕਾਂ ਬਖਸ਼ਿਸ਼ਾਂ ਦੇ ਕੇ ਉਸੇ ਨਿਆਰੇ ਖਾਲਸੇ ਪੰਥ ਦੀ ਸਿਰਜਣਾ ਕਰ ਉਹਨੂੰ ਆਪਣੇ ਘਰ ਦੀਆਂ ਬਖਸ਼ਿਸ਼ਾਂ ਦਾ ਰੰਗ ਦਿੱਤਾ ਤੇ ਆਪਣੀ ਰਸਨਾ ਤੋਂ ਇਹ ਬੋਲ ਕਹੇ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੋ ਨਿਵਾਸ। ਖਾਲਸਾ ਮੇਰੀ ਜਾਨ ਕੀ ਜਾਨ, ਖਾਲਸਾ ਮੇਰੋ ਪਿੰਡ ਪ੍ਰਾਣ। ਇੰਨੇ ਪਿਆਰੇ ਬੋਲ ਆਪਣੇ ਖਾਲਸਾ ਲਈ ਕਹੇ ਤੇ ਨਾਲ ਖਾਲਸੇ ਨੂੰ ਇੱਕ ਬਚਨ ਕਿਹਾ ਸੀ ਕਿ ਤੂੰ ਆਪਣਾ ਨਿਆਰਾਪਨ, ਆਪਣੀ ਵਿਲੱਖਣਤਾ ਹਮੇਸ਼ਾ ਕਾਇਮ ਰੱਖਣੀ ਹੈ। ਪਰ ਉਹ ਵਿਲੱਖਣਤਾ ਅੱਜ ਦਾ ਜੋ ਸਮਾਂ ਹੈ, ਕੁਝ ਲੋਕ ਸਾਨੂੰ ਸਨਾਤਨੀ ਕਹਿ ਕੇ, ਤਨਤਨੀ ਕਹਿ ਕੇ ਸਾਡੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਨੇ। ਸਾਡੇ ਵੱਡੇ ਵੱਡੇ ਪੰਥਕ ਅਖਵਾਉਂਦੇ ਲੀਡਰ ਜਿਹੜੇ ਨੇ ਉਹ ਵੀ ਇਸ ਵਹਿਣ ਵਿੱਚ ਵਹਿ ਰਹੇ ਨੇ। ਅੱਜ ਖਾਲਸੇ ਨੂੰ ਆਪਣਾ ਨਿਆਰਾਪਨ, ਆਪਣੀ ਵਿਲੱਖਣਤਾ ਕਾਇਮ ਰੱਖਣ ਲਈ ਜੂਝਣਾ ਪੈ ਰਿਹਾ ਹੈ। ਉਹਦੇ ਵਾਸਤੇ ਗੁਰੂ ਦੇ ਚਰਨਾਂ ਨਾਲ, ਜਿਸ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਰੱਖ ਕੇ ਖਾਲਸੇ ਪੰਥ ਨੂੰ ਗੁਰੂ ਨੇ ਮਾਲਕ ਬਣਾਇਆ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਖਸ਼ਿਸ਼ ਦਿੱਤੀ ਤੇ ਆਪਣੀ ਰਸਨਾ ਤੋਂ ਇਹ ਬੋਲ ਕਹੇ ਸਨ ਕਿ ਜਦ ਤੱਕ ਤੂੰ ਨਿਆਰਾਪਨ ਕਾਇਮ ਰੱਖੇਗਾ, ਮੇਰਾ ਤੇਜ ਤੇਰੇ ਤੇ ਵਰਦਾ ਰਹੇਗਾ। ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ। ਨਾਲ ਇੱਕ ਆਗਿਆ ਹੋਰ ਕੀਤੀ,
वार्निंग दिती जाबे गहे विपरन की रीत, मैं ना करो इनकी प्रतीत। सानू उन्होंने सरीरक मार के वेख लिया, साडी उन्हें बंद बंद कट करके वेख लिया। अज वो सानू अपने विच अपना रूप दे के आखदे ने सिख हिंदुआं विचों ने। गुरमुखो, कोई सिख नूं पुछे तू किहदे वर्गा, साडे सतगुरां ने सानू अपने वर्गा बनाया। असीं अपने गुरु वर्गे हाँ, असीं किसी होर धर्म के अंग वर्गे नहीं हाँ। साडे गुरु ने सानू अपना रूप दिता, अपना सब कुछ दिता, इत्थों तक कि अपना सब कुछ वार के अपने पुੱਤ बना के सानू गले नाल लाया। दुनिया के इतिहास अंदर कोई ऐसा पैगंबर नहीं मिलेगा जिहड़ा अपने पुत्र किसी अपने मरीदां तो वार के ये बोल आखे, इन पुत्रन के शीस पे वार दिए सुत चार, चार मुए तो क्या हुआ जीवत कई हजार। अज लोड़ है उस विलक्षणता नूं, उस न्यारेपन नूं, गुरु गुरबाणी के सिद्धांत ते पहरा दे के रखण की लोड़ है, उन्होंने कायम रखना अपना फर्ज है। गुरु दे सपुत्र बनो। सतगुरां ने अपने पुत्र वार के सानू अपने पुत्र बना के इन्ना माण दिता, उस माण नूं बरकरार रखिए। बहुत प्यारा उद्यम है यह जो वैस्ट सैक्रामेंटो के प्रबंधक सज्जणा ने ये उद्यम किया। इहो जे उपराले होने चाहिए ने। अज दे समय विच असीं सैक्रामेंटो सिख सोसाइटी बराड़शाह के समूह प्रबंधक सज्जणा वालों वैस्ट सैक्रामेंटो के प्रबंधकों का बहुत बहुत धन्यवाद करते हैं। सकत्तर साहब जिन्होंने आप अक्सर पंजाबी रेडियो USA ते सुनते, बहुत गुरमुख प्यारे ने, उन्हों का बहुत बहुत धन्यवाद। आप समूह संगतां का धन्यवाद। हर एक सिख अपनी जिम्मेवारी ले कि मैं अपने विलक्षण स्वरूप नूं कायम रखना। किते जाओ इसनूं तुसीं दुनिया के सामने रखो ताकि न्यारापन जिहड़ा गुरु ने सानू आपे कुर्बान करके दिता उसनूं बरकरार रख सकीए। बहुत बहुत धन्यवाद सारिआं दा। वाहिगुरू जी का खालसा, वाहिगुरू जी की फतेह। बहुत बहुत धन्यवाद बलजीत सिंह जी इन्हां दा, जिन्हां ने विचार जिहड़े अपने साझे कीते। सत श्री अकाल। सो अपनी जिहड़ी ये कोशिश आ भी सिख वखरी कौम जिद्दां इन्हां ने जिक्र किया भी उत्थे अपने नाल जिस तरीके दे नाल चल रहा रल गड्ड करन दी कोशिश कर रही आ, वो सेम चीज़ां अपने नाल इत्थे भी चल रही आ। इत्थे हिंदू अमेरिकन फाउंडेशन वर्गियां, कोना वर्गियां होर बथेरियां संस्थावां ने जिहड़ियां कि भारत दे इशारे दे उत्ते सिखां नूं सिखां दीयां जड़ां दे विच तेल पा रहीआं आ। सो सिखां नूं सारिआं नूं इकट्ठे हो के ਚੱਲਣ ਦੀ ਜਿਹੜੀ ਉਹ अपील आ, बेनती आ। ਹੁਣ ਤੁਸੀਂ ਦੇਖੋ ਆਪਾਂ ਸਾਰੇ ਜਾਣੇ ਇੱਥੇ ਕੈਪੀਟਲ ਤੇ ਪਹੁੰਚੇ ਆ, ਕੋਈ 99 ਤੇ ਆਇਆ ਹੋ, ਕੋਈ 5 ਤੇ, ਕੋਈ 80 ਤੇ, ਕੋਈ 50 ਤੇ। ਰਾਹ ਹਰ ਇੱਕ ਦੇ ਵੱਖੋ ਵੱਖਰੇ ਹੋ ਸਕਦੇ ਆ। ਟੀਚਾ ਮਿਸ਼ਨ ਆਪਣਾ ਇੱਕ ਹੀ ਆ, ਸਿੱਖਾਂ ਦੀ ਜਿਹੜੀ ਚੜ੍ਹਦੀ ਕਲਾ ਦੇ ਲਈ, ਕੌਮ ਦੀ ਚੜ੍ਹਦੀ ਕਲਾ ਦੇ ਲਈ, ਭਾਈਚਾਰੇ ਦੀ ਜਿਹੜੀ ਉਹ ਚੜ੍ਹਦੀ ਕਲਾ ਦੇ ਲਈ ਤੇ ਜੋ ਆਪਣਾ ਟੀਚਾ ਆ, ਨਿਸ਼ਾਨਾ ਆ, ਉੱਥੇ ਪਹੁੰਚਣਾ ਆ। ਸੋ ਇੱਕ ਦੂਜੇ ਨੂੰ ਇਹ ਨਾ ਕਹੀਏ ਵੀ ਜੋ ਮੈਂ ਕਰਦਾ ਬਸ ਉਹੀ ਠੀਕ ਆ, ਬਾਕੀ ਸਾਰੇ ਗਲਤ ਆ। ਇਹ ਵਿਚਾਰ ਜਿਹੜੇ ਉਹ ਮਨੋਂ ਕੱਢ ਦਿਓ। ਇੱਕ ਦੂਜੇ ਦੇ ਨਾਲ ਜੁੜ ਕੇ, ਇੱਕ ਦੂਜੇ ਦਾ ਸਹਾਰਾ ਬਣ ਕੇ ਵੱਖੋ ਵੱਖਰੇ ਰਾਹਾਂ ਥਾਈਂ ਆਪਾਂ ਆਪਣਾ ਉਸ ਟੀਚੇ ਦੇ ਉੱਤੇ, ਨਿਸ਼ਾਨੇ ਦੇ ਉੱਤੇ ਜਿਹੜਾ ਉਹ ਪਹੁੰਚਣਾ। ਜਿਹੜਾ ਕੋਈ ਵੀ ਕੰਮ ਪੰਥਕ ਤੌਰ ਦੇ ਉੱਤੇ ਕਰ ਰਿਹਾ ਆ ਉਸ ਦੀ ਸ਼ਲਾਘਾ ਕਰੋ, ਉਸ ਦੀਆਂ ਜੜ੍ਹਾਂ ਨਾ ਵੱਢੋ, ਉਸ ਦੀਆਂ ਲੱਤਾਂ ਨਾ ਖਿੱਚੋ, ਉਸ ਨੂੰ ਸਗੋਂ ਚੰਗਿਆਈ ਕਰੋ ਵੀ ਹਾਂ ਬਾਈ ਜੋ ਤੂੰ ਕਰ ਸਕਦਾ ਹੈ ਚੜ੍ਹਦੀ ਕਲਾ ਵੀ ਹੋਰ ਵਧੀਆ ਜਿਹੜਾ ਉਹ ਕਰ, ਹੋਰ ਜੋਸ਼ ਦੇ ਨਾਲ ਜਿਹੜਾ ਉਹ ਕਰ। ਸੋ ਆਪਾਂ ਸਾਰਿਆਂ ਨੂੰ ਇਹ ਚੀਜ਼ ਜਿਹੜੀ ਉਹ ਜ਼ਰੂਰ ਸਿੱਖਣ ਦੀ ਜਿਹੜੀ ਉਹ ਜ਼ਰੂਰਤ ਆ ਵੀ ਆਪਾਂ ਇਕੱਠੇ ਹੋ ਕੇ ਰਹੀਏ। ਸੋ ਬੇਨਤੀ ਆ, ਖਾਲੀ ਕੁਰਸੀਆਂ ਆਵਾਜ਼ਾਂ ਮਾਰ ਰਹੀਆਂ, ਜਿਹੜੇ ਵੀਰ ਭੈਣ ਪਿੱਛੇ ਖੜੇ ਨੇ ਆ ਜਾਓ ਕੁਰਸੀਆਂ ਦੇ ਉੱਤੇ ਬਹਿ ਜਾਓ। ਕੋਈ ਨਹੀਂ, ਥੋੜੀ ਜਿਹੀ ਧੁੱਪ ਸੇਕ ਲਿਓ, ਨਾਲੇ ਵਿਟਾਮਿਨ ਡੀ ਵੀ ਮਿਲ ਜੂਗਾ। ਤੇ ਆਪਣੇ ਹੁਣ ਅਗਲੇ ਜਿਹੜੇ ਬੁਲਾਰੇ ਨੇ ਨਰਿੰਦਰਪਾਲ ਸਿੰਘ ਹੁੰਦਲ ਜੀ ਗੁਰਦੁਆਰਾ ਸਾਹਿਬ ਸੰਤ ਸਾਗਰ ਤੋਂ, ਉਹਨਾਂ ਨੂੰ ਬੇਨਤੀ ਆ ਵੀ ਉਹ ਆਪਣੇ ਵਿਚਾਰ ਸਾਂਝੇ ਕਰਨ। ਫਿਰ ਉਸ ਤੋਂ ਬਾਅਦ ਦੇ ਵਿੱਚ ਜੈਨ ਚਾਵਲਾ ਉਹ ਵੀ ਜਿਹੜੇ ਉਹ ਰੈਡੀ ਰਹਿਣ। ਸਿੱਖ ਸੰਗਤ ਬੇਰੀ ਵਾਲੇ ਗੁਰਚਰਨ ਸਿੰਘ ਮਾਨ ਜੇ ਉਹ ਆਵਾਜ਼ ਸੁਣਦੇ ਨੇ, ਗਦਰੀ ਬਾਬੇ ਫਾਊਂਡੇਸ਼ਨ ਵਾਲੇ ਗੁਲਿੰਦਰ ਸਿੰਘ ਗਿੱਲ ਜੇ ਉਹ ਆਵਾਜ਼ ਸੁਣਦੇ ਨੇ ਉਹ ਵੀ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰੋ। ਹੁਣ ਨਰਿੰਦਰਪਾਲ ਸਿੰਘ ਹੁੰਦਲ ਜੀ। परम सत्कारयोग गुरु रूप खालसा जी, वाहिगुरु जी का खालसा, वाहिगुरु जी की फतेह। बहुत शलाघायोग
ਉੱਦਮ ਉਪਰਾਲਾ ਕੀਤਾ ਹੈ। ਗੁਰਦੁਆਰਾ ਸਾਹਿਬ ਵੈਸਟ ਸੈਕਰਾਮੈਂਟੋ ਦੇ ਪ੍ਰਬੰਧਕਾਂ ਨੇ ਵਿਸ਼ੇਸ਼ ਕਰਕੇ ਪ੍ਰਧਾਨ ਸਾਹਿਬ ਸਰਦਾਰ ਨਰਿੰਦਰ ਸਿੰਘ ਜੀ ਥਾਂਦੀ ਦੀ ਅਗਵਾਈ ਵਿੱਚ ਤੇ ਨਾਲ ਸਹਿਯੋਗ ਕਰਨ ਵਾਲੇ ਸੀਨੀਅਰ ਸਿਟੀਜ਼ਨ ਗਰੁੱਪ ਵੱਲੋਂ ਸਰਦਾਰ ਸੁਖਚੈਨ ਸਿੰਘ ਜੀ ਤੇ ਜਿੰਨੀਆਂ ਗੁਰਦੁਆਰਾ ਕਮੇਟੀਆਂ ਹੋਰ ਸੰਸਥਾਵਾਂ ਦੇ ਆਗੂ ਸਾਹਿਬਾਨ ਪਹੁੰਚੇ ਹਨ। ਵਿਸ਼ਾ ਬਹੁਤ ਵਧੀਆ ਦਿੱਤਾ ਗਿਆ ਕਿ ਸਿੱਖ ਇੱਕ ਵੱਖਰੀ ਕੌਮ ਆ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਫਰਮਾਇਆ ਸੀ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜਿਸ ਨਿਰਮਲ ਪੰਥ ਦੀ ਨੀਂਹ ਰੱਖੀ ਸੀ, ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ 1699 ਦੀ ਵਿਸਾਖੀ ਨੂੰ ਖਾਲਸਾ ਪੰਥ ਦੀ ਸਿਰਜਣਾ ਕਰਕੇ ਸਿੱਖ ਇੱਕ ਵੱਖਰੀ ਕੌਮ ਹੋਣ ਦਾ ਜੋ ਸੰਕਲਪ ਸੀ ਉਹ ਦੁਨੀਆ ਦੇ ਵਿੱਚ ਸੰਪੂਰਨ ਕੀਤਾ। ਅੱਜ ਦੁਨੀਆ ਭਰ ਦੇ ਹਰ ਮੁਲਕ ਦੇ ਵਿੱਚ ਸਿੱਖ ਵੱਸਦੇ ਆ। ਜਿੱਥੋਂ ਸਿੱਖੀ ਦਾ ਆਗਾਜ਼ ਹੋਇਆ ਸੀ, ਜਿੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ, ਉਹ ਪੰਜਾਬ ਦੀ ਧਰਤੀ ਵੰਡੀ ਗਈ 1947 ਦੇ ਵਿੱਚ। 25 ਕਰੋੜ ਦੇ ਪਾਕਿਸਤਾਨ ਦੀ ਆਬਾਦੀ ਦੇ ਵਿੱਚ ਸਿਰਫ ਤੇ ਸਿਰਫ 20,000 ਸਿੱਖ ਵੱਸਦੇ ਆ। ਉੱਥੋਂ ਦੀ ਨੁਮਾਇੰਦਗੀ ਕਰਨ ਵਾਲੇ ਸਰਦਾਰ ਰਮੇਸ਼ ਸਿੰਘ ਜੀ ਖਾਲਸਾ ਤੁਹਾਡੇ ਸਾਹਮਣੇ ਆਪਣੇ ਵਿਚਾਰ ਰੱਖ ਕੇ ਗਏ ਆ। 20,000 ਸਿੱਖ 25 ਕਰੋੜ ਦੀ ਆਬਾਦੀ ਦੇ ਵਿੱਚ ਤੁਹਾਨੂੰ ਇੱਕ ਵੀ ਸਿੱਖ ਪਰਿਵਾਰ ਦਾ ਕੋਈ ਨੌਜਵਾਨ ਕੇਸਾਂ ਤੋਂ ਰਹਿਤ ਨਹੀਂ ਮਿਲੇਗਾ। ਦਸਤਾਰ ਸਮੇਤ ਸਾਬਤ ਸੂਰਤ ਉਹ ਲੋਕ ਪਾਕਿਸਤਾਨ ਦੇ ਵਿੱਚ ਵੱਸਦੇ ਆ। ਤੇ ਜੇ ਉਸ ਦੇਸ਼ ਦੇ ਵਿੱਚ ਜਿੱਥੇ ਸਮੇਂ ਸਿਰ ਸਿੱਖਾਂ ਨੂੰ ਮਾਰਿਆ ਜਾਂਦਾ ਰਿਹਾ, ਜੇ ਉੱਥੇ ਵੀ ਸਿੱਖੀ ਜਿਹੜੀ ਆ ਚੜ੍ਹਦੀ ਕਲਾ ਦੇ ਵਿੱਚ ਆ, ਤੇ ਦੁਨੀਆ ਭਰ ਦੇ ਵਿੱਚ ਅਸੀਂ ਵਸਣ ਵਾਲੇ ਸਿੱਖ ਇਸ ਗੱਲ ਦਾ ਪ੍ਰਣ ਕਰੀਏ ਕਿ ਘੱਟੋ ਘੱਟ ਸਿੱਖ ਜਦੋਂ ਗੁਰਦੁਆਰੇ ਜਾਵੇ ਉਦੋਂ ਤਾਂ ਦਸਤਾਰ ਸਜਾ ਕੇ ਜਾਵੇ ਨਾ। ਸਾਡੀ ਪਹਿਚਾਣ ਸਾਡੀ ਦਸਤਾਰ ਦੇ ਨਾਲ ਆ। ਸੋ ਅੱਜ ਜਿਹੜਾ ਇਹ ਉੱਦਮ ਉਪਰਾਲਾ ਕੀਤਾ ਗਿਆ, ਮੈਂ ਸਮਝਦਾ ਬਹੁਤ ਵਧੀਆ। ਪਹਿਲੀ ਵਾਰ ਕੈਲੀਫੋਰਨੀਆ ਦੇ ਕੈਪੀਟਲ ਦੇ ਸਾਹਮਣੇ ਇਸ ਸਿੱਖਾਂ ਦੇ ਇਕੱਠ ਨੇ ਸ਼ੁਰੂਆਤ ਕੀਤੀ ਆ। ਸਿੱਖ ਇੱਕ ਵੱਖਰੀ ਕੌਮ ਆ ਔਰ ਇਸ ਕੌਮ ਨੇ ਦੁਨੀਆ ਭਰ ਦੇ ਵਿੱਚ ਵੱਖ-ਵੱਖ ਖੇਤਰਾਂ ਦੇ ਵਿੱਚ ਆਪਣਾ ਨਾਮਣਾ ਖੱਟਿਆ। ਅੱਜ ਸਾਨੂੰ ਇਸ ਗੱਲ ਦਾ ਵੀ ਮਾਣ ਆ ਕਿ ਜਿਹੜੀ ਦੁਨੀਆ ਭਰ ਦੀ ਸਭ ਤੋਂ ਵੱਡੀ ਬੈਂਕ ਆ, ਉਸ ਦਾ ਜਿਹੜਾ ਚੇਅਰਮੈਨ ਆ ਉਹ ਵੀ ਇੱਕ ਦਸਤਾਰਧਾਰੀ ਸਿੱਖ ਸਰਦਾਰ ਅਜੈਪਾਲ ਸਿੰਘ ਬੰਗਾ ਆ। ਸੋ ਇਸ ਤਰ੍ਹਾਂ ਇਹ ਦਸਤਾਰ ਜਿਹੜੀ ਆ ਦੁਨੀਆ ਦੇ ਵਿੱਚ ਇੱਕ ਵਿਲੱਖਣ ਰੂਪ ਧਾਰਨ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਿੱਖੀ ਨੂੰ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਜੇ ਹੋਏ ਖਾਲਸਾ ਪੰਥ ਨੂੰ ਪ੍ਰਗਟ ਕਰ ਰਹੀ ਆ। ਮੈਂ ਬਹੁਤੇ ਸ਼ਬਦ ਨਹੀਂ ਹੋਰ ਕਹਿਣੇ, ਇਹਨਾਂ ਸ਼ਬਦਾਂ ਦੇ ਨਾਲ ਆਪਣੇ ਵਿਚਾਰਾਂ ਨੂੰ ਸਮਾਪਤ ਕਰਦਾ ਹੋਇਆ ਇਹ ਬੇਨਤੀ ਕਰਨੀ ਚਾਹਾਂਗਾ ਕਿ ਅੱਜ ਦਾ ਜਿਹੜਾ ਇਹ ਇਕੱਠ ਹੋਇਆ, ਇਹ ਇੱਕ ਬਹੁਤ ਵਧੀਆ ਉੱਦਮ ਉਪਰਾਲਾ ਕੀਤਾ ਗਿਆ ਔਰ ਵਧਾਈ ਦੀ ਪਾਤਰ ਆ ਵੈਸਟ ਸੈਕਰਾਮੈਂਟੋ ਗੁਰਦੁਆਰਾ ਸਾਹਿਬ ਦੀ ਸਮੁੱਚੀ ਪ੍ਰਬੰਧਕ ਕਮੇਟੀ ਔਰ ਅੱਜ ਦੇ ਇਸ ਇਕੱਠ ਦੇ ਵਿੱਚ ਆਉਣ ਵਾਲੇ ਸਾਰੇ ਭਰਾ, ਸਾਰੀਆਂ ਭੈਣਾਂ, ਸਾਰੇ ਬੱਚੇ, ਵਿਸ਼ੇਸ਼ ਕਰਕੇ ਨੌਜਵਾਨ ਜਿਨ੍ਹਾਂ ਨੇ ਬਹੁਤ ਸੋਹਣੇ ਵਿਚਾਰਾਂ ਦੇ ਨਾਲ ਸਭ ਨੂੰ ਆਰਗੇਨਾਈਜ਼ ਕਰਨ ਦਾ ਮਾਣ ਮਹਿਸੂਸ ਕਰਵਾਇਆ। ਮੈਂ ਸਭ ਦਾ ਧੰਨਵਾਦੀ ਵੀ ਹਾਂ ਔਰ ਆਪਣੇ ਵੱਲੋਂ ਗੁਰਦੁਆਰਾ ਸੰਤ ਸਾਗਰ ਦੇ ਪ੍ਰਬੰਧਕਾਂ ਵੱਲੋਂ ਔਰ ਸੰਗਤ ਵੱਲੋਂ ਵਿਸ਼ਵਾਸ ਦਿਵਾਉਣਾ ਕਿ ਇਹੋ ਜਿਹੇ ਜਿਹੜੇ ਵੀ ਉੱਦਮ ਉਪਰਾਲੇ ਕੀਤੇ ਜਾਣਗੇ ਉਹਨਾਂ ਵਿੱਚ ਅਸੀਂ ਵੱਧ ਚੜ੍ਹ ਕੇ ਭਵਿੱਖ ਦੇ ਵਿੱਚ ਵੀ ਸਹਿਯੋਗ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਨਰਿੰਦਰਪਾਲ ਸਿੰਘ ਹੁੰਦਲ ਹੋਣਾ ਦਾ। ਹੁਣ ਇਸ ਦੇ ਬਾਅਦ ਆਪਣੇ ਨਾਲ ਅਗਲੇ ਬੁਲਾਰੇ ਨੇ ਜੈਨ ਚਾਵਲਾ, ਉਸ ਤੋਂ ਬਾਅਦ 'ਚ ਗੁਰਦੁਆਰਾ ਸਾਹਿਬ
ਬਰੈਡਸ਼ਾਹ ਤੋਂ ਰਣਧੀਰ ਸਿੰਘ ਨਿੱਜਰ ਜੀ, ਉਹਨਾਂ ਨੂੰ ਬੇਨਤੀ ਆ ਵੀ ਉਹ ਵੀ ਨਜ਼ਦੀਕ ਆ ਜਾਣ। ਤੇਜਪਾਲ ਸਿੰਘ ਬੈਣੀਪਾਲ, ਜੇ ਉਹ ਆਵਾਜ਼ ਸੁਣ ਰਹੇ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਉਹ ਵੀ ਸਟੇਜ ਦੇ ਨਜ਼ਦੀਕ ਆ ਜਾਣ ਗੁਰਦੁਆਰਾ ਸਾਹਿਬ ਸਟਾਕਟਨ ਵੱਲੋਂ। ਤੇ ਹੁਣ ਬੇਨਤੀ ਆ ਜੈਨ ਚਾਵਲਾ। ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੇਰਾ ਨਾਮ ਜਨ ਚਾਵਲਾ, ਮੈਂ ਇੱਥੋਂ ਦੀ ਰਹਿੰਦੀ ਹਾਂ। ਮੈਂ ਯੂਪੀ ਸਿਟੀ ਵੀ ਪਲੀ ਸੀ। ਅਤੇ ਅੱਜ ਤੁਹਾਡੇ ਨਾਲ ਵਿਸਾਖੀ ਮਨਾਉਣ ਵਾਸਤੇ ਮੈਂ ਬਹੁਤ ਵੱਡੀ ਗੱਲ ਹੈ ਮੇਰੇ ਵਾਸਤੇ। ਅੱਜ ਇੱਥੇ ਕਈ ਲੋਕ ਨੇ ਜੇ ਪੰਜਾਬੀ ਨਹੀਂ ਸਮਝਦੇ, ਇਸ ਕਰਕੇ ਮੈਂ ਆਪਣੀ ਗੱਲ ਇੰਗਲਿਸ਼ ਵਿੱਚ ਕਰਾਂਗੀ ਤਾਂ ਕਿ ਹਰ ਇੱਕ ਤੱਕ ਗੱਲ ਪਹੁੰਚ ਸਕੇ। When we talk about Vaisakhi, it's easy to focus on the history. But what makes Sikhi unique is more than just where it started. What makes it unique is how it's lived. Sikhi does not separate belief from action. It asks you to live your values out loud through seva, serving others without expecting anything in return. Through standing up for people, not just for yourself, and through carrying your identity with honesty and not hiding it when it's inconvenient. That's what makes Sikhi so powerful, because it's not passive, it's active. It shows up in real life, in how people serve, in how they lead, in how they respond when something is not right. And that's exactly why this moment matters. The City Hall ordinance allowing the kirpan is important, but not for just the reason that people might assume. The kirpan is often misunderstood. It's not about aggression. It is not about harm. It represents a duty, a constant reminder that you are responsible for protecting others and standing against injustice. So when a city recognizes that, it's not just changing a rule, it's acknowledging something much, much deeper. It's saying we are willing to understand and not just react, and that matters because for a very long time, too many decisions have been made from a place of misunderstanding or a fear of what people do not know. And this, my friends, is a step in the right direction. But here is the reality. One ordinance from City Hall doesn't solve everything. Understanding doesn't automatically spread just because one decision was made. It only goes as far as we take it. And that's where Vaisakhi becomes relevant today. Because the responsibility does not stop at recognition, it continues with us. If the values we talk about, courage, service, standing up for others, stay within our own community, then we are limiting our impact. Our voices have to travel further into spaces where people don't yet understand, into conversations where representation is missing, into decisions that affect people every single day. Because real progress is more than just about being acknowledged. It's about being understood without having to constantly explain who you are. And that only happens when we show up, speak up, carry these values beyond moments like these. So today is not just about celebrating Vaisakhi or an ordinance that's passed in our honor. It's about what we do with its messaging moving forward. Thank you ਜੀ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਥੈਂਕ ਯੂ ਵੈਰੀ ਮਚ ਜਨ ਚਾਵਲਾ। ਤੁਸੀਂ ਜਿਹੜੇ ਆਪਣੇ ਵਿਚਾਰ ਸਾਂਝੇ ਕੀਤੇ, ਜਿਹੜੀ ਇਹਨਾਂ ਨੇ ਵਿੱਚ ਗੱਲ ਆਖੀ ਨਾ ਵੀ ਵੱਖਰੀ ਇਕੱਲੀ ਪਛਾਣ ਹੀ ਨਹੀਂ ਆ, ਵੱਖਰੇ ਤੌਰ ਦੇ ਉੱਤੇ ਜਿਉਣਾ ਵੀ ਆ। ਸੋ ਜੋ ਖਾਲਸੇ ਨੂੰ, ਜੋ ਸਿੱਖਾਂ ਨੂੰ ਆਪਾਂ ਨੂੰ ਆਖਿਆ ਗਿਆ ਆ ਗੁਰੂ ਸਾਹਿਬਾਨ ਵੱਲੋਂ, ਉਸੇ ਤਰੀਕੇ ਦੇ ਨਾਲ ਜੀਵਨ ਨੂੰ ਜਿਹੜਾ ਜਿਉਣਾ ਆ, ਉਹੀ ਜਿਹੜੀ ਆਪਣੀ ਇੱਕ ਵੱਖਰੀ ਕੌਮ ਹੋਣ ਦੀ ਨਿਸ਼ਾਨੀ ਆ, ਜੇ ਉਹ ਆਪਾਂ ਉਸ ਨੂੰ ਜੀ ਸਕੀਏ। ਅਗਲੇ ਆਪਣੇ ਜਿਹੜੇ ਬੁਲਾਰੇ ਆਪਣੇ ਨਾਲ ਜੁੜੇ ਹੋਏ ਨੇ, ਗੁਰਦੁਆਰਾ ਸਾਹਿਬ ਬਰੈਡਸ਼ਾਹ ਤੋਂ ਰਣਧੀਰ ਸਿੰਘ ਨਿੱਜਰ ਜੀ, ਉਹਨਾਂ ਨੂੰ ਬੇਨਤੀ ਕਰਦੇ ਹਾਂ। ਨਾਲੇ ਗੁਰਦੁਆਰਾ ਸਾਹਿਬ ਸਟਾਕਟਨ ਤੋਂ ਕੁਲਜੀਤ ਸਿੰਘ ਨਿੱਜਰ ਹੁਣੀ ਵੀ ਪਹੁੰਚੇ ਹੋਏ ਆ, ਉਹਨਾਂ ਨੂੰ ਵੀ ਬੇਨਤੀ ਆ ਵੀ ਉਹ ਵੀ ਸਟੇਜ ਦੇ ਨਜ਼ਦੀਕ ਪਹੁੰਚ ਜਾਣ। ਧੰਨਾ ਸਿੰਘ ਜੀ ਵੀ ਆਪਣੇ ਕੋਲ ਪਹੁੰਚੇ ਹੋਏ ਨੇ ਤੇ ਗੁਰਜੀਵਨ ਸਿੰਘ ਜੀ ਵੀ। ਸੋ ਕੁਛ ਕੁ ਹੋਰ ਆਪਣੇ ਕੋਲ ਬੁਲਾਰੇ ਜਿਹੜੇ ਆ ਉਹ ਬਚੇ ਨੇ, ਤੇ ਤੁਸੀਂ ਬਹੁਤ ਹੀ ਇਕਾਗਰਤਾ ਦੇ ਨਾਲ ਸਾਰਿਆਂ ਨੂੰ
ਸੁਣਿਆ ਆ। ਤੇ ਸਾਰੀ ਸੰਗਤ ਦਾ ਇੱਕ ਵਾਰੀ ਫੇਰ ਬਹੁਤ ਧੰਨਵਾਦ। ਤੇ ਇੱਕ ਚੀਜ਼ ਜਿਹੜੀ ਉਹ ਪਹਿਲਾਂ ਹੀ ਦੱਸ ਜਾਈਏ, ਜਦੋਂ ਆਪਾਂ ਸਮਾਪਤੀ ਕਰਨੀ ਆ, ਸਾਰੀ ਸੰਗਤ ਨੂੰ ਬੇਨਤੀ ਆ ਵੀ ਇਕੱਠੇ ਹੋ ਜਾਣਾ ਆ, ਇਕੱਠੇ ਹੋ ਕੇ ਇੱਕ ਯਾਦਗਾਰੀ ਤਸਵੀਰ ਵੀ ਤੇ ਉਹ ਵੀ ਆਪਾਂ ਜਿਹੜੀ ਉਹ ਖਿੱਚਣੀ ਆ। ਤੇ ਹੁਣ ਬੇਨਤੀ ਆ ਰਣਧੀਰ ਸਿੰਘ ਨਿੱਜਰ ਜੀ ਨੂੰ ਵੀ ਉਹ ਵਿਚਾਰ ਸਾਂਝੇ ਕਰਨ 2 ਮਿੰਟਾਂ ਦੇ ਲਈ। ਵਿਸਾਖੀ ਦੇ ਸ਼ੁਭ ਦਿਹਾੜੇ ਨੂੰ ਸਮਰਪਿਤ ਇਹ ਪ੍ਰੋਗਰਾਮ ਗੁਰਦੁਆਰਾ ਸਾਹਿਬ ਵੈਸਟ ਸੈਕਰਾਮੈਂਟੋ ਦੀ ਪ੍ਰਬੰਧਕ ਕਮੇਟੀ ਵੱਲੋਂ ਪ੍ਰਧਾਨ ਸਰਦਾਰ ਨਰਿੰਦਰ ਸਿੰਘ ਥਾਂਦੀ ਦੀ ਅਗਵਾਈ ਦੇ ਵਿੱਚ ਉਲੀਕਿਆ ਗਿਆ ਕਿ ਸਿੱਖ ਇੱਕ ਵੱਖਰੀ ਕੌਮ ਹੈ, ਸਿੱਖ ਵਿਲੱਖਣ ਕੌਮ ਹੈ, ਬਹੁਤ ਵੱਡਾ ਬਹੁਤ ਵਧੀਆ ਉਪਰਾਲਾ ਹੈ। ਜਿੱਦਾਂ ਹੀ ਇਸ ਗੱਲ ਬਾਰੇ ਪ੍ਰਧਾਨ ਸਾਹਿਬ ਹੋਣਾ ਨੇ ਇਸ਼ਤਿਹਾਰ ਸਾਂਝਾ ਕੀਤਾ, ਪਤਾ ਲੱਗਾ, ਉੱਥੋਂ ਅਸੀਂ ਸਾਰੇ ਗੁਰੂ ਘਰਾਂ ਨੇ ਆਪ ਹੀ ਇਹਨਾਂ ਦੇ ਨਾਲ ਸੰਪਰਕ ਕੀਤਾ ਕਿ ਤੁਹਾਡਾ ਜਿਹੜਾ ਉਪਰਾਲਾ ਬਹੁਤ ਸ਼ਲਾਘਾਯੋਗ ਹੈ। ਅਸੀਂ ਸਾਰੇ ਹੀ ਨਾ ਇਕੱਲੇ ਗੁਰੂਦੁਆਰਾ ਸਾਹਿਬਾਨ ਦੀਆਂ ਕਮੇਟੀਆਂ, ਸਾਰੇ ਜਿੰਨੇ ਕੁ ਵੀ ਸਪੋਰਟਸ ਕਲੱਬ ਆ ਇੱਥੋਂ ਸੈਕਰਾਮੈਂਟੋ ਦੇ, ਉਹਨਾਂ ਸਾਰਿਆਂ ਨੇ ਇਸ ਚੀਜ਼ ਦਾ ਸਮਰਥਨ ਕੀਤਾ ਕਿ ਆਪਾਂ ਜਿਹੜੀ ਸੈਕਰਾਮੈਂਟੋ ਕੈਲੀਫੋਰਨੀਆ ਦੀ ਰਾਜਧਾਨੀ ਆ, ਅਤੇ ਜਿੱਥੇ ਕਿਤੇ ਦੁਨੀਆ 'ਚ ਅਮਰੀਕਾ ਦਾ ਨਾਂ ਚੱਲਦਾ, ਉੱਥੇ ਕੈਲੀਫੋਰਨੀਆ ਜਾਂ ਸੈਕਰਾਮੈਂਟੋ ਜਾਣ ਪਛਾਣ ਦਾ ਮੁਹਤਾਜ ਨਹੀਂ। ਇੱਥੋਂ ਦੇ ਸਿੱਖ, ਇੱਥੋਂ ਦੇ ਗੁਰਦੁਆਰਾ ਸਾਹਿਬ ਜਾਂ ਇੱਥੋਂ ਦੇ ਜਿੰਨੇ ਵੀ ਪਤਵੰਤੇ ਸੱਜਣਾਂ ਦੇ ਨਾਂ ਦੁਨੀਆ ਜਾਣਦੀ ਆ ਕਿ ਆਪਣੇ ਸੈਕਰਾਮੈਂਟੋ ਦੇ ਵਸਨੀਕਾਂ ਦੇ ਵਿੱਚ ਪੰਜਾਬੀ ਕਿੱਥੇ ਕੁ ਤੱਕ ਵਸਦੇ ਆ। ਮੈਂ ਸਮਝਦਾ ਕਿ ਜਦੋਂ ਤੁਸੀਂ ਦੇਖਿਆ ਹੋਣਾ ਕਿ ਸੈਕਰਾਮੈਂਟੋ ਨਗਰ ਕੀਰਤਨ ਦੇ ਵਿੱਚ ਪਰਮਿਸ਼ਨਾਂ ਲਈ ਆਪਾਂ ਇੱਥੋਂ ਦੇ ਅਦਾਰਿਆਂ 'ਚ, ਇੱਥੋਂ ਦੇ ਦਫ਼ਤਰਾਂ ਦੇ ਵਿੱਚ ਜਾਂਦੇ ਆ, ਉਹ ਤੁਹਾਨੂੰ ਕਿੰਨਾ ਮਾਣ ਸਤਿਕਾਰ ਦਿੰਦੇ ਆ, ਕਿੰਨੀਆਂ ਤੁਹਾਡੇ ਜਾਣ ਤੋਂ ਪਹਿਲਾਂ ਹੀ ਅਪਰੂਵਲਾਂ ਦੇ ਦਿੰਦੇ ਆ। ਕਾਹਤੋਂ ਦਿੰਦੇ ਆ ਉਹ? ਕਿਉਂਕਿ ਤੁਹਾਡੇ ਬਾਰੇ ਉਹਨਾਂ ਨੇ ਬਹੁਤ ਕੁਝ ਜਾਣ ਲਿਆ ਕਿ ਤੁਸੀਂ ਕਿੰਨੇ ਕੁ ਸੱਚੇ, ਕਿੰਨੇ ਕੁ ਸੁੱਚੇ ਸਿੱਖ, ਕਿਰਦਾਰ ਤੁਹਾਡੇ ਕੰਮਕਾਰ, ਤੁਹਾਡੇ ਜਜ਼ਬੇ ਔਰ ਤੁਹਾਡੀ ਨਿਡਰਤਾ ਜਾਂ ਤੁਹਾਡੀ ਜਿਹੜੀ ਸੇਵਾ ਦੀ ਭਾਵਨਾ ਉਹ ਦੁਨੀਆ ਜਾਣ ਚੁੱਕੀ ਆ। ਮੇਰਾ ਮੰਨਣਾ ਇਹ ਆ ਕਿ ਹੁਣ ਦੁਨੀਆ ਨੂੰ ਦੱਸਣ ਦੀ ਲੋੜ ਨਹੀਂ ਕਿ ਸਿੱਖ ਵੱਖਰੀ ਕੌਮ ਆ। ਸਾਡੇ 'ਚ ਬੈਠੇ ਸਿੱਖਾਂ ਨੂੰ ਦੱਸਣ ਦੀ ਲੋੜ ਆ ਕਿ ਸਿੱਖ ਇੱਕ ਵੱਖਰੀ ਕੌਮ ਆ। ਉਹਨਾਂ ਨੇ ਆਪਣੀਆਂ ਸਟੇਜਾਂ ਆਪਦੀਆਂ ਵੱਖਰੀਆਂ ਬਣਾ ਲਈਆਂ। ਸਿੱਖਾਂ ਦੇ ਮੋਹਰੇ ਨੀਵੇਂ ਸਿੱਖ ਬੈਠੇ ਆ, ਨੀਵਿਆਂ ਤੋਂ ਹੋਰ ਨੀਵੇਂ ਬੈਠੇ ਆ। ਜਿਹੜਾ ਕੋਈ ਵੱਡਾ ਸਿੰਘ ਸੱਜ ਜਾਂਦਾ ਉਹ ਸਾਡੇ ਵਰਗਿਆਂ ਤੋਂ ਸਿੱਖ ਹੀ ਨਹੀਂ ਸਮਝਦਾ। ਮਤਲਬ ਜੇ ਮੈਂ ਕਹਾਂ ਕਿ ਕੋਈ ਹੋਰ ਅੱਖਰ ਹੀ ਵਰਤਦੇ 2-4, ਪਰ ਯਾਦ ਕਰੋ ਜਿੱਦਣ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਅੰਮ੍ਰਿਤ ਛਕਾਇਆ ਸੀ, ਉਦਣ ਮੋਹਰੇ ਕੋਈ ਸਿੰਘ ਬੈਠਾ ਸੀ? ਉਦਣ ਮੋਹਰੇ ਸਿੱਖੀ ਦੀ ਭਾਵਨਾ ਵਾਲੇ, ਸਿੱਖ ਧਰਮ ਨੂੰ ਸਮਰਪਿਤ ਜਾਂ ਸਿੱਖੀ ਨੂੰ ਸਮਝਣ ਵਾਲੇ 80,000 ਦਾ ਇਕੱਠ ਬੈਠਾ ਸੀ। ਸਿੰਘ ਜਾਂ ਸਿੱਖ ਜਿਹੜਾ ਸੱਜਦਾ ਬੰਦਾ ਗੁਰੂ ਦੀ ਬਖਸ਼ਿਸ਼ ਨਾ ਛਕਦਾ ਬਣਦਾ, ਪਰ ਇੰਨੀ ਹਉਮੈ ਲੈ ਕੇ ਮੁੜ ਕੇ ਵੱਡਾ ਸਿੰਘ ਸਾਬਤ ਹੋਣ ਦੀ ਕੋਸ਼ਿਸ਼ ਕਰਦਾ, ਜਦ ਕਿ ਜ਼ਿੰਦਗੀ ਤਾਂ ਉਹਦੇ ਭਾਣੇ 'ਚ ਬਤੀਤ ਕਰਨ ਲਈ ਉਹਨੇ ਅੰਮ੍ਰਿਤ ਛਕਿਆ ਹੁੰਦਾ, ਪਰ ਉਹ ਹੋਰ ਹੀ ਕਿਸੇ ਪਾਸੇ ਨੂੰ ਲੈ ਕੇ ਆਪਣੀ ਜ਼ਿੰਦਗੀ ਤੁਰ ਪੈਂਦਾ। ਇਹ ਪ੍ਰਮਾਣ ਆ ਅੱਜ ਤੱਕ ਜਿੰਨੇ ਵੀ ਸਿੱਖ ਧਰਮ ਦੇ ਵਿੱਚ ਸ਼ਹੀਦੀਆਂ ਹੋਈਆਂ, ਉਹਦੇ ਵਿੱਚ ਸਭ ਤੋਂ ਵੱਡੇ ਯੋਗਦਾਨ ਸਹਿਜਧਾਰੀ ਮੁੰਡਿਆਂ ਦੇ ਆ। ਭਾਵੇਂ ਉਹ ਪੰਜਾਬ ਤੋਂ ਲਾ ਕੇ, ਦਿੱਲੀ ਤੋਂ ਲਾ ਕੇ ਦੁਨੀਆ ਦੇ ਵੱਖਰੇ ਵੱਖਰੇ ਮੁਲਕਾਂ ਤੱਕ ਦੇਖ ਲਿਓ ਕਿ ਤੁਹਾਨੂੰ ਉਹ ਜਿਹੜੇ ਨਾਮ ਵੱਡੇ ਵੱਡੇ ਦੇਖਣ ਨੂੰ ਮਿਲਣਗੇ ਸ਼ਹੀਦਾਂ ਸਿੰਘਾਂ ਦੇ, ਉਹਨਾਂ 'ਚ ਕਿਹੋ ਜਿਹਾ ਨੌਜਵਾਨ ਸੀ। ਅਤੇ ਮੇਰੇ ਕਹਿਣ ਦਾ ਮਤਲਬ ਇਹੋ ਹੀ ਆ ਕਿ ਸਿੱਖ ਨੂੰ ਸਿੱਖ ਸਮਝੋ ਪਹਿਲਾਂ, ਅਤੇ ਸਿੱਖ ਵੱਖਰੀ ਕੌਮ ਆਪਣੇ ਆਪ ਹੀ ਦੁਨੀਆ ਦੇ ਨਕਸ਼ੇ ਦੇ ਉੱਤੇ ਬਣਦੀ ਤੁਰੀ ਜਾ ਰਹੀ ਆ। ਮੇਰੇ ਤੁਹਾਡੇ ਬਣਾਇਆ ਨਹੀਂ ਬਣਨੀ, ਉਹ ਗੁਰੂ ਦੇ ਜਿਹੜੇ ਆਸ਼ੀਰਵਾਦ ਦੇ ਨਾਲ, ਉਹ ਗੁਰੂ ਦੇ ਥਾਪੜੇ ਦੇ ਨਾਲ ਸਿੰਘ ਕਿੱਥੋਂ ਪ੍ਰਗਟ ਹੋ ਜਾਂਦਾ, ਸਿੱਖ ਕਿੱਥੋਂ ਪ੍ਰਗਟ ਹੋ ਜਾਂਦਾ। ਜਿੱਥੇ ਕੌਮ 'ਚ ਵਾਪਰਦੀ ਵਿਪਤਾ ਪੈਂਦੀ ਆ, ਉੱਥੇ ਉਹ ਮਹਾਰਾਜ ਸੇਵਾ ਵਾਸਤੇ ਕਿੱਥੋਂ ਸਿੰਘ ਪੈਦਾ ਕਰ ਦਿੰਦਾ। ਸਾਡੇ ਤੁਹਾਡੇ ਭੇਜੇ ਨਹੀਂ ਹੁੰਦੇ ਕੋਈ ਵੀ, ਉਹ ਮਹਾਰਾਜ ਆਪਣੇ ਆਪ ਹੀ ਉੱਥੇ ਪ੍ਰਬੰਧ ਚਲਾ ਦਿੰਦੇ ਆ। ਮੈਂ ਸਮਝਦਾ ਕਿ ਜਿਹੜੇ ਇਹ ਜਿੱਦਾਂ ਦੇ ਵੀ ਉਦਮ ਆਪਾਂ ਸਾਰੇ ਭਰਾਵਾਂ ਨੇ ਕੀਤੇ ਆ, ਇੱਕ ਮੰਚ
ਤੇ ਆਣ ਕੇ ਗੱਲ ਕਰਨ ਦਾ ਇੱਕ ਮੌਕਾ ਮਿਲਿਆ, ਇੱਕ ਗੱਲ ਕਹਿਣ ਦਾ ਮੌਕਾ ਮਿਲਿਆ। ਮੈਂ ਧੰਨਵਾਦ ਕਰਦਾ ਵੈਸਟ ਸੈਕਰਾਮੈਂਟੋ ਪ੍ਰਬੰਧਕ ਕਮੇਟੀ ਦਾ ਔਰ ਇੱਥੋਂ ਦੀਆਂ ਸਾਰੀਆਂ ਪ੍ਰਬੰਧਕ ਕਮੇਟੀਆਂ ਜਿਹੜੀਆਂ ਅੱਜ ਇੱਥੇ ਪਹੁੰਚੀਆਂ ਆ। ਜਿਹੜੇ ਵੀ ਸੱਜਣ, ਜਿਹੜੀ ਵੀ ਸੰਗਤ ਦੇ ਰੂਪ ਦੇ ਵਿੱਚ ਇੱਥੇ ਪਹੁੰਚੇ, ਉਹਨਾਂ ਸਾਰਿਆਂ ਦਾ ਦਿਲ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ। ਸੋ ਆਪਾਂ ਮਹਾਰਾਜ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਸਾਰਿਆਂ ਨੂੰ ਉਹ ਆਪਣੀ ਰਜ਼ਾ 'ਚ, ਭਾਣੇ 'ਚ, ਸਮਝ 'ਚ ਜਿਹੜਾ ਉਹ ਰੱਖੇ ਅਤੇ ਇਸੇ ਤਰੀਕੇ ਦੇ ਨਾਲ ਆਸ਼ੀਰਵਾਦ ਦੇਵੇ ਵੀ ਆਪਾਂ ਵੀ ਸਾਰੇ ਜਾਣੇ ਗੁਰੂ ਦੇ ਜਿਹੜੇ ਸਿੱਖ ਆ ਉਹ ਬਣ ਸਕੀਏ। ਹੁਣ ਆਪਣੇ ਨਾਲ ਅਗਲੇ ਜਿਹੜੇ ਬੁਲਾਰੇ ਆ ਉਹ ਜੁੜੇ ਨੇ ਕੁਲਜੀਤ ਸਿੰਘ ਨਿੱਜਰ ਜੀ ਗੁਰਦੁਆਰਾ ਸਾਹਿਬ ਸਟਾਕਟਨ ਤੋਂ। ਉਸ ਤੋਂ ਬਾਅਦ ਦੇ ਵਿੱਚ ਧੰਨਾ ਸਿੰਘ ਜੀ ਨੂੰ ਬੇਨਤੀ ਆ ਵੀ ਉਹ ਵੀ ਰੈਡੀ ਰਹਿਣ। ਕੁਲਜੀਤ ਸਿੰਘ ਨਿੱਜਰ ਜੀ ਗੁਰਦੁਆਰਾ ਸਾਹਿਬ ਸਟਾਕਟਨ ਤੋਂ, ਗਦਰੀ ਬਾਬਿਆਂ ਦੇ ਇਤਿਹਾਸਿਕ ਸਥਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੈਪੀਟਲ ਹਿੱਲ ਦੀ ਬਰੂਹਾਂ ਦੇ ਉੱਤੇ ਜੋ ਵੈਸਟ ਸੈਕਰਾਮੈਂਟੋ ਗੁਰਦੁਆਰਾ ਸਾਹਿਬ ਤੇ ਸਮੂਹ ਕਮੇਟੀਆਂ ਨੇ ਜੋ ਅੱਜ ਦਾ ਦਿਨ ਵਿਸਾਖੀ ਦਾ ਸੈਲੀਬ੍ਰੇਟ ਕਰ ਰਹੇ ਨੇ ਤੇ ਉੱਤੇ ਗੱਲ ਵੱਖਰੀ ਹੋਣ ਦੀ ਕਰ ਰਹੇ ਨੇ। ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਦੋ ਬਾਰਮਾਹਾਂ ਆਉਂਦੀਆਂ ਨੇ, ਗੁਰੂ ਨਾਨਕ ਪਾਤਸ਼ਾਹ ਤੇ ਗੁਰੂ ਅਰਜਨ ਪਾਤਸ਼ਾਹ ਦੀ, ਉਹਨਾਂ ਦੇ ਫਲਾਦੇਵ ਕੀ ਨੇ। ਅਸੀਂ ਆਪਣੇ ਅੰਦਰ ਇਹ ਦੇਖੀਏ ਕਿ ਅਸੀਂ ਇਹ ਵਿਸਾਖੀ ਜਾਂ ਇਹ ਪੁਰਬ ਮਨਾਉਣ ਦੇ ਕਾਬਲ ਹਾਂ। ਜਿੱਥੇ ਗੁਰੂ ਸਾਹਿਬ ਉਸ ਵਿੱਚ ਗੱਲ ਕਰਦੇ ਨੇ ਫਸਲ ਤੇ ਵਸਲ ਦੀ। ਫਸਲ ਜਿਹਨੂੰ ਕੱਟਣਾ ਹੈ ਤੇ ਵਸਲ ਜਿਹਨੂੰ ਉਗਾਉਣਾ ਨੇ, ਜੋੜਨਾ ਨੇ ਜਾਂ ਵਧਾਉਣਾ ਹੈ। ਉੱਥੇ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜਾਂ ਸਿੱਖਾਂ ਦੇ ਸਿਰ ਲੈ ਉਹਨਾਂ ਨੂੰ ਜੀਵਤ ਕੀਤਾ ਤੇ ਸਾਨੂੰ ਪੰਜ ਪ੍ਰਧਾਨੀ ਸਿਸਟਮ ਦਿੱਤਾ। ਪੰਜ ਸਿੰਘਾਂ ਦੀ ਅਗਵਾਈ ਸੇਮ ਉਸੇ ਤਰ੍ਹਾਂ ਜਿੱਦਾਂ ਗੁਰੂ ਨਾਨਕ ਪਾਤਸ਼ਾਹ ਨੇ ਭਾਈ ਬਾਬਾ ਲਹਿਣਾ ਜੀ ਨੂੰ ਗੁਰੂ ਅੰਗਦ ਬਣਾ ਕੇ ਆਪ ਜਿਉਂਦਿਆਂ ਗੁਰਗੱਦੀ ਦਿੱਤੀ ਤੇ ਇਸੇ ਤਰ੍ਹਾਂ ਇਸ ਕੌਮ ਨੂੰ ਅਗਵਾਈ ਲਈ ਪੰਜ ਪਿਆਰੇ ਜਿਹੜੇ ਉਹ ਕੌਮ ਨੂੰ ਅਗਵਾਈ ਲਈ ਦਿੱਤੇ। ਇਸ ਦੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਨੰਦੇੜ ਤੋਂ ਭੇਜਦੇ ਨੇ ਤੇ ਪੰਜ ਸਿੰਘਾਂ ਦਾ ਜਥਾ ਨਾਲ ਆਉਂਦਾ ਹੈ ਤੇ ਪੰਜ ਸਿੰਘ ਗੁਰੂ ਦੀ ਕਲਾ ਵਰਤਦੀ ਹੈ ਤੇ ਸਰਹੰਦ, ਫਤਿਹਗੜ੍ਹ ਸਾਹਿਬ, ਸਮਾਣਾ, ਸਧੌਰਾ, ਉਹਨਾਂ ਦੇ ਵਿੱਚੋਂ 750 ਸਾਲ ਪੁਰਾਣਾ ਜਿਹੜਾ ਸਾਮਰਾਜ ਹੈ ਉਹਦੀਆਂ ਜੜ੍ਹਾਂ ਪੁੱਟੀਆਂ ਜਾਂਦੀਆਂ ਨੇ। ਤੇ ਇੱਥੇ ਜਿਹੜੀ ਅੱਜ ਗੱਲ ਆਪਾਂ ਕਰ ਰਹੇ ਨੇ, ਇਤਿਹਾਸ ਤੁਸੀਂ ਸਾਰੇ ਜਾਣਦੇ ਹੋ, ਬਹੁਤ ਵੱਡਾ ਇਹ ਵਿਸ਼ਾ ਹੈ ਕਿ ਸਿੱਖ ਇੱਕ ਵੱਖਰੀ ਕੌਮ ਹੈ। ਇਹਦੇ ਵਿੱਚ ਕੋਈ ਦੂਜੀ ਰਾਏ ਨਹੀਂ ਕਿ ਸਿੱਖ ਇੱਕ ਵੱਖਰੀ ਕੌਮ ਨਹੀਂ। ਸਾਡੀ ਲੜਾਈ ਕਿਸ ਚੀਜ਼ ਦੀ ਹੈ? ਸਾਡੀ ਲੜਾਈ ਪਿਛਲੇ 550 ਸਾਲ ਜਦੋਂ ਗੁਰੂ ਨਾਨਕ ਸਾਹਿਬ ਦੀ ਆਮਦ ਤੋਂ ਬਾਅਦ ਇਹੋ ਹੀ ਤਾਂ ਲੜਾਈ ਸੀ ਕਿ ਅਸੀਂ ਇੱਕ ਵੱਖਰੇ ਹਾਂ। ਤੇ ਅੱਜ ਦੇ ਹਿੰਦੂਆਂ ਨੂੰ, ਅੱਜ ਦੇ ਉਹ ਸਾਮਰਾਜ ਨੂੰ ਕੀ ਲੜਾਈ, ਕੀ ਪ੍ਰੋਬਲਮ ਆ? ਤੁਸੀਂ ਨਗਰ ਕੀਰਤਨ ਕੱਢੋ, ਤੁਸੀਂ ਕੀਰਤਨ ਕਰੋ, ਖੰਡ ਜਾਪ ਕਰੋ, ਕੋਈ ਪ੍ਰੋਬਲਮ ਨਹੀਂ। ਜਿੱਦਣ ਤੁਸੀਂ ਆਪਣੀ ਗੱਲ ਕਰੋਗੇ ਕਿ ਅਸੀਂ ਇੱਕ ਵੱਖਰੀ ਕੌਮ ਹੈ, ਪ੍ਰੋਬਲਮ ਉੱਥੇ ਹੀ ਖੜਦੀ ਹੈ। ਅੱਜ ਕਿੰਨੇ ਉਹ ਸਿੰਘ ਜੇਲ੍ਹਾਂ ਵਿੱਚ ਨੇ ਜਿਹੜੇ ਆਪਣੀ ਆਇਡੈਂਟੀਟੀ ਦੀ ਗੱਲ ਕਰਦੇ ਨੇ, ਆਪਣੀ ਹੋਂਦ ਦੀ ਗੱਲ ਕਰਦੇ ਨੇ। ਇਸੇ ਕਰਕੇ ਹੀ ਹੈ ਕਿ ਉਹ ਆਪਣੀ ਦੇਸ਼ ਅਸੀਂ ਬਾਅਦ 'ਚ ਮੰਗਦੇ ਹਾਂ, ਪਰ ਸੰਤਾਂ ਨੇ ਤਾਂ ਉਸ ਸਮੇਂ ਦੇਸ਼ ਨਹੀਂ ਸੀ ਮੰਗਿਆ ਜਦੋਂ 84 ਤੋਂ ਪਹਿਲਾਂ। ਤੇ 84 ਤੋਂ ਬਾਅਦ ਜੋ ਉਹਨਾਂ ਦੇ ਵਚਨ ਸਨ, ਉਹ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਹ ਆਪਣੇ ਜਿਹੜੇ ਉਹ ਦੇਸ਼ ਨੂੰ ਲੈਣਾ ਆ, ਆਪਣਾ ਖਾਲਸਾ ਰਾਜ ਲੈਣਾ ਹੈ। ਇਹ ਗੁਰੂ ਸਾਹਿਬ ਦੀ ਕਿਰਪਾ ਨਾਲ ਹੁਣ ਅਰਦਾਸ ਕਰੀਏ ਤੇ ਗੁਰੂ ਸਾਹਿਬ ਦੇ ਸਿੱਖਿਆਵਾਂ 'ਤੇ ਚੱਲੀਏ। ਮੈਂ ਨੌਜਵਾਨ ਪੀੜ੍ਹੀ ਨੂੰ ਇੱਕ ਗੱਲ ਕਹਿਣੀ ਚਾਹਾਂਗਾ ਕਿ ਇਸ ਮੁਲਕ ਵਿੱਚ ਆਇਆ ਸਾਨੂੰ 125 ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ। ਥੋੜ੍ਹਾ ਜਿਹਾ ਸਮਾਂ ਜਦੋਂ ਦਲੀਪ ਸਿੰਘ ਸੌਂਗ ਕਾਂਗਰਸ 'ਚ ਗਏ, ਉਸ ਤੋਂ ਬਾਅਦ ਸਾਡੀ ਰਿਪਰੈਜ਼ੈਂਟੇਸ਼ਨ ਬਹੁਤ ਘੱਟ ਸੀ। ਇਸ
ਕੈਪੀਟਲ ਹੈਲਥ ਬਿਲਡਿੰਗ ਦੇ ਅੰਦਰ ਬੀਬੀ ਜਸਮੀਤ ਕੌਰ ਨੇ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਬਿੱਲ ਲਿਆਂਦਾ। ਦੋਨਾਂ ਹਾਊਸਾਂ 'ਚੋਂ ਪਾਸ ਹੋਣ ਤੋਂ ਬਾਅਦ ਇਹਨਾਂ ਦੀਆਂ ਜੋ ਹਿੰਦੂਆਂ ਦੀਆਂ ਟੈਰਰਿਸਟ ਜਥੇਬੰਦੀਆਂ ਨੇ, ਜਿਹਦੇ ਵਿੱਚ ਹਿੰਦੂ ਅਮਰੀਕਨ ਫਾਊਂਡੇਸ਼ਨ, ਸਵਾਤਮ ਹਿੰਦੂ ਫਾਊਂਡੇਸ਼ਨ ਤੇ ਬੀਜੇਪੀ ਦੇ ਤੇ ਉਹ 3-4 ਹੋਰ ਜਥੇਬੰਦੀਆਂ ਨੇ, ਜਿਨ੍ਹਾਂ ਨੇ ਪੈਸੇ ਦੇ ਦਬਾਅ ਥੱਲੇ ਗਵਰਨਰ ਤੋਂ ਉਹ ਵੀਟੋ ਕਰਵਾ ਕੇ ਜਿਹੜਾ ਉਹ ਟਰਾਂਸਨੈਸ਼ਨਲ ਰਿਪਰੈਸ਼ਨ ਦਾ ਜਿਹੜਾ ਬਿੱਲ ਬਦਲਿਆ ਗਿਆ। ਇਹ ਤਾਂ ਹੋਇਆ ਕਿ ਸਾਡੇ ਕੋਲ ਪੋਲੀਟੀਕਲ ਅਪਰੋਚ ਨਹੀਂ, ਸਾਡੇ ਕੋਲ ਸੋਚ ਨਹੀਂ। ਅਸੀਂ ਤੁਹਾਡੇ ਤੇ ਲੋਕਲ ਪੋਲੀਟੀਸ਼ੀਅਨ ਖੜ੍ਹਦੇ ਨੇ, ਉਹਨਾਂ ਨਾਲ ਕਿਤੇ ਬੈਠ ਕੇ ਗੱਲ ਸੁਣੋ ਉਹਨਾਂ ਦੀ ਤੀਸਰੇ ਬੰਦੇ ਤੋਂ, ਉਹ ਕਹਿੰਦੇ ਨੇ ਸਿੱਖ ਸਾਡੀ ਬੈਂਕ ਆ, ਨੋਟ ਬੈਂਕ ਆ, ਵੋਟ ਬੈਂਕ ਨਹੀਂ। ਉਹ ਸਾਡੇ ਪੈਸੇ ਲੈਂਦੇ ਨੇ। ਕਦੀ ਅਸੀਂ ਸਵਾਲ ਨਹੀਂ ਕੀਤਾ ਕਿ ਸਾਡੀ ਸੋਵਰਨਟੀ ਦੀ ਗੱਲ ਹੈ, ਸਾਡੀ ਆਇਡੈਂਟੀਟੀ ਦੀ ਗੱਲ ਹੈ, ਸਾਡੇ ਸਿਧਾਂਤਾਂ ਦੀ ਗੱਲ ਆ, ਅਸੀਂ ਸਿੱਖ ਹੁੰਦੇ ਹਾਂ, ਸਾਡੀ ਕੌਮ ਦੀ ਗੱਲ ਆ। ਉਹਨਾਂ ਤੋਂ ਇਹ ਸਵਾਲ ਜ਼ਰੂਰ ਪੁੱਛਿਓ। ਇਹ ਜਿਹੜਾ ਤੁਸੀਂ ਅੱਜ ਸ਼ੁਰੂ ਕੀਤਾ, ਮੁਬਾਰਕਬਾਦ ਆ ਤੁਹਾਨੂੰ। ਇੱਥੇ ਸਮੂਹ ਗੁਰਦੁਆਰਾ ਸਾਹਿਬਾਨਾਂ ਨੂੰ, ਵੈਸਟ ਸੈਕਰਾਮੈਂਟੋ ਦੇ ਪ੍ਰਬੰਧਕ ਤਾਂਦੀ ਸਾਹਿਬ, ਸਰਦਾਰ ਧੰਨਾ ਸਿੰਘ ਹੋਰੀ, ਜਿਨ੍ਹਾਂ ਨੇ ਲੰਬਾ ਸਮਾਂ ਸੰਤਾਂ ਦੀ ਸੰਗਤ ਮਾਣੀ ਹੈ ਤੇ ਸੰਘਰਸ਼ ਵਿੱਚ ਆਪਣਾ ਪੂਰਾ ਯੋਗਦਾਨ ਪਾਇਆ ਹੈ। ਸੋ ਇਹਨਾਂ ਵੀਰਾਂ ਦਾ ਸਭ ਦਾ ਧੰਨਵਾਦ। ਇਹ ਜਿਹੜੀ ਵੱਖਰੀ ਹੋਣ ਦੀ ਗੱਲ ਆ, ਇਹ ਅਸੀਂ ਦੁਨੀਆ ਵਿੱਚ ਚਲਾਉਣੀ ਹੈ, ਨਾ ਕਿ ਇੱਥੇ ਜਾਂ ਕੱਲ ਪਰਸੋਂ ਚੌਥ ਨੂੰ ਕੋਈ ਹੋਰ ਦਬਾਅ ਪੈ ਜਾਵੇ ਤੇ ਅਸੀਂ ਉਸ ਗੱਲ ਤੋਂ, ਜਿਵੇਂ ਕੁਛ ਵੀਰਾਂ ਨੇ ਪਹਿਲਾਂ ਖਾਲਿਸਤਾਨ ਦੀ ਮੰਗ ਰੱਖੀ, ਫਿਰ ਹੌਲ ਪੰਜਾਬ ਰੱਖਿਆ, ਫਿਰ ਕੁਛ ਹੋਰ ਕੱਢ ਲਿਆ, ਕੁਛ ਨਸਲ ਪ੍ਰਸਤੀ ਦੀ ਗੱਲ ਕੀਤੀ। ਸਮੇਂ ਸਮੇਂ 'ਤੇ ਜਿੱਦਾਂ ਪਿੱਛੋਂ ਤਾਰਾਂ ਮਰੋੜੀਆਂ ਜਾਂਦੀਆਂ ਤੇ ਉਹ ਬਦਲਦੇ ਰਹੇ। ਅਸੀਂ ਸਿੱਖ ਹਾਂ, ਨੱਚੇ ਕਰ ਆਪਣੀ ਜੀਤ ਕਰੂੰ। ਗੁਰੂ ਸਾਹਿਬ ਦੇ ਆਸੇ 'ਤੇ ਚੱਲਣਾ, ਕਿਸੇ ਵੀ ਭੁੱਲ ਚੁੱਕ ਲਈ ਮਾਫੀ। ਸਮੂਹ ਸਾਧ ਸੰਗਤ ਦਾ ਧੰਨਵਾਦ। ਗੁਰਦੁਆਰਾ ਸਾਹਿਬ ਸਟਾਕਟਨ ਵੱਲੋਂ ਅਤੇ ਯੂਨਾਈਟਿਡ ਸਿੱਖ ਦੇ ਵੱਲੋਂ ਮੈਂ ਆਪ ਸਭ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਕੁਲਜੀਤ ਸਿੰਘ ਨਿੱਜਰ ਜੀ ਦਾ। ਗਦਰੀ ਬਾਬਿਆਂ ਦੇ ਉਸ ਇਤਿਹਾਸਿਕ ਸਥਾਨ ਤੋਂ ਇਹ ਆਉਂਦੇ ਨੇ, ਉੱਥੇ ਇਹ ਸੇਵਾਵਾਂ ਨਾਲ ਕਰ ਰਹੇ ਨੇ, ਸੇਵਾਦਾਰਾਂ ਦੇ ਵਿੱਚੋਂ ਇੱਕ ਨੇ। ਦੇਖੋ, ਗਦਰੀ ਬਾਬੇ ਉਹ ਹੋਏ ਨੇ ਜਿਨ੍ਹਾਂ ਨੇ ਜਿਸ ਮੁਲਕ ਨੂੰ ਆਜ਼ਾਦ ਕਰਾਇਆ, ਬਸ ਉਸੇ ਮੁਲਕ ਨੇ ਉਹਨਾਂ ਦੇ ਕੁੱਬ ਵੀ ਪਾਇਆ। ਉਹ ਇੱਥੇ ਬੜਾ ਸੋਹਣਾ ਜ਼ਿੰਦਗੀ ਗੁਜ਼ਰ ਬਸਰ ਕਰ ਸਕਦੇ ਸੀਗੇ, ਪਰ ਉਹਨਾਂ ਨੂੰ ਇਹ ਸੀਗਾ ਵੀ ਨਹੀਂ, ਆਪਾਂ ਜਾ ਕੇ ਆਪਣਾ ਉਸ ਟਾਈਮ ਦੇ ਉੱਤੇ ਜਿਹੜਾ ਮੁਲਕ ਸੀ ਉਸ ਨੂੰ ਆਜ਼ਾਦ ਕਰਾਉਣਾ ਆ। ਉਹ ਗਏ ਵੀ, ਕਰਾਇਆ ਵੀ, ਤੇ ਪਰ ਹੁਣ ਜੋ ਉੱਥੇ ਵਾਪਰ ਰਿਹਾ ਆ ਉਹ ਕਿਸ ਤੋਂ ਲੁਕਿਆ ਨਹੀਂ ਹੋਇਆ। ਕਿਸ ਤਰੀਕੇ ਦੇ ਨਾਲ ਦੂਜੇ ਦਰਜੇ ਦੇ ਜਿਹੜੇ ਸ਼ਹਿਰੀ ਆ, ਨਾਗਰਿਕ ਆ, ਉਸ ਤਰੀਕੇ ਦਾ ਉੱਥੇ ਵਿਵਹਾਰ ਹੁੰਦਾ ਆ। ਜਿਹੜਾ ਆਪਾਂ ਨੂੰ ਪਤਾ ਆ ਵੀ ਜਿੰਨੇ ਵੀ ਸਿੱਖ ਸਿਆਸੀ ਕੈਦੀ ਆ, ਜਿਨ੍ਹਾਂ ਦੀਆਂ ਸਜ਼ਾਵਾਂ ਵੀ ਪੂਰੀਆਂ ਹੋ ਚੁੱਕੀਆਂ ਆ, ਉਹਨਾਂ ਨੂੰ ਵੀ ਅਜੇ ਤੱਕ ਜਿਹੜਾ ਉਹ ਛੱਡਿਆ ਜਿਹੜਾ ਉਹ ਨਹੀਂ ਜਾ ਰਿਹਾ। 1890 ਦੇ ਵਿੱਚ ਬਖਸ਼ੀਸ਼ ਸਿੰਘ ਢਿੱਲੋਂ ਨਾਂ ਦੇ ਨਾਲ 4-5 ਜਿਹੜੇ ਹੋਰ ਸਿੱਖ ਸੀਗੇ, ਉਹਨਾਂ ਨੂੰ ਇੱਥੇ ਅਮਰੀਕਾ ਦੇ ਵਿੱਚ ਲੈਂਡ ਕਰਨ ਦਿੱਤਾ ਗਿਆ। ਜਹਾਜ਼, ਸਮੁੰਦਰੀ ਜਹਾਜ਼ ਥਾਣੀ ਜਿਹੜੇ ਉਹ ਆਏ ਸੀਗੇ। ਸੋ ਅੱਜ ਆਪਾਂ ਉਹ ਤੋਂ 125 ਸਾਲ ਅੱਗੇ ਆ ਗਏ ਹਾਂ ਤੇ ਆਪਾਂ ਕਿੱਥੇ ਖੜੇ ਹਾਂ। ਆਪਣੇ ਤੋਂ ਬਾਅਦ ਆਈਆਂ ਜਿਹੜੀਆਂ ਕਮਿਊਨਿਟੀਆਂ ਉਹ ਕਿੱਥੇ ਪਹੁੰਚ ਗਈਆਂ। ਆਪਾਂ ਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਆਪ ਵੀ ਮਾਰਨਾ ਪੈਣਾ। ਸੋ ਇੱਦਾਂ ਦੇ ਜਿਹੜੇ ਇਕੱਠ, ਇੱਦਾਂ ਦੀਆਂ ਜਿਹੜੀਆਂ ਕਾਨਫਰੰਸਾਂ ਇਸ ਲਈ ਬਹੁਤ ਲਾਜ਼ਮੀ ਆ, ਬਹੁਤ ਜ਼ਰੂਰੀ ਆ ਵੀ ਆਪਾਂ ਕਿਉਂ ਇਸ ਤਰੀਕੇ ਦੇ ਜਿਹੜੇ ਆ ਉਹ ਚੀਜ਼ ਦੱਸ ਸਕੀਏ, ਇਕੱਠ ਕਰ ਸਕੀਏ ਤੇ ਅੱਗੇ ਜਿਹੜਾ ਉਹ ਵੱਧ ਜਿਹੜਾ ਹੋ ਸਕੀਏ। ਸੋ ਇਹ ਅੱਗੇ ਹੁਣ ਆਪਾਂ ਜਿਹੜੇ ਬੁਲਾਰੇ ਆ ਉਹਨਾਂ ਨੂੰ ਬੇਨਤੀ ਕਰਦੇ ਆ, ਜੁੜ ਚੁੱਕੇ ਨੇ ਤੇਜਪਾਲ ਸਿੰਘ ਬੈਣੀਪਾਲ, ਉਹਨਾਂ ਨੂੰ ਬੇਨਤੀ ਆ ਵੀ ਉਹ ਆ ਕੇ ਆਪਣੇ ਵਿਚਾਰ ਸਾਂਝੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਮੂਹ ਸਿੱਖ ਸੰਗਤ ਨੂੰ ਖਾਲਸਾ ਸਾਜਨਾ ਦਿਵਸ ਅਤੇ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਹੋਣ। ਭਾਈ ਗੁਰਦਾਸ ਜੀ ਨੇ ਫਰਮਾਇਆ ਕਿ ਮਾਰਿਆ ਸਿਖਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਜਦੋਂ ਪੰਥ ਦੀ ਗੱਲ ਕਰਦੇ ਆ, ਫਿਰ ਸਿੱਖ ਕੌਮ ਇੱਕ ਵੱਖਰੀ ਕੌਮ ਦੀ ਗੱਲ ਕਰਦੇ ਆ। ਬਹੁਤ ਜ਼ਰੂਰੀ ਅੱਜ ਮੈਂ ਇੱਕ ਇਹ ਗੱਲ ਕਰਨਾ ਚਾਹੁੰਦਾ ਆ ਕਿ ਚੜ੍ਹਦੀ ਕਲਾ ਦੀ ਗੱਲ ਕਰਨਾ ਚਾਹੁੰਦਾ ਆ ਕਿ ਜਦੋਂ ਅਸੀਂ ਚੜ੍ਹਦੀ ਕਲਾ ਦੀ ਗੱਲ ਕਰਦੇ ਆ, ਗੁਰੂ ਅਰਜਨ ਸਾਹਿਬ ਜੀ ਦੀ ਸ਼ਹੀਦੀ ਦੀ ਗੱਲ ਕਰਦੇ ਆ, ਸ਼ਹੀਦੀ ਪਾਉਣ ਵੇਲੇ
ਉਹਨਾਂ ਨੇ ਫਰਮਾਇਆ, ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਜਦੋਂ ਭਾਈ ਦਿਆਲਾ ਜੀ, ਭਾਈ ਸਤੀਦਾਸ, ਭਾਈ ਮਤੀਦਾਸ ਜੀ ਉਹਨਾਂ ਨੇ ਸ਼ਹੀਦੀਆਂ ਪਾਈਆਂ, ਉਦੋਂ ਵੀ ਉਹ ਚੜ੍ਹਦੀ ਕਲਾ ਵਿੱਚ ਰਹੇ। ਤੇ ਨਾਲ ਹੀ ਜਦੋਂ ਭਾਈ ਗੁਰੂ ਸਾਹਿਬ ਵਾਹਿਗੁਰੂ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸ਼ਹੀਦੀ ਪਾਈ, ਉਦੋਂ ਵੀ ਚੜ੍ਹਦੀ ਕਲਾ ਵਿੱਚ ਰਹੇ। ਹੁਣ ਜਿਵੇਂ ਭਾਜੀ ਨੇ ਕਿਹਾ ਸੀ ਕਿ ਅੱਜ ਇੱਕ ਇਤਿਹਾਸਕ ਦਿਨ ਆ, ਇਤਿਹਾਸ ਦੇ ਬਾਰੇ ਗੱਲ ਕਰੀਏ, ਸਿੱਖਾਂ ਦਾ ਇਤਿਹਾਸ, ਇੱਥੇ ਅਮਰੀਕਾ ਬਾਰੇ ਗੱਲ ਕਰੀਏ। 1912 ਵਿੱਚ ਗੁਰਦੁਆਰਾ ਸਾਹਿਬ ਸਟਾਕਟਨ ਸਥਾਪਿਤ ਹੋਇਆ। 1913 ਵਿੱਚ ਇਸੇ ਇਮਾਰਤ ਜਿਹੜੀ ਸਾਡੇ ਪਿੱਛੇ ਆ, ਇਸੇ ਇਮਾਰਤ ਵਿੱਚ ਕੈਲੀਫੋਰਨੀਆ ਸਰਕਾਰ ਨੇ ਕਾਨੂੰਨ ਪਾਸ ਕੀਤਾ ਕਿ ਸਿੱਖ ਭਾਈਚਾਰੇ ਲਈ ਅਮਰੀਕਾ ਵਿੱਚ ਜ਼ਮੀਨ ਖਰੀਦਣ ਦੀ ਪਾਬੰਦੀ ਲਾਈ ਗਈ ਸੀ। 1919 ਵਿੱਚ ਇਸੇ ਇਮਾਰਤ ਵਿੱਚ ਕੈਲੀਫੋਰਨੀਆ ਸਰਕਾਰ ਦੀ ਡਿਬੇਟ ਚੱਲੀ ਕਿ ਅਸੀਂ ਸਿੱਖਾਂ ਨੂੰ ਅਮਰੀਕਾ ਵਿੱਚੋਂ ਕਿਵੇਂ ਬਾਹਰ ਕੱਢੀਏ। 1923 ਵਿੱਚ ਅਮਰੀਕਨ ਸੁਪਰੀਮ ਕੋਰਟ ਨੇ ਪਾਸ ਕੀਤਾ ਕਿ ਸਿੱਖ ਸਿਟੀਜ਼ਨ ਨਹੀਂ ਬਣ ਸਕਦੇ। ਪਰ ਆਓ ਅੱਜ ਅਸੀਂ ਖੁਸ਼ੀ ਮਹਿਸੂਸ ਕਰਦੇ ਆ ਕਿ ਜਿੱਥੇ ਸਿੱਖਾਂ ਤੇ ਵਿਤਕਰੇ ਦੀਆਂ ਸਲਾਹਾਂ ਚੱਲਦੀਆਂ ਸੀ, ਉੱਥੇ ਹੀ ਅੱਜ ਅਸੀਂ ਖਾਲਸਾ ਸਰਜਣਾ ਦਿਵਸ ਅਤੇ ਵਿਸਾਖੀ ਮਨਾ ਰਹੇ ਹਾਂ। ਪਰ ਅਸੀਂ ਇੱਥੇ ਸਾਡਾ ਕੰਮ ਨਾ ਰੋਕੀਏ, ਇਕਜੁੱਟ ਹੋ ਕੇ ਸਾਡੇ ਹੱਕਾਂ ਲਈ ਲੜਾਈ ਕਰੀਏ, ਸਾਡੇ ਪਹਿਚਾਣ ਲਈ ਲੜਾਈ ਕਰੀਏ। ਹੁਣ ਦੋ ਕੁ ਸ਼ਬਦ ਮੈਂ ਇੰਗਲਿਸ਼ 'ਚ ਬੋਲਣਾ ਚਾਹੁੰਦਾ ਹਾਂ, ਜਿਹੜੇ ਸਾਡੇ ਯੂਥ ਜਾਂ ਅਮਰੀਕਨ ਪਬਲਿਕ ਪਹੁੰਚੀ ਆ। When the Sikh community first arrived, they established the Stockton Gurdwara in 1912. But a year later, in 1913, California passed a resolution, California passed a law that Sikhs were unable to purchase any land. In 1919, there was a heavy debate in the building right behind us that was debating on how we could remove and expel Sikhs from the United States. And in 1923, the United States Supreme Court passed that Sikhs were unable to become citizens. But we should feel proud that today, at those very steps where they were trying to remove us from California, remove us from the United States, we are here celebrating Vaisakhi, celebrating the birth of the Khalsa. ਅਖੀਰ ਵਿੱਚ ਇੱਕ ਬੇਨਤੀ ਹੈ ਕਿ ਜਿਵੇਂ ਅਸੀਂ ਅੱਜ ਇੱਥੇ ਖਾਲਸਾ ਸਰਜਣਾ ਦਿਵਸ ਮਨਾ ਰਹੇ ਹਾਂ, ਵਿਸਾਖੀ ਮਨਾ ਰਹੇ ਹਾਂ, ਇੱਥੇ ਇਹ ਬੇਨਤੀ ਹੈ ਕਿ ਕੱਲ੍ਹ ਨੂੰ ਵੀ ਸਟਾਕਟਨ ਗੁਰਦੁਆਰਾ ਸਾਹਿਬ, ਗੁਰਦੁਆਰਾ ਗਦਰੀ ਬਾਬਾ ਦੇ ਇਤਿਹਾਸਕ ਸਥਾਨ ਵਿਖੇ 27ਵਾਂ ਮਹਾਨ ਨਗਰ ਕੀਰਤਨ ਹੋਵੇਗਾ। ਤੇ ਜ਼ਰੂਰ ਪ੍ਰਵਾਸ ਮੇਂ ਪਹੁੰਚ ਕੇ ਗੁਰੂ ਸਾਹਿਬ ਜੀ ਦੇ ਲਾਹੇ ਪ੍ਰਾਪਤ ਕਰੋ। ਇੱਕ ਵਾਰ ਸ਼ਹੀਦ ਜਥੇਦਾਰ ਬਾਬਾ ਮਾਨੋ ਚਾਲ ਜੀ ਨੇ ਫਰਮਾਇਆ ਕਿ ਜਿਹਦੀ ਜ਼ੁਬਾਨ ਵਿੱਚ ਫਤਿਹ, ਉਹਦੀ ਮੈਦਾਨ ਵਿੱਚ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀ, ਗੱਜ ਵੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਤੇਜਪਾਲ ਸਿੰਘ ਬੈਨੀਵਾਲ। ਇਹ ਹਿਸਟਰੀ ਦੇ ਸਟੂਡੈਂਟ ਵੀ ਆ। ਗਦਰੀ ਬਾਬਿਆਂ ਦੇ ਉੱਤੇ ਚੰਗੀ ਇਹਨਾਂ ਨੇ ਘੋਖ ਵੀ ਜਿਹੜੀ ਉਹ ਕੀਤੀ ਹੈ। ਬੜੇ ਨੌਜਵਾਨ ਇਹ ਬੁਲਾਰੇ ਨੇ, ਸੋ ਵਧੀਆ ਆ। ਇੱਦਾਂ ਦੇ ਨੌਜਵਾਨ ਵੀ ਆਪਾਂ ਨੂੰ ਨਾਲ ਦੇ ਨਾਲ ਚਾਹੀਦੇ ਨੇ, ਤਾਂ ਜੋ ਇੱਥੇ ਦਾ ਜਿਹੜਾ ਇਤਿਹਾਸ ਆ ਉਸ ਦੇ ਬਾਰੇ ਆਪਾਂ ਨੂੰ ਪਤਾ ਲੱਗਦਾ ਜਿਹੜਾ ਰਵੇ। ਬਾਕੀ ਪੰਜਾਬੀ ਰੇਡੀਓ USA ਦੇ ਜ਼ਰੀਏ ਸਾਡੀ ਕੋਸ਼ਿਸ਼ ਹਮੇਸ਼ਾ ਹੀ ਹੁੰਦੀ ਆ ਸਿੱਖ ਇਤਿਹਾਸ ਦਾ, ਚਾਹੇ ਪੰਜਾਬ ਦਾ, ਚਾਹੇ ਲਹਿੰਦੇ ਪੰਜਾਬ ਦਾ, ਅਤੇ ਚਾਹੇ ਇੱਥੇ ਦਾ, ਉਸ ਦੇ ਬਾਰੇ ਜਿਹੜੀਆਂ ਸੰਗਤਾਂ ਨੂੰ ਆਪਾਂ ਹਮੇਸ਼ਾ ਜਾਣੂ ਕਰਾਉਂਦੇ ਰਹੀਏ। ਹੁਣ ਜਿਹੜੇ ਆਪਣੇ ਅਗਲੇ ਬੁਲਾਰੇ ਨੇ ਗੁਰਦੁਆਰਾ ਸਾਹਿਬ ਵੈਸਟ ਸੈਕਰਾਮੈਂਟੋ ਤੋਂ ਬਲਦੇਵ ਸਿੰਘ ਜੀ, ਉਹਨਾਂ ਨੂੰ ਬੇਨਤੀ ਆ ਵੀ 1-2 ਮਿੰਟਾਂ ਦੇ ਲਈ ਸੰਗਤਾਂ ਦੇ ਦਰਸ਼ਨ ਕਰਨਗੇ। ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਦਾ, ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦਾ, ਇਸ ਪ੍ਰਬੰਧਕ ਕਮੇਟੀ ਵੈਸਟ ਸੈਕਰਾਮੈਂਟੋ ਗੁਰੂ ਸਾਹਿਬ, ਉਚੇਚੇ ਤੌਰ 'ਤੇ ਸਾਡੇ ਪ੍ਰਧਾਨ ਸਾਹਿਬ ਨਰਿੰਦਰ ਸਿੰਘ ਥਾਂਦੀ, ਜਿਨ੍ਹਾਂ ਦੀ ਅਗਵਾਈ ਹੇਠ ਜੋ ਅੱਜ ਦਾ ਇਹ ਉਪਰਾਲਾ ਉਲੀਕਿਆ ਗਿਆ ਹੈ, ਤੇ ਸੀਨੀਅਰ ਸਿਟੀਜ਼ਨ ਸਾਹਿਬ ਸਾਰੇ ਬੈਠੇ ਹਨ, ਸਰਦਾਰ ਸੁਖਸੈਨ ਸਿੰਘ ਖਹਿਰਾ ਸਾਹਿਬ ਤੇ ਹੋਰ ਸਾਰੇ ਹੀ
ਐਕਚੁਅਲੀ ਜਿਹੜਾ ਹੈ ਇਹਨਾਂ ਨੇ 6 ਮਹੀਨੇ ਪਹਿਲਾਂ ਇਹ ਗੱਲ ਤੋਰੀ ਸੀ ਸਾਡੇ ਪ੍ਰਧਾਨ ਸਾਹਿਬ ਨਾਲ, ਅਤੇ ਸਾਡੇ ਪ੍ਰਧਾਨ ਸਾਹਿਬ ਨੇ ਸਮੁੱਚੀ ਪ੍ਰਬੰਧਕ ਕਮੇਟੀ ਦੇ ਨਾਲ ਜੋ ਸਲਾਹ ਮਸ਼ਵਰਾ ਕਰਕੇ ਇਸ ਨੂੰ ਅੱਗੇ ਤੋਰਿਆ, ਅਤੇ ਸਾਡੇ ਜੋ ਸੀਨੀਅਰ ਸਿਟੀਜ਼ਨ ਸਾਹਿਬਾਨ ਹਨ ਅਤੇ ਉਹਨਾਂ ਨਾਲ ਗੱਲਬਾਤ ਕਰਕੇ ਇਹ ਉਚੇਚੇ ਤੌਰ 'ਤੇ ਜੋ ਹੈ ਅੱਜ ਦਾ ਉਪਰਾਲਾ ਇਹ ਉਲੀਕਿਆ ਗਿਆ ਹੈ। ਅਤੇ ਜਿਹੜਾ ਅੱਜ ਦਾ ਵਿਸ਼ਾ ਹੈ ਇਸ ਨੂੰ ਮੁੱਖ ਕਰਕੇ ਜੋ ਰੱਖਿਆ ਗਿਆ ਹੈ ਕਿ ਸਿੱਖ ਇੱਕ ਵੱਖਰੀ ਕੌਮ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਜੇ ਆਪਾਂ ਸਾਰੇ ਹੀ ਜੋ ਇੱਥੇ ਬੁਲਾਰੇ ਬੋਲ ਕੇ ਗਏ ਹਨ ਉਹਨਾਂ ਨੂੰ ਸੁਣਿਆ ਹੋਵੇ ਅਤੇ ਸਾਰੇ ਹੀ ਆਪਣਾ ਆਪਣਾ ਯੋਗਦਾਨ ਉਚੇਚੇ ਤੌਰ 'ਤੇ ਪਾ ਕੇ ਗਏ ਹਨ ਕਿ ਸਿੱਖ ਇੱਕ ਵੱਖਰੀ ਕੌਮ ਹੈ। ਗੁਰੂ ਨਾਨਕ ਦੇਵ ਜੀ ਸਾਹਿਬ ਨੇ ਜੋ ਹੈ ਇਹ ਸਾਡੀ ਵੱਖਰੀ ਕੌਮ ਉਸੇ ਟਾਈਮ ਬਣਾ ਦਿੱਤੀ ਸੀ। ਤੁਸੀਂ ਸਾਰਿਆਂ ਨੇ ਹੀ ਸਰਵਣ ਕੀਤਾ ਹੈ, ਜਿੱਥੇ ਵੀ ਉਹ ਗਏ ਸਾਰਿਆਂ ਨੂੰ ਸਮਝਾਉਣ ਦੇ ਆਪਣੇ ਜੋ ਸ਼ਬਦਾਂ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ, ਅਤੇ ਉੱਥੋਂ ਹੀ ਪਤਾ ਲੱਗਦਾ ਹੈ ਕਿ ਗੁਰੂ ਨਾਨਕ ਸਾਹਿਬ ਨੇ ਜੋ ਹੈ ਇੱਕ ਵੱਖਰੀ ਕੌਮ ਬਣਾ ਦਿੱਤੀ ਸੀ। ਅਤੇ ਅੱਗੇ ਗਾਹਾਂ ਜੋ ਚੱਲ ਕੇ ਜੋ ਹੈ ਸਾਡੇ 10ਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਨੇ ਤਾਂ ਉਚੇਚੇ ਤੌਰ 'ਤੇ ਇੱਕ ਵੱਖਰਾ ਰੂਪ ਅਤੇ ਵਿਲੱਖਣ ਰੂਪ ਜੋ ਹੈ ਇਸ ਸਿੱਖ ਕੌਮ ਨੂੰ ਉਹ ਦਿੱਤਾ। ਗੁਰ ਪਿਆਰੀ ਸਾਧ ਸੰਗਤ ਜੀ, ਉਹ ਕੌਮ ਵੱਖਰੀ ਕੌਮ ਹੁੰਦੀ ਹੈ ਜਿਸ ਕੋਲ ਆਪਣਾ ਗ੍ਰੰਥ, ਆਪਣਾ ਪੰਥ ਅਤੇ ਆਪਣੀ ਬੋਲੀ ਹੋਵੇ, ਅਤੇ ਨਾਲ ਕੁਛ ਜਿਹੜੇ ਹੈ ਉਹ ਸਾਨੂੰ ਉਚੇਚੇ ਤੌਰ 'ਤੇ ਜੋ ਸਿਧਾਂਤ ਹਨ ਸਿੱਖ ਕੌਮ ਦੇ, ਉਹ ਹਨ ਕਿ ਬਰਾਬਰਤਾ ਸਭ ਨੂੰ। ਉਚੇਚੇ ਤੌਰ 'ਤੇ ਗੁਰੂ ਨਾਨਕ ਦੇਵ ਜੀ ਨੇ ਸਾਡੀ ਇਸਤਰੀਆਂ ਨੂੰ ਜੋ ਹੈ ਉੱਤਮ ਸਥਾਨ ਦਿੱਤਾ, ਅਤੇ ਹੋਰ ਜਿਹੜੇ ਵੱਖਰੇ ਸਿਧਾਂਤ ਜਿਹੜੇ ਸਿੱਖ ਕੌਮ ਹੈ ਉਹ ਜਿੱਥੇ ਵੀ ਜਾਂਦੀ ਹੈ ਆਪਣੀ ਮਾਨਵਤਾ ਦੇ ਨਾਲ ਅਤੇ ਉਹਨਾਂ ਦੀ ਸੇਵਾ ਉਹ ਕਰਦੇ ਹਨ, ਉਹ ਵੀ ਇੱਕ ਸਾਡਾ ਸਿਧਾਂਤ ਹੈ। ਸੋ ਮੈਨੂੰ 1-2 ਮਿੰਟ ਦਿੱਤੇ ਸਨ, ਉਹ ਮੇਰੇ 1-2 ਮਿੰਟ ਪੂਰੇ ਗਏ ਹੋ ਗਏ ਹਨ। ਮੈਂ ਉਚੇਚੇ ਤੌਰ 'ਤੇ ਹੈ ਗੁਰਦੁਆਰਾ ਪ੍ਰਬੰਧਕ ਕਮੇਟੀ ਵੈਸਟ ਸੈਕਰਾਮੈਂਟੋ ਦੇ ਸਮੂਹ ਸੰਗਤਾਂ ਵੱਲੋਂ ਅਤੇ ਉਚੇਚੇ ਤੌਰ 'ਤੇ ਸਾਡੇ ਸੀਨੀਅਰ ਸਿਟੀਜ਼ਨ ਜੋ ਸਾਡੇ ਹਨ ਉਹਨਾਂ ਵੱਲੋਂ ਆਈ ਸਮੂਹ ਸਾਧ ਸੰਗਤ ਦਾ ਹਾਰਦਿਕ ਧੰਨਵਾਦ ਕਰਦਾ ਹਾਂ। ਸਾਰੇ ਗੁਰਦੁਆਰਿਆਂ ਦੇ ਪ੍ਰਬੰਧਕ ਕਮੇਟੀਆਂ ਦਾ ਹਾਰਦਿਕ ਤੌਰ 'ਤੇ ਧੰਨਵਾਦ ਕਰਦਾ ਹਾਂ, ਅਤੇ ਇੱਥੇ ਆਉਣ ਦਾ ਅਤੇ ਇੱਥੇ ਆਪਣੀ ਜੋ ਹੈ ਪਾਰਟੀਸਪੇਸ਼ਨ ਕਰਨ ਦਾ ਮੈਂ ਆਪ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਬੇਨਤੀ ਹੈ ਸਰਦਾਰ ਧੰਨਾ ਸਿੰਘ ਜੀ ਨੂੰ ਵੀ ਉਹ ਆਉਣ ਅਤੇ ਆਪਣੇ ਵਿਚਾਰ ਜਿਹੜੇ ਆ ਸੰਗਤਾਂ ਦੇ ਨਾਲ ਸਾਂਝ ਜਿਹੜੀ ਉਹ ਪਾਉਣ। ਸੋ ਅਕਸਰ ਆਖਿਆ ਜਾਂਦਾ ਵੀ ਜੋਸ਼ ਤੇ ਹੋਸ਼ ਦਾ ਸੁਮੇਲ ਹੁੰਦਾ। ਦੇਖੋ ਬਜ਼ੁਰਗਾਂ ਨੇ ਜਿਹੜੇ ਸਾਡੇ ਸੀਨੀਅਰ ਸਿਟੀਜ਼ਨ ਆ ਜਿਨ੍ਹਾਂ ਨੇ ਇਹ ਪ੍ਰੋਗਰਾਮ ਨੂੰ ਮਨ ਦੇ ਵਿੱਚ ਪਹਿਲਾਂ ਸੋਚਿਆ, ਅਤੇ ਫਿਰ ਗੁਰਦੁਆਰਾ ਸਾਹਿਬ ਦੇ ਜਿਹੜੇ ਪ੍ਰਬੰਧਕ ਆ ਸਾਰੇ ਨੌਜਵਾਨ ਕਮੇਟੀਆਂ ਉਹਨਾਂ ਸਾਰਿਆਂ ਨੇ ਮਿਲ ਜੁਲ ਕੇ ਇਸ ਨੂੰ ਜਿਹੜਾ ਉਹ ਇੱਕ ਸਫਲ ਪ੍ਰੋਗਰਾਮ ਜੋ ਬਣਾਇਆ। ਸੋ ਸਾਡੇ ਇਹ ਸਾਰੇ ਹੀ ਬਜ਼ੁਰਗਾਂ ਦਾ ਵਿਸ਼ੇਸ਼ ਧੰਨਵਾਦ ਜਿਨ੍ਹਾਂ ਨੇ ਇਹ ਵਿਚਾਰ ਦੇ ਨਾਲ ਕੈਪੀਟਲ ਗਰਾਊਂਡ ਦੇ ਵਿੱਚ ਇਹ ਜਿਹੜਾ ਪ੍ਰੋਗਰਾਮ ਕਰਵਾਉਣ ਦੀ ਜਿਹੜੀ ਆ ਸ਼ੁਰੂਆਤ ਕੀਤੀ ਆ। ਅਤੇ ਹੁਣ ਬੇਨਤੀ ਆ ਧੰਨਾ ਸਿੰਘ ਜੀ ਨੂੰ ਵੀ ਉਹ ਆ ਕੇ ਸੰਗਤਾਂ ਦੇ ਦਰਸ਼ਨ ਕਰਨ 1-2 ਮਿੰਟਾਂ ਦੇ ਲਈ। ਗੁਰੂ ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਪਹਿਲਾਂ ਬਹੁਤ ਸਾਰੇ ਬੁਲਾਰੇ ਹਰ ਤਰੀਕੇ ਦਾ ਵਿਚਾਰ ਦੇ ਗਏ ਹਨ। ਉਹਨਾਂ ਸਾਰਿਆਂ ਬੁਲਾਰਿਆਂ ਦਾ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਦਾਸ ਸਿਰਫ ਆਪ ਜੀ ਨੂੰ ਸਾਰਿਆਂ ਨੂੰ ਜੀ ਆਇਆਂ ਕਹਿਣ ਵਾਸਤੇ ਅਤੇ ਜੋ ਇਹ ਉਪਰਾਲਾ
ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ ਸਾਰੀ ਸਮੁੱਚੀ ਕਮੇਟੀ ਨੇ ਕੀਤਾ ਹੈ। ਇਹੋ ਜਿਹੀਆਂ ਸਭਾ, ਇਹੋ ਜਿਹਾ ਪ੍ਰੋਗਰਾਮ ਨਾ ਕਰੀਏ ਤਾਂ ਅਸੀਂ ਬਹੁਤ ਸਾਰੇ ਅਵੇਸਲੇ ਹੋ ਜਾਂਦੇ ਹਾਂ। ਜਿਹੜੀ ਵਿਸ਼ੇਸ਼ਤਾ ਇਹ ਆ ਕਿ ਸਿੱਖ ਵੱਖਰੀ ਕੌਮ ਆ। ਗੁਰੂ ਨਾਨਕ ਸਾਹਿਬ ਨੇ ਜੋ ਸਿੱਖਿਆ ਦਿੱਤੀ, ਜਿਸ ਨੇ ਵੀ ਉਹ ਅਪਣਾਈ ਆ, ਉਹ ਵੱਖਰਾ ਅਤੇ ਵਿਸ਼ੇਸ਼ ਵਿਲੱਖਣਤਾ ਦਿਸਦੀ ਆ। ਸੋ ਇਸ ਦੇ ਨਾਲ ਸਾਰੇ ਸਹਿਮਤ ਹੋਏ ਹੋ ਅਤੇ ਗੁਰਮਤਿ ਨੂੰ ਧਾਰਨ ਕਰਨ ਵਾਸਤੇ, ਗੁਰੂ ਦੀ ਸਿੱਖਿਆ ਧਾਰਨ ਕਰਨ ਵਾਸਤੇ ਆਪਾਂ ਸਾਰੇ ਵਚਨਬੱਧ ਹੋਈਏ। ਆਪਾਂ ਸਾਰੇ ਆਪਣੇ ਆਪ ਹੀ ਵਿਲੱਖਣ ਆ। ਕਿਉਂ ਛੋਟੀ ਗੱਲ ਕਰਾਂ, ਸਾਡੇ ਤੋਂ ਪਹਿਲਾਂ 33 ਕਰੋੜ ਦੇਵਤੇ ਨੂੰ ਮੰਨਣ ਵਾਲੇ ਸੀ। ਹੁਣ 33 ਕਰੋੜ ਦੇਵਤਾ ਰੱਬ ਤਾਂ ਹੋ ਨਹੀਂ ਸਕਦਾ। ਇਸੇ ਚੀਜ਼ ਨੂੰ ਗੁਰੂ ਨਾਨਕ ਸਾਹਿਬ ਕਿਹਾ ਇੱਕ ਓੰਕਾਰ। ਸੋ ਸਾਰੇ ਇੱਕ ਓੰਕਾਰ ਦੇ ਪੁਜਾਰੀ ਬੈਠੇ ਹਨ। ਇੱਕ ਓੰਕਾਰ ਦੀ ਸਾਹਮਣੇ ਜੋਤ ਜੋਤ ਹੈ ਸੋਏ, ਪਿਆਰ ਭਾਵਨਾ ਦੇ ਨਾਲ ਬਾਕੀ ਇਤਿਹਾਸ ਵਿੱਚੋਂ ਹਰ ਪੱਖ ਤੋਂ, ਹਰ ਬੁਲਾਰੇ ਕੋਲ ਸਤਿਕਾਰਯੋਗ ਸੁਣਿਆ। ਸਾਡੇ ਸਤਿਕਾਰਯੋਗ ਸਿਟੀਜ਼ਨ, ਸਾਡੀ ਕਮੇਟੀ, ਸਤਿਕਾਰਯੋਗ ਨਰਿੰਦਰ ਸਿੰਘ ਜੀ ਥਾਂਦੀ, ਇਸ ਏਕਤਾ ਤੇ ਆ ਜੋ ਪ੍ਰੋਗਰਾਮ ਸੀ, ਇਹ 'ਚ ਰੁਕਾਵਟ ਆ ਗਈ ਸੀ। ਜਦੋਂ ਸੋਚਦੇ ਸੀ ਇਹਦੀ ਲੋੜ ਨਹੀਂ, ਇਹਦੀ ਲੋੜ ਨਹੀਂ, ਪਰ ਲੋੜ ਸੀ। ਕਿਉਂ ਪੁਰਾਤਨ ਜੋ ਤੁਰਿਆ ਹੁੰਦਾ ਸੀ। ਥੋੜ੍ਹੀ ਜਿਹੀ ਹਿੰਮਤ ਕੀਤੀ, ਬਹੁਤਾ ਜ਼ਿਆਦਾ ਖੋਲ੍ਹਣਾ ਨਹੀਂ ਚਾਹੁੰਦੇ ਅਸੀਂ। ਬਾਕੀ ਤੁਸੀਂ ਸਾਰਿਆਂ ਨੇ ਸਾਥ ਦਿੱਤਾ। ਜਿਸ ਨੂੰ ਵੀ ਨਿਮਰਤਾ ਨਾਲ ਬੇਨਤੀ ਕੀਤੀ, ਪੂਰਾ ਸੰਯੋਗ ਦਿੱਤਾ। ਆਉਣ ਵਾਲੇ ਟਾਈਮ ਵਾਸਤੇ ਵੀ ਅਸੀਂ ਆਸ ਰੱਖਦੇ ਹਾਂ ਆਪ ਜੀ ਸੰਯੋਗ। ਸਿੱਖ ਵਿਲੱਖਣ ਹੈ, ਰਹੂਗਾ ਆਉਣ ਵਾਲੇ ਟਾਈਮ। ਇਹਦੀ ਨੀਂਹ ਗੁਰੂ ਨਾਨਕ ਸਾਹਿਬ ਪਹਿਲੇ ਸਰੂਪ ਵਿੱਚ, ਸੰਪੂਰਨਤਾ 10ਵੇਂ 'ਚ ਸਰੂਪ ਦਿੱਤੀ। ਸਤਿਗੁਰੂ ਜੀ ਦਾ ਵੀ ਧੰਨਵਾਦ ਜੋ ਸਿੱਖਾਂ ਨੂੰ ਪ੍ਰੇਰ ਕੇ ਸਾਨੂੰ ਇੱਕ ਨਿਕੰਮਿਆਂ ਜਿਹਾ ਨੂੰ, ਸੇਵਾਦਾਰਾਂ ਨੂੰ ਤੁਸੀਂ ਮਤਲਬ ਜੇ ਮਾਣ ਦਿੱਤਾ। ਆਪ ਜੀ ਦਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ 'ਤੇ ਜੀ ਆਇਆਂ ਨੂੰ ਸਾਰਿਆਂ ਦਾ, ਬੁਲਾਰਿਆਂ ਦਾ, ਸਿੰਘ ਸਾਹਿਬਾਨਾਂ ਦਾ, ਇਹ ਸਿੰਘ ਦਾ ਸਟੇਜ ਆਏ ਦਾ ਬਹੁਤ ਹੀ ਪਿਆਰੇ ਆ। ਅਤੇ ਮੈਂ ਇੰਨੀਆਂ ਬੇਨਤੀਆਂ ਵਿੱਚ, ਕਿਉਂ ਸਮਾਂ ਬੜਾ ਘੱਟ ਆ, ਹੋਈਆਂ ਭੁੱਲਾਂ ਕਿਸੇ ਤਰੀਕੇ ਦੀ ਸਾਡੀ ਸੇਵਾ ਤੋਂ, ਕਿਸੇ ਵੀ ਕੰਮ ਤੋਂ ਹੁਣ ਤਾਂ ਹੀ ਰਹਿ ਗਈ, ਉਹ ਮੈਂ ਹੱਥ ਜੋੜ ਕੇ ਖਿਮਾ ਮੰਗਦਾ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਰਦਾਰ ਧੰਨਾ ਸਿੰਘ ਜੀ ਦਾ, ਜਿਨ੍ਹਾਂ ਨੇ ਵਿਚਾਰ ਸਾਂਝੇ ਕੀਤੇ। ਤੇ ਹੁਣ ਮੈਂ ਬੇਨਤੀ ਕਰਦਾ ਚੜ੍ਹਦੀ ਕਲਾ ਸਪੋਰਟਸ ਕਲੱਬ ਦੇ ਪਰਮਜੀਤ ਸਿੰਘ ਖਹਿਰਾ ਉਹਨਾਂ ਨੂੰ, ਉਹਨਾਂ ਦੀ ਵੀ ਪੂਰੀ ਟੀਮ ਪਹੁੰਚੀ ਆ ਇਸ ਪ੍ਰੋਗਰਾਮ ਨੂੰ ਪੂਰਾ ਸਪੋਰਟ ਨਾਲ ਕਰ ਰਹੇ ਆ। ਸੋ ਬੇਨਤੀ ਆ ਪਰਮਜੀਤ ਸਿੰਘ ਖਹਿਰਾ ਜੀ ਨੂੰ, ਉਹ ਵਿਚਾਰ ਸਾਂਝੇ ਕਰਨਗੇ 1-2 ਮਿੰਟਾਂ ਦੇ ਲਈ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਅੱਜ ਆਪਾਂ ਸੈਕਰਾਮੈਂਟੋ ਦੀ ਧਰਤੀ, ਕੈਲੀਫੋਰਨੀਆ ਦੀ ਸਟੇਟ ਤੇ ਕੈਪੀਟਲ ਤੇ ਖਾਲਸਾ ਦਿਵਸ ਮਨਾਉਣ ਨੂੰ ਜਿੰਨੀ ਵੀ ਸੰਗਤ ਦੇ ਰੂਪ 'ਚ ਆਪਾਂ ਇੱਥੇ ਪਹੁੰਚੇ ਹਾਂ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰੇ ਇਤਿਹਾਸ ਤੋਂ ਜਾਣੂ ਹਾਂ ਕਿ ਧੰਨ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਤੇ ਸਿੱਖ ਧਰਮ ਦੀ ਨੀਂਹ ਰੱਖੀ ਤੇ ਵੱਖ-ਵੱਖ ਗੁਰੂ ਸਾਹਿਬਾਨ ਨੇ ਇਸ ਸਿੱਖੀ ਨੂੰ ਪ੍ਰਫੁੱਲਤ ਕੀਤਾ। ਸਰਬੰਸਦਾਨੀ ਅੰਮ੍ਰਿਤ ਕੇ ਦਾਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ 1699 ਦੀ ਵਿਸਾਖੀ ਤੇ ਅਨੰਦਪੁਰ ਸਾਹਿਬ ਦੀ ਮੁਬਾਰਕਬਾਦ ਧਰਤੀ ਤੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਵਿਖੇ ਖਾਲਸਾ ਪੰਥ ਦੀ ਸਿਰਜਣਾ ਕੀਤੀ। ਖਾਲਸਾ ਮੇਰਾ ਰੂਪ ਹੈ ਖਾਸ, ਖਾਲਸਾ ਮੈਂ ਹੂੰ ਕਰੋ ਨਿਵਾਸ। ਅੱਜ ਦੇ ਵਿਸਾਖੀ ਦੇ ਦਿਹਾੜੇ ਨੂੰ ਮਨਾਉਣ ਲਈ ਦੁਨੀਆ ਦੇ ਵੱਖ-ਵੱਖ ਖੂੰਜੇ 'ਤੇ ਬਹੁਤ ਉਤਸ਼ਾਹ ਹੈ। ਆਪਾਂ ਜਾਣਦੇ ਹਾਂ ਕਿ ਇਸ ਵੀਕਐਂਡ 'ਤੇ ਬਹੁਤ ਸਾਰੇ ਗੁਰੂ ਘਰਾਂ 'ਚ ਨਗਰ ਕੀਰਤਨ ਨਿਕਲਣ ਜਾ ਰਹੇ ਨੇ। ਸੋ ਗੁਰੂ ਘਰ ਵੈਸਟ ਸੈਕਰਾਮੈਂਟੋ ਦੀ ਕਮੇਟੀ ਸਰਦਾਰ ਨਰਿੰਦਰ ਸਿੰਘ ਥਾਂਦੀ ਦੀ ਅਗਵਾਈ ਹੇਠ ਅੱਜ ਦਾ ਇਹ ਪ੍ਰੋਗਰਾਮ ਖਾਲਸਾ ਇੱਕ ਵੱਖਰੀ ਕੌਮ ਦੀ ਸਿਰਜਣਾ ਕੀਤੀ। ਸੋ ਇਹ ਬਹੁਤ ਵਧੀਆ ਉਪਰਾਲਾ ਸੀ। ਆਪਾਂ ਸਾਰੇ ਜਾਣਦੇ ਹਾਂ ਕਿ ਸਿੱਖ ਇੱਕ ਵੱਖਰੀ ਕੌਮ ਆ। ਆਪਾਂ ਇੱਕ ਵਿਲੱਖਣ ਕੌਮ ਅੱਜ ਵੀ ਆਪਾਂ ਦੇਖਦੇ ਹਾਂ ਕਿ ਸਾਰੇ ਜਣੇ ਆਪਾਂ ਕੇਸਰੀ ਦਸਤਾਰਾਂ ਤੇ ਦੁਪੱਟੇ ਪਹੁੰਚ ਕੇ ਇੱਥੇ ਪਹੁੰਚੇ ਹੋਏ ਆ। ਆਪਾਂ ਇੱਥੇ
ਅਮਰੀਕਾ 'ਚ ਜਦੋਂ ਦੇ ਆਏ ਆ ਦੇਖਦੇ ਆ ਕਿ ਆਪਾਂ ਨੂੰ ਹਮੇਸ਼ਾ ਹੀ ਆਇਡੈਂਟੀਟੀ ਦੀ ਇਸ਼ੂ ਰਿਹਾ ਹੈਗਾ ਆ, ਆਪਣੀ ਪਹਿਚਾਣ ਦੀ ਗੱਲ ਕਹੀ ਆ। ਆਪਾਂ ਇਹਨੂੰ ਜਦੋਂ ਵੀ ਕਿਤੇ ਜਾਂਦੇ ਆ 9/11 ਤੋਂ ਬਾਅਦ ਆਪਾਂ ਖਾਸ ਕਰਕੇ ਆਪਾਂ ਨੂੰ ਹੋਰ ਵੀ ਬਹੁਤ ਪ੍ਰੋਬਲਮਾਂ ਆਈਆਂ। ਸੋ ਆਪਾਂ ਨੂੰ ਆਉਣ ਵਾਲੇ ਸਮੇਂ ਵਿੱਚ ਆਪਣੀ ਪਹਿਚਾਣ ਨੂੰ ਬਰਕਰਾਰ ਰੱਖਣ ਲਈ, ਲੋਕਾਂ ਤੇ ਆਪਣੇ ਆਪ ਨੂੰ ਪਹੁੰਚਾਉਣ ਲਈ ਆਪਾਂ ਨੂੰ ਇਕਮੁੱਠ ਹੋਣ ਦੀ ਲੋੜ ਆ। ਆਪਣੇ ਨੂੰ ਜਿਹੜੇ ਪੋਲੀਟੀਕਲੀ ਇਨਵੋਲਵ ਹੋਣ ਦੀ ਲੋੜ ਆ। ਆਪਾਂ ਨੂੰ ਇੱਥੇ ਕੈਪੀਟਲ 'ਤੇ ਖੜੇ ਆ, ਆਪਾਂ ਨੂੰ ਆਪਣੇ ਜਿਹੜੇ ਬੱਚੇ ਆ ਉਹਨਾਂ ਨੂੰ ਨਾਲ ਜੋੜਨ ਦੀ ਲੋੜ ਆ। ਉਹਨਾਂ ਨੂੰ ਨਾਲ ਜੋੜ ਕੇ ਉਹਨਾਂ ਨੂੰ ਇਸ ਪੋਲੀਟੀਕਲ ਮੁੱਦੇ 'ਤੇ ਲਿਆਂਦਾ ਜਾਵੇ। ਆਪਾਂ ਜੇ ਦੇਖੀਏ ਤਾਂ ਜਕਾਰਾ ਮੂਵਮੈਂਟ ਇੱਥੇ ਪਹੁੰਚੇ ਹੋਏ ਨੇ। ਇਹ ਪਿਛਲੇ 20-25 ਸਾਲ ਤੋਂ ਬਹੁਤ ਵਧੀਆ ਕੰਮ ਕਰਦੇ ਆ ਰਹੇ ਨੇ। ਇਹਨਾਂ ਨੇ ਕਾਫੀ ਮਿਹਨਤ ਕੀਤੀ ਆ ਅਤੇ ਆਪਣੇ ਬੱਚੇ ਇਸ ਪੋਲੀਟੀਕਲ ਦੇ ਨਾਲ ਜੋੜੇ ਹੋਏ ਨੇ। ਜੇ ਆਪਾਂ ਪਿੱਛੇ ਜੇ ਗੱਲ ਕਰੀਏ ਬਈ ਜਿਹੜੇ ਇਕੱਠੇ ਹੋ ਕੇ ਇੱਥੇ ਆਉਣ ਦੀ ਲੋੜ ਆ। SB 509 ਇੱਥੇ ਬਿੱਲ ਪੇਸ਼ ਕੀਤਾ ਗਿਆ ਸੀ, ਮੇਰੇ ਭਾਈ ਨਿੱਜਰ ਸਾਹਿਬ ਦੱਸ ਕੇ ਗਏ ਨੇ। ਉਹ ਬਿੱਲ ਨੂੰ ਇੱਥੇ ਦੇ ਗਵਰਨਰ ਨੇ ਵੀਟੋ ਕੀਤਾ ਸੀਗਾ। ਸੋ ਇਸ ਸਾਰੇ ਕਾਰੋਬਾਰ ਲਈ ਆਪਾਂ ਨੂੰ ਇਕੱਠ ਤੇ ਹੋਣ ਦੀ ਲੋੜ ਆ। ਇਸ ਇਕੱਠ ਵਿੱਚ ਥਾਂਦੀ ਸਾਹਿਬ ਨੇ ਬਹੁਤ ਵੱਡਾ ਉਪਰਾਲਾ ਕੀਤਾ ਕਿ ਇਸ ਪ੍ਰੋਗਰਾਮ ਨੂੰ ਸਿਰਜਿਆ, ਫਿਰ ਵੱਖੋ ਵੱਖਰੇ ਗੁਰੂ ਘਰ ਦੀਆਂ ਕਮੇਟੀਆਂ 'ਤੇ ਪਹੁੰਚ ਕੀਤੀ, ਸਾਰਿਆਂ ਨੂੰ ਸੱਦੇ ਪੱਤਰ ਦਿੱਤੇ, ਸਾਰਿਆਂ ਨੂੰ ਇੱਥੇ ਸੱਦ ਕੇ ਇਕਮੁੱਠ ਕੀਤਾ ਅਤੇ ਹੰਭਲਾ ਮਾਰਿਆ। ਅਤੇ ਇਸੇ ਤਰ੍ਹਾਂ ਹੀ ਜਿਹੜੀ ਪੰਜਾਬੀ ਰੇਡੀਓ USA ਦੀ ਟੀਮ ਜਿਹੜੀ ਆ ਉਹ ਹਮੇਸ਼ਾ ਹੀ ਵੱਧ ਚੜ੍ਹ ਕੇ ਇਸ ਪ੍ਰੋਗਰਾਮ ਜਿੰਨੇ ਵੀ ਆਪਣੀ ਕਮਿਊਨਿਟੀ ਨਾਲ ਜੁੜੇ ਹੁੰਦੇ ਨੇ ਉੱਥੇ ਬਹੁਤ ਚੜ੍ਹ ਕੇ ਸਰਦਾਰ ਹਰਜੋਤ ਸਿੰਘ ਖਾਲਸਾ, ਰਾਜ ਕਰਨਵੀਰ ਸਿੰਘ ਹੋਣੀ ਸਾਰੇ ਇੱਥੇ ਤੁਸੀਂ ਦੇਖ ਰਹੇ ਹੋ ਸਟੇਜ ਦੀ ਸੰਭਾਲ ਕਰ ਰਹੇ ਨੇ। ਸੋ ਹਮੇਸ਼ਾ ਹੀ ਆਪਣੇ ਸਿੱਖ ਕੌਮ ਨਾਲ ਕੋਈ ਵੀ ਕੰਮ ਹੋਵੇ ਮੋਢੇ ਨਾਲ ਮੋਢਾ ਜੋੜ ਕੇ ਤੁਰਦੇ ਨੇ। ਮੈਂ ਆਪਣੇ ਵੱਲੋਂ ਸਮੂਹ ਚੜ੍ਹਦਾ ਪੰਜਾਬ ਕਲੱਬ ਸੈਕਰਮੈਂਟੋ ਵੱਲੋਂ ਗੁਰੂ ਘਰ ਵੈਸਟ ਸੈਕਰਮੈਂਟੋ ਦੀ ਕਮੇਟੀ, ਸਾਡੇ ਨਾਲ ਸਾਰੇ ਸੱਜਣ ਪਿੱਛੇ ਬੈਠੇ ਹੋਏ ਨੇ, ਰਵਿੰਦਰ ਸਿੰਘ ਜੌਲ, ਮੱਖਣ ਸਿੰਘ ਚੱਟੂ, ਜਸਵਿੰਦਰ ਸਿੰਘ ਸ਼ੇਰਗਿੱਲ ਅਤੇ ਹੋਰ ਸੱਜਣ ਸਾਰੇ, ਮੈਂ ਸਾਰਿਆਂ ਵੱਲੋਂ ਗੁਰੂ ਘਰ ਵੈਸਟ ਸੈਕਰਮੈਂਟੋ ਦੀ ਕਮੇਟੀ ਨੂੰ ਅਤੇ ਨਰਿੰਦਰ ਸਿੰਘ ਥਾਂਦੀ ਹੋਰਾਂ ਨੂੰ ਇਸ ਪ੍ਰੋਗਰਾਮ ਦੀ ਬਹੁਤ ਬਹੁਤ ਮੁਬਾਰਕ ਦਿੰਦੇ ਹਾਂ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਚੜ੍ਹਦਾ ਪੰਜਾਬ ਸਪੋਰਟਸ ਕਲੱਬ ਦੇ ਪਰਮਜੀਤ ਸਿੰਘ ਖਹਿਰਾ ਹੋਣਾ ਦਾ ਬਹੁਤ ਬਹੁਤ ਧੰਨਵਾਦ, ਬੜੀ ਮਿਹਰਬਾਨੀ। ਅਤੇ ਆਓ ਹੁਣ ਆਪਾਂ ਅਗਲੇ ਜਿਹੜੇ ਬੁਲਾਰੇ ਆ ਉਹਨਾਂ ਦੇ ਵਿਚਾਰ ਜਿਹੜਾ ਹੋ ਸੁਣਦੇ ਹਾਂ। ਸਿੱਖ ਕੋਲੇਸ਼ਨ ਤੋਂ ਪੁਨੀਤ ਕੌਰ ਉਹ ਆਪਣੇ ਕੋਲ ਇੱਥੇ ਪਹੁੰਚੇ ਹੋਏ ਆ। ਸੋ ਉਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਸਾਡੀ ਭੈਣ ਆ ਉਹ ਆ ਕੇ ਆਪਣੇ ਵਿਚਾਰ ਜਿਹੜੇ ਉਹ ਸਾਂਝੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈਗਾ ਪੁਨੀਤ ਕੌਰ ਸੰਧੂ, ਨਾਲੇ ਮੈਂ ਸਿੱਖ ਕੋalition ਦੇ ਨਾਲ ਸੀਨੀਅਰ ਸਟੇਟ ਪਾਲਿਸੀ ਮੈਨੇਜਰ ਹੈ। ਸਿੱਖ ਕੋalition ਇੱਕ ਸੰਸਥਾ ਹੈ, ਇੱਕ ਨੈਸ਼ਨਲ ਜਥੇਬੰਦੀ ਜੋ ਪਿਛਲੇ 25 ਸਾਲਾਂ ਤੋਂ ਅਮਰੀਕਾ ਵਿੱਚ ਸਿੱਖਾਂ ਦੀ ਹੱਕ ਲਈ ਲੜਦੇ ਆ। ਅਸੀਂ ਕਚਹਿਰੀਆਂ 'ਚ, ਸਕੂਲਾਂ 'ਚ, ਸਟੇਟ ਸਰਕਾਰਾਂ ਨਾਲ, ਫੈਡਰਲ ਸਰਕਾਰ ਨਾਲ ਜਿਹੜੇ ਇਸ਼ੂ ਸਿੱਖ ਕਮਿਊਨਿਟੀ ਫੇਸ ਕਰਦੇ ਆ, ਔਰ ਸਾਡਾ ਕੰਮ ਇਹਨਾਂ ਇਸ਼ੂ ਦੇ ਉੱਤੇ ਇੰਗੇਜ ਕਰਨਾ ਹੈ। ਅਸੀਂ ਸਕੂਲਸ ਨਾਲ ਟੀਚਰਸ ਲਈ ਟ੍ਰੇਨਿੰਗ ਵੀ ਦਿੰਦੇ ਹੈਗੇ ਆ ਕਿ ਸਿੱਖ ਧਰਮ ਬੜੇ ਸਹੀ ਅਤੇ ਸਤਿਕਾਰ ਨਾਲ ਕਿਵੇਂ ਅਸੀਂ ਪੜ੍ਹਾਏ ਜਾਵੇ ਤਾਂ ਕਿ ਸਾਡੇ ਬੱਚੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਜਿਹੜੇ ਪਟਕਾ ਪਾਉਂਦੇ ਆ, ਸਭ ਲਈ ਸਾਡੇ ਕਲਾਸਰੂਮ ਸਪੋਰਟਿਵ ਬਣ ਸਕਣ। ਅਸੀਂ ਫ੍ਰੀ ਲੀਗਲ ਰਿਪਰੈਜ਼ੈਂਟੇਸ਼ਨ ਦਿੰਦੇ ਆ ਜਿਨ੍ਹਾਂ ਨੂੰ ਭੇਦਭਾਵ ਜਾਂ ਨਫ਼ਰਤ ਦਾ ਸਾਹਮਣਾ ਕਰਨਾ ਪੈਂਦਾ। ਨਾਲੇ ਅਸੀਂ ਸਟੇਟ ਅਤੇ ਫੈਡਰਲ ਪਾਲਿਸੀ 'ਤੇ ਕੰਮ ਕਰਦੇ ਆ। ਅਸੀਂ ਅੱਜ ਬਹੁਤ ਗੱਲ ਕੀਤਾ SB 509 ਦਾ, ਇੱਕ ਟ੍ਰਾਂਸਨੈਸ਼ਨਲ ਰਿਪਰੈਸ਼ਨ ਵਾਲਾ ਟ੍ਰੇਨਿੰਗ ਜਿਹੜਾ ਬਣ ਸਕਦਾ ਸੀ ਜੇ ਇਹ ਬਿੱਲ ਪਾਸ ਹੋ ਗਿਆ ਸੀ। ਪਿਛਲੇ ਸਾਲ ਸਿੱਖ ਕੋalition ਅਤੇ ਕਈ 10-15 ਸੰਸਥਾ ਨੇ ਸਪੋਰਟ ਕੀਤਾ ਆਹ ਬਿੱਲ ਨੂੰ। ਨਾਲੇ ਅਸੀਂ 100 ਜਣੇ ਕੈਪੀਟਲ ਨੂੰ ਆਏ ਸੀ ਸਾਡੇ ਹੱਕਾਂ ਲਈ ਬੋਲਣ ਨੂੰ, ਸਾਡੇ ਸਿੱਖ ਕੌਮ ਉਠਾਉਣ ਨੂੰ, ਸਾਡੇ ਲਾਅ ਮੇਕਰਸ ਨੂੰ ਦਿਖਾਉਣ ਲਈ ਵੀ ਅਸੀਂ ਕੌਣ ਆ, ਸਾਡਾ ਕੌਮ ਕੀ ਹੁੰਦਾ, ਸਾਨੂੰ ਹੱਕ ਕਿਹੜੇ ਹੈਗੇ ਆ, ਸਾਨੂੰ ਕੀ ਕੁਛ ਚਾਹੀਦਾ, ਵੀ ਸਾਡਾ ਕਮਿਊਨਿਟੀ ਵੀ ਸਾਡੇ ਪੋਲੀਟਿਕਸ ਦਾ, ਸਾਡੇ ਰਾਈਟਸ ਦੇ ਬੋਲਦੇ ਆ। ਨਾਲੇ ਸਾਨੂੰ ਟਾਰਗੇਟਿੰਗ ਹੁੰਦੇ ਆ। ਬਹੁਤ ਜਾਣੇ ਹੈਗੇ ਜਿਹੜੇ ਨਹੀਂ ਮੰਗਦੇ ਵੀ ਅਸੀਂ ਉੱਠ ਕੇ ਬੋਲੀਏ, ਜਿਹੜੇ ਨਹੀਂ ਚਾਹੁੰਦੇ ਵੀ ਅਸੀਂ ਉੱਠ ਕੇ ਸਾਡੀ ਸਿੱਖਾਂ ਦੀ ਆਵਾਜ਼ ਉੱਪਰ ਨੂੰ ਚੱਕੀਏ। ਤਾਂ ਕਰਕੇ ਬਹੁਤ ਜ਼ਰੂਰੀ ਹੈਗਾ ਜੇ ਬਿੱਲ ਹੈਗਾ ਜਾਂ ਨਹੀਂ,
ਵੀ ਤੁਸੀਂ ਮੰਡੇ ਤੋਂ ਫਰਾਈਡੇ ਵੀ ਆਹ ਕੈਪੀਟਲ ਦੇ ਵਿੱਚ ਆਓ। ਮੈਂ ਆਪਣੀ ਕਮਿਊਨਿਟੀ ਨੂੰ ਜ਼ੋਰ ਨਾਲ ਕਹਿਣਾ ਹੈ ਕਿ ਇੱਥੇ ਕੈਪੀਟਲ ਵਾਪਸ ਆਓ, ਨਹੀਂ ਆਪਣੀ ਸੰਗਤ ਲਈ ਆਵਾਜ਼ ਉਠਾਓ। ਸਿਟੀ ਕਾਉਂਸਲ ਦੀਆਂ ਮੀਟਿੰਗਾਂ ਤੇ ਰੈਜ਼ੋਲੂਸ਼ਨ ਜੇ ਹੁੰਦਾ, ਜੇ ਵੋਟ ਹੁੰਦਾ, ਉੱਥੇ ਵੀ ਜਾਓ, ਵਿੱਚ ਹਿੱਸਾ ਲਓ। ਤੇ VOTING ਜਦੋਂ ਨਵੰਬਰ ਹੋ, ਪੋਲਸ ਦੇ ਵਿੱਚ ਜ਼ਰੂਰ ਜਾਓ ਤਾਂ ਕਿ ਸਾਡੀ ਇਲੈਕਟਿਡ ਅਫੀਸ਼ੀਅਲਸ ਨੂੰ, ਜਿਨ੍ਹਾਂ ਨੇ ਅਸੀਂ ਵੋਟ ਪਾਉਂਦੇ ਆ, ਜਿਨ੍ਹਾਂ ਨੂੰ ਅਸੀਂ ਇੱਥੇ ਕੈਪੀਟਲ ਬਿਲਡਿੰਗ ਨੂੰ ਉਠਾਉਣੇ ਆ, ਉਹਨਾਂ ਨੂੰ ਪਤਾ ਹੋਵੇ ਵੀ ਅਸੀਂ ਕੌਣ ਹੈ ਤੇ ਸਾਡੀ ਸੰਗਤ ਨੂੰ ਕੀ ਚਾਹੀਦਾ। We deserve care, we deserve attention, we deserve dignity. ਅਸੀਂ ਪਿਛਲੇ ਸਾਲ ਇੱਕ ਮਤ ਖੜੇ, ਨਾਲੇ ਮੈਨੂੰ ਸਾਰਾ ਸੰਗਤ ਲਈ ਬਹੁਤ ਮਾਣ ਹੈ ਵੀ ਅਸੀਂ ਆਹ ਬਹੁਤ ਅੱਛੀ ਚੀਜ਼ ਕੀਤਾ ਪਿਛਲੇ ਸਾਲ, ਜਿਹੜਾ ਅਸੀਂ ਇਕੱਠੇ SB 509 ਨੂੰ ਸਪੋਰਟ ਕੀਤਾ। ਨਾਲੇ ਹਜੇ ਵੀ ਗੈਵਨ ਨਿਊਸਨ ਦੇ ਵੀਟੋ ਤੋਂ ਬਾਅਦ ਸਾਡੇ ਜਕਰਬੰਦੀ ਨਾਲੇ ਉਹ ਬਹੁਤ ਹੋਰ ਆਰਗੇਨਾਈਜੇਸ਼ਨਸ ਹਜੇ ਵੀ ਸਾਡੇ ਸਟੇਟ ਡਿਪਾਰਟਮੈਂਟ ਨਾਲ ਮੀਟਿੰਗਸ ਕਰਦੇ ਆ। ਨਾਲੇ ਅਸੀਂ ਜ਼ਰੂਰ ਸੰਗਤ ਨੂੰ ਦੱਸਾਂਗੇ, ਇਨਫੋਰਮ ਕਰਾਂਗੇ ਵੀ ਆਹ ਟ੍ਰੇਨਿੰਗ ਨੇ ਹੋਣਾ, ਆਹ ਟ੍ਰੇਨਿੰਗ ਹੋਊਗੀ, ਆਹ ਟ੍ਰੇਨਿੰਗ ਸਾਡੇ ਲਾਅ ਇਨਫੋਰਸਮੈਂਟ ਨੂੰ ਮਿਲੂਗੀ, ਜਿਹੜੇ ਅਸੀਂ ਟ੍ਰੇਨਿੰਗ ਬਣਾਉਣਾ ਚਾਹੁੰਦੇ ਸੀ SB 509 ਤੱਕ। ਪਰ ਇਹ ਕੰਮ ਬਹੁਤ ਦੇਰ ਲਈ ਸਾਨੂੰ ਵੀ ਹੈਵ ਟੂ ਕੀਪ ਗੋਇੰਗ। ਸੋ ਮੈਂ ਬੇਨਤੀ ਕਰਦੀ ਹਾਂ, ਜਦੋਂ ਵੀ ਕੋਈ ਵੀ ਤੁਹਾਨੂੰ ਸੱਦਦਾ, ਜਦੋਂ ਜਕਾਰਾ ਮੂਵ ਨੇ ਤੁਹਾਨੂੰ ਸਿਟੀ ਕਾਉਂਸਲ ਨੂੰ ਸੰਦੇ, ਜਦੋਂ ਸਿੱਖ ਕੋਲੀਸ਼ਨ ਤੁਹਾਨੂੰ ਕੈਪੀਟਲ ਨੂੰ ਸੰਦੇ, ਮੰਡੇ ਤੋਂ ਫਰਾਈਡੇ ਵੀ ਸਾਡੇ ਇਲੈਕਟਿਡ ਅਫੀਸ਼ੀਅਲਸ ਨਾਲ ਮਿਲੋ, ਸਾਡੀ ਆਵਾਜ਼ ਉਠਾਓ। ਅਸੀਂ ਲੜਾਂਗੇ ਪਰ ਸਾਨੂੰ ਸਪੋਰਟ ਚਾਹੀਦੀ ਆ, ਨਾਲੇ ਸਾਡੇ ਸੰਗਤ ਨੂੰ ਇੱਕ ਮਤ ਖੜਾ ਹੋਣਾ ਚਾਹੀਦਾ। ਬਹੁਤ ਧੰਨਵਾਦ ਸਾਰਿਆਂ ਨੂੰ ਜਿਨ੍ਹਾਂ ਨੇ ਆਹ ਇਵੈਂਟ ਆਰਗੇਨਾਈਜ਼ ਕੀਤਾ, ਜਿਨ੍ਹਾਂ ਨੇ ਵਿਸਾਖੀ ਲਿਆਇਆ ਇੱਥੇ ਸਟੇਟ ਕੈਪੀਟਲ ਦੇ ਵਿੱਚ। ਇਸ ਵੀਕ ਸਾਡੀ ਪਹਿਲੋ ਸਿੱਖ ਇਲੈਕਟਿਡ ਅਫੀਸ਼ੀਅਲ ਅਸੈਂਬਲੀਵੂਮਨ ਜਸਮੀਤ ਕੌਰ ਬੈਂਸ ਨੇ ਵਿਸਾਖੀ ਦਾ ਰੈਜ਼ੋਲੂਸ਼ਨ ਵੀ ਪੜ੍ਹਿਆ ਸੀ ਕੈਲੀਫੋਰਨੀਆ ਦੇ ਵਿੱਚ। ਨਾਲੇ ਜਿੱਦਾਂ ਅਸੀਂ ਦੂਸਰੇ ਸੰਗਤਾਂ ਨੂੰ, ਦੂਸਰੇ ਕਮਿਊਨਿਟੀਜ਼ ਨੂੰ ਸਪੋਰਟ ਕਰਦੇ ਹਾਂ, ਅਸੀਂ ਸਾਡੇ ਜੂਇਸ਼, ਕ੍ਰਿਸਚਨ, ਮੁਸਲਮ ਸਾਰੇ ਭੈਣਾਂ ਭਰਾਵਾਂ ਨੂੰ ਸਪੋਰਟ ਕਰਦੇ ਹਾਂ, ਉਹ ਵੀ ਫਿਰ ਸਾਡੇ ਕੋਲ ਸਾਨੂੰ ਆ ਕੇ ਸਪੋਰਟ ਕਰਨਗੇ। ਅਸੀਂ ਸਾਡਾ ਭਲਾ ਦਾ ਕੰਮ ਨਹੀਂ ਕਰਨਾ, ਅਸੀਂ ਸਰਬੱਤ ਦਾ ਭਲਾ ਕੰਮ ਕਰਨਾ ਇਕੱਠੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਜਦੋਂ ਆਪਾਂ ਆਖਦੇ ਆ ਨਾ ਵੀ ਸਿੱਖ ਵੱਖਰੀ ਕੌਮ ਹੈ ਕਿੱਦਾਂ, ਤੇ ਆਪਣਾ ਜੀਵਨ ਜਾਚ ਹੈ ਕਿਵੇਂ, ਜਿਹੜਾ ਉਹ ਵੱਖਰਾ, ਉਸ ਚੀਜ਼ ਦੇ ਵਿੱਚ ਫਿਰ ਇਹੀ ਆ ਜਿਹੜਾ ਸਰਬੱਤ ਦੇ ਭਲੇ ਦੀ ਜਿਹੜੀ ਗੱਲ ਆ, ਉਸ ਤਰੀਕੇ ਦੇ ਨਾਲ ਇਹ ਸਾਹਮਣੇ ਪੇਸ਼ ਹੁੰਦੀ ਆ। ਤਾਂ ਹੀ ਜਿਹੜਾ ਉਹ ਆਪਾਂ ਕਰਦੇ ਆ, ਕਿਉਂਕਿ ਗੁਰੂ ਮਹਾਰਾਜ ਨੇ ਆਪਾਂ ਨੂੰ ਜਿਹੜਾ ਉਹ ਦੱਸਿਆ, ਪਰ ਰੋਜ਼ਾਨਾ ਅਰਦਾਸ ਦੇ ਵਿੱਚ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਸਾਰੀ ਸ੍ਰਿਸ਼ਟੀ ਦੇ ਭਲੇ ਦੀ ਜਿਹੜੀ ਅਰਦਾਸ ਆ ਉਹ ਕਰਨ ਵਾਲਾ ਸਿੱਖ ਆ, ਉਹ ਸਿੱਖ ਕੌਮ ਆ। ਸੋ ਆਪਣੇ ਕੋਲ ਕੁਛ ਕੀ ਹੋਰ ਬੁਲਾਰੇ ਬਚੇ ਨੇ। ਸੋ ਜਿਹੜੀ ਸੰਗਤ ਬੈਠੀ ਆ, ਖਿੰਡੋ ਨਾ, ਨਜ਼ਦੀਕ ਜਿਹੜਾ ਉਹ ਰਹੋ, ਤੇ ਫਿਰ ਆਪਾਂ ਜਿਹੜਾ ਹੁਣ ਸਮਾਪਤੀ ਕਰਨੀ ਆ। ਤੇ ਉਸ ਤੋਂ ਬਾਅਦ ਦੇ ਵਿੱਚ ਇਹ ਵੀ ਦੱਸੇ ਜਾਈਏ ਵੀ ਬੱਸਾਂ ਲਗਾਤਾਰ ਚੱਲ ਰਹੀਆਂ ਗੁਰਦੁਆਰਾ ਸਾਹਿਬ ਵੈਸਟ ਸੈਕਰਾਮੈਂਟੋ ਨੂੰ। ਜਦੋਂ ਵੀ ਆਪਾਂ ਇੱਥੋਂ ਚਾਲੇ ਪਾਉਣੇ ਆ, ਸਾਰਿਆਂ ਨੇ ਉੱਥੋਂ ਲੰਗਰ ਛਕ ਕੇ ਜਿਹੜਾ ਉਹ ਜਾਣਾ ਆ। ਨਾਲ ਗੁਰਦੁਆਰਾ ਸਾਹਿਬ ਦੀ ਜਿਹੜੀ ਐਪ ਆ, ਉਹਦੇ ਬਾਰੇ ਵੀ ਦੱਸਦੇ ਜਾਈਏ ਵੀ ਇਹ ਗੁਰਦੁਆਰਾ ਸਾਹਿਬ ਵੈਸਟ ਸੈਕਰਾਮੈਂਟੋ ਵਾਲੇ ਵਿਸ਼ੇਸ਼ ਤੌਰ ਦੇ ਉੱਤੇ ਜਿਹੜੀ ਐਪ ਆ ਉਹ ਤਿਆਰ ਕਰ ਰਹੇ ਆ। ਸੋ ਡਿਜੀਟਲ ਇਸ ਨੂੰ ਪੂਰਾ ਕੀਤਾ ਜਿਹੜਾ ਉਹ ਜਾ ਰਿਹਾ ਆ। ਤੁਸੀਂ ਫਿਰ ਇਹਨਾਂ ਦੀ ਐਪ ਦੇ ਜ਼ਰੀਏ ਉੱਥੋਂ ਦੇ ਜਿਹੜੇ ਸਮਾਗਮ ਆ ਉਹਨਾਂ ਨੂੰ ਸਿੱਧਾ ਜਿਹੜਾ ਆ ਉਹ ਸਰਵਣ ਕਰ ਸਕਦੇ ਹੋ, ਦੇਖ ਸਕਦੇ ਹੋ। ਹੁਣ ਆਪਣੇ ਕੋਲ ਅਗਲੇ ਕੁਝ ਜਿਹੜੇ ਬੱਚੇ ਨੇ ਬੁਲਾਰੇ ਨੇ, ਗੁਰਜੀਵਨ ਜੋਤ ਸਿੰਘ, ਇਹ ਆਪਣੇ ਨਾਲ ਬਹੁਤ ਹੀ ਨੌਜਵਾਨ ਮੁੰਡਾ ਆ, ਉਹ ਵਿਚਾਰ ਸਾਂਝੇ ਕਰੂਗਾ। ਕਹਿ ਰਿਹਾ ਸੀਗਾ ਵੀ ਮੈਂ ਪਹਿਲੀ ਵਾਰੀ ਸਟੇਜ 'ਤੇ ਬੋਲਣਾ ਆ, ਥੋੜ੍ਹਾ ਨਰਵਸ ਆ, ਪਰ ਕੋਈ ਗੱਲ ਨਹੀਂ, ਸਾਰੇ ਜਾਣੇ ਪਹਿਲੀ ਵਾਰੀ ਇੱਦਾਂ ਹੀ ਹੁੰਦੇ ਆ। ਆਪਾਂ ਵੀ ਕਿਤੇ ਇੱਦਾਂ ਪਹਿਲੀ ਵਾਰੀ ਸ਼ੁਰੂਆਤ ਕੀਤੀ ਸੀ, ਪਰ ਕੋਈ ਨਹੀਂ, ਚੜ੍ਹਦੀ ਕਲਾ ਦੇ ਵਿੱਚ, ਤੇ ਕਰੋ ਆਪਣੇ ਵਿਚਾਰ ਸਾਂਝੇ। ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਮਾਣਯੋਗ ਇਲੈਕਟਿਡ ਅਫੀਸ਼ੀਅਲਸ, ਰਿਸਪੈਕਟਡ ਕਮਿਊਨਿਟੀ ਲੀਡਰਸ, ਐਲਡਰਸ ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਤੁਸੀਂ ਜਿਹੜਾ ਮੈਨੂੰ ਆ ਮੌਕਾ ਦਿੱਤਾ ਹੈ ਸਟੇਟ ਕੈਪੀਟਲ 'ਤੇ ਬੋਲਣ ਦੀ, ਮੈਂ ਕੈਲੀਫੋਰਨੀਆ ਦੇ ਸਿੱਖ ਸਟੂਡੈਂਟਸ ਨੂੰ ਰਿਪਰੈਜ਼ੈਂਟ ਕਰਨ ਲਈ ਆਇਆ ਹਾਂ। ਮੈਂ ਸੈਕਰਾਮੈਂਟੋ ਸਟੇਟ ਕਾਲਜ ਵਿੱਚ ਪੜ੍ਹਦਾ ਹਾਂ।
ਅੱਜ ਅਸੀਂ ਇਸ ਵਿਸਾਖੀ ਦੇ ਦਿਹਾੜੇ 'ਤੇ ਸਾਰੇ ਇਕੱਠੇ ਹੋਏ ਹਾਂ ਅਤੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਆਏ ਹਾਂ। ਤੁਸੀਂ ਸਾਰੇ ਬੜੇ ਖੁਸ਼ਕਿਸਮਤ ਆ ਜਿਹੜੇ ਤੁਸੀਂ ਆਪਣਾ ਇੱਥੇ ਖੁਸ਼ੀਆਂ ਪ੍ਰਾਪਤ ਕਰਕੇ ਜਾਓਗੇ। ਨਹੀਂ ਤਾਂ ਕਈ ਜਾਣੇ ਘਰ ਬਹਿ ਕੇ ਆਪਣਾ ਵੀਕਐਂਡ ਇੰਜੋਏ ਕਰਦੇ ਆ, ਪਰ ਤੁਸੀਂ ਆਪਣਾ ਵੀਕਐਂਡ ਇੰਜੋਏ ਨਹੀਂ, ਆਪਣਾ ਗੁਰੂ ਦੇ ਲੇਖੇ ਲਾਣਾ ਆਏ ਹੋ। ਇੱਕ ਜਿਹੜੀ ਖਾਲਸਾ ਇੱਕ ਅਸੂਲ 'ਤੇ ਸਥਾਪਿਤ ਹੋਇਆ ਸੀ ਵੀ ਜਿਹੜਾ ਭਾਵੇਂ ਉਸ ਦਾ ਜਿਹੜਾ ਮਰਜ਼ੀ ਪਿਛੋਕੜ ਹੋਵੇ, ਭਾਵੇਂ ਜਿਹੜਾ ਮਰਜ਼ੀ ਉਹ ਕੰਮ ਕਰਦਾ ਹੋਵੇ, ਭਾਵੇਂ ਜਿਹੜੀ ਮਰਜ਼ੀ ਉਹਦੀ ਜਾਤ ਹੋਵੇ, ਸਾਰੇ ਜਾਣਿਆਂ ਦਾ ਇੱਕੋ ਹੀ ਰੱਬ ਹੈ, ਇੱਕ ਓਂਕਾਰ, ਮਤਲਬ ਗੁਰੂ ਨਾਨਕ ਦੇਵ ਜੀ ਮਹਾਰਾਜ, ਉਸ ਅਕਾਲ ਪੁਰਖ। 3 ਸਦੀਆਂ ਤੋਂ ਵੀ ਅੱਜ ਦਾ ਵੀ ਇਹੀ ਸੁਣਿਆ ਹੈ ਕਿ ਸਾਡੇ ਵਾਸਤੇ ਇਹ ਗੁਰੂ ਮਹਾਰਾਜ ਦਾ ਜੋ ਮੈਸੇਜ ਆ ਇਹ ਸਾਨੂੰ ਮਾਇਨੇ ਰੱਖਦਾ ਆ। As Sikh students, we carry these values with us into our classrooms, campuses, and the communities. ਸਾਨੂੰ ਇਹ ਸਿਖਾਇਆ ਜਾਂਦਾ ਆ ਕਿ ਜਿਹੜੀ ਐਜੂਕੇਸ਼ਨ ਹੁੰਦੀ ਆ ਕਦੇ ਵੀ ਪਰਸਨਲ ਗਰੋਥ ਵਾਸਤੇ ਨਹੀਂ ਹੁੰਦੀ। ਇਹ ਜਿਹੜੀ ਰਿਸਪੌਂਸਿਬਿਲਿਟੀ ਦਿੰਦੇ ਆ, ਇਹ ਜਿਹੜੀ ਸਕਸੈਸ ਮਿਲਦੀ ਹੈ, ਇਹ ਰਿਸਪੌਂਸਿਬਿਲਿਟੀ ਮਿਲਦੀ ਹੈ। ਰਿਸਪੌਂਸਿਬਿਲਿਟੀ ਕਾਹਦੀ? ਆਪਣੇ ਨਾਲ ਦਿਆਂ ਨੂੰ ਚੱਕਣ ਦੀ, ਗੁਰੂ ਮਹਾਰਾਜ ਦੇ ਦਰ 'ਤੇ ਆਉਣ ਦੀ, ਜਿਹੜਾ ਜਸਟਿਸ ਆ ਉਹਨੂੰ ਡਿਫੈਂਡ ਕਰਨ ਲਈ, ਅਤੇ ਜਿਹੜੇ ਲੋੜਵੰਦ ਆ ਉਹਨਾਂ ਦੀ ਸੇਵਾ ਕਰਨ ਦੀ। ਭਾਵੇਂ ਉਹ ਫੂਡ ਡਰਾਈਵਸ, ਬਲੱਡ ਡੋਨੇਸ਼ਨ ਕੈਂਪੇਨਸ, ਅਤੇ ਭਾਵੇਂ ਮਾੜੇ ਟਾਈਮ ਵਿੱਚ ਸੇਵਾ ਕਰਨ ਦੀ, ਭਾਵੇਂ ਜਿਵੇਂ ਦੇਖਦੇ ਹਾਂ ਅਸੀਂ ਖਾਲਸਾ ਏਡ ਹਰੇਕ ਦੀ ਹੈਲਪ ਕਰਦਾ ਆ, ਅਤੇ ਉੱਦਾਂ ਹੀ ਪਰਮਾਤਮਾ ਸਾਨੂੰ ਚਾਹੁੰਦਾ ਹੈ ਅਸੀਂ ਸਭ ਦੀ ਹੈਲਪ ਕਰੀਏ। The Khalsa Day is also a reminder of the sacrifices that came before us. The Khalsa was born in a time of injustice, and it stood as a force for dignity and freedom. The legacy inspired Sikh students today to stand against discrimination, to speak up for fairness, and to contribute positively to diverse communities we call home. ਗੁਰੂ ਗੋਬਿੰਦ ਸਿੰਘ ਜੀ ਨੇ ਸੰਗਤ ਨੂੰ ਇੱਕ ਸਵਾਲ ਕੀਤਾ ਸੀ, ਕੌਣ ਪੰਥ ਲਈ ਆਪਣਾ ਸੀਸ ਦੇਣ ਲਈ ਤਿਆਰ ਹੈ? ਅੱਜ ਅਸੀਂ ਉਹੀ ਸਵਾਲ ਆਪਣੇ ਆਪ ਨੂੰ ਦੁਬਾਰਾ ਕਰਦੇ ਹਾਂ, ਕੌਣ ਪੰਥ ਲਈ ਕੁਰਬਾਨੀ ਦੇਣ ਲਈ ਤਿਆਰ ਹੈ? ਜਿਹਦਾ ਸਵਾਲ ਦਾ ਜਵਾਬ ਕਿਸੇ ਨੂੰ ਪੁੱਛਦਾ ਨਹੀਂ, ਕਿਸੇ ਨੂੰ ਆਉਂਦਾ ਨਹੀਂ ਵੀ ਅਸੀਂ ਕੀ ਕਰਨਾ ਹੈ। ਸਭ ਨੂੰ ਆਪਣੇ ਪਰਿਵਾਰ, ਆਪਣੇ ਬਿਜ਼ਨਸ ਸਾਰੇ ਯਾਦ ਆ ਜਾਂਦੇ ਆ, ਬਟ ਗੁਰੂ ਮਹਾਰਾਜ ਦੀਆਂ ਆਪਾਂ ਜੋ ਕੁਰਬਾਨੀਆਂ ਅਸੀਂ ਉਹ ਭੁੱਲ ਜਾਂਦੇ ਹਾਂ। ਜਿਹੜਾ ਕੈਲੀਫੋਰਨੀਆ ਹੈ ਇਹ ਸਿੱਖ ਫੈਮਲੀਜ਼ ਦਾ ਬਹੁਤ ਟਾਈਮ ਤੋਂ ਘਰ ਹੈ। ਇੱਥੇ ਓਵਰ 100 ਸਾਲਾਂ ਤੋਂ ਸਿੱਖ ਫੈਮਲੀਆਂ ਇੱਥੇ ਰਹਿ ਰਹੀਆਂ, ਵੱਸਦੀਆਂ ਹਨ। ਜਿਹੜੇ ਪੰਜਾਬੀ ਫਾਰਮਰਸ ਆ ਉਹਨਾਂ ਨੇ ਸੈਂਟਰਲ ਵੈਲੀ ਨੂੰ ਆਪਣੀ ਖੇਤੀ ਦੇ ਪਿਆਰ ਨਾਲ ਉਹਨੂੰ ਉਪਜਾਊ ਕੀਤਾ ਹੈ। To today's student professionals, entrepreneurs, and public servants, Sikhs have helped build of this state, and as students, we are proud to continue that story, built in hard work, resilience, and community. To the younger students here today, you are the future of this community. Wear your identity with pride. Learn your history. And remember that the values of the Khalsa Panth is courage, compassion, and staying humble forever. ਇਹ ਇਕੱਲੀ ਸਾਡੀਆਂ ਜ਼ਿੰਮੇਵਾਰੀਆਂ ਨਹੀਂ ਹੈਗੀਆਂ, ਇਹ ਸਾਡੀ ਇੱਕ ਜ਼ਿੰਮੇਵਾਰੀ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਸਮਝਾਉਣ ਦੀ ਵੀ ਗੁਰੂ ਮਹਾਰਾਜ ਦੀਆਂ ਸਿੱਖਿਆ ਸਾਨੂੰ ਕੀ ਦੱਸਦੀਆਂ ਹਨ, ਸਾਨੂੰ ਆਪਾਂ ਹੰਬਲ ਰਹਿਣਾ ਆ। On behalf of Sikh students across California, thank you for allowing us to share in this celebration today. Let's keep working together
to make these things better. I'd like to thank Mr. Narinder Singh Thandi and the West Sacramento Gurdwara for putting all this work together. ਅਖਰਵਾਦਾ ਕਾਟਾ ਪੁੱਲ ਚੱਕ ਮਾਫ ਕਰਨੀ ਜੀ, ਸੰਗਤ ਬਖਸ਼ਣਯੋਗ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਗੁਰਜੀਵਨਜੋਤ ਸਿੰਘ। ਲੱਗਦਾ ਨਹੀਂ ਸੀ ਤੁਸੀਂ ਪਹਿਲੀ ਵਾਰੀ ਬੋਲ ਰਹੇ ਆ, ਤਿਆਰੀ ਪੂਰੀ ਸੀਗੀ ਤੁਹਾਡੀ। ਸੋ ਬਹੁਤ ਵਧੀਆ ਤੁਸੀਂ ਸਪੀਚ ਜਿਹੜੀ ਉਹ ਦਿੱਤੀ ਆ। ਇੱਕ ਜਿਹੜੀ ਚੀਜ਼ ਸਿੱਖਾਂ ਦੇ ਲਈ ਹੈ ਨਾ, ਆਪਾਂ ਕਈ ਵਾਰੀ ਨੰਬਰਾਂ 'ਚ ਪੈ ਜਾਂਦੇ ਆ ਵੀ ਕਿੰਨੇ ਕੁ ਜਾਣੇ ਆਏ, ਕਿੰਨੇ ਕੁ ਹੋਏ, ਕਿੰਨੇ ਕੁ ਜਾਣੇ ਆਉਣੇ ਆ, ਇਕੱਠ ਕਿੱਡਾ ਵੱਡਾ ਹੋਣਾ ਚਾਹੀਦਾ। ਦੇਖੋ ਗੁਰੂ ਸਾਹਿਬ ਨੇ ਆਪਾਂ ਨੂੰ ਇਹੀ ਦੱਸਿਆ ਸੀਗਾ ਵੀ ਉਹਨਾਂ ਨੂੰ ਕੁਆਂਟੀਟੀ ਦੇ ਨਾਲ ਨਹੀਂ, ਨੰਬਰਾਂ ਦੇ ਨਾਲ ਨਹੀਂ, ਕੁਆਲਿਟੀ ਦੇ ਨਾਲ ਮਤਲਬ ਸੀ ਵੀ ਜਿਹੜਾ ਸਿੱਖ ਹੋਵੇ ਐ ਚੋਟੀ ਦਾ ਹੋਵੇ, ਵਧੀਆ ਹੋਵੇ, ਪੂਰਾ ਸਿੱਖ ਹੋਵੇ, ਜਿਹੜੀ ਉਹਨਾਂ ਦੀ ਕਹੀ ਹੋਈ ਗੱਲ ਦੇ ਉੱਤੇ ਜਿਹੜਾ ਉਹ ਚੱਲਣ ਵਾਲਾ ਹੋਵੇ। ਇਤਿਹਾਸਾਂ ਦੇ ਜਿਹੜੇ ਰਾਹ ਨੇ ਜਾਂ ਉਹਨਾਂ ਨੂੰ ਮੋੜ ਦੇਣ ਵਾਲੇ ਕੁਝ ਚੁਣਿੰਦਾ ਲੋਕ ਹੀ ਹੁੰਦੇ ਨੇ। ਦੁਨੀਆ ਦੇ ਵਿੱਚ ਬਹੁਤ ਲੋਕ ਜੀਵਨ ਦੇ ਵਿੱਚ ਆਉਂਦੇ ਨੇ, ਚਲੇ ਜਾਂਦੇ ਨੇ, ਪਰ ਮਾਰਕਾ ਕੋਈ ਕੋਈ ਮਾਰ ਕੇ ਜਾਂਦਾ ਆ। ਸੋ ਆਪਾਂ ਉੱਦਾਂ ਦੇ ਸਿੱਖ ਬਣਨ ਦੀ ਜਿਹੜੀ ਉਹ ਕੋਸ਼ਿਸ਼ ਕਰਨਾ ਆ ਜੋ ਗੁਰੂ ਸਾਹਿਬ ਆਪਾਂ ਨੂੰ ਕਹਿੰਦੇ ਨੇ ਵੀ ਕੁਆਂਟੀਟੀ ਨਹੀਂ, ਕੁਆਲਿਟੀ ਵਾਲੇ ਜਿਹੜੇ ਸਿੱਖ ਹੋਣ। ਸੋ ਨਿਰਾਸ਼ਾ 'ਚ ਨਹੀਂ ਰਹਿਣਾ, ਹਮੇਸ਼ਾ ਚੜ੍ਹਦੀ ਕਲਾ 'ਚ ਜਿਹੜਾ ਉਹ ਰਹਿਣਾ ਆ। ਸੋ ਇਸੇ ਤਰੀਕੇ ਦੇ ਨਾਲ ਆਪਣੇ ਕੋਲ 2 ਹੋਰ ਬੁਲਾਰੇ ਨੇ, ਫਿਰ ਆਪਾਂ ਸਮਾਪਤੀ ਕਰਨੀ ਆ। ਅਗਲੇ ਜਿਹੜੇ ਆਪਣੇ ਬੁਲਾਰੇ ਨੇ ਸਿੱਖ ਏਡ ਅਮਰੀਕਾ ਤੋਂ ਸਤਨਾਮ ਸਿੰਘ ਜੀ ਯੂਨੀਵਰਸਿਟੀ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਆਓ ਉਹਨਾਂ ਦੇ ਵਿਚਾਰ ਸੁਣਦੇ ਹਾਂ ਜੀ 1-2 ਮਿੰਟਾਂ ਦੇ ਲਈ। ਸਭ ਤੋਂ ਪਹਿਲਾਂ ਗੁਰੂ ਸਾਹਿਬ ਬਖਸ਼ੀ ਫਤਿਹ ਸਾਂਝ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਬਣੀ ਨਹੀਂ, ਜਦੋਂ ਫਤਿਹ ਦੀ ਗੱਲ ਹੁੰਦੀ ਨਾ ਸੰਕੋਚ ਨਾ ਕਰੋ ਫਤਿਹ ਬੁਲਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਪਤਾ ਲੱਗਾ ਵੀ ਬਿਲਡਿੰਗ ਨੂੰ ਪਤਾ ਲੱਗ ਜਾਵੇ ਸਿੱਖ ਕੌਮ ਹੈਗੀ ਆ, ਜਾਗਦੇ ਆ। ਬਸ ਸਭ ਤੋਂ ਪਹਿਲਾਂ ਆਪ ਸਾਡਾ ਧੰਨਵਾਦ ਜੀ ਆ ਕਹਿੰਦੇ, ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਥਾਂਦੀ ਸਾਹਿਬ ਬਹੁਤ ਬਹੁਤ ਧੰਨਵਾਦ ਜੀ ਨੇ, ਬਹੁਤ ਵੱਡਾ ਉਪਰਾਲਾ ਸ਼ੁਰੂ ਕੇ ਅੱਜ ਇਹ ਆਪਣੇ ਕੈਲੀਫੋਰਨੀਆ ਸੈਕਰਮੈਂਟੋ ਬਿਲਡਿੰਗ ਵਿੱਚ ਇਤਿਹਾਸ ਰਚਿਆ ਗਿਆ। ਇੰਨੀ ਅੱਜ ਨੀਂਹ ਪੱਥਰ ਰੱਖਦਾ। ਸਾਡਾ ਹੁਣ ਸਾਰਿਆਂ ਫਰਜ਼ ਬਣਦਾ ਕਿ ਇੱਥੇ ਹੁਣ ਕੰਧਾਂ ਸਾਰੀਏ ਪਤਾ ਲੱਗੇ ਵੀ ਅਗਲੇ ਸਾਲ ਨੂੰ ਵੀ ਇੱਥੇ ਜਗ੍ਹਾ ਬੈਠਣ ਨੂੰ ਮਿਲੇ ਨਾ ਸਾਨੂੰ, ਵੀ ਹੋਰ ਕੋਈ ਵੱਡੀ ਜਗ੍ਹਾ ਟੋਲਣੀ ਪਵੇ। ਗੁਰੂ ਸਾਹਿਬ ਕਿਰਪਾ ਕਰਨ। ਅਗਲੇ ਸਾਲ ਮੈਂ ਸਾਰਿਆਂ ਨੂੰ ਬੇਨਤੀ ਇਹੀ ਕਰਦਾ ਵੀ ਥਾਂਦੀ ਸਾਹਿਬ ਨਾਲ ਕਿਸੇ ਨੂੰ ਕਾਲ ਕਰਨ, ਸਾਰੀਆਂ ਗੁਰਦੁਆਰਾ ਕਮੇਟੀਆਂ ਇਹਨਾਂ ਨੂੰ ਕਾਲ ਕੇ ਦੱਸੋ ਵੀ ਕਿੱਦਾਂ ਕਰਨੀ ਹੈ, ਆਓ ਵੀ ਕਰੀਏ। ਇਹ ਮੈਂ ਆਸ ਰੱਖਦਾ। ਬਾਕੀ ਜੋ ਅੱਜ ਦਾ ਮਿਸ਼ਨ ਸਾਹਿਬ ਹੈ, ਸਿੱਖ ਕੌਮ ਵੱਖਰੀ ਕੌਮ ਹੈ, ਵਿਲੱਖਣ ਕੌਮ ਹੈ। ਸਭ ਤੋਂ ਪਹਿਲਾਂ ਮੈਂ ਵਿਲੱਖਣ ਕੌਮ ਦੀ ਗੱਲ ਕਰ ਲਵਾਂ, ਕਿਉਂਕਿ ਸਿੱਖ ਕੌਮ ਜਿੱਥੇ ਵੀ ਜ਼ੁਲਮ ਹੁੰਦਾ ਹੈ ਉੱਥੇ ਉਹਦਾ ਮੁਕਾਬਲਾ ਕਰਦੀ ਹੈ। ਪਹਿਲੇ ਪਾਤਸ਼ਾਹ ਦਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਕਿਹਾ ਵੀ ਜਬਰੀ ਜੰਝੂ ਪੈਣ ਨਹੀਂ ਦੇਣਾ। ਉਹਨਾਂ ਦੀ 9ਵੀਂ ਜੋਤ ਨੇ ਕਿਹਾ ਕਿ ਮੈਂ ਜਬਰੀ ਜੰਝੂ ਲੈਣ ਨਹੀਂ ਦੇਣਾ। ਇਹ ਸਾਡੀ ਵਿਲੱਖਣ ਕੌਮ ਹੈ। ਜਦੋਂ ਕਿ 9ਵੇਂ ਪਾਤਸ਼ਾਹ ਨੇ ਆਪਣੇ ਚਾਂਦਨੀ ਚੌਕ 'ਤੇ ਆਪਣੇ ਕੁਰਬਾਨੀ ਦਿੱਤੀ, ਜਦੋਂ ਨਾ ਅਸੀਂ ਭਾਈ ਜੈਤਾ ਜੀ ਲੈ ਕੇ ਅਨੰਦਪੁਰ ਸਾਹਿਬ ਆਏ ਅਤੇ ਉਹਨਾਂ ਨੇ ਪੁੱਛਿਆ ਵੀ ਉੱਥੇ ਕੋਈ ਸਿੱਖ ਨਹੀਂ ਸੀ, ਗੁਰੂ ਦਾ ਪਿਆਰਾ ਨਹੀਂ ਸੀ। ਉਹਨੇ ਕਿਹਾ ਜੀ ਲੋਕ ਤਾਂ ਬਹੁਤ ਸਨ ਪਰ ਉੱਥੇ ਮੈਨੂੰ ਸਿੱਖ ਕੋਈ ਨਜ਼ਰ ਨਹੀਂ ਆਇਆ। ਉਦੋਂ 10ਵਾਂ ਪਾਤਸ਼ਾਹ ਇਹ ਸਿੱਖ ਨਹੀਂ ਰੱਖ ਦਿੱਤੀ ਕਿ ਸਿੱਖ ਕੌਮ ਮੈਂ ਇੱਦਾਂ ਦੀ ਪੈਦਾ ਕਰੂੰਗਾ ਕਿ ਲੱਖਾਂ ਤੋਂ ਵੀ ਪਛਾਣਿਆ ਜਾਊਗਾ। ਉਹ ਸਿੱਖ ਕੌਮ ਹੈ, ਇਹ ਸਾਡਾ ਹੈ ਵੱਖਰਾ ਕੰਮ। ਸਾਡੀ ਤਰਾਸਦੀ ਇਹ ਹੋਈ ਹੈ ਕਿ ਉੱਥੇ ਤਾਂ 10ਵੇਂ ਪਾਤਸ਼ਾਹ ਨੂੰ ਵੱਖਰੀ ਕੌਮ ਬਣਾ ਦਿੱਤਾ, ਪਰ ਇਹਨਾਂ ਲੋਕਾਂ ਦੇ ਇਹਨਾਂ ਮਨਾਂ 'ਚ ਇਹਨਾਂ ਕਿਤਾਬਾਂ 'ਚ ਅਸੀਂ ਆਪਣਾ ਨਾਂ ਨਹੀਂ ਦਰਜ ਕਰਾ ਸਕੇ, ਆਪਣੀ ਪਹਿਚਾਣ ਨਹੀਂ ਬਣਾ ਸਕੇ। ਮੇਰੀ ਬੇਨਤੀ ਇਹ ਹੈ ਵੀ ਆਓ, ਠੀਕ ਹੈ ਵਿਚਾਰ ਕਿਸੇ ਦੇ ਨਹੀਂ ਮਿਲਦੇ ਹਨ, ਸਭ ਨੂੰ ਮਤਭੇਦ ਕਰ, ਜਦ ਕਿ ਸਿੱਖ ਕੌਮ ਦੀ ਗੱਲ ਆਉਂਦੀ ਹੈ ਆਓ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋ। ਬਾਕੀ ਦੂਸਰੀ ਬੇਨਤੀ ਇਹ ਹੈ ਕਿ ਇੱਥੇ ਵੀ ਕਿ ਦੂਜੀਆਂ ਕੌਮਾਂ ਹਨ, ਉਹਨੇ ਸਾਡੇ ਵਿੱਚ ਵੰਡੀਆਂ ਪਾਉਣ ਦੀ ਬੜੀ ਕੋਸ਼ਿਸ਼ ਕੀਤੀ, ਹੁਣ ਵੀ ਕਰ ਰਹੇ ਹਨ। ਸਾਨੂੰ ਇੱਕ ਸਾਡੇ ਵਿੱਚ ਜਿਹਨੇ ਪੱਗਾਂ ਸਿਰ ਫਸਾਏ ਹਨ ਉਹਨਾਂ ਪਛਾਣਨ ਦੀ ਲੋੜ ਹੈ। ਕਈ ਜਦੋਂ ਕਿ ਵੋਟਾਂ ਦੀ ਲੋੜ ਹੈ, ਇਹਨਾਂ ਲੋਕਾਂ ਨੂੰ ਸਾਡੇ ਗੁਰਦੁਆਰਾ ਕਮੇਟੀਆਂ ਸਟੇਜਾਂ ਤੋਂ ਲੈ ਕੇ ਆਉਂਦੇ ਹਨ, ਉਹਨਾਂ ਸਰੋਪੇ ਦਿੰਦੇ ਹਨ, ਉਹਨਾਂ ਚੱਕਦੇ ਹਨ। ਨਹੀਂ, ਉਹਨਾਂ ਪੁੱਛੋ ਕਿ ਭਈ ਪਹਿਲਾਂ ਬਹੁਤ ਸਿੱਖ ਕੌਮ ਦਾ ਤੁਹਾਡਾ ਕੀ ਵਿਚਾਰ ਹੈ, ਉਹਨਾਂ ਨੇ ਤੁਸੀਂ ਕੀ ਕੀਤਾ, ਇਹਨੂੰ ਪੁੱਛਣਾ ਚਾਹੀਦਾ। ਸਵਾਲ ਕਰੋ ਕਿ ਉਹਨਾਂ ਪਛਾਣੋ ਤੁਸੀਂ।
ਬਾਕੀ ਮੇਰੀ ਬੇਨਤੀ ਹੈ, ਵੋਟ ਸਾਡਾ ਬਹੁਤ ਵੱਡਾ ਹੱਕ ਆ, ਬਹੁਤ ਵੱਡਾ ਹਥਿਆਰ ਹੈ। ਆਓ ਆਪਣੇ ਬੱਚਿਆਂ ਨੂੰ ਅੱਗੇ ਲੈ ਕੇ ਆਈਏ, ਇਹ ਪੋਲਿਟਿਕਸ ਦੇ ਵਿੱਚ ਪਾਈਏ, ਇਹਨਾਂ ਚੋਣਾਂ ਲੜਾਈਆਂ ਨੂੰ ਅੱਗੇ ਲੈ ਕੇ ਜੋ ਕਿ ਸਾਡੀ ਗੱਲ ਰੱਖ ਸਕਣ, ਇਹ ਜ਼ਰੂਰੀ ਬੇਨਤੀ ਹੈ। ਦੂਜੀ ਗੱਲ ਇਹ ਹੈ ਕਿ ਕਹਿੰਦੇ ਹਨ ਜੇ ਕਿਸੇ ਕੌਮ ਨੂੰ ਉੱਚਾ ਚੱਕਣਾ ਹੋਵੇ ਉਹਨੂੰ ਇੰਨੀ ਉੱਚੀ ਵਿੱਦਿਆ ਦੇ ਦਿਓ ਤਾਂ ਆਪੇ ਸੇ ਕੌਮ ਤਰੱਕੀ ਕਰ ਜਾਂਦੀ ਹੈ। ਸਾਡੀ ਬੇਨਤੀ ਇਹ ਹੈ ਕਿਉਂਕਿ ਅਸੀਂ ਹਮੇਸ਼ਾ ਸਾਡੇ 'ਚ ਇਹੀ ਰਹਿੰਦਾ ਹੈ, ਮੈਨੂੰ ਪਤਾ ਟਾਈਮ ਥੋੜ੍ਹਾ ਹੈ, ਕਿ ਸਾਡੇ 'ਚ ਇਹੀ ਰਹਿੰਦਾ ਕਿ ਅਸੀਂ ਸਿਰਫ 3 ਕਰੋੜ ਆਬਾਦੀ ਨਹੀਂ, ਸਾਡੀ 3 ਕਰੋੜ ਆਬਾਦੀ ਨਹੀਂ ਹੈ, ਸਾਡੀ 13 ਕਰੋੜ ਆਬਾਦੀ ਹੈ। ਸਾਨੂੰ ਇਹਦੀ ਪਛਾਣ ਕਰਨ ਦੀ ਲੋੜ ਹੈ ਕਿ 3 ਕਰੋੜ ਪੰਜਾਬ ਵਿੱਚ 6 ਕਰੋੜ ਸਾਡੇ, ਮੈਂ ਮਾਫ ਕਰਨਾ ਮੈਨੂੰ ਡੰਟ, ਮੈਂ ਪਾੜੇ ਨਹੀਂ ਪਾਉਣਾ ਚਾਹੁੰਦਾ, ਸਿਰ ਮੈਂ ਦੱਸਣ ਦੀ ਖਾਤਰ ਮੈਨੂੰ ਵਰਡ ਯੂਜ਼ ਕਰਨੇ ਪੈਣੇ। 6 ਕਰੋੜ ਸਾਡੀ ਬੰਜਾਰੇ ਸਿੱਖ ਹਨ, 4 ਕਰੋੜ ਸਾਡੇ ਸਿਕਲੀਗੜ੍ਹ ਸਿੱਖ ਹਨ। ਆਓ ਅਸੀਂ ਉਹਨਾਂ ਸਾਰੇ ਨਾਲ ਰਲਾਈਏ ਕਿ ਸਾਡਾ ਟੀਚਾ ਹੈ ਤੇ ਸਿੱਖ ਕੌਮ ਜਿਹੜੀ ਸਿੱਖ ਅਮਰੀਕਾ ਪਹਿਲੇ 50 ਸਾਲ ਤੋਂ ਅਸੀਂ ਆਪਦੇ ਸਹਿਯੋਗ ਸੇਵਾ ਕਰ ਰਹੇ ਹਾਂ, ਜੋ ਕਿ ਸਿਕਲੀਗੜ੍ਹ ਸਿੱਖਾਂ ਦੇ ਬੱਚੇ ਹਨ। ਉਹਨਾਂ ਇਸ ਵੇਲੇ ਮੱਧ ਪ੍ਰਦੇਸ਼ 500 ਬੱਚੇ ਨੂੰ ਪੜ੍ਹਾ ਰਹੇ ਹਾਂ ਤੁਹਾਡੇ ਸਹਿਯੋਗ ਨਾਲ। ਉੱਥੇ ਇਸ ਵੇਲੇ ਲੱਕੀ ਸ਼ਾਹ ਬੰਜਾਰਾ ਅਕੈਡਮੀ ਬਣ ਰਹੀ ਹੈ, ਪਹਿਲਾ ਫਲੋਰ ਤਿਆਰ ਹੋ ਰਿਹਾ ਹੈ। ਤੇ ਆਓ ਰਲ ਕੇ ਹੰਬਲਾ ਮਾਰੀਏ, ਉਹਨਾਂ ਨੂੰ ਵੀ ਆਪਣੇ ਨਾਲ ਜੋੜੀਏ। ਉਹ ਦਿਨ ਦੂਰ ਨਹੀਂ ਜੋ ਪੰਜਾਬ ਤੋਂ ਪਹਿਲਾਂ ਦੂਜੀਆਂ ਸਟੇਟਾਂ ਸਾਡਾ ਖਾਲਿਸਤਾਨ ਬਣ ਸਕਦਾ ਹੈ। ਆਓ ਹੰਬਲਾ ਮਾਰੀਏ, ਮੇਰੀ ਬੇਨਤੀ ਇਹੀ ਹੈ, ਅੱਗੇ ਇਕੱਠੇ ਹੋ ਕੇ ਇਹ ਵਿਚਾਰ ਬੇਸ਼ੱਕ ਨੇ ਕੋਈ ਗੱਲ ਨਹੀਂ, ਪਰ ਜਿੱਥੇ ਸਿੱਖੀ ਦੀ ਗੱਲ ਹੈ, ਧਰਮ ਦੀ ਗੱਲ ਹੈ, ਆਓ ਰਲ ਮਿਲ ਕੇ ਹੰਬਲਾ ਮਾਰੀਏ। ਬਹੁਤ ਬਹੁਤ ਧੰਨਵਾਦ ਦੁਬਾਰਾ ਕਮੇਟੀਆਂ ਦਾ, ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਆਪਣੇ ਅੱਜ ਦੇ ਅਖੀਰਲੇ ਜਿਹੜੇ ਬੁਲਾਰੇ ਨੇ ਸੀਨੀਅਰ ਸਿਟੀਜ਼ਨ ਸੰਸਥਾ, ਜਿਨ੍ਹਾਂ ਦੇ ਦੁਆਰਾ ਇਸ ਉਪਰਾਲੇ ਨੂੰ ਗੁਰਦੁਆਰਾ ਸਾਹਿਬ ਵੈਸਟ ਸੈਕਰਾਮੈਂਟੋ ਦੇ ਨਾਲ ਜੋੜ ਕੇ ਜਿਹੜਾ ਉਹ ਅੱਜ ਕਹਿ ਸਕਦੇ ਹਾਂ ਵੀ ਸੰਪੂਰਨ ਕੀਤਾ ਗਿਆ ਆ। ਗੁਰਪਾਲ ਸਿੰਘ ਖਹਿਰਾ ਜੀ ਆਪਣੇ ਨਾਲ 1 ਮਿੰਟ ਦੇ ਲਈ ਜਿਹੜਾ ਉਹ ਵਿਚਾਰ ਸਾਂਝੇ ਕਰਨਗੇ। ਫਿਰ ਉਸ ਤੋਂ ਬਾਅਦ ਦੇ ਵਿੱਚ ਪ੍ਰੋਗਰਾਮ ਨੂੰ ਆਪਾਂ ਸਮਾਪਤ ਕਰਨਾ। ਤੇ ਜਿੰਨੇ ਵੀ ਦੂਰ ਨੇ ਸਾਰਿਆਂ ਨੂੰ ਬੇਨਤੀ ਆ ਵੀ ਨਜ਼ਦੀਕ ਆ ਜਾਓ। ਇੱਕ ਅਖੀਰ ਦੇ ਵਿੱਚ ਯਾਦਗਾਰੀ ਤਸਵੀਰ ਵੀ ਆਪਾਂ ਸਾਰਿਆਂ ਨੇ ਉਤਾਰਨੀ ਆ। ਤੇ ਹੁਣ ਬੇਨਤੀ ਆ ਗੁਰਪਾਲ ਸਿੰਘ ਖਹਿਰਾ ਜੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਬਲਦੇਵ ਸਿੰਘ ਜੀ ਹੋਰਾਂ ਨੇ ਹੁਣੇ ਮੈਂਸ਼ਨ ਕੀਤਾ ਸੀ ਕਿ ਆਈਡੀਆ ਅੱਜ ਦਾ ਜਿਹੜਾ ਸਮਾਗਮ ਹੈ, ਸੀਨੀਅਰ ਸਿਟੀਜ਼ਨਸ ਗਰੁੱਪ ਜਿਹੜਾ ਕਿ ਰਜਿਸਟਰਡ ਆਰਗੇਨਾਈਜੇਸ਼ਨ ਹੈ, ਉਹਨਾਂ ਨੇ ਓਰੀਜਿਨੇਟ ਕੀਤਾ। ਅਸੀਂ ਬੜੇ ਖੁਸ਼ਕਿਸਮਤ ਕਿ ਸੰਧੀ ਸਾਹਿਬ ਸਾਡੇ ਪ੍ਰਧਾਨ, ਇਹਨਾਂ ਦੇ ਨਾਲ ਗੱਲ ਕੀਤੀ ਤਾਂ ਇਹ ਇੱਕ ਪ੍ਰੋਗਰਾਮ ਲਿਖਿਆ ਗਿਆ। ਮੈਂ ਮੈਂਸ਼ਨ ਕਰਨਾ ਚਾਹੁੰਦਾ ਕਿ ਸੰਗਤਾਂ ਸਾਰੀਆਂ ਚਲੇ ਗਈਆਂ। ਸਭ ਤੋਂ ਪਹਿਲਾਂ ਸੀਨੀਅਰ ਸਿਟੀਜ਼ਨਸ ਦੀ ਬੱਸ ਆਈ ਸੀ ਤਾਂ ਉਹ ਹਾਲੇ ਵੀ ਸਾਰੇ ਇੱਥੇ ਬੈਠੇ ਨੇ। ਤੇ ਧੁੱਪ ਦੇ ਵਿੱਚੋਂ ਵੀ ਨਹੀਂ ਪਰੇ ਹਟੇ। ਦੂਸਰਾ, ਸਾਡੀ ਸਪਿਰਿਚੁਅਲ ਟੀਮ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਯੰਗਮੈਨ ਨੂੰ ਕੋਸ਼ਿਸ਼ ਕਰਦਾ ਕਿ ਉਹ ਸਿੱਖੀ ਬਾਰੇ ਪੜ੍ਹਨ, ਬੋਲਣ, ਸਿੱਖਣ ਅਤੇ ਸਿਖਾਉਣ। ਅਸੀਂ ਬੜੇ ਖੁਸ਼ਕਿਸਮਤ ਹਾਂ ਕਿ ਸਾਡੇ ਸੈਕਰਾਮੈਂਟੋ, ਵੈਸਟ ਸੈਕਰਾਮੈਂਟੋ ਗੁਰਦੁਆਰੇ ਦੇ ਹੈੱਡ ਗ੍ਰੰਥੀ ਅਮਰਜੀਤ ਜੀ ਬੜੇ ਨੌਲੇਜਬਲ ਹੈਗੇ ਨੇ। ਕਈ ਵਾਰੀ ਸਾਡੇ ਸੀਨੀਅਰ ਗਰੁੱਪ ਨੂੰ ਵੀ ਆਣ ਕੇ ਬੋਲਦੇ ਨੇ। ਇਸ ਤੋਂ ਇਲਾਵਾ ਰਣਜੀਤ ਸਿੰਘ ਸਾਡੇ ਮੈਨੇਜਰ ਹੈਗੇ ਨੇ, ਮੈਂ ਉਹਨਾਂ ਨੂੰ ਕੋਈ 25 ਸਾਲ ਤੋਂ ਜਾਣਦਾ ਹਾਂ। ਬੜੇ ਆਰਗੇਨਾਈਜ਼ਰ ਹੈਗੇ ਨੇ, ਗੁਰਮਤ ਦੇ ਬੜੇ ਸ਼ਰਧਾਲੂ ਆ, ਕੀਰਤਨ ਦੇ ਬੜੇ ਮਾਹਰ ਹੈਗੇ ਆ। ਮੇਰਾ ਪਰਪਸ ਸੀ ਬੋਲਣ ਦਾ ਕਿ ਅੰਗਰੇਜ਼ੀ ਦੇ ਵਿੱਚ ਸਾਨੂੰ ਸਾਰਿਆਂ ਨੂੰ ਪਤਾ ਕਿ ਸਿੱਖ ਇੱਕ ਵਿਲੱਖਣ ਕੌਮ ਹੈ, ਪਰ ਅਸੀਂ ਆਪਣੇ ਆਪ ਨੂੰ ਘੜੀ ਮੁੜੀ ਇਹ ਦੱਸਣ ਦੇ ਬਜਾਏ ਸਾਨੂੰ ਇਹਨਾਂ ਨੂੰ ਦੱਸਣਾ ਪੈਣਾ। ਆ ਬਿਲਡਿੰਗਾਂ ਦੇ ਵਿੱਚ ਜਿਹੜੇ ਦੁਨੀਆ ਹੈਗੀ ਆ, ਸਾਨੂੰ ਉਹਨਾਂ ਨੂੰ ਟੀਚ ਕਰਨਾ ਪੈਣਾ, ਉਹਨਾਂ ਨੂੰ ਦੱਸਣਾ ਪੈਣਾ ਅਸੀਂ ਆਪਣੀ ਹਿਸਟਰੀ ਨਹੀਂ, ਸਾਡੇ ਵੈਲਿਊਜ਼ ਕੀ ਆ, ਗੁਰੂ ਗ੍ਰੰਥ ਸਾਹਿਬ ਸਾਡਾ ਕੀ ਕਹਿੰਦਾ ਹੈ। ਮੈਂ ਇੱਕ ਲਿਖਿਆ ਸੀ, ਕੋਰ ਬਿਲੀਫਸ ਐਂਡ ਪ੍ਰਿੰਸੀਪਲਸ ਆਫ ਸਿੱਖਿਜ਼ਮ। ਮੈਂ ਉਹ ਅੰਗਰੇਜ਼ੀ ਦੇ ਵਿੱਚ, ਕਿਉਂਕਿ ਇਹ ਸਾਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਆਉਂਦੇ ਨੇ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਵੇਂ ਪਾਤਸ਼ਾਹ ਕੀ ਕਹਿੰਦੇ ਨੇ, ਭੈ ਕਾਹੂ ਕੋ ਦੇਖਣਾ ਨਹਿ ਪੈਮਾਨ ਤਾਨ। ਵੀ ਡੋਂਟ ਸਕੇਅਰ ਐਨੀਬੋਡੀ ਐਂਡ ਵੀ ਆਰ ਨਾਟ ਅਫਰੇਡ ਆਫ ਐਨੀਬੋਡੀ। ਗੁਰੂ ਸਾਹਿਬ ਕੀ ਕਹਿੰਦੇ ਨੇ, ਨਾ ਕੋ ਬੈਰੀ ਨਾਹੀ ਬਗਾਨਾ
सगल संग हमको बनाई. We get along with everybody. We don't think anybody is a stranger. We are all ਸਾਂਝਾ ਬਾਪ ਹੈ ਸਾਡਾ ਪਰਮਾਤਮਾ. ਅਸੀਂ ਉਸ ਦੇ ਸਾਰੇ ਬੱਚੇ ਹਾਂ, ਉਹ ਮਾਈ ਬਾਪ ਹੈ ਸਾਡਾ. The core values as stated in the Guru Granth Sahib. I'm going to read those in English, which in Punjabi we all know. The reason we got to teach this world what we stand for, ਸਾਡੀਆਂ ਵੈਲਿਊਜ਼ ਕੀ ਨੇ, ਸਾਡੇ ਪ੍ਰਿੰਸੀਪਲਸ ਕੀ ਨੇ, ਸਾਡੀ ਪੱਗ ਦੀ ਇੱਜ਼ਤ ਤਾਂ ਹੀ ਆ ਜੇ ਸਾਡਾ ਕੰਡਕਟ ਚੰਗਾ ਹੋ ਗਿਆ. ਇੱਕ ਸਿੱਖ ਪੱਗ ਵਾਲਾ ਜਾ ਕੇ ਕੋਈ ਗਲਤੀ ਕਰਦਾ, ਸਾਰੀ ਸਿੱਖ ਕੌਮ ਬਦਨਾਮ ਹੁੰਦੀ ਹੈ. ਸਾਨੂੰ ਅੰਤਰਗਤ ਤੀਰਥ ਮਲ ਨਹਾਉਣਾ ਪੈਣਾ ਹੈ. ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਸਾਰੀਆਂ ਸਾਨੂੰ ਟੀਚਿੰਗਸ ਹੈਗੀਆਂ ਨੇ, ਮੈਂ 2-4 ਸਾਂਝੀਆਂ ਕਰਦਾ ਤੁਹਾਡੇ ਨਾਲ. Belief in one God. We believe in one God. And He is the universal God. ਕੋਈ ਧਰਮ ਨਹੀਂ ਕਹਿੰਦਾ ਚੋਰੀ ਕਰੋ, ਕੋਈ ਧਰਮ ਨਹੀਂ ਕਹਿੰਦਾ ਤੁਸੀਂ ਠੱਗੀ ਕਰੋ, ਕੋਈ ਧਰਮ ਨਹੀਂ ਕਹਿੰਦਾ ਕਿਸੇ ਨੂੰ ਮਾਰੋ. ਸਾਰੀਆਂ ਵੈਲਿਊਜ਼ ਠੀਕ ਹੈਗੀਆਂ ਨੇ, ਪਰ ਅਸੀਂ ਉਸ 'ਤੇ ਐਕਟ ਕਰਨਾ ਹੈ. ਇਕੁਐਲਿਟੀ ਆਫ ਆਲ ਪੀਪਲ. ਅੱਜ ਖਾਲਸਾ ਦਿਵਸ ਹੈ, ਖਾਲਸਾ ਸਾਜਨਾ ਦਿਵਸ ਹੈ. ਖਾਲਸਾ ਜਿਹੜੇ 5 ਪਿਆਰੇ ਆਏ ਵੋਲੰਟੀਅਰਸ, ਨਾ ਕਿ ਉਹ ਵੱਖਰੀ ਵੱਖਰੀ ਕਮਿਊਨਿਟੀ ਦੇ ਵਿੱਚੋਂ ਸੀ, ਵੱਖਰੀ ਵੱਖਰੀ ਜਾਤ ਦੇ ਵਿੱਚੋਂ ਸੀ. ਉਹ ਹਿੰਦੁਸਤਾਨ ਦੇ ਹਰ ਸੂਬੇ ਦੇ ਵਿੱਚੋਂ ਆਏ, ਗੁਜਰਾਤ ਦੇ ਵਿੱਚੋਂ, ਕਰਨਾਟਕਾ ਚੋਂ, ਉੜੀਸਾ ਚੋਂ, ਹਰਿਆਣਾ ਚੋਂ, ਪੰਜਾਬ ਚੋਂ. That makes it universal and India's religion. Equality of all people. They were, if we don't act on that, we will be making gurdwaras on the basis of caste or our communities, because we are one community as Sikh. Honest living. ਗੁਰੂ ਸਾਹਿਬ ਨੇ ਸਭ ਤੋਂ ਪਹਿਲਾਂ ਕਿਹਾ ਕਿ ਕਿਰਤ ਕਰੋ, ਕਾਲ ਖਾਏ ਕਿਸ ਹੱਥੋਂ ਦੇ, ਨਾਨਕ ਰਾਹ ਪਛਾਣੇ ਸੇ. ਜੇ ਅਸੀਂ ਇਹ ਨਾ ਕੰਮ ਕਰਾਂਗੇ, ਅਸੀਂ ਕਿਸੇ ਦੀ ਅੱਗੇ ਨਹੀਂ ਹੋਣਾ. ਗੁਰਬਾਣੀ ਕੀ ਦੱਸਦੀ ਹੈ ਸਾਨੂੰ? ਅਸੀਂ ਕਿਉਂ ਵੱਖਰੇ ਹਾਂ? ਵਾਰ ਪੁਰਾਏ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਇਵੇਂ ਰੱਖੀ ਜੀਓ ਸਰੀਨੋ ਲੈ. ਗੁਰੂ ਗ੍ਰੰਥ ਸਾਹਿਬ ਸਾਨੂੰ ਦੱਸਦੇ ਨੇ ਕਿ ਅਸੀਂ ਕਿਸੇ ਦੇ ਅੱਗੇ ਨਹੀਂ. ਅਸੀਂ, ਸਾਡਾ ਹੱਥ ਹਮੇਸ਼ਾ ਇੱਦਾਂ ਹੈ, ਸਾਡਾ ਹੱਥ ਇੱਦਾਂ ਪਰਮਾਤਮਾ ਦੇ ਸਿਰ ਨਹੀਂ ਹੋਣਾ, ਕਿਸੇ ਇਨਸਾਨ ਦੇ ਸਾਹਮਣੇ ਇਹ ਹੱਥ ਨਹੀਂ ਹੋਣਾ. ਸਰਵਿਸ ਟੂ ਹਿਊਮੈਨਿਟੀ. We got to help by organizing charity. Look at our Guru Sahib. ਕਿੰਨੇ ਸ਼ਹਿਰ ਵਸਾਏ, ਕਿੰਨੀਆਂ ਨਹਿਰਾਂ ਕੱਢੀਆਂ, ਕਿੰਨੀਆਂ ਬੌਲੀਆਂ ਬਣਾਈਆਂ to help the public. And finally, community kitchen, sada langar. All these values we got to tell our host country, which is now our country, and we got to love and respect all the laws and the values we are going to teach them. Vaheguru Ji Ka Khalsa, Vaheguru Ji Ki Fateh. ਸ੍ਰੀ ਅਕਾਲ। ਸੋ ਸਾਰੇ ਹੀ ਬੁਲਾਰਿਆਂ ਦਾ ਤਹਿ ਦਿਲੋਂ ਧੰਨਵਾਦ, ਬੜੀ ਸਭ ਦੀ ਮਿਹਰਬਾਨੀ। ਤੁਸੀਂ ਬੜੇ ਹੀ ਇਕਾਗਰਤਾ ਦੇ ਨਾਲ, ਧੀਰਜ ਦੇ ਨਾਲ ਅੱਜ ਦੇ ਇਸ ਸਮਾਗਮ ਦੇ ਵਿੱਚ ਹਿੱਸਾ ਪਾਇਆ। ਦੂਰੋਂ ਨੇੜਿਓਂ ਤੁਸੀਂ ਸਾਰੇ ਜਾਣੇ ਚੱਲ ਕੇ ਆਏ, ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸਟੇਜ ਦੀਆਂ ਸੇਵਾਵਾਂ ਨਿਭਾਉਂਦੇ ਹੋਏ ਜੇ ਕਿਤੇ ਕੋਈ ਗਲਤੀ ਹੋ ਗਈ ਹੋਵੇ, ਤੁਸੀਂ ਸੰਗਤ ਰੂਪ ਹੋ, ਮਾਫ ਕਰਨ ਯੋਗ ਹੋ, ਮਾਫ ਕਰ ਦੇਣਾ। ਅਖੀਰ ਦੇ ਵਿੱਚ ਜਾਂਦੇ ਜਾਂਦੇ ਮੈਂ ਆਪਣੇ ਵੱਲੋਂ ਇਹੀ ਜਿਹੜੀ ਗੱਲ ਕਹਿ ਕੇ ਜਾਣਾ ਚਾਹੁੰਦਾ ਆ। ਉਸ ਤੋਂ ਬਾਅਦ 'ਚ ਵੈਸਟ ਸੈਕਰਾਮੈਂਟੋ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਨਰਿੰਦਰ ਸਿੰਘ ਥਾਂਦੀ ਜੀ ਇਸ ਪ੍ਰੋਗਰਾਮ ਨੂੰ ਜਿਹੜਾ ਵਾਈਂਡ ਅਪ ਕਰਨਗੇ। ਜਾਂਦੇ ਜਾਂਦੇ ਇਹੀ ਕਹਿਣਾ ਚਾਹੁੰਦੇ ਹਾਂ ਵੀ ਆਪਾਂ ਆਪਣੇ ਇਸ ਕੌਮ ਦੇ ਉੱਤੇ, ਸਿੱਖ ਹੋਣ ਦੇ ਉੱਤੇ ਮਾਣ ਕਰੀਏ। ਮਾਣ ਕਰਨ ਦੇ ਨਾਲ ਨਾਲ ਇਕੱਲਾ ਆਪਾਂ ਇਹੀ ਨਹੀਂ ਕਹਿਣਾ ਵੀ ਹਾਂ ਅਸੀਂ ਵੱਖਰੀ ਕੌਮ ਆ, ਇਸ ਨੂੰ ਲਾਗੂ ਵੀ ਕਰੀਏ ਆਪਣੀ ਜ਼ਿੰਦਗੀ ਦੇ ਵਿੱਚ, ਆਪਣੇ ਆਪ ਦੇ ਉੱਤੇ, ਆਪਣੇ ਪਰਿਵਾਰ ਦੇ ਉੱਤੇ, ਆਪਣੇ ਭਾਈਚਾਰੇ ਦੇ ਉੱਤੇ। ਇਸ ਨੂੰ ਜਿਹੜਾ ਉਹ ਆਪਾਂ
ਲਾਗੂ ਵੀ ਕਰਨ ਦੀ ਗੱਲ ਕਰੀਏ। ਜਦੋਂ ਆਪਾਂ ਵੱਖਰੀ ਕੌਮ ਦੀ ਗੱਲ ਕਰਦੇ ਹਾਂ ਉਦੋਂ ਨਾਲ ਹੀ ਬਾਣੀ ਦੀ ਗੱਲ ਕਰਦੇ ਹਾਂ, ਸੇਵਾ ਦੀ ਗੱਲ ਕਰਦੇ ਹਾਂ ਤੇ ਉਸ ਦੀ ਸੋਚ ਦੀ, ਸਿਧਾਂਤ ਦੀ ਜਿਹੜੀ ਉਹ ਗੱਲ ਕਰਦੇ ਹਾਂ। ਸੋ ਸਿੱਖ ਕੌਮ ਵੱਖਰੀ ਤਾਂ ਹੀ ਹੋ ਸਕੂਗੀ ਜੇ ਵੱਖਰੀ ਹੋਣ ਦਾ ਮਤਲਬ ਇਹ ਨਹੀਂ ਵੀ ਅਸੀਂ ਬਾਕੀਆਂ ਨਾਲੋਂ ਟੁੱਟ ਜਾਣਾ। ਬਸ ਕਹਿਣ ਦਾ ਮਤਲਬ ਇਹ ਆ ਵੀ ਅਸੀਂ ਆਪਣੇ ਆਪ ਦੇ ਉੱਤੇ ਜੋ ਗੁਰੂ ਸਾਹਿਬ ਨੇ ਸਾਨੂੰ ਆਸ਼ਾ ਬਖਸ਼ਿਆ ਆ ਉਸ ਦੇ ਉੱਤੇ ਗਰਵ ਕਰਦੇ ਹੋਏ, ਮਾਣ ਕਰਦੇ ਹੋਏ ਉਸ ਨੂੰ ਆਪਾਂ ਅਪਣਾਈਏ, ਉਸ ਦੇ ਨਾਲ ਜਿਹੜਾ ਉਹ ਜੁੜੀਏ, ਬਾਣੀ ਦੇ ਬਾਣੇ ਦੇ ਧਾਰਨੀ ਜਿਹੜਾ ਉਹ ਬਣਨ ਦੀ ਕੋਸ਼ਿਸ਼ ਕਰੀਏ ਤੇ ਉਸ ਸਿਧਾਂਤ ਦੇ ਨਾਲ ਜੁੜੇ ਰਹਿਣ ਦੀ ਕੋਸ਼ਿਸ਼ ਕਰੀਏ। ਸੋ ਇੰਨੀਆਂ ਗੱਲਾਂ ਕਹਿੰਦੇ ਹੋਏ ਮੇਰੇ ਵੱਲੋਂ ਹੁਣ ਸਮਾਪਤੀ ਆ ਤੇ ਅਗਲੀ ਸਟੇਜ ਦੀ ਅਖੀਰ ਦੇ ਵਿੱਚ ਕਾਰਵਾਈ ਨਰਿੰਦਰ ਸਿੰਘ ਥਾਂਦੀ ਜੀ ਨੂੰ ਦਿੰਦੇ ਹੋਏ ਤੇ ਉਹਨਾਂ ਦਾ ਵਿਸ਼ੇਸ਼ ਧੰਨਵਾਦ, ਪੂਰੀ ਕਮੇਟੀ ਦਾ ਧੰਨਵਾਦ, ਪੂਰੇ ਗੁਰਦੁਆਰਾ ਸਾਹਿਬ ਦਾ ਧੰਨਵਾਦ ਤੇ ਆਈਆਂ ਪਹੁੰਚੀਆਂ ਜਥੇਬੰਦੀਆਂ ਗੁਰਦੁਆਰਾ ਸਾਹਿਬਾਨ ਦਾ ਸਭ ਦਾ ਧੰਨਵਾਦ। ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਜ ਕਰੇਗਾ, ਰਾਜ ਕਰੇਗਾ ਪੰਥ की बोले सो निहाल। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਛੇਤੀ ਨਿਬੇੜਨ ਦਾ ਕਰਾਂਗੇ ਕਿ ਮੈਨੂੰ ਪਤਾ ਤੁਹਾਡੀ ਸਾਰਿਆਂ ਦੀ ਜਿਹੜੀ ਸੇਵਾ, ਧੁੱਪ 'ਚ ਬੈਠੇ ਭਾਵੇਂ ਛਾਂ 'ਚ ਬੈਠੇ ਤੁਸੀਂ ਆਏ ਆ, ਸਿਰ ਮੱਥੇ ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਸਭ ਤੋਂ ਪਹਿਲਾਂ ਮੈਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਦਸਮ ਪਿਤਾ ਜੀ ਦਾ ਕੋਟੀ ਧੰਨਵਾਦ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਕੋਟੀ ਧੰਨਵਾਦ, ਜਿਨ੍ਹਾਂ ਦੇ ਹੁਕਮਨਾਮਾ ਲੈ ਕੇ ਅਰਦਾਸ ਕਰਕੇ ਜਿਹੜਾ ਇਹੋ ਕੰਮ ਅਸੀਂ ਆਰੰਭ ਕੀਤਾ। ਇੱਕ ਕਿਸਮ ਦੀ ਮੋਹਰ ਲੱਗ ਗਈ, ਸ਼ੁਰੂਆਤ ਹੋਈ ਆ। ਇਹ ਇਕੱਲੀ ਗੁਰੂ ਘਰ ਬੈਸਾ ਕਮੇਟੀ ਨੇ ਨਹੀਂ, ਗੁਰੂ ਘਰ ਸਾਹਿਬ ਬੈਸਾ ਕਮੇਟੀ ਸੰਗਤ ਨੇ ਨਹੀਂ, ਇਹ ਤਕਰੀਬਨ ਹਲੇ ਤਾਂ ਕੈਲੀਫੋਰਨੀਆ ਦੇ ਜਿਹੜੇ ਰਾਉਂਡ 100 ਮੀਲ ਦੇ ਏਰੀਏ ਦੇ ਵਿੱਚ ਗੁਰਦੁਆਰਾ ਸਾਹਿਬ ਸੀਗੇ, ਉਹਨਾਂ ਦੀਆਂ ਪ੍ਰਬੰਧਕ ਕਮੇਟੀਆਂ ਨੇ ਜਿਹੜਾ ਇਸ ਚੀਜ਼ ਤੇ ਮੋਹਰ ਲਾਈ ਆ। ਤੇ ਮੈਂ ਤੁਹਾਡੇ ਨਾਲ ਇਸ ਚੀਜ਼ ਦਾ ਵਾਅਦਾ ਵੀ ਕਰਦਾ ਕਿ ਅਗਲੇ ਸਾਲ ਇਹਦੇ ਨਾਲੋਂ 25-30 ਗੁਣਾ ਵੱਧ ਜਿਹੜਾ ਉਹ ਵੱਡੇ ਲੈਵਲ ਤੇ ਇਸੇ ਸਥਾਨ ਇਹ ਖਾਲਸੇ ਦਾ ਸਥਾਪਨਾ ਦਿਵਸ ਮਨਾਵਾਂਗੇ ਜੀ। ਸਤਿ ਸ੍ਰੀ ਅਕਾਲ। ਇਹਦੇ ਨਾਲ ਇਹ ਵੀ ਵਾਅਦਾ ਕਰਦਾ, ਜਿਹੜੀ ਇੱਕ ਵੱਖਰੀ ਕੌਮ ਹੈ, ਇਹ ਕੋਈ ਭਾਸ਼ਣ ਵਾਲਾ ਕੰਮ ਨਹੀਂ ਪਈ ਚਲ ਗਿਆ ਘਰ ਜਾ ਕੇ ਰੋਟੀ ਖਾ ਕੇ ਸੌਂ ਗਏ। ਇਸ ਚੀਜ਼ ਨੂੰ ਬਾਰਡਰ ਲੈਵਲ ਤੇ ਲੈ ਕੇ ਜਾਵਾਂਗੇ, ਕਿਉਂਕਿ ਮੈਂ ਪਹਿਲਾਂ ਵੀ ਦੱਸ ਚੁੱਕਾ, ਜਿਸ ਵੇਲੇ ਦੇ ਗਵਰਨਰ ਹੋਲੀ ਦੀ ਛੁੱਟੀ ਨੈਸ਼ਨਲ ਹੋਲੀਡੇ ਦੀ ਕਰ ਸਕਦਾ, ਸਾਡੇ ਗੁਰੂ ਸਾਹਿਬ ਮਹਾਰਾਜ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ, ਸਾਡੇ ਸਿੱਖ ਬਜ਼ੁਰਗਾਂ ਨੇ ਇੱਥੇ ਦੇ ਰੇਲ ਟਰੈਕ ਬਣਾਏ ਆ 100 ਸਾਲ 150 ਸਾਲ ਪਹਿਲਾਂ ਦੀ ਗੱਲ ਆ, ਤਾਂ ਸਾਡੀ ਕੌਮ ਨੂੰ ਕਿਉਂ ਨਹੀਂ ਰੈਕਗਨਾਈਜ਼ ਮਿਲਦੀ। ਉਹਦੇ ਵਿੱਚ ਪਹਿਲਾਂ ਵੀ ਬੇਨਤੀ ਕੀਤੀ, ਸਾਡੇ ਆਪਣੇ ਵਿੱਚ ਘਾਟ ਹੈ, ਪਰ ਇਸ ਵੇਲੇ ਜਿਹੜੀ ਕੌਮ, ਜੰਗ ਬੱਚੇ ਬੱਚੀਆਂ ਜਿਹੜੇ ਆਏ, ਜੁਕਾਰਾ ਸਿੱਖ ਯੂਥ ਫੈਡਰੇਸ਼ਨ ਦੇ ਤੇ ਸਿੱਖ ਯੂਥ ਅਲਾਇੰਸ ਦੇ ਜਿੰਨੇ ਵੀ ਯੂਨੀਵਰਸਿਟੀ ਦੇ ਬੱਚੇ ਜਿਹੜੇ ਬੋਲ ਕੇ ਗਏ ਇੱਥੇ, ਉਹ ਇਸ ਚੀਜ਼ ਨੂੰ ਭਲੀ ਭਾਂਤ ਜਾਣਦੇ ਆ, ਕਿਉਂਕਿ ਸਾਡੇ ਵੱਲੋਂ ਉਹਨਾਂ ਨੂੰ ਪੂਰਾ ਸਮਰਥਨ ਹੈ। ਚਾਹੇ ਕੋਈ ਵੀ ਗਵਰਨਰ ਹੋਵੇ, ਚਾਹੇ ਕੋਈ ਵੀ ਹੋਵੇ, ਗੁਰੂ ਘਰ ਦੇ ਵਿੱਚ ਸਪੈਸ਼ਲੀ ਬੈਸਾ ਕਮੇਟੀ ਨੂੰ ਉਸੇ ਬੰਦੇ ਨੂੰ ਐਂਟਰੀ ਮਿਲੂਗੀ ਜਿਹੜਾ ਬੰਦਾ ਸਾਨੂੰ ਸਾਡੀ ਇਸ ਚੀਜ਼ ਦੀ ਮਦਦ ਕਰਕੇ ਸਿੱਖ ਇੱਕ ਵੱਖਰੀ ਕੌਮ ਹੈ। ਸਤਿ ਸ੍ਰੀ ਅਕਾਲ। ਤੇ ਟਾਈਮ ਜ਼ਿਆਦਾ ਹੋ ਚੁੱਕਾ। ਪਹਿਲਾਂ ਵੀ ਬੇਨਤੀ ਕੀਤੀ ਸੀਗੀ, ਸਾਨੂੰ ਬਹੁਤ ਜ਼ਿਆਦਾ ਉਤਸ਼ਾਹ ਮਿਲਿਆ, ਪਲੱਸ ਸਾਇਨ, ਕਿਉਂਕਿ ਕਈ ਕਾਰਨਾਂ ਕਰਕੇ ਅਸੀਂ ਇੰਨਾ ਟੀਵੀ ਦੇ ਵਿੱਚ ਵੀ ਨਹੀਂ ਦੇ ਸਕੇ,
ਤੇ ਜਿਸ ਚੀਜ਼ ਦਾ ਸਾਨੂੰ ਹੁੰਗਾਰਾ ਮਿਲਿਆ ਗੁਰੂ ਸਾਹਿਬ ਦੇ ਹੁਕਮ ਨਾਲ, ਮੇਰਾ ਖਿਆਲ ਅਸੀਂ ਚੜ੍ਹਦੀ ਕਲਾ ਵੱਲ, ਚੰਗੀ ਡਾਇਰੈਕਸ਼ਨ ਵੱਲ ਜਾਵਾਂਗੇ। ਤੇ ਜਿਹੜੇ ਮੇਰੇ ਵੀਰ ਰਾਜ ਕਰਨਵੀਰ ਸਿੰਘ, ਪੰਜਾਬੀ ਰੇਡੀਓ USA, ਹਰਜੋਤ ਸਿੰਘ ਭਾਜੀ, ਇਹਨਾਂ ਨੂੰ ਸਾਡੀ ਚੰਗੀ ਕਿਸਮਤ ਹੈ ਜਿੱਥੇ ਸਾਨੂੰ ਸਿੱਖਾਂ ਨੂੰ ਸਾਡੇ ਗੁਰੂ ਘਰ ਦਿੱਤੇ ਆ, ਜਿੱਥੋਂ ਅਸੀਂ ਕੋਈ ਸੇਧ ਹੁਕਮਨਾਮਾ ਸਾਹਿਬ ਲੈ ਸਕਦੇ ਹਾਂ। ਉਹਦੇ ਨਾਲ ਇਹ ਸਾਡੇ ਭਰਾ ਜਿਹੜੇ, ਇਹਨਾਂ ਨੂੰ ਸਾਨੂੰ ਸਿੱਖੀ ਲਈ, ਸਾਡੀ ਆਪਣੀ ਕੌਮ ਲਈ ਇੱਕ ਵਧੀਆ ਪਲੇਟਫਾਰਮ ਦਿੱਤਾ ਜਿੱਥੇ ਆਪਣੀ ਅਸੀਂ ਗੱਲ ਕਹਿ ਸਕਾਂਗੇ। ਕਿਉਂਕਿ ਮੈਂ ਇਹਨਾਂ ਵੀਰ ਨੂੰ ਦੇਖਿਆ ਜਿਸ ਵੇਲੇ ਬਿੱਲ ਇੱਥੇ ਸੀਗਾ S509, ਇਹਨਾਂ ਨੇ ਮਤਲਬ ਉਹ ਕੰਮ ਕੀਤੇ, 3-4 ਲਗਾਤਾਰ ਇਹ ਕਵਰੇਜ ਕੀਤੀ ਹੈ ਜਿਹੜੇ ਕਿ ਗੁਰਦੁਆਰੇ ਦੇ ਪ੍ਰਬੰਧਕ ਕਮੇਟੀਆਂ ਨੂੰ ਕਰਨੇ ਚਾਹੀਦੇ, ਪ੍ਰਧਾਨਾਂ ਨੂੰ ਕਰਨੇ ਚਾਹੀਦੇ ਸੀਗੇ। ਇਸ ਕਰਕੇ ਮੇਰੀ ਕਾਮਨਾ ਇਹਨਾਂ ਵੀਰਾਂ ਲਈ, ਇਸ ਰੇਡੀਓ ਸਟੇਸ਼ਨ ਲਈ, ਗੁਰੂ ਮਹਾਰਾਜ ਇਹਨਾਂ ਨੂੰ ਹੋਰ ਚੜ੍ਹਦੀ ਕਲਾ ਬਖਸ਼ਣ, ਇਸੇ ਤਰ੍ਹਾਂ ਆਪਣੀ ਕੌਮ ਦਾ ਤੇ ਆਪਣੀ ਸਿੱਖੀ ਦਾ ਜਿਹੜਾ ਨਾਂ ਇਹ ਚਮਕਾਉਣ। ਕਿਉਂਕਿ ਮੈਂ ਪਹਿਲਾਂ ਕਹਿ ਚੁੱਕਾ ਵੀ ਇਹ ਬਹੁਤ ਵੱਡੀ ਸਾਡੇ ਕੋਲ ਪਲੇਟਫਾਰਮ ਹੈ ਜਿਹੜਾ ਸਾਡੇ ਆਪਣੇ ਸਿੱਖਾਂ ਭਰਾਵਾਂ ਦਾ ਜਿਹੜਾ ਰੇਡੀਓ ਚੈਨਲ ਆ। ਕਿਉਂਕਿ ਇਹਨਾਂ ਨੂੰ 1.5-2 ਮਹੀਨੇ ਹੋ ਗਏ, ਇਹਨਾਂ ਨਾਲ ਮੇਰੀ ਡਿਸਕਸ਼ਨ ਕੀਤੀ ਸੀਗੀ, ਤਾਂ ਭਾਜੀ ਹਰਜੋਤ ਭਾਜੀ ਨੇ ਵੀ ਮੈਨੂੰ ਕਿਹਾ ਹਾਂ ਆਪਾਂ ਤੁਹਾਡੇ ਨਾਲ ਆ। ਤੇ ਵੀਰ ਰਾਜ ਕਰਨਵੀਰ ਸਿੰਘ ਇਹੋ ਸਵੇਰ ਦੇ 9:30-10 ਵਜੇ ਇੱਥੇ ਇਹਨਾਂ ਨੇ ਗੁਰੂ ਘਰ ਆ ਚੁੱਕੇ ਸੀਗੇ। ਉਹ ਤਾਂ ਮੇਰੇ ਖਿਆਲ ਦੇ ਵਿੱਚ ਮੈਂ ਕਈ ਪ੍ਰੋਗਰਾਮ ਅਟੈਂਡ ਕੀਤੇ, ਇਹਦੇ ਨਾਲ ਵਧੀਆ ਕੋਈ ਸਟੇਜ ਦੀ ਜਿਹੜੀ ਕਾਰਵਾਈ ਨਹੀਂ ਨਿਭਾ ਸਕਦਾ ਸੀ। ਇਸ ਕਰਕੇ ਮੈਂ ਵੀਰ ਰਾਜ ਕਰਨਵੀਰ ਸਿੰਘ ਦੇ ਰੇਡੀਓ USA ਦੇ ਨਾਂ 'ਤੇ ਇੱਕ ਵਾਰ ਪੰਜਾਬੀ ਰੇਡੀਓ USA ਦੇ ਇੱਕ ਵਾਰ ਜਕਾਰਾ ਛੱਡੋ ਜੀ। ਸਤਿ ਸ੍ਰੀ ਅਕਾਲ। PTC ਚੈਨਲ ਉਹਨਾਂ ਦਾ ਧੰਨਵਾਦ, ਪ੍ਰਾਈਮ ਪੰਜਾਬ ਦਾ ਬਹੁਤ ਬਹੁਤ ਧੰਨਵਾਦ, ਤੁਹਾਡਾ ਸਾਰਿਆਂ ਦਾ ਧੰਨਵਾਦ, ਜਿੰਨੀਆਂ ਪ੍ਰਬੰਧਕ ਕਮੇਟੀਆਂ ਆਈਆਂ, ਜਿੰਨੇ ਸਾਰੇ ਆਏ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਅਗਲੀ ਵਾਰ ਨੂੰ ਜ਼ਰੂਰ ਵੱਡਾ ਪ੍ਰੋਗਰਾਮ ਕਰਾਂਗੇ। ਤੇ ਸੀਨੀਅਰ ਸਿਟੀਜ਼ਨ ਜਿਨ੍ਹਾਂ ਨੇ ਜਾਗ ਲਾਇਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਹਮੇਸ਼ਾ ਹੀ ਤੁਹਾਡੇ ਕੋਲੋਂ ਸਿੱਖਿਆ ਲੈ ਕੇ, ਤੁਹਾਡੇ ਨਾਲ ਲੱਗ ਕੇ ਅਸੀਂ ਹਮੇਸ਼ਾ ਚੱਲਾਂਗੇ। ਅਸੀਂ ਹੋਰ ਵੀ ਪੰਥ ਲਈ ਵਧੀਆ ਵਧੀਆ ਕੋਈ ਪ੍ਰੋਗਰਾਮ ਲਿਖਾਂਗੇ ਜਿਹਦੇ ਨਾਲ ਆਪਣਾ ਤੇ ਆਪਣੀ ਕੌਮ ਦਾ ਫਾਇਦਾ ਹੋ ਸਕੇ। ਤੇ ਬਾਕੀ ਗੁਰੂ ਕਾ ਲੰਗਰ ਤਿਆਰ ਹੈ ਜੀ। ਤੇ ਇਹ ਮੈਂ ਜ਼ਰੂਰ ਦੱਸ ਦਿਆਂ, ਲੰਗਰ ਨਾ ਲਾਉਣ ਦੀ ਵਜ੍ਹਾ ਇਸ ਕਿ ਸਾਨੂੰ ਨਹੀਂ ਸੀ ਪਤਾ ਵੀ ਕਿੰਨੇ ਕੁ ਸੰਗਤਾਂ ਨਾਲ ਆਉਣਾ, ਕਿੰਨੀਆਂ ਕੁ ਸੰਗਤਾਂ ਨੇ ਨਹੀਂ ਆਉਣਾ। ਪਰ ਅਗਲੀ ਵਾਰੀ ਘੱਟੋ ਘੱਟ 6 ਮਹੀਨੇ ਪਹਿਲਾਂ ਤਿਆਰੀ ਕਰਾਂਗੇ। ਇੰਟਰਨੈਸ਼ਨਲ ਪੱਧਰ ਤੇ ਹੋਰ ਸਿੱਖ ਲੀਡਰ ਵੀ ਮਨਾਵਾਂਗੇ। ਵੀਰ ਜੀ ਨੇ ਪੁੱਛਿਆ ਸਵੇਰ ਦੀ ਸੇਵਾ ਕਰ ਰਹੇ ਆ, ਇਹ ਕਹਿੰਦੇ ਵੀ ਅਸਲੀ ਵਾਰ ਪਹਿਲਾਂ ਅਗਲੇ ਸਾਲ ਦੀ ਸਾਡੀ ਬੁਕਿੰਗ ਹੁਣ ਤੋਂ ਹੀ ਆ, ਲੰਗਰ ਸਾਡਾ ਲੱਗੂਗਾ। ਤੇ ਸਭ ਤੋਂ ਅਖੀਰ ਦੇ ਵਿੱਚ ਗੁਰੂ ਘਰ ਵੈਸਟ ਸੈਕਰਮੈਂਟ ਦੀ ਪ੍ਰਬੰਧਕ ਕਮੇਟੀ, ਮੇਰੇ ਤੋਂ ਸਾਰੇ ਹੀ ਸੂਝਵਾਨ, ਮੇਰੇ ਤੋਂ ਏਜ ਵਿੱਚ ਵੀ ਵੱਡੇ ਸਾਰੇ, ਉਹਨਾਂ ਦਾ, ਗੁਰੂ ਘਰ ਦੇ ਸਟਾਫ ਦਾ, ਰਾਗੀ ਸਿੰਘਾਂ ਦਾ, ਮੁੱਖ ਗ੍ਰੰਥੀ ਸਾਹਿਬ ਦਾ, ਮੈਨੇਜਰ ਸਾਹਿਬ ਦਾ, ਜਿੰਨੇ ਵੀ ਲੰਗਰ ਦੇ ਵਿੱਚ ਸੇਵਾ ਕਰ ਰਹੇ ਉਹਨਾਂ ਦਾ ਕੋਟੀ ਕੋਟੀ ਧੰਨਵਾਦ। ਫਤਿਹ ਦਾ ਜਵਾਬ ਫਤਿਹ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।